Amitabh Bachchan, and you're listening to South Asian Pulse. Hi, this is Aamir Khan, and you're listening to South Asian Pulse. अब हर दिन सुने GTA का नंबर वन रेडियो स्टेशन FM 91.9 दोपहर 12 से शाम 6 बजे तक. Television. You are watching Channel Y. Channel Y. Prime Minister, welcome. It's a pleasure to be back. Online, SouthAsianDaily.com, the biggest South Asian media group. Why Media? This part of the program is brought to you by Midweek Newspaper, published every Tuesday. चैनल वाई देख रहे सारे दर्शकों का हार्दिक ते निग्गा स्वागत है. साउथ एशियन 360 लाइव प्रोग्राम लैके तुहाडी खिदमत दे विच हाजिर हो गए हाँ. सब तो पहला तो अगेन हरेक फ्राइडे की तरह इसे ही गल दे नाल शुरुआत करांगे कि साडे सारे जिन्हें भी दर्शक आ आपो अपने परिवारों के इस पैंडेमिक के दौरान सही सलामत होणगे और चढ़दी कला दे विच होणगे और उस भगवान अल्लाह ताला वाहिगुरु की अपार कृपा सदका उस अलमाइटी गॉड की अपार कृपा सदका सारे ही इस पैंडेमिक दे विच तंदुरुस्त होणगे और गौरमेंट दियां दित्तियां होईयां हदायतां दा पालन कर रहे होणगे. इस वेले जिवें तुहानू पता ही आ कि इस वेले काफ़ी जिहड़ा एक आम भी सीजन की चेंज दे नाल इस वेले बुखार दा फुहारा वह भी चल रहा हैगा परिवारां दे विच. नाल दी नाल कोविड दे नंबर्स भी जिहड़े आ उह तकरीबन पहलां तां 1000 तक दे करीब असीं पहुँच गए सी और इस वेले भी असीं तकरीबन 800 दे अंकड़े दे आस पास जिहड़े आ साडे नंबर ओंटेरियो दे चल रहे आ. यही चीज़ तकरीबन थ्रू आउट कैनेडा जी इस वे असी गल करिए तो साडे नंबर जिहड़े आ अजे स्टिल ओंटेरियो क्यूबैक तो बाद बाकी स्टेटा दे विच कंट्रोल दे विच हैगे आ. पर फिर भी जे असी गौरमेंट दियां दित्तियां होईयां हदायतां नूं पाल नूं मानदे रहांगे उसदा पालन करदे रहांगे तो ये नंबर्स जिहड़े आ ये घटाए जा सकदे आ. ये तुहाडे अपने हत्थां दे विच हैगा. सो काफ़ी कुछ अजे तक जिहड़ा रिसर्चेस चल रही हैगियां पर अजे तक साडे कोल वैक्सीन जां कोई इहदा इंजैक्शन जिहड़ा ना दवाई आ जी तो ना इहदी प्रकोशन लई अजे वैक्सीन जिहड़ी आ उह तैयार होई आ. सो इहदे लई जिहड़ा सिर्फ तो सिर्फ तुहाडा इतिहाद तुहाडियां रखियां होईयां सेहत संबंधी जिहड़ियां सावधानियां आ उही तुहानू जिहड़ियां हैल्प कर सकदियां आ. अज दे प्रोग्राम दे विच असीं दो सैगमेंट करांगे और एक इत्थे लोकल साडे जिहड़े ब्रैम्पटन सिटी दे नाल कई रिलेटड इशूज़ ने जिहदे विच खास तौर दे उत्ते दसीए कि पिछले हफ्ते तो सोशल मीडिया दे उत्ते एक घरां दे ड्राइवेज़ नूं लै के कि किवें जिहड़े मिलियनज़ ऑफ डॉलर दे इस वेले मिलियन डॉलर तो उपर दे घर आ पर उन्हां दे मूहरे ड्राइवे दे विच गराज दे मूहरे गड्डी लगाउण नूं भी एक साइड दे उत्ते जगह नहीं हैगी. थोड़ी जिही उहदे बारे गलबात करांगे. उस तो इलावा इस वेले सिटी दे विच बहुत ज़्यादा जिहड़ा बैकलॉग बेसमेंट अपार्टमेंट्स का चल रहा उहदी गलबात जरूर करांगे. एक नवां मामला जिहड़ा तूल काफ़ी दिनों तो फड़ी हुई आ स्पोंसरशिप का. काफ़ी असी लंबे समय तो इस चीज़ की मैं तो पिछली कौंसल के नाल भी मेयर होना दे नाल भी लिंडा जैफरी होना दे नाल इत्थे प्रोग्राम किए और उस तो इलावा कई कौंसलर ते रीजनल कौंसलर्स दे नाल भी प्रोग्राम किए. मैं कहिंदा हुंदा सी कि जिहड़ियां नेबरहुड पार्क आ इह भी स्पोंसर करवाउणियां चाहीदियां तां जो सिटी दे उत्तों टैक्सपेयर्स दे उत्तों जिन्ना लोड भी शैड किया जा सके तां जो प्रॉपर्टी टैक्स जिन्ना घट तो घट पॉसीबल वधाया जा सके उन्ना ही लोगों के लिए आम नागरिकों के लिए आम सिटीजनज़ के लिए जिहड़ा वो बैटर हो सकता है. इस कौंसल ने पहली बारी पिछले साल यह किया कि इन्होंने जिहड़ा साडा टैक्स सी वो फ्रीज किया तो इन्होंने जिहड़ी उहदा वाधा सी उहनू रोकिया पर इस साल आने वाले समय के लिए सिटी वालों और रीजनल अपील वालों जिहड़े इजाफे आ वो होने तैयार बर तैयार ने और नाल दी नाल जिहड़ियां साडियां यूटिलिटी बिल्स ने जिहड़े रीजनल अपील दे जिहदे विच वेस्ट ते साडा वाटर जिहड़ा साडा सीवर सिस्टम आ ते साडा जिहड़ा वाटर घरां दे विच पीण वाला पाणी आ उहदे बिल भी वधाउण दी तैयारी दे विच हैगे आ. उस तो इलावा भी जे ब्रैम्पटन दी कौंसल दी जिहड़ी कार्यकारी आ थोड़ी बहुती उहदे बारे भी जरूर अज दे प्रोग्राम दे विच डिस्कस करांगे कि किहो जिही चल रही आ की उहनां दी प्लैनिंग जिहड़ी आ चल रही हैगी आ किवें इस वेले जिवें कि ब्रैम्पटन दे विच होस्पिटल दी जिहड़ी अनाउंसमेंट होई आ उहदी रियैलिटी की आ उहदे बारे भी गल्लबात जरूर करांगे. बैड जिहड़े अनाउंस होए आ ब्रैम्पटन दे हिस्से किन्ने बैड आए उहदी भी गल्लबात जरूर करांगे क्योंकि एंड ऑफ द डे साडी वास्ट मजोरिटी जिहड़ी साउथ एशियन भाईचारे दी आ उह रीजनल अपील दे विच तां खास तौर दे उत्ते ब्रैम्पटन दे विच रहिंदी आ. सो बहुत सारे साडे दर्शक जिहड़े आ उत्सुक रहिंदे ने कि ब्रैम्पटन दे विच की कुछ हो रहा क्योंकि बड़े
ਵਧੀਆ ਵਧੀਆ ਜਿਹੜੇ ਇਸ ਵੇਲੇ ਪ੍ਰੈਜੈਂਟੇਸ਼ਨਸ ਕੀਤੀਆਂ ਜਾ ਰਹੀਆਂ ਪ੍ਰੋਵਿੰਸ਼ੀਅਲ ਸਾਡੇ ਐਮਪੀਪੀ ਸਹਿਬਾਨ ਜਿਹੜੇ ਆ ਉਹ ਕਹਿ ਰਹੇ ਆ ਵਰਲਡ ਕਲਾਸ ਹਸਪੀਟਲ ਜਿਹੜਾ ਬ੍ਰੈਂਪਟਨ ਦੇ ਵਿੱਚ ਇੱਕ ਨਵਾਂ ਹਸਪੀਟਲ ਆਊਗਾ ਉਹਦੀ ਵੀ ਗੱਲਬਾਤ ਜ਼ਰੂਰ ਕਰਾਂਗੇ। ਬ੍ਰੈਂਪਟਨ ਦੇ ਵਿੱਚ ਜੀ ਕਿੰਨੇ ਸੌ ਬਿਸਤਰਿਆਂ ਦਾ ਜਿਹੜਾ ਉਹ ਅਨਾਊਂਸਮੈਂਟ ਕੀਤੀ ਗਈ ਉਹਦੇ ਵਿੱਚੋਂ ਜਿਹੜੇ ਬੈੱਡ ਐਕਚੁਅਲੀ ਬ੍ਰੈਂਪਟਨ ਦੇ ਹਿੱਸੇ ਕਿੰਨੇ ਆਏ ਉਹਦੀ ਵੀ ਗੱਲਬਾਤ ਜ਼ਰੂਰ ਕਰਾਂਗੇ। ਸੋ ਬ੍ਰੈਂਪਟਨ ਮੈਟਰਸ, ਬ੍ਰੈਂਪਟਨ ਦੇ ਵਿੱਚ ਕੀ ਕੁਝ ਚੱਲ ਰਿਹਾ, ਬ੍ਰੈਂਪਟਨ ਜੋ ਸਿਟੀ ਹਾਲ ਦੀ ਇਸ ਵੇਲੇ ਅਤੇ ਇੱਕ ਚੀਜ਼ ਤਾਂ ਫੋਰ ਸ਼ੋਰ ਆ ਕਿ ਪਹਿਲੀ ਜਿਹੜੀ ਡਿਵਿਸਿਵ ਜਿਹੜੀ ਪੋਲੀਟਿਕਸ ਸੀ ਉਦੋਂ ਉੱਪਰ ਉੱਠ ਕੇ ਇਸ ਵੇਲੇ ਇੱਕ ਟੀਮ ਵਰਕ ਜਿਹੜਾ ਉਹ ਹੁੰਦਾ ਨਜ਼ਰ ਆ ਰਿਹਾ। ਰਿਲੇਸ਼ਨਸ਼ਿਪ ਬੈਟਰ ਹੋਇਆ ਪੈਟਰਿਕ ਬਰਾਊਨ ਹੋਣਾ ਦੇ ਸਟੇਟ ਕਾਊਂਟਰ ਪਾਰਟਸ ਦੇ ਨਾਲ, ਜਿਹੜੇ ਆ ਡੱਗ ਫੋਰਡ ਹੋਣਾ ਦੇ ਨਾਲ ਪਹਿਲਾਂ ਨਾਲੋਂ ਰਿਲੇਸ਼ਨਸ਼ਿਪ ਜਿਹੜੇ ਆ ਬੈਟਰ, ਮੈਂ ਤਾਂ ਕਹੂੰਗਾ ਬਹੁਤ ਜ਼ਿਆਦਾ ਬੈਟਰ ਹੋਇਆ ਕਿਉਂਕਿ ਪਹਿਲਾਂ ਤਾਂ ਇੱਕ ਸਟੇਜ ਦੇ ਉੱਤੇ ਵੀ ਕਦੇ ਇਕੱਠੇ ਨਹੀਂ ਸੀ ਦੇਖੇ, ਪਰ ਇਸ ਪੈਂਡੈਮਿਕ ਨੇ ਸਾਰੇ ਜਣਿਆਂ ਨੂੰ ਇੱਕ ਇਕੱਠੇ ਕਰ ਦਿੱਤਾ ਜੋ ਕਿ ਬੜੀ ਵਧੀਆ ਸਾਡੇ ਰੈਜੀਡੈਂਟਸ ਦੇ ਲਈ ਗੱਲ ਹੈਗੀ ਆ, ਤਾਂ ਜੋ ਕੁਛ ਨਾ ਕੁਛ ਰਲ ਮਿਲ ਕੇ ਅਚੀਵ ਕੀਤਾ ਜਾ ਸਕੇ। ਯੂਨੀਵਰਸਿਟੀ ਉਹਦੇ ਬਾਰੇ ਵੀ ਗੱਲਬਾਤ ਜ਼ਰੂਰ ਕਰਾਂਗੇ, LRT ਕਨੈਕਟੀਵਿਟੀ ਉਹਦੇ ਬਾਰੇ ਵੀ ਗੱਲਬਾਤ ਜ਼ਰੂਰ ਕਰਾਂਗੇ। ਸੋ ਥੋੜ੍ਹੀ ਬਹੁਤੀ ਅੱਜ ਬ੍ਰੈਂਪਟਨ ਦੀ ਗੱਲਬਾਤ, ਉਸ ਤੋਂ ਬਾਅਦ ਸੈਕਿੰਡ ਸੈਗਮੈਂਟ ਦੇ ਵਿੱਚ ਡੈਫੀਨੇਟਲੀ ਜੀ, ਕਿਉਂਕਿ ਬਹੁਤ ਕੁਛ ਬੈਕ ਹੋਮ ਵੀ ਚੱਲ ਰਿਹਾ ਕਿਉਂਕਿ ਸਾਡੀਆਂ ਕਿਤੇ ਨਾ ਕਿਤੇ ਤਾਰਾਂ ਜਿਹੜੀਆਂ ਬੈਕ ਆਫ ਅਵਰ ਹੈੱਡ, ਕਿਤੇ ਨਾ ਕਿਤੇ ਸਾਡੇ ਮਦਰ ਜਿਹੜੀ ਸਾਡੀ ਲੈਂਡ ਆ, ਮੈਂ ਤਾਂ ਕਹਿੰਦਾ ਹੁੰਦਾ ਜੀ ਜਨਮ ਭੂਮੀ ਅਤੇ ਕਰਮ ਭੂਮੀ, ਸਾਡੀ ਜਨਮ ਭੂਮੀ ਦੇ ਨਾਲ ਵੀ ਸਾਡੀਆਂ ਤਾਰਾਂ ਜੁੜੀਆਂ ਹੋਈਆਂ। ਸੋ ਉਹਦੀ ਵੀ ਗੱਲਬਾਤ ਜ਼ਰੂਰ ਕਰਾਂਗੇ। ਨਵੀਂ ਇੱਕ ਉੱਥੇ ਡਿਵੈਲਪਮੈਂਟ ਹੋ ਰਹੀ ਆ ਜਿਹਦੇ ਉੱਤੇ ਸਾਡੇ ਮਾਨਯੋਗ ਰਾਜ ਸਭਾ ਮੈਂਬਰ ਸੁਖਦੇਵ ਸਿੰਘ ਢੀਂਡਸਾ, ਉਹਨਾਂ ਨੇ ਵੀ ਅੱਜ ਟਿੱਪਣੀ ਕੀਤੀ ਆ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਸੈਨੇਟ ਜਿਹੜਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਖਤਮ ਕਰ ਦਿੱਤਾ ਜਾਵੇ, ਉਹਦੇ ਨਾਲ ਕੀ ਅਸਰ ਪਊਗਾ ਉਹਦੀ ਗੱਲਬਾਤ ਜ਼ਰੂਰ ਕਰਾਂਗੇ। ਪੰਜਾਬ ਦੇ ਵਿੱਚ ਮਾਲ ਗੱਡੀਆਂ ਆਉਣ ਤੋਂ ਜਿਹੜੀ ਆ ਕੇਂਦਰ ਨੇ ਕੋਰੀ ਨਾਂਹ ਕਰ ਦਿੱਤੀ ਆ ਕਿ ਜਿੰਨੀ ਦੇਰ ਪੈਸੰਜਰ ਗੱਡੀਆਂ ਨਹੀਂ ਚੱਲਦੀਆਂ ਉਨੀ ਦੇਰ ਜਿਹੜੀਆਂ ਮਾਲ ਗੱਡੀਆਂ ਵੀ ਪੰਜਾਬ ਦੇ ਵਿੱਚ ਨਹੀਂ ਭੇਜੀਆਂ ਜਾਣਗੀਆਂ। ਕਿਸਾਨਾਂ ਨੂੰ ਕੀ ਦਿੱਕਤ ਆਊਗੀ ਉਹਦੇ ਬਾਰੇ ਵੀ ਜ਼ਰੂਰ ਗੱਲਬਾਤ ਕਰਾਂਗੇ। ਸੋ ਪ੍ਰੋਗਰਾਮ ਦੀ ਰੂਪਰੇਖਾ ਜਿਹੜੀ ਆ ਉਹ ਇਸ ਪ੍ਰਕਾਰ ਰਹੇਗੀ। ਸੋ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣ ਲਈ ਸਾਡੀਆਂ ਦੋ ਅਹਿਮ ਸ਼ਖਸੀਅਤਾਂ, ਸਭ ਤੋਂ ਪਹਿਲਾਂ ਆਓ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਸਰਦਾਰ ਸੁਖਜੋਤ ਨਾਰੂ ਹੋਣਾ ਨੂੰ, ਜਿਹੜੇ ਕਿ ਸਾਡੇ ਟਾਈਮ ਟੂ ਟਾਈਮ ਅਹਿਮ ਮੁੱਦਿਆਂ ਦੇ ਉੱਤੇ ਜਦੋਂ ਬ੍ਰੈਂਪਟਨ ਦੀ ਗੱਲ ਹੋਵੇ, ਖਾਸ ਤੌਰ 'ਤੇ ਲੋਕਲ ਇਸ਼ੂਜ਼ ਦੀ ਗੱਲ ਹੋਵੇ, ਇਹਨਾਂ ਨੂੰ ਕਾਫੀ ਡੈਪਥ ਦੇ ਵਿੱਚ ਇਹਨਾਂ ਨੂੰ ਉਹਦੀ ਨੌਲੇਜ ਆ, ਕਾਫੀ ਜ਼ਿਆਦਾ ਮੁੱਦਿਆਂ ਦੇ ਉੱਤੇ ਪਕੜ ਰੱਖਦੇ ਆ, ਬਹੁਤ ਸਾਰੀ ਇਹਨਾਂ ਦੀ ਰਿਸਰਚ ਔਰ ਇਹਨਾਂ ਕੋਲ ਡਾਟਾ ਹੁੰਦਾ ਆ। ਸੋ ਮਜ਼ਾ ਆਉਂਦਾ ਇਹੋ ਜਿਹੇ ਸ਼ਖਸੀਅਤਾਂ ਦੇ ਨਾਲ ਗੱਲਬਾਤ ਕਰਕੇ ਉਹ ਪ੍ਰੋਗਰਾਮ ਦੇ ਵਿੱਚ। ਨਾਰੂ ਸਾਹਿਬ ਦਾ ਸਵਾਗਤ ਕਰਦੇ ਹਾਂ। ਨਾਰੂ ਸਾਹਿਬ ਵੈਲਕਮ ਟੂ ਦ ਸ਼ੋਅ। ਥੈਂਕ ਯੂ ਵੈਰੀ ਮੱਚ। ਔਰ ਨਾਲ ਹੀ ਜੀ ਨਨ ਅਦਰ ਦੈਨ ਸਾਡੇ ਜਿਹੜੀ ਚੈਨਲ ਵਾਈ ਦੀ ਸ਼ਖਸੀਅਤ, ਹਾਂਜੀ ਆਲਵੇਜ਼ ਤੁਸੀਂ ਦੇਖਦੇ ਆ, ਔਰ ਇਹਨਾਂ ਦੇ ਜਿਹੜੇ ਅਹਿਮ ਮੁੱਦਿਆਂ ਦੇ ਉੱਤੇ ਪਕੜ ਔਰ ਅਹਿਮ ਮੁੱਦਿਆਂ ਦੇ ਉੱਤੇ ਇਹਨਾਂ ਦੇ ਜਿਹੜਾ ਪਕੜ ਹੁੰਦੀ ਆ ਔਰ ਪੂਰੀ ਗ੍ਰਿਪ ਹੁੰਦੀ ਆ, ਆਓ ਵੈਲਕਮ ਕਰਦੇ ਹਾਂ। ਹਾਂਜੀ ਵੈਲਕਮ ਜੀ। ਥੈਂਕ ਯੂ ਸੰਗਤ ਸਾਹਿਬ, ਮੇਰੇ ਵੱਲੋਂ ਵਾਈ ਮੀਡੀਆ ਫੈਮਿਲੀ ਨੂੰ ਯੈਸ ਵੀ ਸਪੋਰਟ। ਡੈਫੀਨੇਟਲੀ ਜੀ ਵਿਰਕ ਸਾਹਿਬ, ਯੈਸ ਵੀ ਸਪੋਰਟ ਜੀ, ਔਰ ਡੈਫੀਨੇਟਲੀ ਵੀ ਸਪੋਰਟ ਈਚ ਅਦਰ ਜੀ, ਬਿਲਕੁਲ ਜੀ। ਔਰ ਨਾਰੂ ਸਾਹਿਬ, ਅੱਜ ਦੇ ਮੁੱਦੇ ਦੀ ਗੱਲ ਸਭ ਤੋਂ ਪਹਿਲਾਂ ਜਿਹੜਾ ਬ੍ਰੈਂਪਟਨ ਸਿਟੀ ਦੇ ਵਿੱਚ ਇਸ ਵੇਲੇ ਪਲੈਨਿੰਗ ਨੂੰ ਲੈ ਕੇ, ਹਾਲਾਂਕਿ ਕਾਫੀ ਕੁਛ ਗੱਲਾਂ ਬਾਤਾਂ ਚੱਲ ਰਹੀਆਂ, ਅਸੀਂ ਕੁਛ ਦਰਸ਼ਕਾਂ ਨੂੰ ਪਿਕਚਰਾਂ ਵੀ ਦਿਖਾਵਾਂਗੇ ਡਰਾਈਵੇਜ਼ ਦੀਆਂ, ਹਾਂਜੀ ਕਿਵੇਂ ਜਿਹੜੇ ਪਿਕਚਰ ਡਰਾਈਵੇ ਆ ਉਹ ਬਕਾਇਦਾ ਬਹੁਤ ਛੋਟੇ ਰੱਖੇ ਹੋਏ ਆ, ਤੁਸੀਂ ਅਸੀਂ ਰੀਅਲ ਸਟੇਟ ਕਰਦੇ ਹਾਂ ਦੋਨੋਂ ਹੀ ਵੀਰ, ਔਰ ਉਹਦੇ ਵਿੱਚ ਅਸੀਂ ਦੇਖਦੇ ਹਾਂ ਜਿਹੜੇ ਈਵਨ ਸੈਮੀ ਘਰ ਹੈਗੇ ਆ ਉਹਨਾਂ ਦੇ ਵਿੱਚ ਸਿਰਫ ਇੱਕੋ ਹੀ ਕਾਰ ਡਰਾਈਵੇ ਦੇ ਵਿੱਚ ਖੜਦੀ ਆ, ਇੱਕ ਬੰਨੇ ਉਹ ਪਿਲਰ ਆ ਜਾਂਦੇ ਆ ਔਰ ਦੂਸਰੇ ਬੰਨੇ ਦੂਸਰੇ ਦਾ ਡਰਾਈਵੇ ਆ ਜਾਂਦਾ, ਐਕਸਟੈਂਡ ਵੀ ਨਹੀਂ ਕੀਤਾ ਜਾ ਸਕਦਾ ਸਾਈਡ ਨੂੰ। ਔਰ ਕਈ ਘਰਾਂ ਦੇ ਵਿੱਚ ਡੀਟੈਚ ਘਰ ਹੈਗੇ ਆ, 3,000 ਸਕੁਅਰ ਫੀਟ ਦੇ ਘਰ ਹੈਗੇ ਆ, ਉਹਨਾਂ ਦੇ ਵਿੱਚ ਇੱਕ ਗਰਾਜ 10 ਕੁ ਫੁੱਟ ਪਿੱਛੇ ਬਣਾਇਆ ਹੋਇਆ, ਇੱਕ ਗਰਾਜ ਘਰ ਦੇ ਅੱਗੇ ਕੱਢ ਕੇ ਬਣਾਇਆ ਹੋਇਆ, ਔਰ ਉਸ ਗਰਾਜ ਦੇ ਮੂਹਰੇ ਡਰਾਈਵੇ ਦੇ ਉੱਤੇ ਜਿਹੜੀ ਇਹਨਾਂ ਦੀ ਡਰਾਈਵੇ ਦੀ ਡੈਫੀਨੇਸ਼ਨ ਆ, ਉਹੀ ਇਹਨਾਂ ਦੀ ਆਪਣੀ ਜਿਹੜੀ ਆ ਪਾਰਕਿੰਗ ਦੀ ਡੈਫੀਨੇਸ਼ਨ ਆ ਉਹ ਨਹੀਂ ਪੂਰੀ ਕਰਦੀ, ਥੋੜ੍ਹਾ ਜਿਹਾ ਹਾਂਜੀ ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ। ਇੱਕ ਗੱਡੀ ਪਾਰਕਿੰਗ ਵਾਸਤੇ 16 ਫੁੱਟ ਅਤੇ 9 ਇੰਚ ਦੀ ਜਗ੍ਹਾ ਚਾਹੀਦੀ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਨਾ ਜਾ। ਅਤੇ ਜਿਹੜੇ ਘਰਾਂ ਦੀ ਤੁਸੀਂ ਗੱਲ ਕਰਦੇ ਹੋ, ਹਰ ਗਰਾਜ ਦੇ ਬਾਹਰ ਇੱਕ ਗੱਡੀ ਦੀ ਘੱਟੋ ਘੱਟ ਪਾਰਕਿੰਗ ਚਾਹੀਦੀ ਹੈ ਜੀ, ਮਤਲਬ ਕਿ 16 ਫੁੱਟ 9 ਇੰਚ ਉਹਦੇ ਬਾਹਰ ਚਾਹੀਦੀ ਹੈ, 16 ਫੁੱਟ 9 ਇੰਚ ਦੂਜੇ ਦੇ ਬਾਹਰ ਚਾਹੀਦੀ ਹੈ, ਥੋੜ੍ਹਾ ਬਹੁਤ ਅੱਗੇ ਪਿੱਛੇ ਜਗ੍ਹਾ ਚਾਹੀਦੀ ਹੈ, ਲੈਟਸ 17-17 ਫੁੱਟ ਜਗ੍ਹਾ ਚਾਹੀਦੀ ਹੈ ਜੀ। ਵੇਖਣ ਨੂੰ ਇਹ ਮਿਲਿਆ ਕਿ ਇੱਕ ਗਰਾਜ ਦੇ ਬਾਹਰ 'ਤੇ ਜਗ੍ਹਾ ਹੈਗੀ ਆ 14 ਫੁੱਟ ਦੀ, ਦੂਜੇ ਦੇ ਬਾਹਰ ਹੈਗੀ ਆ 5 ਫੁੱਟ ਦੀ ਜਗ੍ਹਾ। ਹੁਣ 5 ਫੁੱਟ ਦੇ 'ਚ ਜਾਂ ਸਾਈਕਲ ਲੱਗੇਗਾ ਅਤੇ ਜਾਂ ਮੋਟਰਸਾਈਕਲ ਲੱਗੇਗਾ, ਉਹ ਵੀ ਅੱਡੇ ਰੁੱਖ, ਸਮਾਰਟ ਕਾਰ ਵੀ ਨਹੀਂ ਰੱਖ ਸਕਦੀ, ਅਤੇ ਦੂਜੇ ਪਾਸੇ ਗੱਡੀ ਜਿਹੜੀ ਛੋਟੀਆਂ ਗੱਡੀਆਂ ਤਾਂ ਲੱਗ ਜਾਂਦੀਆਂ, ਵੱਡੀਆਂ ਨਹੀਂ ਲੱਗਦੀਆਂ ਹੈਗੀਆਂ। ਜਦੋਂ ਅੱਗੇ ਬਾਹਰ ਸਾਈਡਵਾਕ ਅਤੇ ਸਟਰੀਟ ਦੇ ਉਹਦੇ ਗੈਪ ਦੇ ਵਿੱਚ ਆਈ, ਉਹ ਵੀ ਗੈਪ ਇੰਨਾ ਘੱਟ ਕੇ ਉੱਥੇ ਵੀ ਗੱਡੀ ਨਹੀਂ ਲੱਗਦੀ। ਨਟਸ਼ੈਲ ਦੇ ਵਿੱਚ ਇਹ ਆ ਕਿ 2,850 ਸਕੁਅਰ ਫੁੱਟ ਦਾ ਘਰ ਹੋਵੇ, 4 ਬੈਡਰੂਮ ਦਾ, ਲੀਗਲ ਬੇਸਮੈਂਟ ਉਹਦੀ ਹੋਵੇ, ਸਾਈਡ ਐਂਟਰੈਂਸ ਹੋਵੇ, ਅਤੇ ਇੱਕ ਕਾਰ ਦੀ ਬਾਹਰ ਪਾਰਕਿੰਗ ਹੋਵੇ, 2 ਕਾਰਾਂ ਗਰਾਜ ਦੇ ਅੰਦਰ ਲੱਗਦੀਆਂ ਹੋਣ, ਅਤੇ ਉਹ ਲੀਗਲ ਬੇਸਮੈਂਟ ਉਹਦੀ ਪਹਿਲੀ ਗੱਲ ਆ ਕਿ ਲੀਗਲ ਕਿੰਨੇ ਕੀਤੀ। ਦੂਜੀ ਗੱਲ ਆ ਕਿ ਇੰਨੀ ਕਰਪਸ਼ਨ ਹੋ ਗਈ ਆ ਪਲੈਨਿੰਗ ਡਿਪਾਰਟਮੈਂਟ ਦੇ ਵਿੱਚ, ਇਹ ਕਰਪਸ਼ਨ ਆ
ਮਿਸਮੈਨੇਜਮੈਂਟ ਕਹ ਲਓ ਨਹੀਂ ਭਾਜੀ ਦਿਸ ਇਜ਼ ਕਰਪਸ਼ਨ ਜਿਹੜੀ ਜੇ ਤੁਸੀਂ ਸ਼ਰਮ ਕਰਦੇ ਹੋ ਨਾ ਇਸ ਚੈਨਲ ਦੇ ਉੱਤੇ ਹਾਂਜੀ ਕਰਪਸ਼ਨ ਨੂੰ ਕਰਪਸ਼ਨ ਕਹਿਣ ਤੇ ਫਿਰ ਕਰਪਸ਼ਨ ਅਸੀਂ ਉਹਨੂੰ ਕਹਿੰਦੇ ਆ ਦੇਖੋ ਨਾਰੂ ਸਾਹਿਬ ਕਰਪਸ਼ਨ ਉਹ ਚੀਜ਼ ਆ ਵੀ ਜਾਂ ਤਾਂ ਪੈਸੇ ਲੈ ਕੇ ਜਾਂ ਸਿਫਾਰਿਸ਼ ਦੇ ਨਾਲ ਜਾਂ ਕਿਸੇ ਚੀਜ਼ ਦੇ ਨਾਲ ਹਾਊ ਡੂ ਯੂ ਨੋ ਕਿ ਪੈਸੇ ਲੈ ਕੇ ਕੀਤਾ ਕਿ ਕਿਸੇ ਹੋਰ ਫੇਵਰ ਕਰਕੇ ਕੀਤਾ ਹਾਊ ਡੂ ਯੂ ਨੋ ਦੈਟ ਨਹੀਂ ਪਰ ਜਿੰਨੀ ਦੇਰ ਸਾਡੇ ਕੋਲ ਸਬੂਤ ਨਹੀਂ ਅਸੀਂ ਚੈਨਲ ਤੇ ਬੈਠ ਕੇ ਇਹ ਨਹੀਂ ਵਰਡ ਯੂਜ਼ ਕਰ ਸਕਦੇ ਵੀ ਹਾਂ ਵੀ ਕਰਪਸ਼ਨ ਹੋਈ ਆ ਕਿਉਂਕਿ ਕਰਪਸ਼ਨ ਹਾਂ ਜਿਹਨੂੰ ਤੁਸੀਂ ਇੱਕ ਚੀਜ਼ ਇਹ ਕਹਿ ਸਕਦੇ ਆ ਵੀ ਦੇਖੋ ਫਿਰ ਤੁਸੀਂ ਇਦਾਂ ਕਰੋ ਨਾ ਜੇ ਤੁਸੀਂ ਬੋਲ ਨਹੀਂ ਸਕਦੇ ਜਸਟੀਫਾਈ ਕਰ ਦਿਓ ਕਿ ਘਰ ਬਹੁਤ ਵਧੀਆ ਬਣੇ ਨੇ ਨਹੀਂ ਘਰ ਬਿਲਕੁਲ ਨਹੀਂ ਵਧੀਆ ਪਲੈਨਿੰਗ ਪੂਰ ਮੈਨੇਜਮੈਂਟ ਆ ਨਹੀਂ ਕੋਈ ਮੈਨੇਜਮੈਂਟ ਨਹੀਂ ਹੈਗੀ ਅੰਨਿਆਂ ਨੂੰ ਪਤਾ ਲੱਗਦਾ ਕਿ ਅੱਗੇ ਗੱਡੀ ਨਹੀਂ ਖੜੀ ਲੱਗਦੀ ਕਿ ਮੈਨੇਜਮੈਂਟ ਵਾਲੀ ਕਿਹੜੀ ਗੱਲ ਆ ਤੁਸੀਂ ਇਹ ਚੀਜ਼ ਦੇਖੋ ਸਾਡੇ ਰੀਜਨਲ ਕਾਉਂਸਲਰ ਗੁਰਪ੍ਰੀਤ ਲੋਹਣੀ ਉਹ ਬਕਾਇਦਾ ਪ੍ਰੈਸ ਰਿਲੀਜ਼ ਕੀਤੀ ਉਹ ਕਹਿੰਦੇ ਜੀ ਪਾਇਲਟ ਪ੍ਰੋਜੈਕਟ ਜਿਹੜਾ ਉਹ ਚਲਾ ਗਿਆ ਉਹਦਾ ਕੰਮ ਹੀ ਆ ਪ੍ਰੈਸ ਰਿਲੀਜ਼ ਕਰਨਾ ਢਲੋਂ ਸਾਹਿਬ ਦਾ ਉਹ ਤੇ ਹਰ ਦੂਜੇ ਦਿਨ ਪ੍ਰੈਸ ਰਿਲੀਜ਼ ਛੱਡ ਦਿੰਦੇ ਉਹ ਤਾਂ ਛੱਡ ਦੋ ਗੱਲ ਤੁਸੀਂ ਮੁੱਦਿਆਂ ਦੀ ਗੱਲ ਕਰੋ ਕਿ ਇਹ ਜਿਹੜੇ ਘਰ ਜਿਹੜੇ ਆ 2013-14 ਚ ਸੈਂਕਸ਼ਨ ਹੋਏ ਬਿਲਕੁਲ 15-16 ਚ ਬਣੇ 16 ਚ ਸਾਰੇ ਡਿਸਪਰਸ ਹੋਏ ਘਰ ਜੀ ਦੋ ਦਲੀਲਾਂ ਦਿੱਤੀਆਂ ਸਿਟੀ ਹਾਲ ਨੇ ਜਦੋਂ ਪ੍ਰੈਸ਼ਰ ਪਿਆ ਸਿਟੀ ਤੇ ਕਿ ਹਾਂ ਵੀ ਹੰਗਾਮਾ ਹੋ ਗਿਆ ਸਾਰੇ ਸੋਸ਼ਲ ਮੀਡੀਆ ਤੇ ਕਿ ਘਰ ਬਹੁਤ ਗਲਤ ਬਣੇ ਨੇ ਜਦੋਂ ਬਣ ਗਿਆ ਪ੍ਰੈਸ਼ਰ ਤੇ ਉਹਨਾਂ ਨੇ ਦਲੀਲ ਇਹ ਦਿੱਤੀ ਜੀ ਪਾਇਲਟ ਪ੍ਰੋਜੈਕਟ ਸੀਗਾ ਫੋਰ ਅ ਲਿਮਿਟਿਡ ਨੰਬਰ ਆਫ ਹਾਊਸਿਸ ਨੋ ਇਟਸ ਨਾਟ ਹਾਂਜੀ ਠੀਕ ਹੈ ਨਾ ਹਾਂਜੀ ਅਸੀਂ ਜਦੋਂ ਇਹਨੂੰ ਵੇਖਦੇ ਹਾਂ ਇਸ ਦਲੀਲ ਨੂੰ ਕਿ ਪਾਇਲਟ ਪ੍ਰੋਜੈਕਟ ਸੀਗਾ ਤੇ ਮੁੜ ਕੇ ਅਸੀਂ ਖਰਚ ਕਰਤਾ ਜੀ ਹੁਣ ਅਸੀਂ ਇਹਨੂੰ ਲਾਗੂ ਨਹੀਂ ਕਰਦੇ ਪਏ ਦਲੀਲ ਤੇ ਵੀ ਹੈ ਨਾ ਸਿਟੀ ਹਾਲ ਦੀ ਸਟਾਫ ਨੇ ਜੇ ਮਿਸਲੀਡ ਕੀਤਾ ਕੌਂਸਲ ਨੂੰ ਤੇ ਕੌਂਸਲ ਵੀ ਜਿਹੜੀ ਕੱਚੀ ਕੁਲੀ ਨਹੀਂ ਹੈਗੀ 11 ਬੰਦੇ ਉੱਥੇ ਬੈਠੇ ਕਿ ਸਟਾਫ ਤੋਂ ਮਿਸਲੀਡ ਹੋ ਜਾਣ ਕਿਤੇ ਨਾ ਕਿਤੇ ਹਰ ਇੱਕ ਲੈਵਲ ਦੇ ਉੱਤੇ ਮਿਲੀ ਭਗਤ ਚੱਲਦੀ ਪਈ ਆ ਉਹ ਕਹਿੰਦੇ ਅਸੀਂ ਤੈਨੂੰ ਬਚਾ ਲਈਏ ਅਸੀਂ ਤੈਨੂੰ ਬਚਾ ਲਈਏ ਮਸਲਾ ਇਹ ਆ ਕਿ ਇਸ ਕਰਪਸ਼ਨ ਦਾ ਹਾਂਜੀ ਕੋਈ ਬੰਦਾ ਤਹਿ ਤੱਕ ਜਾਣਾ ਨਹੀਂ ਚਾਹੁੰਦਾ ਕਿ ਹੋਇਆ ਕਿਉਂ ਫਾਈਲਾਂ ਉੱਥੇ ਪਈਆਂ ਨੇ ਫਾਈਲਾਂ ਤੇ ਵੇਖੋ ਕਿੰਨੇ ਫਾਈਲ ਮੂਵ ਕੀਤੀ ਕਦੋਂ ਇਹ ਪਲਾਨ ਸੈਂਕਸ਼ਨ ਹੋ ਕੇ ਆਏ ਕਿੰਨੇ ਸੈਂਕਸ਼ਨ ਦਿੱਤੇ ਆ ਕਦੋਂ ਅਮੈਂਡਮੈਂਟਾਂ ਹੋਈਆਂ ਉਹਦੀਆਂ ਉਹ ਸਾਰਾ ਪੇਪਰ ਟ੍ਰੇਲ ਹੈਗੀ ਆ ਸਿਟੀ ਕੋਲ ਮਗਰ ਸਿਟੀ ਦੇ ਕੋਲ ਇਹ ਇਸ ਵੇਲੇ ਅੱਜ ਦੇ ਦਿਨ ਇੰਨੀ ਜ਼ਰੂਰਤ ਜ਼ਰੂਰ ਆ ਸੰਗਾ ਸਾਹਿਬ ਹਾਂਜੀ ਕਿ ਇੱਕ ਬੰਦੇ ਦੀ ਬੇਸਮੈਂਟ 'ਚ ਮਾੜੀ ਜਿਹੀ ਇਨਫਰਿੰਜਮੈਂਟ ਆ ਉਹਨੂੰ $25,000 ਦੀ ਟਿਕਟ ਦੇ ਦਿੰਦੇ ਆ ਹਾਂਜੀ ਇੰਨੀ ਜ਼ਰੂਰਤ ਹੈਗੀ ਆ ਜਾਂ ਮਗਰ ਇੰਨੀ ਜ਼ਰੂਰਤ ਨਹੀਂ ਹੈਗੀ ਕਿ ਹਾਂ ਵੀ ਆਪਣੇ ਕੌਂਸਲ ਦੇ ਬੰਦਿਆਂ ਨੂੰ ਇਹ ਵੰਗਾਰ ਸਕਣ ਕਿ ਹਾਂ ਵੀ ਪਿਛਲੀ ਕੌਂਸਲ ਨੇ ਇਹ ਕੰਮ ਗਲਤ ਕੀਤਾ ਹੈ ਨਹੀਂ ਇਹਦੇ ਵਿੱਚ ਦੇਖੋ ਨਾਰੂ ਸਾਹਿਬ ਦੋ ਤਿੰਨ ਚੀਜ਼ਾਂ ਜਿਹੜੀਆਂ ਮੈਂ ਤਾਂ ਉਹ ਆਪ ਕਈ ਵਾਰੀ ਇਹ ਕਹਿੰਦਾ ਹੁੰਦਾ ਕਿ ਈਵਨ ਜਿਹੜੇ ਦੇਖੋ ਜੇ ਬਿਲਡਰ ਦਾ ਤੁਸੀਂ ਜਾਂ ਸਿਟੀ ਦਾ ਪੱਖ ਲੈਂਦੇ ਆ ਜੇ ਮਤਲਬ ਅਸੀਂ ਉਹਦਾ ਪੱਖ ਸੁਣਦੇ ਹਾਂ ਤਾਂ ਉਹ ਇਹ ਕਹਿ ਦਿੰਦੇ ਜਿਵੇਂ ਤੁਸੀਂ ਲੀਗਲ ਬੇਸਮੈਂਟ ਦੀ ਉਹ ਕਹਿੰਦੇ ਜੀ ਤਿੰਨ ਕਾਰਾਂ ਦੀ ਪਾਰਕਿੰਗ ਦੀ ਰਿਕੁਆਇਰਮੈਂਟ ਆ ਮੈਂ ਲੀਗਲ ਕਰਾਈਆਂ ਜੀ ਦੋ ਆਪਣੀਆਂ ਬੇਸਮੈਂਟ ਜਿਹੜੇ ਹਾਂਜੀ ਸਾਡੇ ਕਲਾਇੰਟ ਸੀਗੇ ਉਹਦੇ ਵਿੱਚ ਤਿੰਨ ਪਾਰਕਿੰਗਾਂ ਦੀ ਰਿਕੁਆਇਰਮੈਂਟ ਆ ਦੋ ਓਨਰ ਲਈ ਇੱਕ ਬੇਸਮੈਂਟ ਲਈ ਅੱਜ ਇਹਨਾਂ ਨੇ ਇਹ ਵੀ ਚੱਕ ਦਿੱਤੀ ਆ ਅੱਜ ਇਹਨਾਂ ਨੇ ਮੇਰਾ ਖਿਆਲ ਇੱਥੇ ਗੁਰਕੀਰਤ ਹਰਕੀਰਤ ਹੋਣੀ ਕਹਿ ਕੇ ਗਏ ਸੀ ਕਿ ਅਸੀਂ ਜਿਹੜੀ ਇਹਦੀ ਪਾਰਕਿੰਗ ਦੀ ਰਿਕੁਆਇਰਮੈਂਟ ਆ ਉਹਨੂੰ ਅਸੀਂ ਐਲੀਮੀਨੇਟ ਕਰ ਦਿੱਤਾ ਠੀਕ ਹੈ ਔਰ ਉਹ ਤਿੰਨ ਪਾਰਕਿੰਗਾਂ ਬਿਰਕ ਆਪਣੇ ਨਾਰੂ ਸਾਹਿਬ ਉਹ ਇੱਦਾਂ ਬਣਾ ਲੈਂਦੇ ਆ ਦੋ ਗਰਾਜ ਦੇ ਇਨਸਾਈਡ ਜਿਹੜੀ ਉਹ ਘਰ ਦੀ ਮੈਂ ਗੱਲ ਕਰਦਾ ਠੀਕ ਹੈ ਔਰ ਇੱਕ ਜਿਹੜੀ ਸਾਈਡ ਦੇ ਉੱਤੇ ਖੜੀ ਹੁੰਦੀ ਆ ਠੀਕ ਹੈ ਤਿੰਨ ਪਾਰਕਿੰਗਾਂ ਉਹ ਜਸਟੀਫਾਈ ਪਰ ਪ੍ਰੈਕਟੀਕਲੀ ਜਦੋਂ ਪ੍ਰੈਕਟੀਕਲੀ ਇੱਕ ਇਹ ਵੀ ਗੱਲ ਆਈ ਸੀ ਪ੍ਰੈਕਟੀਕਲੀ ਇਹ ਵੀ ਗੱਲ ਆਈ ਸੀ ਬਿਲਡਰਜ ਨੂੰ ਜਦੋਂ ਸਾਈਡ ਐਂਟਰੈਂਸ ਦਿੱਤੀ ਜਾਂਦੀ ਆ ਇੱਥੇ ਹੀ ਹਰਕੀਰਤ ਹੋਣੀ ਸੀਗੇ ਬੈਠੇ ਔਰ ਸਾਨੂੰ ਕਾਲ ਆਈ ਸੀ ਬਿਲਡਰ ਨੇ ਸਾਈਡ ਐਂਟਰੈਂਸ ਦਿੱਤੀ ਹੋਈ ਆ ਠੀਕ ਹੈ ਸਿਟੀ ਨੇ ਪਾਸ ਕੀਤੀ ਹੋਈ ਆ ਪਰ ਉਹ ਸਾਈਡ ਐਂਟਰੈਂਸ ਜਦੋਂ ਤੁਸੀਂ ਬੇਸਮੈਂਟ ਅਪਾਰਟਮੈਂਟ ਲੀਗਲ ਕਰਾਉਣੀ ਆ ਤੁਸੀਂ ਯੂਜ਼ ਨਹੀਂ ਕਰ ਸਕਦੇ ਕਿਉਂਕਿ ਉਹਦੇ ਜਿਹੜੇ ਸਿਟੀ ਦੇ ਰਿਕੁਆਇਰਡ ਸੈਟਬੈਕ ਆ ਉੱਥੇ ਸਿਟੀ ਦਾ ਲੌਜਿਕ ਕੀ ਆ ਕਿਉਂਕਿ ਮੈਂ ਜੋ ਇੱਥੇ ਚੇਅਰ ਤੇ ਬੈਠ ਕੇ ਸੁਣਿਆ ਮੈਂ ਤੁਹਾਨੂੰ ਉਹ ਦੱਸ ਦਿੰਦਾ ਉਹ ਕਹਿੰਦੇ ਜੀ ਉਹਦਾ ਸੈਟਬੈਕ ਇਹ ਚੀਜ਼ ਆ ਉਹ ਜਦੋਂ ਸੈਪਰੇਟ ਐਂਟਰੈਂਸ ਲਈ ਗਈ ਸੀ ਉਦੋਂ ਬੇਸਮੈਂਟ ਅਪਾਰਟਮੈਂਟ ਨਹੀਂ ਸੀ ਮੰਗੀ ਗਈ ਕਮ ਔਨ ਜਿਨ ਸੈਪਰੇਟ ਐਂਟਰੈਂਸ ਲੈਣੀ ਆ ਹੁਣ ਅੱਜ ਨਹੀਂ ਕੱਲ੍ਹ ਨੂੰ ਬੇਸਮੈਂਟ ਅਪਾਰਟਮੈਂਟ ਉਹ ਕਹਿੰਦੇ ਜੀ ਹੁਣ ਅਸੀਂ ਇੱਥੇ ਬੈਠ ਕੇ ਹਰਕੀਰਤ ਹੋਣੀ ਇਹ ਕਹਿ ਕੇ ਗਏ ਸੀ ਜੀ ਹੁਣ ਅਸੀਂ ਇਹ ਚੀਜ਼ ਨੂੰ ਧਿਆਨ 'ਚ ਰੱਖ ਰਹੇ ਹਾਂ ਕਿ ਬੇਸਮੈਂਟ ਅਪਾਰਟਮੈਂਟ ਦੀ ਬਿਲਡਰ ਨੂੰ ਉਸ ਨੂੰ ਹੀ ਸੈਂਕਸ਼ਨ ਦਿੱਤੀ ਜਾਵੇ ਇਹਦਾ ਵੱਧ ਝੂਠ ਕਿਹੜਾ ਹੋ ਸਕਦਾ ਦੱਸੋ ਮੈਨੂੰ ਹਾਂਜੀ ਇਹਦਾ ਨਾਲ ਵੱਧ ਕਿਹੜਾ ਝੂਠ ਹੋ ਸਕਦਾ ਕਿ ਹਾਂ ਵੀ ਜਦੋਂ ਸਾਈਡ ਐਂਟਰਸ ਲੀਗਲ ਸਾਈਡ ਐਂਟਰਸ ਬਿਲਡਰ ਕਹਿ ਕੇ ਵੇਚਦਾ ਪਿਆ ਵਾ ਉਦੋਂ ਕਹਿੰਦੇ ਜੀ ਉਹ ਸਾਈਡ ਐਂਟਰਸ ਜਿਹੜੀ ਸੀਗੀ ਅਪਾਰਟਮੈਂਟ ਨਹੀਂ ਬਣਿਆ ਹੋਇਆ ਇਟ ਡਜ਼ਨਟ ਮੈਟਰ ਜਾਂ ਬਿਲਕੁਲ ਜੀ ਠੀਕ ਹੈ ਨਾ ਇਹ ਤਾਂ ਸਾਡੀ ਅੱਖਾਂ 'ਚ ਚੰਗੇ ਭਲੇ ਬੰਦੇ ਅਸੀਂ ਪੜ੍ਹੇ ਲਿਖੇ ਬੰਦੇ ਹਾਂ ਕਿ ਬੇਵਕੂਫ ਨਹੀਂ ਹੈਗੇ ਨਹੀਂ ਜੀ ਨਹੀਂ ਕਿ ਆਪ ਇੱਥੇ ਜਿਹੜਾ ਮਰਜ਼ੀ ਕੌਂਸਲਰ ਆ ਕੇ ਜਿਹੜਾ ਮਰਜ਼ੀ ਕੌਂਸਲਰ ਆ ਕੇ ਜਿਹੜਾ ਮਰਜ਼ੀ ਮੇਅਰ ਆ ਕੇ ਤੇ ਸਾਡੇ ਅੱਖਾਂ 'ਚ ਮਿੱਟੀ ਪਾ ਜੂਗਾ ਅਸੀਂ ਚੁੱਪ ਕੀਤੇ ਰਹਾਂਗੇ ਦੇਖੋ ਦੋ ਚੀਜ਼ਾਂ ਨਾਰੂ ਸਾਹਿਬ ਇੱਥੇ ਕੰਟਰੀ ਦੇ ਵਿੱਚ ਜਿਹੜਾ ਘਰ ਵੇਚਿਆ ਜਾਂਦਾ ਦੇਖੋ ਇੱਕ ਚੀਜ਼ ਇਹ 'ਚ ਅਸੀਂ ਇਹ ਨਹੀਂ ਕਹਿ ਸਕਦੇ ਤੁਸੀਂ ਵੀ ਰੀਅਲ ਸਟੇਟ ਵਾਲੇ ਆ ਮੈਂ ਵੀ ਰੀਅਲ ਸਟੇਟ ਵਾਲਾ ਜਿਹੜੀ ਜ਼ੋਨਿੰਗ ਆ ਉਹ ਸਿੰਗਲ ਫੈਮਿਲੀ ਰੈਜ਼ੀਡੈਂਸ਼ੀਅਲ ਦੀ ਆ ਜਦੋਂ ਅਸੀਂ ਬੇਸਮੈਂਟ ਅਪਾਰਟਮੈਂਟ ਲਈ ਅਪਲਾਈ ਕਰਦੇ ਹਾਂ ਨਾ ਪਹਿਲਾਂ ਜ਼ੋਨਿੰਗ ਚੇਂਜ ਹੁੰਦੀ ਆ
ਜਿੰਨੀ ਦੇਰ ਤੱਕ ਜ਼ੋਨਿੰਗ ਸਿੰਗਲ ਫੈਮਿਲੀ ਰੈਜ਼ੀਡੈਂਸ਼ੀਅਲ ਯੂਨਿਟ ਵੱਜਦਾ ਆ ਜਿੰਨੀ ਦੇਰ ਉਹਦੇ ਵਿੱਚ ਅਸੀਂ ਗੱਲ ਕੁਝ ਹੋਰ ਕਰਦੇ ਪਏ ਸੀ ਤੇ ਨਹੀਂ ਨਹੀਂ ਮੈਂ ਉਹੀ ਗੱਲ ਕਰਦਾ ਨਾ ਜਦੋਂ ਉਹਨਾਂ ਦੀ ਜਸਟੀਫਿਕੇਸ਼ਨ ਲੋ ਗੱਲ ਕਰ ਰਹੀ ਹੈ ਨਾ ਫਿਰ ਇਹਨੂੰ ਇਦਾਂ ਬਿਲਕੁਲ ਸਹੀ ਜਿਹੜੀ ਚੀਜ਼ ਉਹ ਆ ਜੀ ਉਹ ਪ੍ਰੈਕਟੀਕਲੀ ਜਿਹੜੀ ਆ ਉਹ ਬਿਲਕੁਲ ਸਹੀ ਨਹੀਂ ਹੈਗੀ ਸਾਡਾ ਮੁੱਦਾ ਉਭਾਰਨ ਦਾ ਮਕਸਦ ਇਹ ਆ ਜੀ ਕਿ ਉਹ ਗਾਹਾਂ ਵਾਸਤੇ ਜਿਹੜਾ ਉਹ ਚੀਜ਼ ਨਹੀਂ ਹੋਣੀ ਚਾਹੀਦੀ ਗਾਹਾਂ ਵਾਸਤੇ ਛੱਡੋ ਤੁਸੀਂ ਵੀ ਆਰ ਨਾਟ ਇੰਟਰਸਟਿਡ ਇਨ ਗਾਹਾਂ ਵਾਸਤੇ ਵੀ ਇੰਟਰਸਟਿਡ ਕਿ ਇਹਦੀ ਇਨਵੈਸਟੀਗੇਸ਼ਨ ਹੋਵੇ ਅਤੇ ਇਹਦੇ ਵਿੱਚ ਪਤਾ ਲੱਗੇ ਕਿ ਕਿਹੜੇ ਕਿਹੜੇ ਬੰਦੇ ਨੇ ਉਸ ਫਾਈਲ 'ਤੇ ਸਾਈਨ ਕੀਤੇ ਆ ਬਿਲਕੁਲ ਜੀ ਜੇ ਉਹ 10 ਸਬ ਡਿਵੀਜ਼ਨਾਂ ਦੇ ਵਿੱਚ ਇੱਕ ਘਰ ਨਹੀਂ ਹੈਗਾ ਦੇ 100 ਆਫ ਹਾਊਸ 100 ਆਫ ਹਾਊਸ ਮੈਂ 10 ਸਬ ਡਿਵੀਜ਼ਨ ਔਰ ਜਦੋਂ ਇਹ ਕਹਿੰਦੇ ਪਾਇਲਟ ਪ੍ਰੋਜੈਕਟ ਹੈਗਾ ਆਈ ਡਿਸਅਗਰੀ ਵਿਦ 10 ਸਬ ਉਹ ਸਬ ਡਿਵੀਜ਼ਨਾਂ ਦੇ ਵਿੱਚ ਜੀ ਪਾਇਲਟ ਪ੍ਰੋਜੈਕਟ ਨਹੀਂ ਹਾਊ ਇਜ਼ ਇਟ ਪੋਸੀਬਲ ਨਹੀਂ ਮੈਂ ਤਾਂ ਇਹ ਦੇਖਿਆ ਜਿਹੜਾ ਚੰਗਿਊਜ਼ੀ ਐਂਡ ਜਿਹੜਾ ਜਿੱਥੇ ਬਣੇ ਹੋਏ ਆ ਜਿਹੜੀਆਂ ਸਟਰੀਟਾਂ ਦੇ ਉੱਤੇ ਬਣੇ ਹੋਏ ਆ ਵੈਸਟ ਬ੍ਰੈਂਪਟਨ 'ਚ ਬਹੁਤ ਘਰ ਨੇ ਉੱਥੇ ਮੈਂ ਤਾਂ ਇੱਕ ਪਾਕਟ ਦੇ ਵਿੱਚ ਪਾਰਟੀਕੂਲਰ ਜਿਹੜੀ ਆ ਜਿਵੇਂ ਸੈਂਡਲਵੁੱਡ ਤੋਂ ਜਿਹੜੀ ਨਾਰਥ ਸਾਈਡ ਤੋਂ ਈਡਨਬਰਗ ਹਿਲ ਡਰਾਈਵ ਤੇ ਮੇਫੀਲਡ ਦੇ ਉੱਤੇ ਹਾਂਜੀ ਦੇ ਆਰ ਲਾਈਕ 20 ਵਾਨਲੈਸ ਦੇ ਵਾਨਲੈਸ ਐਂਡ ਜਿਹੜਾ ਉਹ ਠੀਕ ਹੈ ਨਾ ਹਾਂਜੀ ਫਿਰ ਤੁਸੀਂ ਉਧਰ ਮੈਂਬਰਸਵਲ ਚਲੇ ਜਾਓ ਉੱਥੇ ਘਰ 15-20 ਤੁਹਾਨੂੰ ਮਿਲ ਜਾਣਗੇ ਐਵਰੀ ਸਟ੍ਰੀਟ ਯੂ ਵਿਲ ਫਾਈਂਡ ਥਰੂ 2-3-4 ਉਸ ਸਬ ਡਿਵੀਜ਼ਨ ਦੇ ਵਿੱਚ ਹਾਂਜੀ ਇੱਕ ਉਸ ਸਬ ਡਿਵੀਜ਼ਨ ਦੇ ਵਿੱਚ ਫਿਰ ਤੁਸੀਂ ਅੱਗੇ ਚਲੇ ਜਾਂਦੇ ਹੋ ਸੈਂਡਲਵੁੱਡ ਵੱਲ ਉੱਥੇ ਤੁਹਾਨੂੰ ਘਰ ਮਿਲ ਜਾਣਗੇ ਹੋਰ ਤੁਸੀਂ ਅੱਗੇ ਜਾਂਦੇ ਉੱਥੇ ਮਿਲ ਜਾਣਗੇ ਸੋ ਦਿਸ ਇਜ਼ ਨਾਟ ਲਿਮਿਟਿਡ ਨਾਰੂ ਸਾਹਿਬ ਤੁਹਾਨੂੰ ਇਹ ਲੱਗਦਾ ਵੀ ਇਹ ਜਿਹੜੀਆਂ ਇਹ ਚੀਜ਼ ਸੀ ਉਹਦੇ ਵਿੱਚ ਬਿਲਡਰ ਦੀ ਫੇਵਰ ਕੀਤੀ ਗਈ ਆ ਜਾਂ ਇੱਕ ਮਾਡਲ ਜਿਹੜਾ ਜਿਵੇਂ 12 ਮਾਡਲ ਆਏ ਬਿਲਕੁਲ ਫੇਵਰ ਕੀਤੀ ਗਈ ਜੀ ਇਹਦੇ ਨਾਲ ਵਰਡ ਕਰਪਸ਼ਨ ਕੀ ਹੋ ਸਕਦੀ ਆ ਕਿ ਮੇਰੇ ਵਰਗਾ ਬੰਦਾ ਜਾਂ ਤੁਹਾਡੇ ਵਰਗਾ ਬੰਦਾ ਜਾਂ ਵਿਰਕ ਸਾਹਿਬ ਵਰਗਾ ਬੰਦਾ ਆਪਣੀ ਹਾਰਡ ਅਰਨਡ ਮਨੀ ਐਸਟ 'ਚ ਇਨਵੈਸਟ ਕਰਦਾ ਘਰ ਬਾਏ ਕਰਕੇ ਹਾਂਜੀ ਬਿਲਡਰ ਕੋਲੋਂ ਹਾਂਜੀ ਇਸ ਉਮੀਦ ਦੇ ਵਿੱਚ ਕਿ ਮੇਰੇ ਨਾਲ ਇਨਸਾਫ ਹੋਏਗਾ ਹਾਂਜੀ ਸਿਟੀ ਇਨਸਾਫ ਕਰੇਗੀ ਸਿਟੀ ਦੇ ਪਲੈਨਿੰਗ ਦੇ ਉਹਨੇ ਪਲੈਨ ਕੀਤਾ ਘਰ ਉਹਨੇ ਅਪਰੂਵ ਕੀਤਾ ਵਾ ਉਹਨੇ ਕੋਈ ਆਪਣੇ ਪੈਮਾਨਾ ਇੱਕ ਸਟੈਂਡਰਡ ਮੇਨਟੇਨ ਕੀਤਾ ਹੋਏਗਾ ਹਾਂਜੀ ਠੀਕ ਹੈ ਨਾ ਗੱਲ ਯਾ ਉਸ ਤੋਂ ਬਾਅਦ ਬਿਲਡਰ ਦਾ ਆਪਣਾ ਸਟੈਂਡਰਡ ਹੋਏਗਾ ਮੈਟਰਨੀ ਦਾ ਆਪਣਾ ਸਟੈਂਡਰਡ ਹੋਏਗਾ ਹੋਰ ਬਿਲਡਰਾਂ ਦਾ ਆਪਣਾ ਸਟੈਂਡਰਡ ਹਰੇਕ ਦਾ ਆਪਣਾ ਸਟੈਂਡਰਡ ਠੀਕ ਹੈ ਨਾ ਹਾਂਜੀ ਔਰ ਮਗਰ ਉਹਦੇ ਵਿੱਚ ਸਾਰ ਨਾਲ ਵੱਡੀ ਗੱਲ ਆ ਕਿ ਪਲੈਨਿੰਗ ਡਿਪਾਰਟਮੈਂਟ ਸਿਟੀ ਐਡੀ ਵਧੀਆ ਪਲੈਨਿੰਗ ਡਿਪਾਰਟਮੈਂਟ ਆ ਜੀ ਉਹਨਾਂ ਨੇ ਰਿਲੈਕਸ ਨਹੀਂ ਕੀਤੇ ਹੋਣੇ ਨੋਮਸ ਬਿਲਡਰ ਦੇ ਵੱਟ ਕੱਟਤੇ ਹੋਣੇ ਵੀ ਵਿਲ ਗੈਟ ਅ ਗੁੱਡ ਹਾਊਸ ਇਸ ਉਮੀਦ 'ਚ ਜਦੋਂ ਅਸੀਂ ਇਨਵੈਸਟਮੈਂਟ ਕਰਦੇ ਹਾਂ ਤਾਂ ਸਾਨੂੰ ਆਹ ਚੀਜ਼ ਮਿਲਦੀ ਆ ਤੁਸੀਂ ਦੱਸੋ ਕਿ ਇਸ ਸ਼ਹਿਰ ਦੀ ਜਨਤਾ ਕਿੱਧਰ ਜਾਵੇ ਲੋਕੀ ਇਹ ਐਲੀਗੇਸ਼ਨ ਲਾਉਂਦੇ ਆ ਜੀ ਲੋਕੀ ਲਾਈਨ ਲਾ ਕੇ ਖਲੋਤੇ ਸੀਗੇ ਉੱਥੇ ਅੱਜ ਲੱਗ ਗਏ ਜੀ ਲਾਈਨ ਠੀਕ ਹੈ ਨਾ ਅੱਜ ਬ੍ਰੈਮਲੀ ਦੇ ਉੱਤੇ ਕੱਲ ਨੂੰ ਘਰ ਰਿਲੀਜ਼ ਹੋਣੇ ਆ ਉਹ ਦੈਟ ਇਜ਼ ਨਾਟ ਦੀ ਪੁਆਇੰਟ ਲਾਈਨ ਤੇ ਲੱਗੀ ਆ ਡਿਮਾਂਡ ਐਂਡ ਸਪਲਾਈ ਦੇ ਗੈਪ ਕਰਕੇ ਯੈਸ ਤੁਸੀਂ ਕੂੜਾ ਬਣਾ ਲਓਗੇ ਅੱਜ ਉਹ ਵੀ ਵਿਕ ਜਾਣਾ ਵਿਕਦਾ ਆ ਠੀਕ ਹੈ ਨਾ ਹਾਂਜੀ ਦੈਟ ਡਜ਼ਨਟ ਮੀਨ ਕਿ ਸਿਟੀ ਆਫ ਬ੍ਰੈਂਪਟਨ ਕੂੜਾ ਹੀ ਪਾਸ ਕਰੀ ਜਾਵੇ ਮੈਂ ਇਹਦੇ ਵਿੱਚ ਤੁਹਾਡੇ ਨਾਲ ਥੋੜਾ ਜਿਹਾ ਡਿਫਰ ਕਰਦਾ ਮੈਂ ਡਿਫਰ ਇਸ ਗੱਲ ਕਰਕੇ ਕਰਦਾ ਬਿਲਕੁਲ ਮੈਂ ਇਹ ਕਹਿੰਦਾ ਵੀ ਉਹ ਪ੍ਰੈਕਟੀਕਲ ਨਹੀਂ ਹੈਗਾ ਪ੍ਰੈਕਟੀਕਲ ਉਹ ਕਰ ਨਹੀਂ ਹੈਗਾ ਮੈਂ ਔਨ ਦੀ ਏਅਰ ਤੁਹਾਡੇ ਕੋਲ ਔਨ ਰੈਕਰਡ ਕਹਿ ਰਿਹਾ ਪਰ ਸਿਟੀ ਦੀ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ ਉਹ ਰਿਕੁਆਇਰਮੈਂਟ ਮੀਟ ਕਰਦਾ ਆ ਪਲੈਨਿੰਗ ਡਿਪਾਰਟਮੈਂਟ ਦੀ ਉਹ ਕਹਿੰਦੇ ਨਹੀਂ ਕਰਦਾ ਅੱਜ ਦੇ ਦਿਨ ਕਹਿੰਦੇ ਉਹ ਜਿਹੜੀ ਰਿਕੁਆਇਰਮੈਂਟ ਉਹ ਬਿਲਕੁਲ ਗਲਤ ਬਣੇ ਹੋਏ ਮੈਂ ਆਹੀ ਗੱਲ ਕਰਦਾ ਨਾ ਜੋ ਉਸ ਦਿਨ ਦੀ ਰਿਕੁਆਇਰਮੈਂਟ ਆ 3 ਪਾਰਕਿੰਗਾਂ 2 ਗਰਾਜ ਦੇ ਅੰਦਰ ਗੱਡੀਆਂ ਲੱਗਦੀਆਂ ਤੀਜੀ ਉਹ ਸਾਈਡ ਵਾਲੇ ਦੇ ਵਿੱਚ ਲੱਗਦੀ ਅਸੀਂ ਪਿਕਚਰ ਦਿਖਾ ਦਿੰਦੇ ਹਾਂ ਘਰ ਦੀ ਕਿਉਂਕਿ ਸਟਰੀਟ ਐਡਰੈਸ ਨਹੀਂ ਹੈਗਾ ਇੱਕ ਦੋ ਪਿਕਚਰ ਸਾਡੇ ਕੋਲ ਹੈਗੀਆਂ ਅਸੀਂ ਦਿਖਾ ਦਿੰਦੇ ਹਾਂ ਉਹ ਕਿਉਂਕਿ ਉਹਦੇ ਵਿੱਚ ਬਕਾਇਦਾ ਜਿਹੜਾ ਉਹਦੇ ਵਿੱਚ 2 ਜਿਹੜੇ ਗਰਾਜ ਆ ਕਿਉਂਕਿ ਉਹ 1 ਗਰਾਜ ਨਹੀਂ ਹੈਗਾ 2 ਗਰਾਜ ਆ ਜਿਹੜਾ ਮੈਨੂੰ ਸਭ ਤੋਂ ਵੱਡਾ ਓਬਜੈਕਸ਼ਨ ਹੈ ਇਹਨਾਂ ਤੋਂ ਵੀ ਵੱਧ ਇਹਦੇ ਵਿੱਚ ਤਾਂ ਫਿਰ 3 ਕਾਰਾਂ ਲੱਗਦੀਆਂ ਜਿਹਦੇ ਵਿੱਚ ਇੱਕੋ ਹੀ ਗਰਾਜ ਜਿਹੜਾ ਆ ਔਰ ਇੱਕੋ ਹੀ ਕਾਰ ਡਰਾਈਵੇ ਦੇ ਵਿੱਚ ਲੱਗਦੀ ਆ ਉਹ ਜਿਹੜੇ ਸੈਮੀ ਜਾਂ ਟਾਊਨ ਹਾਊਸ ਬਣੇ ਹੋਏ ਆ ਘਰ ਦੇ ਵਿੱਚ 2 ਹਸਬੈਂਡ ਵਾਈਫ ਆ ਇੱਕ ਬੱਚਾ ਟੀਨੇਜਰ ਆ ਤੀਜੀ ਕਾਰ ਉਹ ਕਿੱਥੇ ਖੜੀ ਕਰਨ ਰੌਲਾ ਤਾਂ ਓਵਰਆਲ ਸਾਰੀ ਪਲੈਨਿੰਗ ਪੂਅਰ ਆ ਇਹਦੇ ਵਿੱਚ ਓਵਰਆਲ ਹਾਂ ਉਹਦੇ ਵਿੱਚ 12 ਮਾਡਲਾਂ 'ਚ ਇੱਕ ਮਾਡਲ ਆ ਉਹਦੇ 'ਚ ਮੈਂ ਡਿਸਾਈਡ ਕਰਨਾ ਆਹ ਦੇਖੋ ਆਹ ਜਿਹੜਾ ਘਰ ਆ ਇਹਦੇ ਵਿੱਚ 2 ਜਿਹੜੇ ਗਰਾਜ ਦੇ ਅੰਦਰ ਹੁਣ ਇਸ ਘਰ ਦੇ ਵਿੱਚ ਸਿਰਫ ਇੱਕੋ ਹੀ ਕਾਰ ਖੜੀ ਹੁੰਦੀ ਆ ਸੋ ਇਹ ਚੀਜ਼ਾਂ ਹੈਗੀਆਂ ਜਿਹੜੇ ਜਿਹੜੇ ਅਸਲੀ ਇਸ਼ੂਜ਼ ਆ ਉਹਦੇ ਵਿੱਚ ਬਿਲਕੁਲ ਪ੍ਰੈਕਟੀਕਲੀ ਬਿਲਕੁਲ ਇਹ ਘਰ ਨਹੀਂ ਹੈਗੇ ਜੇ ਹੁਣ ਆ ਟਾਊਨ ਹਾਊਸ ਦੇ ਸੈਮੀ ਦੇ ਵਿੱਚ ਜਿਹੜੀ ਚੀਜ਼ ਆ ਇਹ ਤੇ ਅੱਜ ਪ੍ਰੈਸ਼ਰ ਪਿਆ ਤੇ ਅੱਜ ਗੱਲਬਾਤ ਤੁਰ ਪਈ ਆ ਹਾਂਜੀ ਬਿਲਕੁਲ ਸਹੀ ਠੀਕ ਹੈ ਨਾ ਹਾਂਜੀ ਨਹੀਂ ਤਾਂ ਹਾਲੇ ਤੱਕ ਸਾਰੇ ਚੁੱਪ ਕਰਕੇ ਬੈਠੇ ਸੀਗੇ ਮੈਨੂੰ ਇਸ ਮਸਲੇ ਤੇ ਗੱਲ ਕਰਦਿਆਂ 1.5-1.5 ਸਾਲ ਹੋ ਗਿਆ ਕਿਹਦੇ ਜੋ ਅਚਾਨਕ ਜਦੋਂ ਸੋਸ਼ਲ ਮੀਡੀਆ ਤੇ ਬ੍ਰੇਕਿੰਗ ਨਿਊਜ਼ ਆਈ ਆ ਤੇ ਐਸੇ ਵਾਇਰਲ ਹੋਇਆ ਕੋਈ ਵੀਡੀਓ ਫੋਟੋਆਂ ਹੋਰ ਚੀਜ਼ਾਂ ਹਰ ਇੱਕ ਟੀਵੀ ਸਟੂਡੀਓ 'ਚ ਹਰ ਇੱਕ ਰੇਡੀਓ ਸ਼ੋਅ 'ਤੇ ਇਹੀ ਗੱਲ ਹੋ ਗਈ ਅਚਾਨਕ ਹੀ ਸਿਟੀ ਆਫ ਬ੍ਰੈਂਪਟਨ ਦੇ ਕੌਂਸਲ ਦੇ ਉੱਤੇ ਪ੍ਰੈਸ਼ਰ ਪੈ ਗਿਆ ਉਹਨਾਂ ਨੇ ਇੱਕ ਸਕੇਪ ਵਾਲ ਕੱਢਿਆ ਜੀ ਪਾਇਲਟ ਪ੍ਰੋਜੈਕਟ ਸੀਗਾ ਜਿਹੜਾ ਕਿ ਸਰਾਸਰ ਝੂਠ ਹੈਗਾ ਨਹੀਂ ਉਹਦੇ ਵਿੱਚ ਮੰਨ ਲੈਣਾ ਮੇਰੇ ਹਿਸਾਬ ਦੇ ਨਾਲ ਜੇ ਸੀਗਾ ਵੀ 10-11-12 ਪਲੈਨ ਸੀਗੇ ਇਟਸ ਵਨ ਆਫ ਦੋਜ਼ ਪਲੈਨਸ ਕਿਉਂਕਿ ਡਿਵੈਲਪਰ ਦੇ ਕੋਲ ਜਿਸ ਲਈ ਅਸੀਂ ਵੀ ਤੁਸੀਂ ਜਾਣੇ ਆ ਮੈਂ ਤੁਹਾਨੂੰ ਦੱਸ ਦਿੰਦਾ ਤੇ ਡਿਵੈਲਪਰ ਦੀ ਕਹਾਣੀ ਹਾਂਜੀ ਜਿਹੜੇ ਡਿਵੈਲਪਰ ਨੇ ਇਹੋ ਜਿਹਾ ਨਕਸ਼ਾ ਲੈ ਕੇ ਆਇਆ ਬ੍ਰੈਂਪਟਨ 'ਚ ਉਹ ਸੀਗਾ ਮੈਟਰਨੀ ਮੈਟਮੀ ਹੋਮਸ ਠੀਕ ਹੈ ਨਾ ਮੈਟਮੀ ਹੋਮਸ ਸੀਗਾ ਉਹ ਮਿਸ ਜਗਾ ਤੋਂ ਉਹਨੇ ਲਾਈਨਾਂ ਖਿੱਚੀਆਂ
ਤੇ ਬ੍ਰੈਂਪਟਨ ਦੇ ਸਿਟੀ ਦੇ ਜੋ ਪਲਾਨ ਨਹੀਂ ਸੀ ਚੱਲਦੇ ਹੈਗੇ ਉਹ ਅਲਾਊਡ ਨਹੀਂ ਸੀ ਹੈਗੇ ਇੱਥੇ ਇੱਥੇ ਬੜੇ ਸੋਹਣੇ ਘਰ ਬਣਦੇ ਸੀਗੇ ਤੁਹਾਡੇ ਸਾਰੇ ਇਲਾਕਿਆਂ 'ਚ ਘਰ ਬਣੇ ਹੋਏ ਨੇ ਹਾਂਜੀ ਉਹਨਾਂ ਨੇ ਬ੍ਰੈਂਪਟਨ ਸਿਟੀ ਪਲੈਨਿੰਗ ਡਿਪਾਰਟਮੈਂਟ ਦੇ ਵਿੱਚ ਸਿਟੀ ਕੌਂਸਲ ਨਾਲ ਰਲ ਕੇ ਅਤੇ ਇੱਕ ਆਹ ਬੋਲਿਆ ਜੀ ਸਾਨੂੰ ਆਹ ਅਲਾਊ ਕਰ ਦਿਉ ਰਾਈਟ ਇਹਨਾਂ ਨੇ ਅਲਾਊ ਕਰਤਾ ਭਲੇ ਮਾਨਸਾ ਨੇ ਸਾਰਿਆਂ ਨੇ 30 ਲੋਕਾਂ ਨੇ ਖਰੀਦ ਲਏ ਸਾਰੇ ਕੰਮ ਹੋ ਗਏ ਅੱਜ ਦੇ ਦਿਨ ਜਦੋਂ ਅਸੀਂ ਇਨ ਰੈਟਰੋਸਪੈਕਟ ਝਾਤੀ ਮਾਰਦੇ ਹਾਂ ਵੀ ਹੈਵ ਨੋ ਆਈਡੀਆ ਕਿ ਉਸ ਵੇਲੇ ਕੀ ਹੋਇਆ ਕੀ ਨਹੀਂ ਹੋਇਆ ਕਿਉਂ ਇਹ ਡਿਸੀਜਨ ਲਿੱਤੇ ਗਏ ਵੀ ਵਾਂਟ ਏ ਫੁੱਲ ਫਲੈਜ ਇਨਕੁਆਇਰੀ ਕਿ ਡਿਸੀਜਨ ਕਿੱਦਾਂ ਲਏ ਜਾਂਦੇ ਆ ਤੇ ਕੌਣ ਲੈਂਦਾ ਫੈਸਲੇ ਕਿਹੜੇ ਹਿਸਾਬ ਨਾਲ ਲਏ ਇਹ ਤਾਂ ਟ੍ਰਾਂਸਪੇਰੈਂਸੀ ਹੋਣੀ ਚਾਹੀਦੀ ਆ ਕਿ ਜਿਹੜਾ ਇੰਨਾ ਕਿਤੇ ਹੱਕ ਜਨਤਾ ਦਾ ਬਣਦਾ ਕਿ ਨਹੀਂ ਬਣਦਾ ਜੀ ਫੈਸਲੇ ਕਿਵੇਂ ਲਏ ਜਾਂਦੇ ਨੰਬਰ ਦੋ ਉਹਦੇ ਵਿੱਚ ਕੀ ਕੁਝ ਹੋਇਆ ਜੇ ਇਹਦੇ ਵਿੱਚ ਚਲੋ ਅੱਜ ਖਾਲੀ ਕਹਿਣਾ ਕਿ ਹਾਂ ਵੀ ਮੈਂ ਕੌਂਸਲ ਨੇ ਜੀ ਸਾ ਫੈਸਲਾ ਗਾਂ ਤੋਂ ਅੱਜ ਤੋਂ ਬਾਅਦ ਇਹੋ ਜਿਹੇ ਘਰ ਨਹੀਂ ਬੰਦ ਕਰ ਦਿੱਤੇ ਆ ਇਟ ਮੇ ਹੈਜ਼ ਨੋ ਮੀਨਿੰਗ ਬਿਰਕ ਸਾਹਿਬ ਤੁਹਾਨੂੰ ਵੀ ਲੈਣੇ ਦੋ ਕਾਲਰ ਕਾਫੀ ਦੇਰ ਤੋਂ ਹੋਲਡ ਤੇ ਆ ਬਿਲਕੁਲ ਜੀ ਤੁਹਾਡੀ ਵੀ ਜ਼ਰੂਰ ਸਾਡਾ ਕਾਫੀ ਜਿਹੜਾ ਹਾਂਜੀ ਹਾਂਜੀ ਤੁਹਾਡਾ ਸਵਾਗਤ ਹੈ ਜੀ ਹੈਲੋ ਹਾਂਜੀ ਨੈਕਸਟ ਕਾਲ ਜੀ ਤੁਹਾਡਾ ਸਵਾਗਤ ਹੈ ਜੀ ਹੈਲੋ ਹਾਂਜੀ ਬਿਰਕ ਸਾਹਿਬ ਹਾਂਜੀ ਤੁਸੀਂ ਇਹਦੇ ਮੈਂ ਜੋ ਵੇਖਿਆ ਬ੍ਰੈਂਪਟਨ ਦੇ ਵਿੱਚ ਮੈਂ ਸੀ ਔਰ ਉਸਤੇ ਰਿਹਾ 10 ਸਾਲ ਹਾਂਜੀ ਜਿਹੜੇ ਘਰ 'ਚ ਮੈਂ ਰਿਹਾ 2200-2300 ਸਕੇਅਰ ਫੀਟ ਦਾ ਸੀ ਹਾਂਜੀ ਉੱਥੇ ਦੋ ਗੱਡੀਆਂ ਗਰਾਜ 'ਚ ਖੜੀਆਂ ਹੁੰਦੀਆਂ 6 ਗੱਡੀਆਂ ਬਾਹਰ ਖੜੀਆਂ ਹੁੰਦੀਆਂ ਛੋਟੀਆਂ ਠੀਕ ਹੈ ਜੀ ਤੁਸੀਂ ਨਹੀਂ ਸੁਣੋ ਨਾ ਬਿਲਡਰ ਨੇ ਬਣਾਇਆ ਸਮਝੋ ਨਾ ਇਹ ਤੇ ਬਿਲਡਰ ਤੇ ਆ ਬਿਲਡਰ ਪਲਾਟ ਦੇ ਹਿਸਾਬ ਨਾਲ ਜਾਂ ਘਰ ਨੂੰ ਕਿੰਨਾ ਕੁ ਅੱਗੇ ਲੈ ਕੇ ਲਿਆ ਕੇ ਬਣਾਉਂਦਾ ਪਲਾਟ 'ਚ ਕਿੰਨਾ ਕੁ ਉਸਨੂੰ ਪਿੱਛੇ ਲਿਆ ਕੇ ਖਿੱਚ ਕੇ ਰੱਖਦਾ ਬਿਲਡਰ ਦਾ ਲਾਲਚ ਆਨਾ ਕਿ ਬਿਲਡਰ ਦੇਖੋ ਬਿਲਡਰ ਕਿਸੇ ਦੀ ਸਿਫਾਰਿਸ਼ ਤੇ ਨਹੀਂ ਮੰਨਦਾ ਬਿਲਡਰ ਤੇ ਆਪਣੀ ਮਰਜ਼ੀ ਕਰਦਾ ਜਾਂ ਸਿਟੀ ਵਾਲਿਆਂ ਕੋਲ ਜਾ ਕੇ ਨਹੀਂ ਕਹਿੰਦਾ ਵੀ ਇਸ ਘਰ ਦੀ ਤੁਸੀਂ ਲਾਟ ਜ਼ਿਆਦਾ ਕਰ ਦਿਓ ਤੇ ਇਹਦਾ ਘੱਟ ਕਰ ਦਿਓ ਨਹੀਂ ਇੱਦਾਂ ਨਹੀਂ ਹੈਗਾ ਇੱਦਾਂ ਨਹੀਂ ਹੈਗਾ ਬਿਰਕ ਸਾਹਿਬ ਇੱਦਾਂ ਨਹੀਂ ਹੈਗਾ ਐਕਚੁਅਲੀ ਨਾਰੂ ਸਾਹਿਬ 2001-2003 ਦੇ ਵਿੱਚ 85-foot ਲੋਟ ਇੰਟਰੋਡਿਊਸ ਹੋਏ ਜਿਹਦੇ ਵਿੱਚ ਸਭ ਤੋਂ ਪਹਿਲਾਂ ਸਬ ਡਿਵੀਜ਼ਨ ਬਣੀ ਸੀ ਸਾਡੇ ਸੰਨੀ ਮੈਡੋ ਐਂਡ ਪੀਟਰ ਰੋਬਰਟਸਨ ਦੇ ਲਾਗੇ ਉੱਥੇ ਘਰ ਬਣੇ ਸੀ ਮੈਂ ਬਿਲਡਰ ਦੇ ਕੋਲ ਗਿਆ ਠੀਕ ਹੈ ਮੈਂ ਕਿਹਾ ਜੀ ਵੀ ਤੁਸੀਂ ਜਿਹੜੇ 110 ਤੋਂ ਇਹ 85 'ਤੇ ਲੈ ਆਉਂਦੇ ਸੀ ਸਿੱਧੇ ਠੀਕ ਹੈ ਜੀ ਉਦੋਂ ਇਹ ਕਿਉਂਕਿ ਉਸ ਵੇਲੇ ਹਜੇ ਜਿਹੜੀ ਆਪਣੇ ਵੈਸਟ ਦੇ ਵਿੱਚ ਤਾਂ ਇਹ ਬਾਅਦ ਦੇ ਵਿੱਚ ਜਿਹੜੀ ਹਾਂਜੀ ਆਬਾਦ ਨਹੀਂ ਹੈ ਹਾਂਜੀ ਆਬਾਦ ਨਹੀਂ ਸੀ ਸੈਂਡਲ ਰੋਡ ਦੇ ਪਰਲੇ ਪਾਸੇ ਕੋਈ ਘਰ ਨਹੀਂ ਹੈ ਨਹੀਂ ਸੀ ਕੁਛ ਕੋਈ ਘਰ ਨਹੀਂ ਸੀ ਹਾਂਜੀ ਮਿਸਾਗਾ ਰੋਡ ਮੇਰਾ ਆਪਣਾ ਘਰ ਮੈਟਮੀ ਦਾ ਬਣਿਆ ਹੋਇਆ ਮੈਂ ਇਹ ਕਹਿੰਦਾ ਜੀ ਉਨੀ ਸ਼ਾਨਦਾਰ ਲੇਆਊਟ ਕਿਸੇ ਘਰ ਦੀ ਹੈ ਨਹੀਂ ਕੋਈ ਤੇ ਬ੍ਰੈਂਪਟਨ ਮੁੱਕ ਜਾਂਦਾ ਸੀ ਤੇ ਇਧਰੋਂ ਸੈਂਡਲ ਵੁੱਡ ਤੇ ਬਿਲਕੁਲ ਸਹੀ ਜੀ ਇਧਰੋਂ ਸੈਂਡਲ ਵੁੱਡ ਈਵਨ ਸੈਂਡਲ ਵੁੱਡ ਵੀ ਬਾਅਦ ਦੇ ਵਿੱਚ ਡਿਵੈਲਪ ਹੋਈ ਆ ਜਦੋਂ ਅਸੀਂ 96 ਦੇ ਵਿੱਚ ਆਏ ਆ ਬੁਵੇੜੀ ਜਿਹੜੀ ਆ ਇਹੀ ਹੁੰਦੀ ਸੀ ਇਹ ਵੀ ਹਾਈ ਓਰੈਂਟ ਏਰੀਆ ਤੋਂ ਬਾਅਦ ਵਾਈਡ ਜਿਹੜੀ ਆ ਮਕਲਾਗਲਨ ਤੋਂ ਬਾਅਦ ਇਹ ਸਾਡੇ ਬਾਅਦ ਦੇ ਵਿੱਚ ਹੋਈ ਆ ਹੋਇਆ ਕੀ ਜੀ ਐਕਚੁਅਲੀ ਇਟਸ ਐਬਸੋਲੂਟਲੀ ਤੁਸੀਂ ਇਹ ਗੱਲ ਕਰਦੇ ਆ ਉਸ ਵੇਲੇ ਜਦੋਂ ਇਹ ਚੀਜ਼ ਸ਼ਾਰਟ ਲੋਟਾਂ ਦੀ ਗੱਲ ਚੱਲੀ ਅਸੀਂ ਉਦੋਂ ਰੌਲਾ ਪਾਉਂਦੇ ਸੀ ਕਿ ਬਿਲਡਰ ਨੇ ਹਰ 4 ਜਾਂ 5 ਰੋਅ ਤੋਂ ਬਾਅਦ ਇੱਕ ਰੋਅ ਕੱਢ ਲਈ ਘਰਾਂ ਦੀ ਐਕਸਟਰਾ ਠੀਕ ਹੈ ਪਰ ਉਹ ਬਿਲਡਰ ਨੇ ਦੂਸਰੇ ਬੰਨੇ ਕੀ ਕੀਤਾ ਸੀ ਉਹਦੇ ਵਿੱਚ ਜੀ 45 feet ਐਡ ਕਰ ਦਿੱਤਾ ਉਦੋਂ ਸਾਡੀ ਵੇਰੀ ਚੱਲਦੇ ਸੀ 40 feet ਆਮ ਬ੍ਰੈਂਪਟਨ ਦੇ ਵਿੱਚ ਸਾਡੇ ਜਿੰਨੇ ਘਰ ਸੀ ਜਾਂ 30 feet ਜਾਂ 40 feet ਗੱਬੇ ਘੱਟ ਸੀ 35-36-37 ਇਹ ਬਹੁਤ ਘੱਟ ਸੀ ਮਜੋਰਟੀ ਜਿਹੜੀ ਤੁਸੀਂ ਪੁਰਾਣੇ ਜਿਹੜਾ ਮੇਰਾ ਪੁਰਾਣਾ ਘਰ ਹੈ ਜੀ ਉਹ 92 ਦਾ ਬਿਲਡ ਆ ਸੱਲ ਸਰਕਲ ਦੇ ਉੱਤੇ ਉਹ ਸਾਰੇ 30 feet ਵਾਲੇ ਲੋਟ ਸੀ ਉਸ ਤੋਂ ਬਾਅਦ ਜਿਹੜੀ ਬਾਅਦ ਦੇ ਵਿੱਚ ਉਦੋਂ ਜਿਹੜੇ ਜਿਵੇਂ ਹੁਣ ਆ ਸਨੋ ਲੈਪਰਡ ਜਾਂ ਜਿਹੜੀ ਆ ਜਿੰਨੀ ਫਿਡਲ ਨੈਕ ਜਾਂ ਜਿਹੜੀ ਆ ਮਿਡਲ ਵਾਲੀ ਜਿਹੜੀ ਸਬ ਡਿਵੀਜ਼ਨ ਆ ਜਿਹੜੇ ਵੱਡੇ ਘਰ ਬਣਦੇ ਸੀ ਈਵਨ ਆ ਉਰੇ ਤੱਕ ਤੁਸੀਂ ਆ ਜਾਓ ਫਰਨ ਫੋਰੈਸਟ ਤੱਕ ਜਿਹੜੇ ਉਸ ਏਰੀਏ ਉਸ ਟਾਈਮ ਦੇ ਘਰ ਬਣੇ ਆ ਉਹ ਸਾਰੇ 40 feet ਲੋਟ ਸੀ ਜਾਂ ਫਿਰ ਕਿਤੇ ਕਿਤੇ ਥੋੜੀਆਂ ਜਿਹੀਆਂ ਸਟਰੀਟਾਂ 'ਤੇ ਨਹੀਂ 50 feet ਲੋਟ ਦੇ ਉੱਤੇ ਘਰ ਬਣਾਏ ਉਦੋਂ ਬਾਅਦ ਕੀ ਹੋਇਆ ਉਦੋਂ ਨਾਰੂ ਸਾਹਿਬ ਇਹਨਾਂ ਨੇ 45 feet ਕਰਕੇ ਪਿੱਛਿਓਂ ਜਿਹੜੇ 110 feet ਜਾਂ 100 feet ਸੀ 100 ਘੱਟੋ ਘੱਟ ਸੀ 110 ਮੈਕਸੀਮਮ ਹੋ ਜਾਂਦਾ ਸੀ ਆਮ ਰੈਗੂਲਰ ਲੋਟ ਉਹਨਾਂ ਨੇ ਉਹ 85 feet ਕਰਕੇ ਤਕਰੀਬਨ 25 feet ਜਿਹੜਾ ਉਹ ਡਿਸਟੈਂਸ ਘਟਾ ਲਿਆ ਉਧਰੋਂ 5 feet ਵਧਾਇਆ 40-45 ਕੀਤਾ ਇੱਧਰ ਜਿਹੜਾ ਉਹ 15-25 feet ਉਹਨਾਂ ਨੇ ਬਚਾ ਲਿਆ ਉਹਦੇ ਵਿੱਚ ਉਦੋਂ ਅਸੀਂ ਇਹ ਕਹਿੰਦੇ ਸੀ ਕਿ ਹਰ 4th row ਤੋਂ ਬਾਅਦ 5th row ਜਿਹੜੀ ਆ ਬਿਲਡਰ ਨੂੰ ਫ੍ਰੀ ਦੇ ਵਿੱਚ ਵੱਜ ਗਈ ਪਰ ਉਹਦੇ ਵਿੱਚ ਲੋਕਾਂ ਨੇ ਉਹਨੂੰ ਰਿਸਪੌਂਸ ਇੰਨਾ ਕੁ ਦਿੱਤਾ ਇੱਕ ਤਾਂ ਉਦੋਂ ਹਾਲਾਂਕਿ ਮੈਂ ਸਲੋ ਮਾਰਕੀਟ ਦੀ 2000-2001-2 ਦੀ ਗੱਲ ਕਰਦਾ ਜਦੋਂ ਕੋਈ ਬਿਲਡਰਾਂ ਦੇ ਲਾਈਨਾਂ ਨਹੀਂ ਸੀ ਲੱਗਦੀਆਂ ਸਬ ਡਿਵੀਜ਼ਨ ਦੇ ਵਿੱਚ ਬਿਲਡਰਾਂ ਦੀ ਕਈ ਵਾਰੀ 2-2 ਸਾਲ ਪੂਰੀ ਸਬ ਡਿਵੀਜ਼ਨ ਨਹੀਂ ਸੀ 3-3 ਸਾਲ ਵਿਕਦੀ ਇੱਕ ਵਾਰੀ 4-5 ਸਾਲ ਸਟਾਰ ਲੇਨ ਦਾ ਆਫਿਸ ਜਿਹੜਾ ਉਹ ਬ੍ਰੈਂਪਟਨ ਦੇ ਵਿੱਚ ਬ੍ਰੈਂਬਲੀ ਐਂਡ ਸੈਂਡਲਵੁੱਡ ਦੇ ਉੱਤੇ ਪੀਟਰ ਰੋਬਰਟਸਨ ਦੀ ਕਾਰਨਰ ਵਾਲੇ ਘਰ 'ਚ ਰਿਹਾ ਮੈਟਮੀ ਦਾ ਮੇਰਾ ਖਿਆਲ 4-5 ਸਾਲ ਜਿਹੜੀ ਸੈਂਡਲ ਪੀਟਰ ਰੋਬਰਟਸਨ ਐਂਡ ਬ੍ਰੈਂਬਲੀ ਦੇ ਨਾਲ ਦੇ ਪਾਸੇ ਗੈਸ ਸਟੇਸ਼ਨ ਦੇ ਮੋਹਰਲੇ ਪਾਸੇ ਕਾਰਨਰ ਵਾਲਾ ਘਰ ਸੀ
ਉਹ 4-5 ਸਾਲ ਉੱਥੇ ਮੈਟਮੀ ਦਾ ਜਿਹੜਾ ਸ਼ੋਰੂਮ ਰਿਹਾ ਮੇਰੀ ਮੇਰੀ ਤੁਹਾਡੀ ਸਾਰੀ ਗੱਲਾਂ ਠੀਕ ਨੇ ਮੇਰੀ ਖਾਲੀ ਦਲੀਲ ਇੰਨੀ ਕੀ ਆ ਹਾਂਜੀ ਪਰ ਜੇ ਤੁਸੀਂ ਕਹੋ ਇਹਦੇ ਵਿੱਚ ਮੇਨ ਜਿਹੜੀ ਮੇਰੀ ਨਿੱਜੀ ਸੋਚ ਆ ਇਟਸ ਮਿਸਮੈਨੇਜਮੈਂਟ ਔਰ ਪਲੈਨਿੰਗ ਉਹਨਾਂ ਦੀ ਬਿਲਡਰ ਦੀ ਇਹਦੇ ਵਿੱਚ ਓਕੇ ਇੱਕ ਚੀਜ਼ ਲੋਟ ਸਾਈਜ਼ ਓਡਾ ਹੀ ਆ ਬਿਲਡਰ ਨੇ ਬਾਕੀ 11 ਉੱਥੇ 12 ਤਰ੍ਹਾਂ ਦੇ ਘਰ ਆ ਜਿਹੜੀਆਂ ਸਟਰੀਟਾਂ ਤੇ ਤੁਸੀਂ ਵੀ ਰੋਜ਼ ਜਾਂਦੇ ਮੈਂ ਵੀ ਰੋਜ਼ ਜਾਂਦਾ ਉਹਦੇ ਵਿੱਚ ਇੱਕ ਪਾਰਟਿਕੂਲਰ ਆਈ ਡੋਨਟ ਅਗਰੀ ਵਿਦ ਯੂ ਕਿ ਮਿਸਮੈਨੇਜਮੈਂਟ ਹੈਗੀ ਹੈ ਨਹੀਂ ਪਰ ਇੱਕ ਪਾਰਟਿਕੂਲਰ ਮਾਡਲ ਨੂੰ ਉਹਦੇ ਚ ਗਰਾਜ ਨਾ ਹੋਣਾ ਉਹਦੇ ਚ ਕਰਪਸ਼ਨ ਕਿਵੇਂ ਅਸੀਂ ਕਹਿ ਸਕਦੇ ਇੱਕ ਪਾਰਟਿਕੂਲਰ ਮਾਡਲ ਦੇ ਵਿੱਚ ਗਰਾਜ ਤੇ ਪੂਰੇ ਜਿਹੜਾ ਮਾਰਕਮ ਵਿੱਚ ਹੀ ਵੇਖੀ ਹੈ ਮੈਂ ਦੱਸਦਾ ਕਿਦਾਂ ਕਹਿ ਹਾਂਜੀ ਇਹ ਚੀਜ਼ ਤੇ ਮਾਰਕਮ ਵਿੱਚ ਵੀ ਹੈਗੀ ਹੈ ਹਾਂਜੀ ਮਾਰਕਮ ਵਿੱਚ ਵੀ ਐਵੇਂ ਹੀ ਹੈ ਕਈ ਪਾਰਕਿੰਗ ਕਈਆਂ ਚ ਚਾਰ ਚਾਰ ਖੜੀਆਂ ਕਈਆਂ ਚ ਮਸਾਂ ਦੋ ਖੜੀਆਂ ਨਹੀਂ ਉਹ ਫਿਰ ਸਾਹਿਬ ਉਹ ਡਿਪੈਂਡ ਕਰਦਾ ਲੋਡ ਕਰਵ ਕਿੰਨੀ ਘੁੰਮਦੀ ਆ ਕੀ ਹੁੰਦਾ ਉਹ ਉਹਦੇ ਨਹੀਂ ਸੇਮ ਰੋਡ ਦੇ ਉੱਤੇ ਅਸੀਂ ਸਾਈਜ਼ ਦੀ ਗੱਲ ਕਰਦੇ ਆ ਐਗਜ਼ੈਕਟ ਜਿਹੜੀ ਆ ਜਿਹੜਾ ਪਾਰਟਿਕੂਲਰ ਇੱਕ ਕੇਸ ਦਿਖਾਇਆ ਨਾ ਇਹ ਸਭ ਅਜੀਬ ਬੋਗਰੀ ਦੀ ਗੱਲ ਕਰਦੇ ਆ ਕਿ ਇੱਕ ਡਬਲ ਗਰਾਜ ਦਾ ਘਰ ਆ ਹਾਂ ਉਹਦੇ ਮੋਹਰੇ ਗੱਡੀ ਨਹੀਂ ਖੜਦੀ 2500 ਫੁੱਟ ਦਾ ਜਾਂ 2900 ਫੁੱਟ ਦਾ ਘਰ ਆ ਸਕੁਅਰ ਫੁੱਟ ਦਾ ਇੱਕ ਗਰਾਜ ਦੇ ਬਾਹਰ ਆ ਕਾਰ ਹੀ ਨਹੀਂ ਖੜਦੀ ਆ ਕਾਰ ਨਹੀਂ ਖੜਦੀ ਤੇ ਦੂਜੇ ਗਰਾਜ ਦੇ ਸਾਨੂੰ ਬ੍ਰੈਂਪਟਨ ਕੱਲ ਨੂੰ ਜਾਣਿਆ ਜਾਏਗਾ ਕਿ ਇੱਥੇ ਹਰ ਚੀਜ਼ ਚੱਲਦੀ ਆ ਇਹ ਬਿਲਡਰਾਂ ਦਾ ਸ਼ਹਿਰ ਆ ਬਿਲਡਰਾਂ ਦਾ ਕੰਟਰੋਲ ਆ ਪਲੈਨਿੰਗ ਡਿਪਾਰਟਮੈਂਟ ਬਿਲਡਰਾਂ ਦਾ ਕੰਟਰੋਲ ਆ ਜਿਹੋ ਜਿਹੇ ਮਰਜ਼ੀ ਨਕਸ਼ੇ ਪਾਸ ਕਰਾ ਲਓ ਤੇ ਘਰ ਬਣਾ ਲਓ ਬਿਲਕੁਲ ਠੀਕ ਰਾਈਟ ਅਸੀਂ ਇਹ ਚਾਹੁੰਦੇ ਹਾਂ ਸਾਡੀ ਡਿਮਾਂਡ ਇਹ ਆ ਜਨਤਾ ਦੀ ਕਿ ਇਹਦੀ ਇਨਕੁਆਇਰੀ ਪ੍ਰੋਪਰ ਕੀਤੀ ਜਾਵੇ ਤੁਸੀਂ ਇੱਕ ਘੰਟੇ 'ਚ ਦੱਸਤਾ ਸਾਨੂੰ ਕਿ ਹਾਂ ਵੀ ਇਹ ਜੀ ਕੀ ਕਹਿੰਦੇ ਆ ਪਾਇਲਟ ਪ੍ਰੋਜੈਕਟ ਸੀਗਾ ਵਾਟ ਏ ਫਾਰਸ ਤੁਸੀਂ ਲੋਕਾਂ ਨੂੰ ਧੋਖਾ ਦਿੰਦੇ ਪਏ ਹੋ ਲੋਕਾਂ ਨੂੰ ਬੇਵਕੂਫ ਸਮਝਦੇ ਹੋ ਕਿ ਹਾਂ ਵੀ ਤੁਹਾਡੀ ਗੱਲਾਂ 'ਚ ਆ ਜਾਣਗੇ ਨਹੀਂ ਤੁਸੀਂ ਉਹਨੂੰ ਰਿਐਲਿਟੀ ਦੇ ਵਿੱਚ ਪਾਇਲਟ ਪ੍ਰੋਪਰ ਇਨਕੁਆਇਰੀ 5-10 ਘਰ ਬਣਾ ਕੇ ਦੇਖ ਲੈਂਦੇ ਤੁਸੀਂ ਉਹਦੀ ਪ੍ਰੋਪਰ ਨੂੰ ਉੱਥੇ 100 ਦਾ ਘਰ ਹੈਗੇ ਨੇ ਪਾਇਲਟ ਪ੍ਰੋਜੈਕਟ ਕਿੱਥੋਂ ਹੋ ਗਿਆ ਪਰ ਉਹਦੇ ਵਿੱਚ ਝੂਠ ਤੇ ਨਾ ਬੋਲੋ ਸਿਟੀ ਹਾਲ 'ਚ ਬਹਿ ਕੇ ਹਾਂਜੀ ਤੁਹਾਡਾ ਸਵਾਗਤ ਹੈ ਜੀ ਹੈਲੋ ਹੈਲੋ ਹਾਂਜੀ ਭਾਜੀ ਹਾਂਜੀ ਪਿੱਛੇ ਆਵਾਜ਼ ਟੀਵੀ ਦੀ ਹੌਲੀ ਕਰ ਲਿਓ ਜਾਂ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਕੌਣ ਸਾਹਿਬ ਬੋਲਦੇ ਜੀ ਹਾਂਜੀ ਇੰਦਰਪਾਲ ਬੋਲ ਰਹੇ ਹਾਂਜੀ ਇੰਦਰਪਾਲ ਜੀ ਸਵਾਗਤ ਹੈ ਤੁਹਾਡਾ ਏਅਰ ਤੇ ਆ ਤੁਸੀਂ ਹਾਂਜੀ ਹਾਂਜੀ ਇਹ ਤਾਂ ਕਹਿਣਾ ਜੀ ਹੁਣ ਆਪਣੇ 35-4000 ਸਕੁਅਰ ਫੁੱਟ ਘਰ ਆਣਾ ਜੀ ਹਾਂਜੀ ਉਹਦੇ ਵਿੱਚ ਪਾਰਕ ਲੋਟ ਦੋ ਹੁੰਦੀ ਹੈ ਵੀ ਹੁਣ ਜੇ 5-7 ਜਣੇ ਘਰੇ ਰਹਿਣਗੇ ਜੇ 4 ਜਣੇ ਕੰਮ ਕਰਨਗੇ ਹਾਂਜੀ ਤਾਂ ਹੀ ਉਹ ਘਰ ਬੋੜ ਹੋਣਗੇ ਯਾ ਜਿਹੜੇ ਮੇਰੇ ਘਰ 4 ਗੱਡੀਆਂ ਲੱਗਦੀਆਂ ਪਰ ਉਹ ਲੀਗਲੀ ਨਹੀਂ ਲੱਗਦੀਆਂ ਜਿਵੇਂ ਵਿਰਕ ਸਾਹਿਬ ਹੋਣੀ ਜਾਂ ਨਾਰੂ ਹੋਣੀ ਕਹਿ ਰਹੇ ਆ ਉਹ ਛੋਟੀਆਂ ਕਾਰਾਂ 19 ਪੂਰੀ ਸਹੀ ਆ ਵੀ ਛੋਟੀਆਂ 4 ਕਾਰਾਂ ਲੱਗ ਜਾਂਦੀਆਂ ਹਾਲਾਂਕਿ ਸਾਡੇ ਘਰ ਪੁਰਾਣੇ ਜਿਹੜੇ 99 ਦੇ ਬਣੇ ਹੋਏ ਆ ਉਦੋਂ ਉਹ ਲੋਟ ਵੀ 40x110 ਫੁੱਟ ਦੇ ਲੋਟ ਆ ਪਰ ਹੁਣ ਨਵੇਂ ਘਰਾਂ ਦੇ ਵਿੱਚ 37-3700 ਸਕੁਅਰ ਫੀਟ ਘਰ ਆ ਡਰਾਈਵੇ ਦੇ ਮੋਹਰੇ ਸਿਰਫ 2 ਹੀ ਕਾਰਾਂ ਖੜਦੀਆਂ ਆ ਤੀਜੀ ਕਾਰ ਲਾਉਣ ਨੂੰ ਜਗ੍ਹਾ ਨਹੀਂ ਹੈਗੀ ਇਵਨ ਆ ਗੋਰ ਐਂਡ ਕੰਟਰੀ ਸਾਈਡ ਮੈਂ ਸਬ ਡਿਵੀਜ਼ਨ ਦੀ ਗੱਲ ਕਰ ਦਿੰਦਾ ਜੀ ਸਾਰੀਆਂ ਸਭ ਵੈਸਟ ਬ੍ਰੈਂਪਟਨ ਦੇ ਵਿੱਚ ਈਸਟ ਬ੍ਰੈਂਪਟਨ ਦੇ ਵਿੱਚ ਜਿਹੜੀਆਂ 2 ਕਾਰਾਂ ਹੀ ਖੜਦੀਆਂ ਜੀ ਬਿਲਕੁਲ ਸਹੀ ਨੈਕਸਟ ਕਾਲ ਜੀ ਤੁਹਾਡਾ ਸਵਾਗਤ ਹੈ ਜੀ ਹੈਲੋ ਨਾਰੂ ਸਾਹਿਬ ਇਹ ਵੀ ਚੀਜ਼ ਬਿਲਡਰ 4000 ਸਕੁਅਰ ਫੀਟ ਕਰ ਦਿੰਦਾ ਠੀਕ ਹੈ 2 ਕਾਰਾਂ ਦੇਖੋ ਪ੍ਰੈਕਟੀਕਲੀ ਸਾਨੂੰ ਸੋਚਣਾ ਪੈਣਾ ਗਰਾਜ ਦੇ ਵਿੱਚ ਮੈਕਸੀਮਮ 1 ਕਾਰ ਖੜੀ ਹੋਣੀ ਆ ਦੂਜੇ ਪਾਸੇ ਲਾਨ ਮੂਵਰ ਸਨੋਰ ਜਿਹੜਾ ਤੁਹਾਡਾ ਬਲੋਅਰ ਆ ਕਿੱਥੇ ਰੱਖੂਗਾ ਬੰਦਾ ਕਿੱਥੇ ਰੱਖੂਗਾ ਸਮਾਨ ਹੁੰਦਾ ਮਾੜਾ ਮੋਟਾ ਕਿੱਥੇ ਚਲੋ ਸਮਾਨ ਨਾ ਵੀ ਛੱਡੋ ਜਿਹੜੀਆਂ ਐਸੈਂਸ਼ੀਅਲਸ ਆ ਤੁਹਾਨੂੰ ਸ਼ਵਲਸ ਵੀ ਰੱਖਣੇ ਪੈਣੇ ਆ ਤੁਹਾਨੂੰ ਸਨੋ ਬਲੋਅਰ ਵੀ ਰੱਖਣਾ ਪੈਣਾ ਲਾਨ ਮੂਵਰ ਵੀ ਰੱਖਣਾ ਪੈਣਾ ਉਹ ਕਹਿੰਦੇ ਪਿਛਲੇ ਪਾਸੇ ਟੂਲ ਸ਼ੈੱਡ ਬਣਾਓ ਉਹਦੇ ਚ ਰੱਖੋ 8x8 ਦਾ 10x8 ਦਾ ਅੱਗੇ ਪਿੱਛੇ ਜਗ੍ਹਾ ਦਾ ਅੱਗੇ 85 ਫੁੱਟ ਆ ਉਹਦੇ ਵਿੱਚ 85x45 ਫੁੱਟ ਦੇ ਉੱਤੇ ਤੁਸੀਂ 3200 ਸਕੁਅਰ ਫੀਟ ਘਰ ਛੱਤਿਆ ਹੋਇਆ ਸਾਰੇ ਤੇ ਬਣਾਏ ਮੈਂ ਤੁਹਾਡੇ ਨਾਲ ਮਾੜੀ ਜੀ ਗੱਲ ਸਾਂਝੀ ਕਰਨਾ ਚਾਹੁੰਦਾ ਸੀਗਾ ਕਿ ਮੈਨੂੰ ਮੇਅਰ ਪੈਟ੍ਰਿਕ ਬਰਾਉਨ ਦਾ ਕੱਲ ਪਰਸੋਂ ਰਾਤੀ ਫੋਨ ਆਇਆ ਇਸੇ ਮਸਲੇ ਦੇ ਉੱਤੇ ਠੀਕ ਹੈ ਜੀ ਉਹਨਾਂ ਨੇ ਆਪਣੀ ਦਲੀਲ ਦਿੱਤੀ ਕਿ ਆਹ ਗੱਲ ਹੈਗੀ ਆ ਕਿ ਇਹ ਪਾਇਲਟ ਪ੍ਰੋਜੈਕਟ ਸੀਗਾ ਮੈਨੂੰ ਸਟਾਫ ਨੇ ਦੱਸਿਆ ਵਾ ਅਤੇ ਅਸੀਂ ਗੋਇੰਗ ਫਾਰਵਰਡ ਇਹੋ ਜਿਹੇ ਜਿੰਨੇ ਘਰ ਨੇ ਹਾਂਜੀ ਅਸੀਂ ਰਿਪੀਟ ਨਹੀਂ ਕਰਾਂਗੇ ਬਿਲਕੁਲ ਬੈਨ ਕਰ ਦਿੱਤਾ ਕਿ ਹਾਂ ਵੀ ਪ੍ਰੋਪਰ ਘਰ ਬ੍ਰੈਂਪਟਨ 'ਚ ਬਣਨਗੇ ਅਤੇ ਪ੍ਰੋਪਰ ਵੇਖਣਗੇ ਅਤੇ ਪਾਸ ਹੋਣਗੇ ਗੁੱਡ ਸਟੈਪ ਠੀਕ ਹੈ ਨਾ ਹਾਂਜੀ ਹਾਂਜੀ ਅਤੇ ਮੈਂ ਉਹਨਾਂ ਨੂੰ ਪਹਿਲਾਂ ਫਿਰ ਇਹਦੀ ਇਨਵੈਸਟੀਗੇਸ਼ਨ ਕਰੋ ਕਹਿੰਦੇ ਇਨਵੈਸਟੀਗੇਸ਼ਨ ਕਰਕੇ ਕਰਾਂਗੇ ਕੀ ਕਿਉਂਕਿ ਮੇਅਰ ਸੂਦਨ ਫਾਈਨਲ ਜਿਹੜੀ ਸੀਗੀ ਉਹਨੇ ਪਾਸ ਕੀਤੇ ਆ ਹਾਂਜੀ ਪਲੈਨਿੰਗ ਦਾ ਜਿਹੜਾ ਚੀਫ ਸੀਗਾ ਉਹਨੇ ਪਾਸ ਕੀਤੇ ਆ ਕੌਂਸਲ ਕੋਲ ਆਇਆ ਸਬ ਡਿਵੀਜ਼ਨ ਜਦੋਂ ਬਣਦੀ ਆ ਕੌਂਸਲ ਹਾਂਜੀ ਬਿਲਕੁਲ ਆਉਂਦੀ ਆ ਅਪਰੂਵਲ ਹੈ ਹਾਂਜੀ ਕੌਂਸਲ ਸਾਰੀ ਨੇ ਪਾਸ ਕੀਤਾ ਉਹਨਾਂ ਰਾਈਟ ਤੇ ਕਹਿੰਦਾ ਫਿਰ ਉਹ ਜੇ ਇਨਵੈਸਟੀਗੇਸ਼ਨ ਕਰਕੇ ਕਰਾਂਗੇ ਕਿ ਸਾਨੂੰ ਲੀਗਲ ਐਡਵਾਈਸ ਅਸੀਂ ਲਈ ਆ ਕਿ ਇਹਦੀ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ ਇਹਦਾ ਕੁਛ ਨਹੀਂ ਬਣਨਾ
तो इस करके तुम इस मुद्दे रहन दो तो गोइंग फॉरवर्ड तुम ये वेखो कि ਅਸੀਂ ਅੱਜ ਤੋਂ ਬਾਅਦ ਇਹੋ ਜਿਹਾ ਕੋਈ ਕੰਮ ਨਹੀਂ ਕਰਾਂਗੇ ਜਿਹਦੇ ਨਾਲ ਘਰ ਇਹੋ ਜਿਹੇ ਨਹੀਂ। ਚਲੋ ਅਕਨੋਲੇਜਮੈਂਟ ਉਹਨਾਂ ਨੇ ਕੀਤੀ ਇਸ ਚੀਜ਼ ਮਤਲਬ ਅਕਨੋਲੇਜ ਉਹਨਾਂ ਨੇ ਸਹਿਮਤੀ ਸੀ ਕਿ ਕਹਿੰਦੇ ਜੋ ਹੋਇਆ ਗਲਤ ਹੋਇਆ ਉਹਨਾਂ ਨੇ ਸਾਫ਼ ਬੋਲਿਆ। ਦੇਖੋ ਇੱਕ ਨਾਰੂ ਸਾਹਿਬ ਗਲਤ ਤਾਂ ਪ੍ਰੈਕਟੀਕਲ ਵੇ ਨਾਲ ਗਲਤ ਹੋਇਆ ਜਿਹੜੀ ਅਸੀਂ ਪ੍ਰੈਕਟੀਕਲ ਵੇ ਗੱਲ ਕਰਦੇ ਹਾਂ ਨਾ ਉਹਦੇ 'ਚ ਗਲਤ ਇੱਕ ਜਿਹੜੀ ਛਵੀ ਆ ਪਲੈਨਿੰਗ ਡਿਪਾਰਟਮੈਂਟ ਦੀ ਉਹ ਧੱਜੀਆਂ ਉੱਡਗੀਆਂ ਉਹਦੀਆਂ ਕਿ ਹਾਂ ਵੀ ਪਰ ਮੈਨੂੰ ਇੱਕ ਚੀਜ਼ ਨਹੀਂ ਸਮਝ ਆਈ ਨਾਰੂ ਸਾਹਿਬ ਦੇਖੋ ਜਦੋਂ ਪਲਾਨ ਆਫ ਸਬ ਡਿਵੀਜ਼ਨ ਆਉਂਦਾ ਉਹਦੇ ਵਿੱਚ ਪਹਿਲਾਂ ਬਿਲਡਰ ਦੇ ਮਾਡਲ ਨਹੀਂ ਆਉਂਦੇ ਜਦੋਂ ਪਹਿਲਾਂ ਆਉਂਦਾ ਨਾ ਸ਼ੁਰੂ ਦੇ ਵਿੱਚ ਪਲਾਨ ਆਫ ਸਬ ਡਿਵੀਜ਼ਨ ਬਣਦਾ ਹੈ ਉਹ ਖਾਲੀ ਲਾਈਨਾਂ ਮਾਰਦੇ ਸਿੰਪਲ ਉਹਦੇ 'ਚ ਲੋਟ ਆ ਲੋਟ ਦੱਸਿਆ ਜਾਂਦਾ ਵੀ 85x ਜਦੋਂ ਜਿਹੜੀ ਜਿੱਦਾਂ ਪਲੈਨਿੰਗ ਦੀ ਤੁਸੀਂ ਗੱਲ ਕਰਦੇ ਆ ਹੁਣ ਇਹਦੇ 'ਚ ਐਡਵਾਂਟੇਜ ਕੀ ਹੈ ਬਿਲਡਰ ਨੂੰ ਇਸ ਡਿਜ਼ਾਈਨ ਦੇ ਵਿੱਚ ਹਾਂ ਮੈਂ ਇਹੀ ਤੁਹਾਨੂੰ ਪੁੱਛ ਮੈਂ ਦੱਸਦਾ ਤੁਹਾਨੂੰ ਹਾਂਜੀ ਇਹ 'ਚ ਸਕੁਅਰ ਫੁੱਟ ਨੇ ਵਧਾ ਲਿਆ 200 ਸਕੁਅਰ ਫੁੱਟ 150 ਸਕੁਅਰ ਫੁੱਟ ਦਾ ਠੀਕ ਹੈ ਨਾ ਕਿੱਥੇ ਉਹਨੇ 2500 ਸਕੁਅਰ ਫੁੱਟ ਦਾ ਘਰ ਬਣਾਉਣਾ ਸੀਗਾ ਜਾਂ ਕਿੱਥੇ ਉਹਨੇ ਬਣਾ ਲਿਆ 2805 ਸਕੁਅਰ ਉਹਨੇ 300 ਸਕੁਅਰ ਫੁੱਟ ਵੱਧ ਕਰ ਲਏ ਹਰ ਘਰ ਦੇ ਵਿੱਚੋਂ ਤੇ ਸਿਟੀ ਨੇ ਉਹਦੇ ਨਾਲ ਸਹਿਮਤੀ ਕਰਤੀ ਠੀਕ ਆ ਤੂੰ ਲੁੱਟਮਾਰ ਪਾਈ ਆ ਪਰ ਉਹਦੇ ਵਿੱਚ ਇੱਕ ਚੀਜ਼ ਇੱਕ ਮਿੰਟ ਆ ਜਿਹੜੇ ਤੁਸੀਂ ਲਫ਼ਜ਼ ਯੂਜ਼ ਕਰਦੇ ਆ ਨਾ ਮੈਨੂੰ ਥੋੜਾ ਜਿਹਾ ਇਹਨਾਂ ਦੇ ਨਾਲ ਐਲਰਜੀ ਹੈ ਕੋਈ ਗੱਲ ਨਹੀਂ ਹੋਵੇ ਐਲਰਜੀ ਮੈਨੂੰ ਕੋਈ ਐਲਰਜੀ ਨਹੀਂ ਮੈਨੂੰ ਕੋਈ ਆਈ ਐਮ ਵੈਰੀ ਕਲੀਅਰ ਹੁੰਦਾ ਨਹੀਂ ਨਹੀਂ ਬਿਲਕੁਲ ਪਰ ਮੈਂ ਇਹ ਗੱਲ ਕਰਦਾ ਵੀ 12 ਮੈਨੂੰ ਕੋਈ ਇਸ ਚੀਜ਼ 'ਚ ਸ਼ਰਮ ਨਹੀਂ ਹੈਗੀ ਆ ਚੀਜ਼ ਪੁਆਇੰਟ ਆਊਟ ਕਰਨ ਨੂੰ ਕਿ ਜੇ ਅਸੀਂ ਪੁਰਾਣੀਆਂ ਗੱਲਾਂ ਨੂੰ ਚੇਤਾ ਭੁਲਾ ਦਾਂਗੇ ਗਾਂ ਮੁੜ ਕੇ ਰਿਪੀਟ ਹੋਣੀਆਂ ਨੇ ਨਹੀਂ ਨਹੀਂ ਮੈਂ ਤਾਂ ਕਹਿੰਦਾ ਜਿੰਨੀ ਇਹਨਾਂ ਦੀ ਨਖੇਤੀ ਹੋਣੀ ਚਾਹੀਦੀ ਆ 45000 ਘਰ ਵੈਸਟ ਬ੍ਰੈਂਪਟਨ 'ਚ ਬਣਨਾ ਆ ਹਜ਼ਾਰਾਂ ਘਰ ਅਪਰੂਵਲ ਹੋ ਚੁੱਕੇ ਨੇ ਹਜ਼ਾਰਾਂ ਘਰਾਂ ਦੀ ਅੱਜ ਦੇ ਦਿਨ ਅਪਰੂਵਲ ਹੋਈ ਹੋਈ ਆ ਈਸਟ ਬ੍ਰੈਂਪਟਨ ਸਾਰਾ ਪਿਆ ਜਿੰਨੇ ਇੰਪਲੋਇਮੈਂਟ ਲੈਂਡ ਆ ਸਾਰਿਆਂ 'ਚ ਘਰ ਬਣਾਉਣੇ ਆ ਅਸੀਂ ਕੋਈ ਇੱਥੇ ਕਾਰਖਾਨੇ ਨਹੀਂ ਲੈਣਾ ਸੀ ਖਾਲੀ ਘਰ ਹੀ ਬਣਾਉਣੇ ਆ ਨਹੀਂ ਇੰਪਲੋਇਮੈਂਟ ਲੈਂਡ ਨੂੰ ਕਨਵਰਜਨ ਹੋਊਗੀ ਬਿਲਕੁਲ ਕਰਾਂਗੇ ਅਸੀਂ ਸਿਟੀ ਆਫ ਬ੍ਰੈਂਪਟਨ ਹੈਗੇ ਅਸੀਂ ਹਰ ਚੀਜ਼ ਕਰ ਸਕਦੇ ਹਾਂ ਆਈ ਡੋਂਟ ਥਿੰਕ ਸੋ ਅੱਜ ਹੋਊਗੀ ਅੱਜ ਲੋਕਾਂ ਦੇ ਵਿੱਚ ਅਵੇਅਰਨੈਸ ਬਹੁਤ ਜ਼ਿਆਦਾ ਹੈ ਨਹੀਂ ਕੋਈ ਫਰਕ ਨਹੀਂ ਪੈਂਦਾ ਜੇ ਤੁਸੀਂ ਜ਼ਮੀਨ ਜੇ ਪ੍ਰਾਪਰਟੀਆਂ ਗਿਰਵੀ ਰੱਖ ਸਕਦੇ ਹੋ ਤੇ ਆ ਵੀ ਕਰ ਸਕਦੇ ਜਦੋਂ ਬੂਹੇ ਬੰਦ ਕਰਕੇ ਰਹਿੰਦੇ ਨਹੀਂ ਗਿਰਵੀ ਰੱਖਣ ਵਾਲੀ ਗੱਲ ਦੇ ਉੱਤੇ ਵੀ ਮੈਂ ਤੁਹਾਨੂੰ ਆਉਣਾ ਗਿਰਵੀ ਰੱਖਣਾ ਕੀ ਹੁੰਦਾ ਹਾਂਜੀ ਔਰ ਚਲੋ ਐਨੀਵੇ ਹਾਂਜੀ ਹਾਂ ਉਹਦੇ ਬਾਰੇ ਵੀ ਜ਼ਰੂਰ ਗੱਲ ਕਰਦੇ ਹਾਂ ਹਾਂਜੀ ਹਾਂਜੀ ਡੈਫੀਨਿਟਲੀ ਜੀ ਸਾਰੇ ਮੁੱਦੇ ਬੇਸਮੈਂਟਾਂ ਦਾ ਮੇਰਾ ਇੱਕ ਸਵਾਲ ਹੈ ਬੇਸਮੈਂਟਾਂ ਦੀ ਵੀ ਗੱਲ ਕਰਦੇ ਕਲਰ ਲੈ ਲਈਏ ਤੁਹਾਡੇ ਸਵਾਲਾਂ ਦੇ ਸਾਰਿਆਂ ਦੇ ਹਾਂਜੀ ਮਸਲੇ ਹੱਲ ਕਰਾਂਗੇ ਹਾਂਜੀ ਤੁਹਾਡਾ ਸਵਾਗਤ ਹੈ ਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਕੌਣ ਸਾਹਿਬ ਬੋਲਦੇ ਜੀ ਰਾਜ ਬੋਲਦਾ ਜੀ ਹਾਂਜੀ ਰਾਜ ਜੀ ਤੁਹਾਡਾ ਸਵਾਗਤ ਹੈ ਜੀ ਤੁਸੀਂ ਏਅਰ ਤੇ ਆ ਹਾਂਜੀ ਮੈਂ ਕਹਿੰਦਾ ਪਹਿਲਾਂ ਤਾਂ ਡੁੱਪੀਆਂ ਮਾਰਨੀਆਂ ਚਾਹੀਦੀਆਂ ਸੈਫਟੀਜ਼ ਤੇ ਸੌਰੀ ਜੀ ਤੁਹਾਡੀ ਕਾਲ ਕੱਟਣੀ ਪੈ ਗਈ ਕਿਉਂਕਿ ਇਹ ਸ਼ਬਦਾਵਲੀ ਸਾਡੇ ਚੈਨਲ ਦੇ ਵਾਲੀ ਨਹੀਂ ਜੀ ਹੋਰ ਹਾਂਜੀ ਤੁਸੀਂ ਘਰ ਬੈਠ ਕੇ ਇਹ ਗੱਲ ਕਰ ਲਿਓ ਹਾਂਜੀ ਠੀਕ ਹੈ ਜੀ ਬਿਲਕੁਲ ਜੀ ਜਿਹੜੀ ਚੀਜ਼ ਹਾਂਜੀ ਵਿਰਕ ਸਾਹਿਬ ਹਾਂਜੀ ਤੁਸੀਂ ਲੱਗੇ ਬੇਸਮੈਂਟਾਂ ਦਾ ਮੈਂ ਦਿਮਾਗ 'ਚ ਲਾਈ ਹੈ ਜੀ ਕਿਉਂ ਨਹੀਂ ਬਿਲਡਰ ਹੀ ਲੀਗਲਾਈਜ਼ ਕਰਵਾਉਂਦਾ ਸਿਟੀ ਤੋਂ ਅਤੇ ਬਿਲਡਰ ਹੀ ਬਣਾ ਕੇ ਦਿੰਦਾ ਕਿਉਂਕਿ ਉਹਨੇ ਕੋਈ ਘਰ ਉਹਨੇ ਕੋਈ ਕਮਰੇ ਬਣਨ ਜਿੰਨੇ ਕੋ ਐਕਚੁਅਲੀ ਸਪੇਸ ਲੀਗਲੀ ਅਲਾਓ ਕਰਦੀ ਹੈ ਬੇਸਮੈਂਟ ਨੂੰ ਕਬੂਤਰਖਾਨੇ ਨਹੀਂ ਬਣਾਉਣਾ ਚਾਹੀਦਾ ਬਿਲਕੁਲ ਸਹੀ ਪਬਲਿਕ ਨੂੰ ਬਾਅਦ 'ਚ ਵਾਧੂ ਪੈਸੇ ਨਾ ਦੇਣੇ ਪੈਣ ਨਾ ਲੁੱਟ ਖੋਟ ਪਬਲਿਕ ਦੀ ਹੋਵੇ ਸਿਟੀ ਦੇ ਵਿੱਚ ਪਰ ਬਿਲਡਰ ਹਾਂਜੀ ਇਹਦਾ ਮੈਂ ਦੱਸ ਦਿੰਦਾ ਹਾਂਜੀ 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 ਵਿਰਕ ਸਾਹਿਬ ਦਾ ਇੱਕ ਟੈਕਨੀਕਲ ਕੁਐਸਚਨ ਸੀਗਾ ਹਾਂਜੀ ਤੇ ਲੇਬਨ ਵਾਸਤੇ ਬਹੁਤ ਵਧੀਆ ਕੁਐਸਚਨ ਆ ਕਿ ਵਿਰਕ ਸਾਹਿਬ ਨੂੰ ਨੌਲੇਜ ਨਹੀਂ ਹੈਗੀ ਬੇਸਮੈਂਟਾਂ ਬਣਦੀਆਂ ਕਿਦਾਂ ਨੇ ਹਾਂਜੀ ਬਿਲਡਰ ਜਦੋਂ ਬੇਸਮੈਂਟ ਤੁਹਾਨੂੰ ਬਣਾ ਕੇ ਦੇਗਾ ਨਾ ਹਾਂਜੀ ਸਿਟੀ ਨੇ ਸਾਰੇ ਘਰ ਦੀ ਸਕੁਅਰ ਫੁੱਟੇਜ ਫਿਨਿਸ਼ ਏਰੀਆ ਦੀ ਲੈ ਕੇ ਉਹਦੇ ਤੇ ਟੈਕਸ ਲਾ ਦੇਣਾ ਉਹਦੇ ਤੇ ਲਾ ਦੇਣਾ ਹਾਂਜੀ ਮੈਂ ਉਹੀ ਤੁਹਾਨੂੰ ਹਾਂਜੀ ਤੇ ਤੁਹਾਡਾ ਟੈਕਸ 20% ਵੱਧ ਜਾਣਾ ਚਾਹੇ ਤੁਸੀਂ ਰੈਂਟ ਕਰਨੀ ਚਾਹੇ ਨਹੀਂ ਕਰਨੀ ਠੀਕ ਹੈ ਨਾ ਭਾਵੇਂ ਤੁਸੀਂ ਆਪਣੇ ਲਈ ਵਰਤੇ ਜਾਂ ਰੈਂਟ ਕਰਨੀ ਹਾਂਜੀ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਜੀ ਇਹ ਪ੍ਰੋਜੈਕਟ ਚਲਾਇਆ ਸੀ ਜੀ ਇਹ ਵੀ ਬਿਲਡਰ ਸੀ ਸਾਡੇ ਦੂਸਰਾ ਇੱਥੇ ਚੱਲਿਆ ਸੀ ਜੀ ਇਹ ਸੈਂਡਲਵੁੱਡ ਐਂਡ ਸਟੋਨ ਕ੍ਰੈਸਟ ਦੇ ਉੱਤੇ ਏਅਰਪੋਰਟ ਐਂਡ ਸੈਂਡਲਵੁੱਡ ਦੇ ਇਲਾਕੇ ਉੱਥੇ ਬਿਲਡਰ ਫਿਨਿਸ਼ ਕਰਕੇ ਦਿੰਦਾ ਸੀ ਪਰ ਬਿਲਡਰ ਉਹਨਾਂ ਦਿਨਾਂ 'ਚ ਜਦ ਇਹ ਬਣਿਆ ਮੇਰਾ ਖਿਆਲ ਅਰਾਊਂਡ 2002-03 ਦੀ ਗੱਲ ਹੋਣੀ 4 ਦੀ ਨੋਟ 5-6 ਦੀ ਜਾਂ ਉਸ ਕੇ ਦੀ ਉਦੋਂ $55,000 ਦੇ ਵਿੱਚ ਬਿਲਡਰ ਫਿਨਿਸ਼ ਬੇਸਮੈਂਟ ਕਰਕੇ ਦਿੰਦਾ ਸੀ 900 ਸਕੁਅਰ ਫੀਟ 800 ਸਕੁਅਰ ਫੀਟ ਜਿਹੜੀ ਉਹ 2300-2400 ਸਕੁਅਰ ਫੀਟ ਦੇ ਜਿੱਦਾਂ 2500 ਸਕੁਅਰ ਫੀਟ ਦੇ ਘਰ ਸੀ ਨਾ ਉਹਦਾ ਫਰਨਸ ਏਰੀਆ ਕੱਢ ਕੇ ਤਕਰੀਬਨ 1000 ਕੁ ਸਕੁਅਰ ਫੀਟ ਬਣਦੀ ਸੀ ਉਹ ਕੋਈ ਮਿਨੀਮਮ $50 to $60 ਡਾਲਰ ਪਰ ਸਕੁਅਰ ਫੀਟ ਉਦੋਂ $25 ਵੈਸੇ ਲੱਗਦੇ ਸੀਗੇ ਤੇ 50 ਲੈਂਦਾ ਸੀਗਾ ਨਹੀਂ ਜੀ ਨਹੀਂ ਉਦੋਂ ਲੱਗਦੇ ਸੀ $16 to $17 ਉਦੋਂ $16,000-$17,000 ਚ ਬੇਸਮੈਂਟ 2 ਬੈਡਰੂਮ ਦੀ ਤਿਆਰ ਹੁੰਦੀ ਸੀ ਉਹ 50 ਲੈਂਦਾ ਸੀ ਉਦੋਂ 55,000 ਬਿਲਡਰ ਲੈਂਦਾ ਸੀ 55,000 ਕੋਈ ਵੀ ਬਿਲਡਰ ਕੋਲੋਂ ਫਿਨਿਸ਼ ਨਹੀਂ ਸੀ ਕਰਵਾਉਂਦਾ ਪਰ ਉਹਦੇ ਵਿੱਚ ਵੀ ਟੈਕਨੀਕਲ ਨੁਕਤੇ ਸੀਗੇ ਕਿਉਂਕਿ ਹੁੰਦਾ ਕੀ ਆ ਜੀ ਵਿਰਕ ਸਾਹਿਬ ਸਭ ਤੋਂ ਪਹਿਲਾਂ ਜਿਹੜੀ ਚੀਜ਼ ਸਿਟੀ ਨੂੰ ਡਿਵੈਲਪਰ ਨੂੰ ਪਹਿਲਾਂ ਜ਼ੋਨਿੰਗ ਪ੍ਰੋਸੈਸ ਥਰੂ ਜਾਣਾ ਪਊਗਾ ਜਿਹੜਾ ਸਿੰਗਲ ਫੈਮਿਲੀ ਤੋਂ ਡਬਲ ਫੈਮਿਲੀ ਜਿਹੜਾ ਸਾਡਾ ਜਿਹੜਾ ਉਹ ਜ਼ੋਨਿੰਗ ਚੇਂਜ ਹੁੰਦੀ ਆ
शुरू हुई जी 2000 दे आले दुआले 1990-92 तो बाद कंस्ट्रक्शन जी बहुत स्लो सी बेसिकली नामलूम सी ब्रैम्पटन दे क्योंकि मैं 97 च रियल स्टेट कर लग पिया तीन बिल्डर सी मैटमी ग्रीन पार्क ते आह दूसरा सगा जी जिहड़ा मैटमी ग्रीन पार्क ते स्टार दूसरा स्प्रिंग टाउन बिल्डर यही इतने तीन बिल्डर सके उस तो बाद स्टारलेन जा सारे बाद दे विच आए आ और इन्होंने की किया जी नारू साहब इन्होंने एशली ओक्स एक नवा बिल्डर आया सी नानकसर गुरुद्वारे को उन्होंने सब डिविजन बनाई जी अपनी ओकली और जिन्हिया आले दुआले टंबलवीड सारिया लौरा ग्लैन जो परे तक रोलिंग बोर्ड तक स्ट्रीट्स आ इन्होंने की किया जी इन्होंने फिनिश बेसमेंट करके हुण किन्ना मिसलीड किया जाता सिटी नू ते कंज्यूमर नू सिंगल फैमिली होम दे विच उन्होंने फिनिश बेसमेंट करके दित्तियां तुहाडी अज क्लोजिंग होई किचन तुहाडी कल नू लगूगी दो हफ्ते दस दिन बाद हाँ जी बाद च लगूगी जां तुहानू कलोन ही पऊगी ਬੇ ਸਾਰੀ ਬੇਸਮੈਂਟ ਕਰ ਦਿੱਤੀ ਉਹ ਰਫ ਇਨ ਹੋ ਗਈ ਸਿਟੀ ਤੋਂ ਪਾਸ ਇਹ ਆ ਵੀ ਚਾਹੇ ਉੱਥੇ ਬਾਹਰ ਕਹਿ ਲਓ ਚਾਹੇ ਕੋਈ ਵੀ ਚੀਜ਼ ਕਹਿ ਲਓ ਉਹ ਰਸੋਈ ਨਹੀਂ ਹੈਗੀ ਉਹ ਸੈਕੰਡ ਡਵੈਲਿੰਗ ਜ਼ੋਨਿੰਗ ਨਹੀਂ ਉਹਦੀ ਉਹਦੀ ਜ਼ੋਨਿੰਗ ਹੈਗੀ ਸਿੰਗਲ ਫੈਮਿਲੀ ਰੈਜ਼ੀਡੈਂਸ਼ੀਅਲ ਵਿਦ ਫਿਨਿਸ਼ ਬੇਸਮੈਂਟ ਠੀਕ ਹੈ ਉਹ ਬੇਸਮੈਂਟ ਸਾਰੀ ਇਲੀਗਲ ਆ ਠੀਕ ਹੈ ਪਰ ਸਿਟੀ ਦੇ ਕਾਗਜ਼ਾਂ ਦੇ ਵਿੱਚ ਉਹ ਲੀਗਲ ਆ ਕੰਜ਼ਿਊਮਰ ਇਹ ਸੋਚਦਾ ਜਿਹੜਾ ਲੇਮੈਨ ਆ ਵੀ ਮੈਨੂੰ ਲੀਗਲ ਬੇਸਮੈਂਟ ਬਿਲਡਰ ਨੇ ਬਣਾ ਕੇ ਦਿੱਤੀ ਆ ਅੱਜ ਜਦੋਂ ਹੁਣ ਚੱਕਰ ਪੈਣੇ ਆ ਉਹ ਸਾਰਾ ਹੀ ਫੇ ਪਤਾ ਲੱਗਣਾ ਜੀ ਇਹ ਤਾਂ ਸਾਰੀਆਂ ਹੀ ਇਲੀਗਲ ਆ ਸੋ ਇਹ ਜਿਹੜੀ ਬਿਲਡਰ ਦੀ ਜਿਹੜੀ ਆਹ ਚਲਾਕੀ ਸੀ ਉਹ ਅੱਜ ਦੀ ਕੌਂਸਲ ਨੂੰ ਜਿਹੜੀ ਅੱਜ ਅਸੀਂ ਗੱਲ ਕਰਦੇ ਹਾਂ ਵੀ ਔਨਵਰਡਸ ਜੋ ਪਿੱਛੇ ਹੋ ਗਿਆ ਉਦੋਂ ਹੋ ਗਿਆ ਪਰ ਅੱਜ ਇਹ ਚੀਜ਼ਾਂ ਦੇ ਵਿੱਚ ਵੀ ਜੇ ਹੁਣ ਅਸੀਂ ਕਹੀਏ ਵੀ ਉੱਥੇ ਹਾਂਜੀ ਕੋਈ ਵੀ ਕੱਲ੍ਹ ਨੂੰ ਸਿਟੀ ਨੇ ਹਾਲਾਂਕਿ ਇਹ ਉਦੋਂ ਦੀ ਗੱਲ ਆ ਜਦੋਂ ਮੇਰਾ ਖਿਆਲ ਮੇਅਰ ਸੀਗੇ ਸਾਡੇ ਪੀਟਰ ਰੋਬਰਟਸਨ ਉਹਨਾਂ ਤੋਂ ਬਾਅਦ ਮੇਰਾ ਖਿਆਲ ਸੂਜ਼ਨ ਫੈਨਲ ਆਇਆ ਮੇਰਾ ਖਿਆਲ ਹਾਂਜੀ ਜਿੱਥੇ ਤਾਂ ਹਾਂਜੀ ਅਤੇ ਪੀਟਰ ਰੋਬਰਟਸਨ ਉਹਨਾਂ ਤੋਂ ਬਾਅਦ ਮੇਰਾ ਖਿਆਲ ਉਹ ਆਇਆ ਸੂਜ਼ਨ ਫੈਨਲ ਹੋਣਾ ਤੇ ਮੇਰਾ ਖਿਆਲ ਉਹ ਟਨਿਊਰ ਦੇ ਦੌਰਾਨ ਜਿਹੜਾ ਐਸ਼ਲੀ ਓਕ ਬਿਲਡਰ ਆਇਆ ਸੀ ਐਸ਼ਲੀ ਅਤੇ ਉਹਨੇ ਇਹ ਚੀਜ਼ ਸਭ ਤੋਂ ਪਹਿਲਾਂ ਬ੍ਰੈਂਪਟਨ ਦੇ ਵਿੱਚ ਓਨ ਸ਼ੁਰੂ ਕੀਤੀ ਸੀ ਫੇ ਹਾਂ ਉਸ ਤੋਂ ਬਾਅਦ ਆ ਜਦੋਂ ਰਿਵਰ ਸਟੋਨ ਬਣਿਆ ਓਨ ਪਰ ਬਿਲਡਰ ਨੇ ਇਟ ਇਜ਼ ਨਾਟ ਰੈਕਮੈਂਡਡ ਵਿਰਕ ਸਾਹਿਬ ਇਹਨੇ ਨਟ ਸ਼ੈਲ ਕਿ ਹਾਂ ਵੀ ਬਿਲਡਰ ਤੁਹਾਨੂੰ ਬੇਸਮੈਂਟ ਫਿਨਿਸ਼ ਕਰਕੇ ਦੇਵੇ ਔਰ ਨਾ ਲੋਕੀ ਲਾਈਕ ਕਰਦੇ ਆ ਕਿ ਬਿਲਡਰ ਦੀ ਨਹੀਂ ਹੈਗਾ ਹਾਂ ਅੱਛਾ ਹਾਂਜੀ ਇੱਕ ਤਾਂ ਜ਼ੋਨਿੰਗ ਨਹੀਂ ਹੈਗੀ ਇੱਕ ਉਹ ਜਿਹੜੀ ਉਹਨਾਂ ਦੀ ਜਿੰਨੀ ਕੋਸਟ ਆ ਉਹ ਕੋਸਟ ਬਾਹਰ ਉਹਦੇ ਨਾਲੋਂ ਹਾਫ ਪ੍ਰਾਈਸ ਤੇ ਅੱਜ ਵੀ ਬੇਸਮੈਂਟ ਉਹਦੇ ਨਾਲੋਂ ਹਾਫ ਪ੍ਰਾਈਸ ਦੇ ਉੱਤੇ ਬਣਦੀ ਹੈ ਸੋ ਇਹ ਚੀਜ਼ਾਂ ਆ ਨੈਕਸਟ ਕਾਲ ਜੀ ਤੁਹਾਡਾ ਸਵਾਗਤ ਹੈ ਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਸਾਹਿਬ ਬੋਲਦੇ ਜੀ ਮੇਰਾ ਨਾਮ ਹਰਭਜਨ ਗਿੱਲ ਹੈ ਜੀ ਹਾਂਜੀ ਗਿੱਲ ਸਾਹਿਬ ਹਾਂਜੀ ਤੁਸੀਂ ਏਅਰ ਤੇ ਆ ਹਾਂਜੀ ਮੈਂ ਜੀ ਬੋਵੇਰ ਤੇ ਚੰਗੂਸੀ ਦੇ ਤੋਂ ਬੋਲਦਾ ਪਹਿਲਾਂ ਤਾਂ ਅਪਰੀਸ਼ੀਏਟ ਕਰਦਾ ਤੁਸੀਂ ਬਹੁਤ ਚੰਗਾ ਇਸ਼ੂ ਲੈ ਕੇ ਆਂਦਾ ਹੈਗਾ ਥੈਂਕ ਯੂ ਜੀ ਥੈਂਕ ਯੂ ਜੀ ਤੇ ਇਹ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ ਭਾਜੀ ਮੈਂ ਇੱਕ ਆਈ ਡੋਂਟ ਨੋ ਵੀ ਮੈਂ ਤਾਂ 1990 ਦਾ ਇੱਥੇ ਆਇਆ ਹੋਇਆ ਹੈਗਾ ਠੀਕ ਹੈ ਜੀ ਹਾਂਜੀ ਤੁਹਾਡੀ ਆਵਾਜ਼ ਕੱਟ ਹੋ ਗਈ ਜੀ ਹਾਂਜੀ ਹਾਂਜੀ ਮੈਂ ਇੱਥੇ ਹਾਂ ਮੈਂ ਬੋਲਣ ਡਿਆ ਹੈਗਾ ਹਾਂਜੀ ਮੇਰੇ ਨੇਬਰ ਨੇ ਘਰ ਲਿੱਤਾ ਹੈਗਾ ਉਹ ਚ ਉਹਨੇ ਬੰਦੇ ਨਹੀਂ ਰਹਿੰਦੇ ਵੀ ਜਿੰਨੀਆਂ ਉਹਨਾਂ ਨੇ ਕਾਰਾਂ ਲਈਆਂ ਹੋਈਆਂ ਹੈਗੀਆਂ ਹਾਂਜੀ ਹਾਂਜੀ ਇਹ ਵੀ ਗੱਲ ਹੈਗੀ ਆ ਹਾਂਜੀ ਹਾਂਜੀ ਤੇ ਮੋਸਟ ਪ੍ਰੋਬਬਲੀ ਪ੍ਰੋਬਲਮ ਇਹ ਆਉਣ ਡਈ ਹੈਗੀ ਆ ਵੀ ਚੀੜ ਦੇ ਉੱਤੇ ਉਹ ਸਵੇਰੇ 6 ਵਜੇ ਕਾਰ ਪਾਰਕ ਕਰ ਦਿੰਦੇ ਆ ਤੇ ਰਾਤ ਦੇ 8 ਵਜੇ ਤੱਕ ਖੜੀ ਰਹਿੰਦੀ ਆ ਹੁਣ ਮੇਰੇ ਕੋਲ ਗੈਸਟ ਆਇਆ ਕੋਈ ਵੀ ਆਇਆ ਮੈਨੂੰ ਐਡੀ ਵੱਡੀ ਪ੍ਰੋਬਲਮ ਆਉਂਦੀ ਹੈ ਮੇਰੇ ਘਰ ਦੇ ਮੂਹਰੇ ਪਾਰਕ ਕਰ ਦਿੰਦੇ ਆ ਆਲ ਦਾ ਟਾਈਮ ਵੀ ਉਹ ਉਹਦਾ ਮਤਲਬ ਵੀ ਕਿ ਮੈਂ ਅਲਾਊ ਹੈਗਾ ਵੀ ਉਹਨੂੰ ਕੰਪਲੇਨ ਕਰਨ ਵਾਸਤੇ ਵੀ ਤੂੰ ਇੱਥੇ ਨਾ ਕਰਿਆ ਕਰ ਕਿਉਂਕਿ ਮੇਰੇ ਜਿਹੜਾ ਕੋਈ ਗੈਸਟ ਆਉਂਦਾ ਜਾਂ ਮੇਰੇ ਕੋਈ ਐਕਸਟਰਾ ਕਾਰ ਆ ਜਾਂਦੀ ਆ ਉਹਨਾਂ ਨੂੰ ਜਗ੍ਹਾ ਨਹੀਂ ਮਿਲਦੀ ਕਾਰ ਪਾਰਕ ਕਰਨ ਵਾਸਤੇ ਜਿਹੜੇ ਮੇਰੇ ਨੇਬਰ ਆ ਉਹਨਾਂ ਕੋਲ ਉਹਨੇ ਮਤਲਬ ਬੰਦੇ ਨੇ ਜਿੰਨੀਆਂ ਕਾਰਾਂ ਨਹੀਂ ਬੈਠੇ ਆ ਠੀਕ ਹੈ ਜੀ ਠੀਕ ਹੈ ਜੀ ਨਾਰੂ ਸਾਹਿਬ ਤੋਂ ਪੁੱਛਦੇ ਆ ਜੀ ਉਹਨਾਂ ਦੀ ਉਂਗਲ ਖੜੀ ਹਾਂਜੀ ਹਾਂਜੀ ਬਿਲਕੁਲ ਜੀ ਤਿੰਨ ਘੰਟੇ ਤੋਂ ਬਾਅਦ ਕਰ ਪਾਰਕਿੰਗ ਨਹੀਂ ਹੋ ਸਕਦੀ ਬਿਲਕੁਲ ਜੀ ਤੁਸੀਂ ਜੇ ਤੁਹਾਨੂੰ ਕੰਪਲੇਂਟ ਕਰਨੀ ਆ 311 ਤੇ ਕਾਲ ਕਰਕੇ ਕੰਪਲੇਂਟ ਕਰ ਸਕਦੇ ਹੋ ਬੰਦਾ ਸਿਟੀ ਤੋਂ ਆ ਕੇ ਚੈੱਕ ਕਰੇਗਾ ਦੂਜੀ ਗੱਲ ਇਹ ਆ ਕਿ ਸਿਟੀ ਨੇ ਇੱਕ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਇੱਕ ਆਟੋਮੈਟਿਕ ਗੱਡੀ ਇਹਨਾਂ ਨੇ ਚਲਾਈ ਹੋਈ ਆਟੋਮੈਟਿਕ ਤਾਂ ਨਹੀਂ ਹੈਗੀ ਉਹ 'ਚ ਸਿਸਟਮ ਆਟੋਮੈਟਿਕ ਲੱਗੇ ਹੋਏ ਆ ਉਹ ਗੱਡੀ ਫਿਰਦੀ ਰਹਿੰਦੀ ਆ ਅਤੇ ਨੰਬਰ ਪਲੇਟ ਸਕੈਨ ਕਰ ਲੈਂਦੀ ਆ ਅੱਛਾ ਜੀ ਇਹ ਨਵੀਂ ਆ ਗਈ ਹੈ ਹਾਂ ਤੇ ਜਿਹੜੇ ਤੇ ਜਿਹੜੇ ਜਿਹੜੇ ਨੰਬਰ ਪਲੇਟ ਉਹਨੂੰ 3 ਘੰਟਿਆਂ 'ਚ ਰਿਪੀਟ ਹੁੰਦੇ ਆ ਉੱਥੇ ਟਿਕਟ ਲਾ ਕੇ ਚਲੇ ਜਾਂਦੇ ਆ
ਅੱਛਾ ਇਹ ਆਟੋਮੈਟਿਕਲੀ ਆ ਗਈ ਗੱਡੀ ਹੈ ਮੈਂ ਉਹਨਾਂ ਕੋਲ ਹੈਗੀਆਂ ਦੋ ਤਿੰਨ ਗੱਡੀਆਂ ਹੈਗੀਆਂ ਨੇ ਤੁਰੀਆਂ ਫਿਰਦੀਆਂ ਸਿਟੀ ਆਫ ਬ੍ਰੈਂਪਟਨ ਚ ਹੈ ਹਾਂਜੀ ਹਾਂਜੀ ਵੈਰੀ ਗੁੱਡ ਇਹ 5-6 ਮਹੀਨੇ ਪੁਰਾਣੀ ਗੱਲ ਆ ਅੱਛਾ ਜੀ ਤੇ ਬਹੁਤੇ ਬੰਦਿਆਂ ਨੂੰ ਪਤਾ ਨਹੀਂ ਹੈਗਾ ਬਟ ਜੇ ਇਹੋ ਜਿਹੀ ਕੋਈ ਗੱਲ ਹੈਗੀ ਹੈ ਯੂ ਕੈਨ ਆਲਵੇਸ ਕਾਲ 311 ਕਿ ਹਾਂ ਵੀ ਉਹ ਗੱਡੀ ਸਾਡੇ ਦਾ ਤਿੰਨ ਘੰਟੇ ਆਮ ਤੌਰ 'ਤੇ ਵੇਖਿਆ ਗਿਆ ਕਿ 3 ਘੰਟੇ ਤੋਂ ਪਹਿਲਾਂ ਉਹਨੂੰ ਮੂਵ ਕਰ ਦਿੰਦੇ ਜੇ ਉਹਦੀ ਸਿਚੁਏਸ਼ਨ ਮੂਵ ਹੋ ਜਾਵੇ ਦੈਨ ਇਟ ਇਜ਼ ਨੋ ਲੋਂਗਰ ਇਨ ਦੀ ਸੇਮ ਪਲੇਸ ਹਾਂਜੀ ਪਰ ਨਾਰੂ ਸਾਹਿਬ ਇੱਕ ਚੀਜ਼ ਮੈਂ ਹੁਣੇ ਹੀ ਗਿਆ ਸੀ ਇੱਕ ਘਰ ਐਵੈਲਿਊਏਟ ਕਰਨ ਔਰ ਬਕਾਇਦਾ ਇਹ ਵੀ ਉੱਧਰ ਹੀ ਸੀ ਵਾਨ ਲੈਸ ਐਂਡ ਚੰਗਿਊਜ਼ੀ ਦੇ ਏਰੀਏ ਦੇ ਵਿੱਚ ਉੱਥੇ ਸਾਰੇ ਹੀ ਸੈਮੀ ਅਤੇ ਟਾਊਨ ਹਾਊਸ ਸੀ ਰੋਡ ਦੇ ਉੱਤੇ ਉੱਥੇ ਰੋਡ ਦੇ ਉੱਤੇ ਗੱਡੀ ਇੱਕੋ ਹੀ ਲੱਗਦੀ ਆ ਜਿਵੇਂ ਤੁਹਾਨੂੰ ਮੈਂ ਦੱਸਿਆ ਹੁਣ ਘਰ ਦੇ ਵਿੱਚ ਹਸਬੈਂਡ ਵਾਈਫ ਤਾਂ ਉਹਨਾਂ ਦੀ ਬੇਟੀ ਤਿੰਨੋ ਹੀ ਜਣੇ ਜੋਬਾਂ ਵਾਲੇ ਸੀ ਤਿੰਨੋ ਹੀ ਜਣੇ ਆ ਘਰ ਦੇ ਵਿੱਚ ਚੌਥਾ ਬੰਦਾ ਵੀ ਹੈ ਨਹੀਂ ਮੈਂਬਰ ਪਰ ਤਿੰਨੋ ਕੋ 3 ਘਰਾਂ ਆ ਔਰ ਐਕਸਟੈਂਡ ਕਰਨ ਦੇ ਲਈ ਵੀ ਜਗ੍ਹਾ ਨਹੀਂ ਉਹ ਕਹਿੰਦੇ ਜੀ ਸਾਨੂੰ ਰੋਜ਼ ਹੁਣ ਕਰੀਏ ਕੀ ਜੀ ਕਹਿੰਦੇ ਅਸੀਂ ਸਿਟੀ ਨੂੰ ਕਿਹਾ ਵੀ ਸਾਨੂੰ ਮੰਥਲੀ ਪਾਸ ਅਜੇ ਇਹਨਾਂ ਕੋਲ ਮੰਥਲੀ ਪਾਸ ਪ੍ਰੋਸੀਜਰ ਨਹੀਂ ਹੈਗਾ ਇਹਨਾਂ ਕੋਲ 15 ਦਿਨ ਦਾ ਸਾਲ 'ਚ ਹੈਗਾ ਆ ਕਿ ਤੁਸੀਂ 15 ਦਿਨ ਫ੍ਰੀ ਪਾਰਕਿੰਗ ਕਰ ਸਕਦੇ ਹੋ ਪੇਡ ਪਾਰਕਿੰਗ ਦਾ ਕੋਈ ਸਿਸਟਮ ਨਹੀਂ ਉਹ ਕਹਿੰਦੇ ਜੀ ਅਸੀਂ ਰੱਬ ਆਸ ਰਹੀ ਉਹ ਮਗਰਲੀ ਗੱਡੀ ਜਿਹੜੀ ਅੱਧੀ ਰੋਡ ਤੇ ਤਾਂ ਅੱਧੀ ਡਰਾਈਵ ਵਿੱਚ ਜਿੰਨੀ ਪਿੱਛੇ ਜਗ੍ਹਾ ਆ ਵੀ ਸਾਡੀ ਸਾਰੀ ਸਟਰੀਟ ਤੇ ਇਦਾਂ ਹੀ ਲੱਗਦੀਆਂ ਉਹ ਕਹਿੰਦੇ ਜੀ ਤਕਰੀਬਨ ਅਸੀਂ ਸਾਲ 'ਚ 60-70 ਟਿਕਟਾਂ ਦੇ ਗੇਟ ਏਡ ਗੇਟ ਦੇ ਵਿੱਚ ਵੀ ਪੇ ਕਰਦੇ ਕਾਸਟ ਆਫ ਪਾਰਕਿੰਗ $250-$300 $40 ਦੀ ਟਿਕਟ ਆ $35-$40 ਦੀ ਜੇ 60 ਵਾਰੀ ਹੋ ਗਈ ਤੇ 24-25 ਪਰ ਮੰਥ ਤੁਹਾਡੀ ਜਿਹੜੀ ਆ ਉਹ ਵੀ ਜੇ ਤੁਸੀਂ ਬਚ ਗਏ ਜੇ ਅਦਰਵਾਈਜ਼ ਤੁਸੀਂ ਡਿਜ਼ਰਵ ਇਹ ਆ ਵੀ ਤੁਹਾਨੂੰ 30 ਦਿਨ ਹੀ ਪਾਰਕਿੰਗ ਲੱਗ ਟਿਕਟ ਲੱਗ ਸਕਦੀ ਆ ਜੇ ਉਸ ਏਰੀਆ 'ਚ ਆਵੇ ਸੋ ਇਹ ਚੀਜ਼ਾਂ ਨੂੰ ਸਿਟੀ ਨੂੰ ਐਡਰੈਸ ਕਿਉਂਕਿ ਦੇਖੋ ਇਹ ਤਾਂ ਤੁਸੀਂ ਬਿਲਕੁਲ ਸਿੰਗਲ ਫੈਮਿਲੀ ਦੀ ਵੀ ਡੈਫੀਨੇਸ਼ਨ ਤੁਸੀਂ ਇਹ ਨਹੀਂ ਕਹਿ ਸਕਦੇ ਹਸਬੈਂਡ ਵਾਈਫ ਦੋ ਹੀ ਗੱਡੀਆਂ ਹੋਣਗੀਆਂ ਜੇ ਤੁਸੀਂ ਸਿੰਗਲ ਫੈਮਿਲੀ ਦੇਖੋ ਤੁਸੀਂ ਉਹਨੂੰ ਤਾਂ ਅਜੇ ਡਬਲ ਗਰਾਜ ਵਾਲੇ ਨੂੰ ਜਸਟੀਫਾਈ ਨਾਰੂ ਸਾਹਿਬ ਕਰ ਸਕਦੇ ਆ ਦੋ ਅੰਦਰ ਦੋ ਬਾਹਰ ਜਿਹੜੀ ਅਸੀਂ ਗੱਲ ਕਰਦੇ 4 ਹੋ ਗਈਆਂ ਜਿਹੜਾ ਸੈਮੀ ਡਿਟੈਚ ਆ ਹੁਣ ਅੱਜ ਸੈਮੀ ਡਿਟੈਚ ਵੀ ਨਾਰੂ ਸਾਹਿਬ ਲੈਣ ਦੀ ਕਿਹਦੀ ਕਪੈਸਿਟੀ ਆ ਨਹੀਂ ਨਹੀਂ $9 ਲੱਖ ਕਿਹਦੇ ਕੋਲ ਹੈਗਾ ਦੱਸੋ ਅੱਜ ਤਾਂ ਮਿਲੀਅਨ ਨੂੰ ਪਹੁੰਚ ਗਿਆ ਜੀ ਬ੍ਰੈਂਪਟਨ 9.85 ਦੀ ਰੀਸੇਲ ਆ ਠੀਕ ਹੈ ਬਿਲਡਰ ਨੇ ਹੁਣ ਇੱਕ ਘਰ ਕੱਢਣੇ ਆ ਮਿਲੀਅਨ ਤੋਂ ਸ਼ੁਰੂ ਕਰਨੇ ਆ ਉਹਨੇ ਸੈਮੀ ਠੀਕ ਹੈ ਸੈਮੀ ਕਰ ਲੋਟ ਵੀ ਛੋਟੇ ਕਰਤੇ ਆ 17 ਫੁੱਟ ਚੌੜੇ ਲੋਟ ਕਰਤੇ ਰਾਈਟ ਪਹਿਲਾਂ 22 ਫੁੱਟ ਹੁੰਦੇ ਸੀ ਕਿ 23 ਫੁੱਟ 22 ਫੁੱਟ 25 ਫੁੱਟ ਵੀ ਸੀ 25 ਫੁੱਟ ਤੁਹਾਡੇ ਲਈ ਰੀਜ ਸਾਡੇ ਸਾਰੇ 23 24 35 ਵਾਲੇ ਵੀ ਸਾਡੇ ਹੈਗੇ ਆ ਸਾਡੇ 35 ਵਾਲੇ ਵੀ ਹੈਗੇ ਆ ਕਿਉਂਕਿ 35 ਬਾਈ ਉਹਨਾਂ ਅੱਜ 17 ਫੁੱਟ ਹੋ ਗਏ ਆ ਸੋ ਇਹ ਚੀਜ਼ ਆ ਸਾਡੇ ਅੱਜ ਦੇ ਸਿਰਫ ਮੁੱਦੇ ਉਠਾਉਣ ਦਾ ਮਤਲਬ ਇਹ ਆ ਕਿ ਜਿਹੜੀ ਅੱਜ ਦੀ ਕੌਂਸਲ ਆ ਉਹ ਲੋਕਾਂ ਦੀ ਪ੍ਰੈਕਟੀਕਲ ਲਾਈਫ ਨੂੰ ਮੁੱਦੇ ਨਜ਼ਰ ਰੱਖ ਕੇ ਕੋਈ ਵੀ ਜਿਹੜੀ ਸਬ ਡਿਵੀਜ਼ਨ ਅਪਰੂਵ ਕਰਦੀ ਆ ਉਹ ਪ੍ਰੈਕਟੀਕਲ ਲਾਈਫ ਨੂੰ ਮੁੱਦੇ ਨਜ਼ਰ ਕਰਕੇ ਕਰੇ ਨਾ ਕਿ ਉਹ ਲੀਗਲੀ ਜਾਂ ਟੈਕਨੀਕਲੀ ਉਹਨਾਂ ਦੀਆਂ ਰਿਕੁਆਇਰਮੈਂਟ ਕਿੱਥੇ ਪੂਰੀਆਂ ਹੋਣੀਆਂ ਐਕਚੁਅਲੀ ਜਿਹੜੀ ਐਸ ਕੌਂਸਲ ਨੇ ਅਪਰੂਵ ਕਰਨੀ ਆ ਉਹ ਅਗਲੇ ਕੌਂਸਲ ਦੇ ਦੌਰਾਨ ਬਣਨੀ ਆ ਸਬ ਡਿਵੀਜ਼ਨ ਬਿਲਕੁਲ ਸਹੀ ਇਹ ਹਾਲੀ ਪਿਛਲੀਆਂ ਬਣਦੀਆਂ ਪਈਆਂ ਨੇ ਜਦੋਂ ਸੈਪਰੇਟ ਸਾਈਡ ਐਂਟਰ ਦੀ ਗੱਲ ਆਈ ਤਾਂ 1.2 ਮੀਟਰ 4 ਫੁੱਟ ਜੇ ਮਿਨੀਮਮ ਲੈਂਗੁਏਜ 'ਚ ਕਹੀਏ 5 ਫੁੱਟ 1.2 ਮੀਟਰ 5 ਫੁੱਟ ਹੁੰਦਾ ਤੇ 5 ਫੁੱਟ ਚਾਹੀਦੀ ਆ ਇਹ ਬਿਲਡਰ ਕੀ ਕੀਤਾ ਬਿਲਡਰ ਨੇ ਜੀ ਉਹ ਬੂਹਾ ਜਿਹੜਾ 1.5 ਫੁੱਟ ਅੰਦਰ ਕਰਕੇ ਦੀਵਾਰ ਤੇ ਉਹ ਕਰ ਦਿੱਤਾ ਤੇ ਉਹਨੂੰ ਮਿੰਤੀ ਕਰ ਲਿਆ 3.5 ਫੁੱਟ ਤੇ 1.5 ਫੁੱਟ 5 ਫੁੱਟ ਬੂਹੇ ਤੋਂ ਮਿੰਤੀ ਕਰ ਲਓ ਜੀ ਬਿਲਕੁਲ ਸਹੀ ਹੁਣ ਉਹ ਜਿਹੜਾ ਸਿਟੀ ਆ ਪਲੈਨਿੰਗ ਡਿਪਾਰਟਮੈਂਟ ਜਿਹਨੇ ਅਲਾਓ ਕੀਤਾ ਕਿ ਬੂਹੇ ਤੋਂ ਮਿੰਤੀ ਕਰ ਲਓ ਠੀਕ ਆ ਨਾ ਮੈਂ ਤਾਂ ਕਹਿੰਦਾ ਕੋਈ ਨਾ ਕੋਈ ਤਾਂ ਮੂੰਹ ਮਿੱਠਾ ਕੀਤਾ ਹੋਊਗਾ ਕਿ ਹਾਂ ਵੀ ਬੂਹੇ ਤੋਂ ਚਲੋ ਨਹੀਂ ਵੀ ਕੀਤਾ ਪਰ ਅੱਜ ਉਹ ਸੂ ਹੋਣੇ ਚਾਹੀਦੇ ਆ ਚਾਹੇ ਉਹਦੇ ਵਿੱਚ ਕੋਈ ਵੀ ਹੋਵੇ ਅੱਜ ਉਹ ਏਰੀਏ ਦੇ ਜਿਹੜੇ ਲੋਕੀ ਆ ਨੇ ਰੈਜ਼ੀਡੈਂਟਸ ਮੇਰੇ ਨਾਲ ਦੀ ਸਟਰੀਟ ਤੇ ਇਹ ਹਾਲ ਆ ਜੀ ਸੂਰਤ ਹਾਲ ਉੱਥੇ 30 ਫੁੱਟ ਲੋਟ ਦੇ ਉੱਤੇ ਘਰ ਆ ਮੇਰੇ ਨਾਲ ਦੀ ਸਟਰੀਟ ਤੇ ਔਰ ਸਾਰਿਆਂ ਦੇ ਵਿੱਚ ਇਹੀ ਚੀਜ਼ ਆ ਬਈ ਉਹ ਬਾਹਰੋਂ ਟੋਟਲ ਜਗ੍ਹਾ ਉਹਨਾਂ ਦੀ 2-2.5 ਫੁੱਟ ਉਹ ਜਿਹੜਾ ਵਿਚਾਰਾ ਗਰੀਬ ਵਿਰਕ ਸਾਹਿਬ ਹੋਗਾ ਟੈਕਸ ਪੇਅਰ ਜਿਹੜਾ ਜੇ ਮਾੜਾ ਜਿਹਾ ਕੋਈ ਇਨਫਰਿੰਜਮੈਂਟ ਕਰਦਾ ਵਾ ਕੋਈ ਸਾਈਡ ਡਰਾਈਵੇ ਥੋੜ੍ਹਾ ਜਿਹਾ ਚੌੜਾ ਕਰ ਲੈਂਦਾ ਕੋਈ ਬੇਸਮੈਂਟ 'ਚ ਕੋਰਨੀ ਕੀ ਕਰ ਲੈਂਦਾ ਇਹਨੂੰ ਲੈ ਕਹਿੰਦੇ ਲਓ ਜੀ $25,000 ਫਾਈਨ ਦੇ ਦਿਓ ਹੈ ਨਹੀਂ ਇੱਕ ਚੀਜ਼ ਨਾਰੂ ਸਾਹਿਬ ਹੋਰ ਵੀ ਆ ਦੇਖੋ ਮੈਂ ਇਹੀ ਗੱਲ ਜਦੋਂ ਮੇਅਰ ਸਾਹਿਬ ਨੇ ਫੋਨ ਕੀਤਾ ਮੈਂ ਲਾ ਵੇਖੋ ਤੁਸੀਂ ਸਾਰੀਆਂ ਗੱਲਾਂ ਬਹੁਤ ਵਧੀਆ ਕੀਤੀਆਂ ਮੈਨੂੰ ਬੜੀ ਚੰਗੀ ਲੱਗੀ ਤੁਹਾਡੇ ਨਾਲ ਗੱਲ ਕਰਕੇ ਵਧੀਆ ਗੱਲ ਆ ਹਾਂਜੀ ਹਾਂ ਤੇ ਮਗਰ ਤੁਸੀਂ ਹਰ ਇੱਕ ਚੀਜ਼ ਕੰਡੋਨ ਕਰ ਦਿੱਤੀ ਤੁਸੀਂ ਬੋਲਿਆ ਗੋਇੰਗ ਫਾਰਵਰਡ ਅਸੀਂ ਇਹ ਗਲਤੀਆਂ ਨਹੀਂ ਕਰਾਂਗੇ ਪਰ ਜਿਹੜੀਆਂ ਪਹਿਲੀਆਂ ਉਹ ਤਾਂ ਸਫਰ ਕਰਨਗੇ ਤੇ ਮੈਂ ਲਾ ਦੂਜੀ ਗੱਲ ਮੈਂ ਲਾ ਹੁਣ ਬੇਸਮੈਂਟਾਂ ਤੇ ਤੁਸੀਂ 24-7 ਤੋਂ ਅਮਲਾ 24 ਦਾ ਕਰਤਾ ਇੰਸਪੈਕਟਰਾਂ ਦਾ ਉਹ ਵਿਚਾਰੇ ਬੰਦਿਆਂ ਨੂੰ ਵੀ ਬ੍ਰੇਕ ਦੇ ਦਿਓ ਜੇ ਬਿਲਡਰਾਂ ਨੂੰ ਬ੍ਰੇਕ ਦਿੰਦੇ ਪਏ ਏਡੀ ਏਡੀ ਵੱਡੀਆਂ ਹਜ਼ਾਰਾਂ ਘਰਾਂ ਦੀਆਂ ਤੇ ਜਿਹੜੇ ਟੈਕਸ ਪੇ ਕਰਦੇ ਆ ਜਿਹਦੇ ਨਾਲ ਸਿਟੀ ਹਾਲ ਚੱਲਦਾ ਉਹਨਾਂ ਨੂੰ ਵੀ ਬ੍ਰੇਕ ਦੇ ਦਿਓ ਥੋੜੀ ਜੀ ਨਹੀਂ ਜੀ ਉਹਦੇ ਵਿੱਚ ਤਾਂ ਇੰਨੀ ਜ਼ਿਆਦਾ ਇਹਨਾਂ ਦੀ ਜਿਹੜੀ ਈਵਨ ਜਿਹੜੇ ਇਹਨਾਂ ਦੇ ਇੰਸਪੈਕਟਰਸ ਦਾ ਰਵੱਈਆ ਆ ਜਦੋਂ ਅਸੀਂ ਗਰਾਊਂਡ ਦੇ ਉੱਤੇ ਰਿਐਲਿਟੀ ਦੇਖਦੇ ਹਾਂ ਇੰਨਾ ਰੂਡ ਆ ਤੇ ਇੰਨੇ ਉਹ ਲੋਕਾਂ ਦੇ ਨਾਲ ਖੜਵੇ ਆ ਵੀ ਗੱਲਾਂ ਛੱਡ ਦਿਓ ਮੈਂ ਇੱਥੇ ਹੀ ਹਰਕੀਰਤ ਹੋਣਾ ਦੇ ਨਾਲ ਜਾਂ ਜਿਹੜੀ ਪਹਿਲੇ ਵੀ ਕੌਂਸਲ ਮੈਂਬਰ ਆਏ ਸੀ ਸਾਰਿਆਂ ਦੇ ਨਾਲ ਇਹ ਕਿਹਾ ਸੀ ਕਿ ਘੱਟੋ ਘੱਟ ਲੋਕਾਂ ਨੂੰ ਅਨਕਰੇਜ ਕੀਤਾ ਜਾਵੇ ਕਿ ਬੇਸਮੈਂਟ ਲੀਗਲ ਕਰਾਓ ਲੋਕਾਂ ਦੀ ਲਾਈਫ ਦੀ ਸੇਫਟੀ ਲਈ ਅਨਕਰੇਜ ਕਰੋ ਨਾ ਕਿ ਤੁਸੀਂ ਡਿਸਕਰੇਜ ਕਰੋ
ਆਪਾਂ ਇਹਦੇ ਉੱਤੇ ਵੀ ਇੱਕ ਦੋ ਮਿੰਟ ਲਾਉਨੇ ਆ ਵੀ ਜਦੋਂ ਮੈਂ ਉਹੀ ਤੁਹਾਨੂੰ ਮੈਂ ਐਡ ਕਰ ਦਵਾਂ ਕਿ ਜੈਫ ਬੋਮਨ ਹੋਰਾਂ ਨੇ ਇੱਥੋਂ ਤੱਕ ਕਿ ਰੀਜਨਲ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਚਿੱਠੀ ਲਿਖ ਦਿੱਤੀ ਕਿ ਸਾਨੂੰ ਬਾਇਓ ਚੇਂਜ ਕਰਕੇ ਕਾਨੂੰਨ ਐਸਾ ਕਾਨੂੰਨ ਦਿਓ ਜਿਹਦੇ ਨਾਲ ਅਸੀਂ ਬਗੈਰ ਲੈਂਡਲੋਰਡ ਦੇ ਪਰਮਿਸ਼ਨ ਤੋਂ ਮੈਨੂੰ ਬੜੀ ਹੈਰਾਨੀ ਹੋਈ ਅਸੀਂ ਘਰ ਦੇ ਵਿੱਚ ਵੜ ਜਾਈਏ ਉਹ ਤਾਂ ਚਲੋ ਗੱਲ ਹੋ ਗਈ ਇੱਕ ਕੌਂਸਲਰ ਨੇ ਚਿੱਠੀ ਲਿਖ ਦਿੱਤੀ ਹੈਰਾਨਗੀ ਗੱਲ ਆ ਕਿ ਸਾਰੇ ਉਹਨੂੰ ਸਪੋਰਟ ਕਰਦੇ ਪਏ ਆ ਅਤੇ ਮੇਅਰ ਤੱਕ ਉਹਨੂੰ ਸਪੋਰਟ ਕਰਦਾ ਪਿਆ ਕਹਿੰਦਾ ਜੋ ਕਰਦਾ ਪਿਆ ਬਹੁਤ ਵਧੀਆ ਕਰਦਾ ਪਿਆ ਮੇਅਰ ਇਜ਼ ਔਨ ਰੈਕੋਰਡ ਔਨ ਦਿਸ ਅਤੇ ਉਹਨੇ ਫੋਨ 'ਚ ਵੀ ਮੈਨੂੰ ਕਿਹਾ ਹੀ ਇਜ਼ ਡੂਇੰਗ ਵੈਰੀ ਗੁੱਡ ਉਹਨੇ ਬਹੁਤ ਵਧੀਆ ਕੰਮ ਕੀਤਾ ਔਰ ਜੁਨੈਨਿਮਸਲੀ ਕੌਂਸਲ ਉਹਦੀ ਸਪੋਰਟ ਕਰ ਰਹੀ ਆ ਵੀ ਹਾਂ ਐਵਰੀਵਨ ਇਜ਼ ਸਪੋਰਟਿੰਗ ਦੈਟ ਸਟਫ ਐਂਡ ਉਹ ਕਹਿੰਦੇ ਜੀ ਮੈਂ ਕੀ ਹੋਇਆ ਕਿਉਂ ਸਪੋਰਟ ਕਰਦੇ ਹੋ ਕਹਿੰਦੇ ਜੀ ਇੱਕ ਘਰ 'ਚ 15-15 ਬੱਚੇ ਰਹਿੰਦੇ ਪਏ ਨੇ ਹੈਂ $100 ਦੇ ਕੇ ਰਹੀ ਜਾਂਦੇ ਮੈਂ ਪਹਿਲੀ ਗੱਲ ਇਹ ਹੈ ਕਿ ਕੋਈ ਬੱਚਾ $100 ਨਹੀਂ ਦਿੰਦਾ ਤੇ ਗੋਇੰਗ ਰੇਟ ਇਜ਼ 400-450 ਐਗਜੈਕਟਲੀ ਰਾਈਟ ਹਾਂਜੀ ਤੇ ਜੇ ਇੱਕ ਬੇਸਮੈਂਟ ਅਪਾਰਟਮੈਂਟ ਜਾਂ ਤੁਸੀਂ ਕਾਨੂੰਨ ਚੇਂਜ ਕਰਤਾ ਕਿ 2 bedroom 'ਚ 4 ਬੱਚੇ ਰਹਿ ਸਕਦੇ ਆ ਹਾਂਜੀ ਦੈਟ ਮੀਨ ਦੇ ਆਰ ਪੇਇੰਗ ਬਿਟਵੀਨ $1600 to $1800 ਇੰਨਾ ਕੁ ਬੇਸਮੈਂਟ ਜੇ ਸਿੰਗਲ ਫੈਮਲੀ ਆਵੇ ਤੇ ਉਹ ਵੀ ਫੈਮਲੀ ਵੀ ਇੰਨਾ ਦੇਰ ਇਜ਼ ਨੋ ਐਡਵਾਂਟੇਜ ਟੂ ਲੈਂਡਲੋਰਡ ਜਿੱਥੋਂ ਤੱਕ ਗੱਲ ਤੁਸੀਂ ਰੂਮਿੰਗ ਮਹਿਲਾ ਤੁਸੀਂ ਗੱਲ ਕਰਦੇ ਪਏ ਹੋ ਮੇਰੇ ਸਾਹਿਬ ਰੂਮਿੰਗ ਹਾਊਸਿਸ ਤੇ ਲੋਜਿੰਗ ਹਾਊਸਿਸ ਦੇ ਆਰ ਨੋਟ ਸਿੰਗਲ ਫੈਮਲੀ ਰੈਜ਼ੀਡੈਂਸਿਸ ਨੋ ਦੇ ਆਰ ਨੋਟ ਮਾਈ ਸੁਜੈਸ਼ਨ ਟੂ ਯੂ ਇਜ਼ ਦੈਟ ਇਨਸਟੈਡ ਆਫ ਸਫੋਕੇਟਿੰਗ ਐਵਰੀਵਨ ਐਂਡ ਟ੍ਰਾਈਂਗ ਟੂ ਇੰਪੋਜ਼ ਯਰ ਓਨ ਵਿਲ ਔਨ ਦੀ ਸਿਟੀ ਪਹਿਲਾਂ ਤੁਸੀਂ ਹੈਗੇ ਹੋ ਮੇਅਰ ਤੁਸੀਂ ਮੇਅਰ ਸ਼ਹਿਰ ਦੇ ਹੋ ਥੱਲਿਓਂ ਦੀ ਆਵਾਜ਼ ਆਉਣੀ ਆ ਤੁਹਾਨੂੰ ਕੰਮ ਕਰਨਾ ਪੈਣਾ ਤੁਸੀਂ ਲੰਡਨ ਜਾ ਕੇ ਵੇਖੋ ਕਿ ਉਹ ਕਿੱਦਾਂ ਕੰਮ ਕਰਦੇ ਆ ਹੈਮਿਲਟਨ ਚਲੇ ਤੁਸੀਂ ਹੈਮਿਲਟਨ ਚਲੇ ਜਾਓ ਤੁਸੀਂ ਵਾਟਰਲੂ ਚਲੇ ਜਾਓ ਇੱਕ ਐਸਾ ਬਾਈ ਲਾਅ ਪਾਸ ਕਰੋ ਇੱਥੇ ਨਵਾਂ ਰੂਮਿੰਗ ਹਾਊਸ ਦੇ ਲੋਜਿੰਗ ਹਾਊਸ ਦਾ ਜਿਹਦੇ ਤਹਿਤ ਕਿ ਜਿਹੜਾ ਬੰਦਾ ਟੈਕਸ ਵੱਧ ਦੇਣਾ ਚਾਹੁੰਦਾ ਆ ਉਹਦੇ ਕਾਨੂੰਨ ਫਿਕਸ ਕਰ ਦਿਓ ਕਿ ਇੰਨੇ ਬੱਚੇ ਰਹਿ ਸਕਦੇ ਆ ਇੰਨੇ ਵਾਸ਼ਰੂਮ ਹੋਣੇ ਚਾਹੀਦੇ ਇੰਨਾ ਕੁਛ ਹੋਣਾ ਚਾਹੀਦਾ ਤੇ ਇਹ ਘਰ ਜਿਹੜਾ ਲੋਜਿੰਗ ਤੇ ਰੂਮਿੰਗ ਹਾਊਸ ਬਣ ਸਕਦਾ ਮੈਂ ਵਾਈ ਡੋਂਟ ਯੂ ਡੂ ਇਟ ਕਹਿੰਦਾ ਮੈਂ ਸ਼ਹਿਰ ਦੇ ਵਿੱਚ ਨਾ ਲੋਜਿੰਗ ਹਾਊਸ ਬਣ ਦੇਣਾ ਨਾ ਮੈਂ ਰੂਮਿੰਗ ਹਾਊਸ ਬਣਾ ਵਾਈ ਨਾਟ ਮਤਲਬ ਤੁਸੀਂ ਯੂਨੀਵਰਸਿਟੀ ਲੈ ਕੇ ਆਉਣੀ ਆ ਤੁਹਾਡੇ ਕੋਲ ਅਫੋਰਡੇਬਲ ਹਾਊਸਿੰਗ ਦੀ ਇਸ ਵੇਲੇ ਤੁਹਾਡੇ ਕੋਲ ਸ਼ਾਰਟੇਜ ਇੰਨੀ ਜ਼ਿਆਦਾ ਵੀ ਗੱਲਾਂ ਛੱਡ ਦਿਓ ਤਾਂ ਤੁਸੀਂ ਇਹ ਚੀਜ਼ ਮੈਂ ਇੱਥੇ ਹਰਕੀਰਤ ਦੇ ਨਾਲ ਡਿਸਕਸ ਕੀਤੀ ਮੈਂ ਐਤਕੀ ਵੇਚਿਆ ਜੀ ਇੱਕ ਹੈਮਿਲਟਨ ਦੇ ਵਿੱਚ ਮੈਂ ਡੀਲ ਕੀਤੀ ਆ 4 bedroom ਦਾ ਤਕਰੀਬਨ 1900 square feet ਦਾ ਘਰ ਹੈ ਡੀਟੈਚ ਠੀਕ ਹੈ ਜੀ ਟੋਰਾਂਟੋ ਵੀ ਇੱਦਾਂ ਹੀ ਹੈ ਠੀਕ ਹੈ ਉਹਦੇ ਵਿੱਚ ਉਹਨਾਂ ਕੋਲ 7 bed ਦੀ ਸਿਟੀ ਆਫ ਹੈਮਿਲਟਨ ਵੱਲੋਂ 7 bed ਦੀ 3 rooms 'ਚ 2 bed ਇੱਕ ਰੂਮ 'ਚ ਉਹਨਾਂ ਦੀ ਰੂਮ ਸਾਈਜ਼ ਦੀ ਰਿਕੁਆਇਰਮੈਂਟ ਹੈ ਜਿਸ ਵੇਲੇ ਮਜ਼ਾ ਆ ਗਿਆ ਉਹ ਪੜ੍ਹ ਕੇ ਵੀ ਹਾਂ ਵੀ ਉਹਨਾਂ ਨੇ ਕਿੱਦਾਂ ਬਕਾਇਦਾ ਸਿਟੀ ਦੇ ਹੈਲਥ ਅਫੀਸ਼ੀਅਲ ਫਾਇਰ ਅਫੀਸ਼ੀਅਲ ਔਰ ਹਰੇਕ ਨੇ ਉਹ ਹੁਣ ਵੀ ਬਿਫੋਰ ਟ੍ਰਾਂਸਫਰਿੰਗ ਦਾ ਡੀਡ ਉਹਨਾਂ ਨੇ ਇੰਸਪੈਕਸ਼ਨਸ ਕੀਤੀਆਂ ਉਹ ਸਾਰੀ ਓਕੇ ਹੋਈ ਆ ਔਰ ਕਿੰਨੀ ਸੇਫਟੀ ਆ ਉਹਦੇ ਵਿੱਚ ਔਰ ਇਹ ਵੀ ਚੀਜ਼ ਆ ਬੇਸਮੈਂਟ 'ਚ ਓਨਰ ਰਹਿ ਸਕਦਾ ਜਿਹੜਾ ਓਨਰ ਆ ਤੁਸੀਂ ਟੇਨੈਂਟ ਨਹੀਂ ਬੇਸਮੈਂਟ 'ਚ ਉਹ 7 bed 'ਚੋਂ ਇੱਕ ਵੀ ਬੈੱਡ ਲਿਜਾ ਸਕਦੇ 7 bed ਉੱਤੇ ਲੱਗਣਗੇ ਦੂਏ ਦੇ ਉੱਤੇ ਠੀਕ ਹੈ ਸੋ ਇਹ ਚੀਜ਼ਾਂ ਆ ਵੀ ਇਹੋ ਜਿਹੀ ਚੀਜ਼ ਇੱਥੇ ਹੋਣੀ ਚਾਹੀਦੀ ਹਾਂਜੀ ਤੁਹਾਡਾ ਸਵਾਗਤ ਹੈ ਜੀ ਨੈਕਸਟ ਕਾਲ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਸਾਹਿਬ ਬੋਲਦੇ ਜੀ ਮੈਂ ਦਲਾਵਰ ਬੋਲਦਾ ਜੀ ਹਾਂਜੀ ਦਲਾਵਰ ਜੀ ਤੁਸੀਂ ਏਰਦੇ ਆ ਹਾਂਜੀ ਤੇ ਮੈਂ ਜੀ ਭਾਜੀ ਤੁਹਾਨੂੰ ਵੈਸੇ ਤੁਸੀਂ ਮੇਰਾ ਗੁੱਸਾ ਕਰੋਗੇ ਪਹਿਲੇ ਮੈਂ ਦੱਸ ਦਿੰਦਾ ਮੈਂ ਸ਼ੋਰ ਆ ਇਸ ਗੱਲ ਤੁਸੀਂ ਜਿਹੜਾ ਕਹਿ ਰਹੇ ਆ ਬ੍ਰੈਂਪਟਨ ਦੇ ਵਿੱਚ ਬਈ 1 million ਤੋਂ ਘਰ ਘੱਟ ਨਹੀਂ ਹੈਗਾ ਤੇ ਮੈਂ 20 ਦੇ ਵਿੱਚ 9 lakh ਦੇ ਅਰਾਊਂਡ ਉੱਪਰ ਕੋਈ ਘਰ ਕੋਈ ਹੋਊਗਾ ਜਿਹੜਾ ਕੋਈ ਬਹੁਤ ਵਧੀਆ ਹੋਊਗਾ ਜਿਹੜੇ ਰੈਗੂਲਰ ਘਰ ਆ ਮੇਰੇ ਗੁਆਂਢ ਆ ਉਹ 8-80 ਦਾ ਵਿਕਿਆ ਠੀਕ ਹੈ ਜੀ 4 bedroom ਆ ਅਰਾਊਂਡ 2600 square feet ਆ ਪਿੱਛੇ ਵੀ ਉਹਨੀ ਸਾਰਾ ਕੁਛ ਟੱਖਾਂ ਫੀਲ ਵਗੈਰਾ ਆਪਣੇ ਬੰਦਿਆਂ ਨੇ ਪਵਾਈ ਹੁੰਦੀ ਆ ਸਾਈਜ਼ ਵਾਕਾਂ ਵੀ ਸਾਰਾ ਕੁਛ ਐਵਰੀਥਿੰਗ ਕਵਰ ਠੀਕ ਹੈ ਜੀ ਤੇ ਕੋਈ ਜ਼ਿਆਦਾ ਪੁਰਾਣਾ ਵੀ ਨਹੀਂ ਮੈਂ ਦੱਸ ਦਿੰਦਾ ਚਲੋ ਫਰੈਸ਼ਕੋ ਦੇ ਕੋਲ ਹੀ ਆ ਸੰਨੀ ਮੈਰੋ ਦੇ ਉੱਤੇ ਠੀਕ ਹੈ ਜੀ ਤੇ ਮੈਨੂੰ ਸ਼ੱਕ ਆ ਵੀ ਕੋਈ 15 ਤੋਂ ਵੀ ਇੰਨਾ ਕੋਈ ਪੁਰਾਣਾ ਹੁੰਦਾ ਮੈਂ ਹੈ ਨਾ ਜਾਣੀ ਤੇ ਤੁਸੀਂ ਕਹਿ ਰਹੇ ਆ 10 lakh ਤੋਂ ਘਰੇ ਘੱਟ ਹੈ ਨੀਗਾ ਕੋਈ ਤੁਸੀਂ ਵੀ ਹੁਣ ਲੱਖ ਸਿੱਧਾ ਹੀ ਨਾ ਦਿੱਤੀ ਜਾਇਆ ਕਰੋ ਰੀਅਲ ਸਟੇਟ ਵਾਲੀ ਗੱਲ ਨਾ ਨਾ ਕਰਿਆ ਕਰੋ ਓਕੇ ਜੀ ਓਕੇ ਤੁਸੀਂ ਅਗਲੀ ਕਰਦੇ ਆ ਬਈ ਮਤਲਬ ਜਿੱਦਾਂ ਨਹੀਂ ਮੇਰੀ ਗੱਲ ਪਹਿਲਾਂ ਪੂਰੀ ਹੋਣ ਦਿਓ ਬਾਅਦ ਤੁਹਾਡੇ ਕੋਲ ਹੀ ਆ ਟੀਵੀ ਸਾਰਾ ਕੁਝ ਕਰ ਦਿਓ ਭਾ ਠੀਕ ਹੈ ਜੀ ਠੀਕ ਨਹੀਂ ਮਤਲਬ ਕਹਿਣ ਦਾ ਭਾਵ ਮੈਂ ਪਹਿਲੇ ਕਹਿ ਰਿਹਾ ਤੁਹਾਨੂੰ ਗੁੱਸਾ ਲੱਗਣਾ ਨਹੀਂ ਜੀ ਮੈਨੂੰ ਗੁੱਸਾ ਕੋਈ ਨਹੀਂ ਕਿਉਂਕਿ ਬਿਨਾਂ ਹੀ ਗੱਲ ਤੋਂ ਨਾ ਇੱਦਾਂ ਕਰੋ ਨਾ ਵੀ ਤੁਸੀਂ ਕਹੋ ਵੀ ਜਿੱਦਾਂ ਘਰ ਤਾਂ ਮਿਲਣਾ ਹੀ ਨਹੀਂ ਮਰ ਜਾਓ ਡਬਲਅਪ ਲੈ ਲਓ ਆਹ ਕਰ ਲਓ ਜਿੱਦਾਂ ਉਹ ਲੋਕ ਕਰ ਰਿਹਾ ਇੱਦਾਂ ਦਾ ਕੁਛ ਨਹੀਂ ਹੈ ਵੀਰ ਜੀ ਆ ਜਦੋਂ ਦਾ ਪੈਰਾਡਾਈਮ ਚੱਲਿਆ ਪਹਿਲੀ ਗੱਲ ਤਾਂ ਮਤਲਬ ਕੁਝ ਲੋਕ ਤਾਂ ਪੈਸਾ ਹੀ ਨਹੀਂ ਖਰਚਣਾ ਚਾਹੁੰਦੇ ਤੇ ਦੂਜੀ ਗੱਲ ਸਾਰਿਆਂ ਨੂੰ ਪਤਾ ਹੀ ਆ ਵੀ ਜਦੋਂ ਆਹ ਬੰਦ ਹੋਣਾ ਨਾ ਸਾਰਾ ਕੁਝ ਉਦੋਂ ਪਤਾ ਲੱਗਣਾ ਵੀ ਕੀ ਕਹਿੰਦੀ ਆ ਸਿਚੁਏਸ਼ਨ ਠੀਕ ਹੈ ਜੀ ਆਮ ਲੋਕਾਂ ਨੂੰ ਵੈਸੇ ਪਤਾ ਆ ਇਹਨਾਂ ਸਾਰੀਆਂ ਗੱਲਾਂ ਦਾ ਤੁਸੀਂ ਰੀਅਲ ਸਟੇਟ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਰਿਹਾ ਸਪੈਸ਼ਲ ਜ਼ਿਆਦਾ ਕਰਕੇ ਜਿਹੜੇ ਆਪਣੇ ਇੰਡੀਆ ਨੇ ਹਰ ਘਰ ਦੇ ਰੀਅਲ ਸਟੇਟ ਵਾਲਾ ਬੈਠਾ ਬ੍ਰਹਮਪੁਰ ਦੇ ਵਿੱਚ ਹਰ ਘਰ ਦੇ ਵਿੱਚ ਠੀਕ ਹੈ ਜੀ ਤੇ ਸਾਰਾ ਕੁਝ ਪਤਾ ਹੀ ਆਮ ਲੋਕਾਂ ਨੂੰ ਵੀ ਹੁਣ ਇੱਥੇ ਪਤਾ ਬ੍ਰਹਮਪੁਰ ਦੇ ਰਹਿਣ ਵਾਲਿਆਂ ਨੂੰ ਵੀ ਏਦਾਂ ਦੀ ਕੋਈ ਗੱਲ ਨਹੀਂ ਹੈਗੀ ਬਈ 10 lakh ਦੀ ਉਹਦੇ ਕਹਿਣ ਨੂੰ ਪਹਿਲਾਂ ਮੇਰਾ ਘਰ
12 ਲੱਖ ਦਾ ਹੋ ਗਿਆ ਜੀ ਮੇਰਾ, ਮੈਂ ਪਹਿਲੇ 12 ਦਾ ਕਰ ਲਿਆ ਆਪਣਾ ਗੁਆਂਢੀਆਂ ਨੂੰ ਦੇਖ ਕੇ, ਪਤਾ ਨਹੀਂ ਉਹਨੇ ਕੀ ਕਰਾਇਆ 2 ਲੱਖ ਦਾ, ਮੈਂ ਆਪਣਾ 12 ਦਾ ਕਰ ਦਿੱਤਾ। ਠੀਕ ਹੈ ਜੀ, ਤੁਹਾਤੋਂ ਸੁਣ ਸੁਣ ਕੇ, ਤੁਹਾਤੋਂ ਮੀਨ ਜਾਣੀ ਰੀਅਲ ਸਟੇਟ ਤੋਂ, ਮੈਂ ਤੁਹਾਨੂੰ ਵੀ ਟਾਰਗੇਟ ਕਰ ਰਿਹਾ, ਮੈਂ ਆਹ ਬੇਨਤੀ ਕਰਦਾ ਵੀ ਉੱਥੇ ਕੀ ਰੱਖਿਆ ਕਰੋ, ਨੇੜੇ ਜਿਹਾ ਕੰਮ ਰਲਦਾ ਮਿਲਦਾ ਜਿਹਾ, ਇਹ ਨਾ ਲੋਕਾਂ ਨੂੰ ਮਤਲਬ ਤੁਸੀਂ ਕਰੋ ਬਈ ਬਈ ਜਿੱਦਾਂ ਕਿਤੇ, ਮੈਂ ਤੁਹਾਨੂੰ ਆਪਣਾ ਦੱਸ ਰਿਹਾ ਆਪ 25 ਸਾਲ ਦਾ ਮੈਂ ਬ੍ਰਹਮਪੁਰ ਚ ਰਹਿ ਰਿਹਾ। ਤੁਸੀਂ 25 ਤੁਸੀਂ ਹਾਂਜੀ, ਮੈਂ ਸਪੈਸ਼ਲ ਨਹੀਂ ਕਿਹਾ ਵੀ ਕੋਈ ਸਪੈਸ਼ਲ ਕੰਮ, ਰੈਗੂਲਰ ਘਰ ਦੀ ਗੱਲ ਕੀਤੀ, ਕਿਹੜਾ ਰੈਗੂਲਰ ਹੁੰਦਾ। ਠੀਕ ਹੈ ਜੀ, ਠੀਕ ਹੈ ਜੀ, ਗੱਲ ਪੂਰੀ ਹੋ ਗਈ। ਖਾਸ ਨਹੀਂ ਤੇ ਕੋਈ ਘੱਟ ਨਹੀਂ, ਜਾਨੀ ਕਹਿੰਦਾ ਉਹ ਕੁਝ ਕਰਾਇਆ ਘੱਟ ਨਹੀਂ ਹੈਗਾ ਤੇ ਕੁਝ ਵੱਧ ਨਹੀਂ ਕਰਾਇਆ, ਰੈਗੂਲਰ ਘਰ ਹੀ ਆਮ ਬੰਦਾ ਕੀਤਾ ਮੇਰੇ ਵਰਗਾ ਦਿਹਾੜੀਦਾਰ। ਠੀਕ ਹੈ ਜੀ, ਤੇ ਆਈ ਡੋਂਟ ਨੋ, ਪਤਾ ਨਹੀਂ ਤੁਸੀਂ ਕਿਹੜੇ ਬ੍ਰੈਂਪਟਨ ਦੇ ਵਿੱਚ ਰਹਿੰਦੇ ਆ ਜਾਂ ਕਿੱਥੇ, ਮਤਲਬ ਤੁਸੀਂ ਜਿਹੜਾ ਘਰ ਕਹਿੰਦੇ 10 ਤੋਂ ਘੱਟ ਹੈ ਜੀ ਨਹੀਂ, ਉਹ ਹੋਊਗਾ ਕੋਈ ਸਪੈਸ਼ਲ ਕੁਝ ਵੀ ਕਿਸੇ ਨੇ ਕਰਾਇਆ ਹੋਊਗਾ, ਭਾਵੇਂ ਤੁਸੀਂ 20 ਲੱਖ ਦਾ ਕਰ ਲਓ ਘਰ ਨੂੰ, ਠੀਕ ਹੈ ਜੀ, ਜੋ ਮਰਜ਼ੀ ਲਵਾ ਲਓ ਉਹਦੇ ਵਿੱਚ। ਠੀਕ ਹੈ ਜੀ, ਮਤਲਬ ਰੈਗੂਲਰ ਘਰ ਦੀ ਮੈਂ ਗੱਲ ਕਰ ਰਿਹਾ ਵੀ ਇੰਨੀ ਨਹੀਂ ਹੈਗੀ ਅੱਤ, ਹੁਣ ਮਤਲਬ ਫਿਰ ਵੀ ਸਿਖਾਣੇ ਆ, ਹੁਣ ਬ੍ਰੈਂਪਟਨ ਜਿਹਦਾ ਪਹਿਲਾਂ ਹੁੰਦੀ ਨਾ 16 ਦੇ ਵਿੱਚ ਹੋ ਗਿਆ ਸੀ ਉਹ ਹੈ ਨਹੀਂ। ਠੀਕ ਠੀਕ ਹੈ ਜੀ, ਥੈਂਕ ਯੂ ਵੈਰੀ ਮਚ, ਤੁਸੀਂ ਆਪਣੇ ਵਿਚਾਰ ਦੇ। ਜ਼ਰੂਰ ਜੀ, ਜ਼ਰੂਰ ਸੁਣਿਓ ਵਿਚਾਰ ਤੁਸੀਂ। ਨੈਕਸਟ ਕਾਲ ਜੀ, ਤੁਹਾਡਾ ਸਵਾਗਤ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਬੋਲਦੇ ਜੀ? ਮੇਰਾ ਨਾਮ ਇਕਬਾਲ ਹੈ ਜੀ। ਹਾਂਜੀ ਇਕਬਾਲ ਜੀ, ਤੁਸੀਂ ਹਰਦੇ ਆ? ਹਾਂਜੀ। ਹਾਂਜੀ ਸਰ, ਇਹ ਜਿਹੜੀ ਤੁਹਾਡੀ ਗੱਲ ਚੱਲ ਰਹੀ ਆ, ਮੈਂ ਸ਼ੁਰੂ ਤੋਂ ਨਹੀਂ ਸੁਣੀ, ਪਰ ਜਿੰਨੀ ਕੁ ਇਨਪੁਟ, ਮੇਰਾ ਆਪਦਾ ਘਰ ਜਿਹੜਾ ਆ 30x88 ਦੇ ਫੁੱਟ ਦੇ ਲੋਟ ਤੇ ਆ, ਸੈਂਡਲਵੁੱਡ ਕਰੈਟ ਵਿਊ ਏਰੀਆ ਚ। ਠੀਕ ਹੈ ਜੀ। ਸੋ ਮੈਂ ਸੋਚਿਆ ਕਿ ਚਲੋ ਪਹਿਲਾਂ, ਪਹਿਲੀ ਗੱਲ ਤਾਂ ਜਿਹੜਾ ਤੁਸੀਂ ਪਾਰਕਿੰਗ ਦੀ ਗੱਲ ਕਰ ਰਹੇ ਹੋ, ਲਿਟਰਲੀ ਇੱਕ ਗੱਡੀ ਖੜਦੀ ਆ ਜੀ ਪਾਰਕਿੰਗ ਜਿਹੜੀ ਲੀਗਲ ਆ, ਤੇ ਨਾ ਉਹਦੇ ਚ ਆਪਸ਼ਨ ਆ ਕਿ ਮੈਂ ਉਹਨੂੰ ਸਾਈਡ ਤੇ ਐਕਸਟੈਂਡ ਕਰ ਸਕਾਂ, ਇੰਨੀ ਜ਼ਿਆਦਾ ਜਗ੍ਹਾ ਆ ਜੀ। ਤੇ ਦੂਸਰਾ ਸਰ, ਜੇ ਤੁਸੀਂ ਕਹੋ ਵੀ ਜੇ ਬੇਸਮੈਂਟ ਬਣਾਉਣੀ ਹੋਵੇ, ਮੈਂ ਇੱਕ ਦੋ ਬੰਦਿਆਂ ਨੂੰ ਬੁਲਾਇਆ ਤੇ ਮੈਂ ਕਿਹਾ ਵੀ ਦੇਖਿਆ ਜਾਵੇ ਵੀ ਲੀਗਲ ਕਿੱਦਾਂ ਬਣਦੀ ਆ, ਬਣਨੀ ਨਹੀਂ। ਹਾਂਜੀ, ਮੇਰੇ ਇੱਕ ਪਾਸੇ 4 ਫੁੱਟ ਜਗ੍ਹਾ ਆ ਤੇ ਦੂਜੇ ਪਾਸੇ 2 ਫੁੱਟ ਹੈ। ਹਾਂਜੀ, ਉਹਨਾਂ ਨੇ ਮੈਨੂੰ ਕਹਿ ਦਿੱਤਾ ਜੀ ਭਾਜੀ ਤੁਸੀਂ ਸਾਈਡ ਤੋਂ ਐਂਟਰੈਂਸ ਨਹੀਂ ਕੱਢ ਸਕਦੇ, ਹਾਲਾਂਕਿ ਸਿਰਫ 2 ਜਾਂ 3 ਮੈਕਸਿਮਮ ਸਟੈਪ ਡਿੱਗ ਹੁੰਦੇ ਨੇ, ਇੱਕ ਵੀ ਨਹੀਂ ਕੱਢ ਸਕਦੇ। ਹਾਂਜੀ, ਸਾਈਡ ਤੋਂ ਜੀ। ਹਾਂਜੀ, ਇੱਕ ਵੀ ਨਹੀਂ ਕੱਢ ਸਕਦੇ ਡਿੱਗ ਜੀ, 2 ਤਾਂ ਇੱਕ ਵੀ ਨਹੀਂ ਕੱਢ ਸਕਦੇ, ਪਿੱਛੇ ਪਿੱਛੋਂ ਕਰ ਲਓ। ਸੋ ਸਰ, ਮੇਰਾ ਕਹਿਣ ਦਾ ਮਤਲਬ ਆ ਵੀ ਉਹ ਮੈਨੂੰ ਕਹਿੰਦੇ ਜੀ ਤੁਸੀਂ ਪਿੱਛੋਂ ਦੀ ਹੀ ਬੇਸਮੈਂਟ ਦਾ ਜਿਹੜਾ ਟੋਰਾ ਡਿੱਗ ਕਰਕੇ ਕੱਢ ਸਕਦੇ। ਹਾਂਜੀ, ਸੋ ਇਹਦੇ 'ਚ ਪੂਅਰ ਪਲੈਨਿੰਗ ਆ ਮੇਰੇ ਹਿਸਾਬ ਨਾਲ, ਕਿ ਤੁਹਾਨੂੰ ਮਤਲਬ ਕਿ ਘਰ ਬਣਾਉਣ ਵੇਲੇ ਇਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ, ਤੁਸੀਂ ਮੇਰੇ ਪੱਲੇ ਘੱਟੋ ਘੱਟ 8-10 ਹਜ਼ਾਰ ਦਾ ਐਕਸਟਰਾ ਕੋਸਟ ਜਿਹੜੀ ਉਹ ਪਾਤੀ ਆ, ਜਿਹੜੀ ਕਿ ਸਪੋਜ਼ ਟੂ ਨਹੀਂ ਹੋਣੀ ਚਾਹੀਦੀ ਸੀਗੀ। ਦੂਸਰੀ ਗੱਲ, ਹਾਂਜੀ ਤੁਸੀਂ ਬੋਲੋ ਜੀ, ਕੀ ਕਹਿ ਰਹੇ ਬ੍ਰਦਰ? ਉਹ ਇਦਾਂ ਹੁੰਦਾ ਦੇਖੋ, ਜਦੋਂ ਕੋਈ ਵੀ, ਮੈਂ ਅਗੇਨ ਉਹੀ ਗੱਲ ਜਿਹੜੀ ਬਿਰਕ ਸਾਹਿਬ ਪਹਿਲਾਂ ਕਰਦੇ, ਤੁਸੀਂ ਲੇਟ ਟਿਊਨ ਇਨ ਕੀਤਾ ਬ੍ਰਦਰ, ਜਦੋਂ ਇਹ ਘਰ ਬਣਦੇ ਆ, ਇਹ ਸਾਰੇ ਬਣਦੇ ਸਿੰਗਲ ਫੈਮਿਲੀ ਰੈਜ਼ੀਡੈਂਸ਼ੀਅਲ, ਉਦੋਂ ਬਿਲਕੁਲ ਇਹ ਚੀਜ਼ ਸਿਟੀ ਦੇ, ਜੇ ਤੁਸੀਂ ਕਹੋ ਜਿਵੇਂ ਹੁਣ ਅਸੀਂ ਗੱਲ ਕਰਦੇ ਹਾਂ ਪ੍ਰੈਕਟੀਕਲ ਵੇ, ਅੱਜ ਘਰ ਬਿਨਾਂ ਬੇਸਮੈਂਟ ਤੋਂ ਅਫੋਰਡ ਹੀ ਨਹੀਂ ਹੁੰਦਾ। ਜਿਹੜੇ ਹੁਣੇ ਸਾਡੇ ਵੀਰ ਕਹਿ ਕੇ ਗਏ ਹੈ ਨਾ, ਪਹਿਲੇ ਤੁਹਾਤੋਂ ਪਹਿਲੇ ਕਾਲਰ ਵੇ $1 million, ਐਵਰੇਜ ਜੇ ਪ੍ਰਾਈਸ ਤੁਸੀਂ ਦੇਖਣੀ ਆ ਆਲਮੋਸਟ ਮਿਲੀਅਨ ਆ। ਜਿਹੜੀ ਮੈਂ ਗੱਲ ਕੀਤੀ ਸੀ, ਅੱਜ ਸੈਮੀ ਬਿਲਡਰ ਜਿਹੜਾ ਆਲਮੋਸਟ ਹਰ ਸੈਮੀ ਜਿਹੜਾ ਬਿਲਡਰ ਆਲਮੋਸਟ ਉਹ $1 million ਦਾ ਵੇਚ ਰਿਹਾ, ਜਿਹੜੀ ਉਹ ਗੱਲ ਕਰਦੇ ਸੀ। ਮੈਂ ਨਵੇਂ ਘਰ ਦੀ ਜਿਹੜੀ ਬੁਕਿੰਗ ਦੀ ਗੱਲ ਕੀਤੀ ਸੀ, ਉਹ ਸਾਡੇ ਕਾਲਰ ਮੇਰੇ ਤੇ ਥੋੜ੍ਹਾ ਜਿਹਾ, ਔਰ ਅੱਜ ਇਹੋ ਜਿਹੇ ਵੀ ਸੈਮੀ ਹੈਗੇ ਆ, ਮੈਂ ਸੈਮੀ ਦੀ ਗੱਲ ਕਰਦਾ, ਮੈਂ ਕੱਲ੍ਹ ਇੱਕ ਆਫਰ ਪਾਈ ਆ, 6,38,000 ਦਾ ਵੀ ਸੈਮੀ ਮਿਲਦਾ, ਔਰ ਬ੍ਰੈਮਲੀ ਔਰ ਨੌਰਥ ਪਾਰਕ ਬ੍ਰੈਮਲੀ ਬੁਵੇੜ ਦੇ ਲਾਗੇ ਮਿਲਦਾ। ਇਹ ਨਹੀਂ ਗੱਲ, ਪਰ ਅਸੀਂ ਜਦੋਂ ਅੱਜ ਦੀ ਗੱਲ ਕਰਦੇ, ਅਸੀਂ ਜੋ ਅੱਜ ਮਾਰਕੀਟ 'ਚ ਅੱਜ ਜੇ ਬਿਲਡਰ ਬੁੱਕ ਕਰਦਾ, ਬਿਲਡਰ ਜਿਹੜਾ ਘਰ ਆ ਉਹ ਸੈਮੀ ਤਕਰੀਬਨ ਹਰ ਸੈਮੀ ਜਿਹੜਾ 1800 ਸਕੁਅਰ ਫੀਟ ਦਾ, 1700 ਸਕੁਅਰ ਫੀਟ ਦਾ, ਉਹ $1 million ਦਾ ਹੀ ਬੁੱਕ ਕਰਦਾ। ਤਾਂ ਅਸੀਂ ਉਹਨੂੰ, ਜਿਹੜੀ ਚੀਜ਼ ਤੁਸੀਂ ਵੀਰ ਗੱਲ ਕਰਦੇ ਆ, ਇਹ ਨਾ ਪਹਿਲਾਂ ਸੀ ਕਦੇ, ਨਾ ਹੁਣ ਹੋਈ ਆ, ਨਾ ਇਹ ਹੋਣੀ ਆ, ਆਹ ਚੀਜ਼ ਇਹ ਹੋਣੀ ਵੀ ਨਹੀਂ। ਠੀਕ ਹੈ ਜੀ, ਕਿਉਂਕਿ ਇਹ ਜਿਹੜੇ ਫੈਮਿਲੀ ਆ, ਇਹ ਸਿੰਗਲ ਫੈਮਿਲੀ ਹੋਮ ਆ। ਹਾਂ, ਜਿੱਥੇ ਉਹ ਸੈਪਰੇਟ ਐਂਟਰੈਂਸ ਦਿੰਦੇ ਆ 45 ਫੁੱਟ, 50 ਫੁੱਟ, 60 ਫੁੱਟ ਲੋਟ ਦੇ ਉੱਤੇ, ਜਿੱਥੇ ਉਹ ਸੈਪਰੇਟ ਐਂਟਰੈਂਸ ਦਿੰਦੇ ਆ, ਉੱਥੇ ਘੱਟੋ ਘੱਟ ਇੰਨਾ ਖਿਆਲ ਜ਼ਰੂਰ ਕਰਨ ਕਿ ਕੱਲ੍ਹ ਨੂੰ ਲੀਗਲ ਕਰਾਉਣ ਵੇਲੇ ਉਹਨੂੰ ਨਵੀਂ, ਤੁਹਾਡੇ ਤਾਂ ਤੁਹਾਡੇ ਹੈ ਹੀ ਨਹੀਂ ਨਾ, ਤੁਸੀਂ ਤਾਂ ਨਵੇਂ ਸਿਰਿਓਂ ਕੱਢਣੀ ਆ। ਉਹਦੇ ਵਿੱਚ ਮੇਰੇ ਵੀ ਰੀਜ਼ਨ ਆ, ਉਹਦੇ ਵਿੱਚ ਰੀਜ਼ਨ ਆ, ਜਿਹੜਾ ਰੀਜ਼ਨ ਆ ਮੈਂ ਉਸ ਰੀਜ਼ਨ ਦੇ ਨਾਲ ਸਹਿਮਤ ਹਾਂ, ਕਿਉਂਕਿ ਉਹਦੇ ਵਿੱਚ ਇਹ ਆ ਵੀਰ, ਜਿਸਲੇ ਉੱਥੇ 4 ਪੌਦੇ ਨਿਕਲਣੇ ਆ, 3 ਪੌਦੇ ਜਿਸਲੇ ਉਹ ਨਿਕਲਣੇ ਆ, ਉੱਥੇ ਜੇ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਐਮਰਜੈਂਸੀ ਹੁੰਦੀ ਆ, ਕੋਈ ਫਾਇਰ ਬ੍ਰਿਗੇਡ ਜਾਂ ਪੈਰਾਮੈਡਿਕਸ ਨੂੰ ਤੁਹਾਡੀ ਬੇਸਮੈਂਟ ਦੇ ਵਿੱਚ ਐਂਟਰ ਕਰਨਾ ਪੈਂਦਾ ਆ, ਤਾਂ ਉਹ ਜਿਹੜੀ ਉਹ ਉਹਨਾਂ ਦਾ ਸਟ੍ਰੈਚਰ ਵਗੈਰਾ ਥੱਲੇ ਨਹੀਂ ਜਾਂਦੇ। ਮੈਂ ਤੁਹਾਡੀ ਗੱਲ ਨੂੰ ਸਮਝ ਗਿਆ ਜੀ, ਮੈਂ ਤੁਹਾਡਾ ਜਿਹੜਾ, ਮੈਂ ਇਹ ਪਹਿਲਾਂ ਵੀ ਪੜ੍ਹਿਆ ਸਾਰਾ ਇਹ ਟੈਕਨੀਕਲ ਪੁਆਇੰਟ, ਮੇਰਾ ਇੱਕ ਨਾਲ ਇਹਦਾ ਮਿਲਦਾ ਜੁਲਦਾ ਇੱਕ ਹੋਰ ਆ ਕਿ ਜਦੋਂ ਮੇਰੀ ਜਿੱਦਾਂ ਬੇਸਮੈਂਟ ਪਾਰਸ਼ਲੀ ਫਿਨਿਸ਼ਡ ਆ, ਉਹ ਮੈਨੂੰ ਆ ਕੇ ਕਹਿੰਦੇ ਜੀ ਤੁਹਾਡੀ ਜਿੱਦਾਂ ਇਹ ਦੁਬਾਰਾ ਬਣੂਗੀ ਸਾਰੀ ਜਿਹੜੀ ਆਪਣੀ ਫਰੇਮਿੰਗ ਆ, ਉਹ ਵੀ ਦੁਬਾਰਾ ਹੋ। ਮੈਂ ਕਿਹਾ ਠੀਕ ਆ ਜੀ, ਨੋ ਪ੍ਰੋਬਲਮ, ਪਰ ਜੇ ਤੁਸੀਂ ਉਸੇ ਬੇਸਮੈਂਟ ਨੂੰ ਜੇ ਤੁਸੀਂ
ਤਾਂ ਤੁਹਾਨੂੰ ਉਹਦਾ ਪਰਮਿਟ ਮਿਲ ਜਾਂਦਾ ਆ, ਪਰ ਜੇ ਤੁਸੀਂ ਲੀਗਲੀ ਇੱਕ ਰੈਂਟਲ ਤੇ ਦੇਣੀ ਆ ਉਹਦੇ ਲਈ ਤੁਹਾਨੂੰ ਮਤਲਬ ਕਿ ਸਾਰਾ ਆਲ ਟੁਗੇਦਰ ਦੁਬਾਰਾ ਕਰਨਾ ਪੈਂਦਾ। ਉਹਦਾ ਰੀਜ਼ਨ ਆ ਵੀ ਮੈਂ ਜਿਹੜੀ ਹਾਂਜੀ ਉਹਦਾ ਰੀਜ਼ਨ ਮੈਂ ਇੱਕ ਮਿੰਟ ਜੀ ਮੇਰੀ ਗੱਲ ਇਹ ਆ ਕਹਿੰਦੀ ਕਿ ਜਦੋਂ ਤਾਂ ਤੁਸੀਂ ਆਪਣੀ ਫੈਮਿਲੀ ਨੂੰ ਦੇਣੀ ਆ ਤੇ ਉਹ ਅਨਸੇਫ ਹੋ ਜਾਂਦੀ ਆ, ਸੇਫ ਹੋ ਜਾਂਦੀ, ਤੁਸੀਂ ਰੈਂਟਲ ਦੇਣੀ ਆ ਤੇ ਉਹ ਸੇਫ ਹੋ ਜਾਂਦੀ। ਹਾਂਜੀ, ਕਿਉਂਕਿ ਲੋਕ ਲੱਗ ਜਾਂਦਾ ਗੱਬੇ, ਉਹਦੇ ਵਿੱਚ ਰੀਜ਼ਨ ਆ। ਉਹਦੇ ਵਿੱਚ ਜਦੋਂ ਤੁਹਾਡੀ ਆਪਣੀ ਫੈਮਿਲੀ ਆ ਸਾਰਾ ਘਰ ਖੁੱਲ੍ਹਾ ਆ, ਜੇ ਇੱਕ ਪਾਸੇ ਅੱਗ ਲੱਗਦੀ ਆ ਜਾਂ ਕਰਦੀ ਆ ਉਹ ਪੌੜੀਆਂ ਖੁੱਲ੍ਹੀਆਂ ਆ, ਜੋ ਜਦੋਂ ਲੋਕ ਖੋਲਣ ਦਾ ਟਾਈਮ ਨਹੀਂ ਹੁੰਦਾ, ਜਦੋਂ ਦੂਸਰਾ ਲੋਕ ਨਹੀਂ ਲਾਣਾ ਬੂਹੇ ਦੇ ਵਿੱਚ, ਨਹੀਂ ਮੈਂ ਉਹੀ ਗੱਲ ਕਰਦਾ ਨਾ ਜਿੱਤੇ ਬੂਹੇ ਚ ਲੋਕ ਨਹੀਂ ਲਾਣਾ। ਹਾਂਜੀ, ਜਦੋਂ ਤੁਸੀਂ ਲੋਕ ਲਾ ਲਿਆ ਨਾ, ਚਾਹੇ ਉਹ ਤੁਸੀਂ ਦੂਸਰਾ, ਦੇਖੋ ਦੋ ਤਿੰਨ ਚੀਜ਼ਾਂ ਟੈਕਨੀਕਲ ਪੁਆਇੰਟ ਮੇਰੇ ਵੀਰ, ਜਦੋਂ ਤੁਸੀਂ ਵਨ ਫੈਮਿਲੀ ਆ, ਡਜ਼ ਨੋਟ ਮੈਟਰ ਕੋਈ ਬੇਸਮੈਂਟ ਚ ਸੁੱਤਾ, ਡਜ਼ ਨੋਟ ਮੈਟਰ ਉੱਤੇ ਸੁੱਤਾ, ਉਹ ਇੱਕ ਫੈਮਿਲੀ ਹੋਮ ਆ, ਉਹ ਖੁੱਲ੍ਹਾ ਘਰ ਆ, ਠੀਕ ਹੈ। ਜਦੋਂ ਟੂ ਫੈਮਿਲੀ ਹੋਮ ਬਣਨਾ, ਜਦੋਂ ਸਟੋਵ ਰੱਖਣਾ, ਫਿਰ ਉਹਦੇ ਵਿੱਚ ਜਿਹੜੀ ਫਰੇਮਿੰਗ ਦੀ ਗੱਲ ਆ ਵੀਰ, ਉਹ ਹੁਣੇ ਮੈਂ ਦੋ ਤਿੰਨ ਬੇਸਮੈਂਟਾਂ ਲੀਗਲ ਕਰਾਈਆਂ ਆਪਣੇ ਫਰੈਂਡਸ ਦੀਆਂ, ਉਹਦੇ ਵਿੱਚ ਮੈਂ ਸਾਰੇ ਉਹ ਵਾਕਿਆ ਇੱਦਾਂ ਕਰਦੇ ਆ, ਉਹਨੀ ਸਾਰੀ ਜਿਹੜੀ ਤੁਹਾਡੀ ਬੇਸਮੈਂਟ ਦੀ ਵਾਲ ਜਿਹੜੀ ਉੱਪਰ ਡੇਢ ਡੇਢ ਫੁੱਟ ਆ, ਉਹਦੇ ਵਿੱਚ ਫਾਇਰ ਰੇਟਡ ਇੰਸੂਲੇਸ਼ਨ, ਨੋਟ ਹੀਟ ਰਿਲੇਟਡ ਇੰਸੂਲੇਸ਼ਨ, ਜਿਹੜੀ ਫਾਇਰ ਰੇਟਡ ਆ ਉਹ ਪਾਉਂਦੇ ਆ, ਔਰ ਬਕਾਇਦਾ ਡਰਾਈ ਵਾਲ ਵੀ ਉੱਪਰ ਜਿਹੜੀ ਉਹ ਫਾਇਰ ਰੇਟਡ ਡਰਾਈ ਵਾਲ ਲੱਗਦੀ ਆ, ਉਹਦੇ ਵਿੱਚ ਉਹ ਸਹੀ ਕਹਿੰਦੇ ਆ, ਉਹਦੇ ਵਿੱਚ ਜਿਹੜੀ ਉਹ, ਕਿਉਂਕਿ ਉਹ ਫਿਰ ਇਹ ਦੇਖਦੇ ਆ ਵੀਰ ਹੁਣ ਉਹ ਸੈਪਰੇਟ ਯੂਨਿਟ ਆ, ਤਾਂ ਹੀ ਉਹ ਸੈਕੰਡ ਜਿਹੜੀ ਇੱਕ ਜਿਹਨੂੰ ਉਹ ਈਗਰੈਸ ਵਿੰਡੋ ਕਹਿੰਦੇ ਆ ਉਹ ਕਢਾਉਂਦੇ ਆ, ਤਾਂ ਜੋ ਬੇਸਮੈਂਟ ਦੀ ਇੱਕ ਸੈਪਰੇਟ ਘਰ ਬਣ ਗਿਆ, ਬੇਸਮੈਂਟ ਵੱਡੀ ਕਰ ਦਿੰਦੇ ਆ ਕਿ ਤੋੜ ਕੇ ਬਾਹਰ ਨਿਕਲਣਾ ਪਵੇ ਤਾਂ ਨਿਕਲ ਸਕਦੇ। ਹਾਂ, ਤੁਸੀਂ ਤੋੜ ਕੇ ਖੋਲ ਕੇ ਉਹਨੂੰ ਬਾਹਰ ਨਿਕਲ ਸਕੋ। ਸੋ ਉਹਦੇ ਵਿੱਚ ਤਾਂ ਜਿਸਲੇ ਤੁਹਾਡੇ ਪੇਰੈਂਟਸ ਆ, ਉਸਲੇ ਤੁਸੀਂ ਉਸਲੇ ਵੀ ਜੇ ਤੁਸੀਂ ਕਹੋ ਮੈਂ 220 ਦਾ ਸਟੋਵ ਵੀ ਰੱਖਣਾ, ਮੈਂ ਆਹ ਵੀ ਕਰਨਾ, ਫੇ ਉਹ ਨਹੀਂ, ਫੇ ਨਹੀਂ ਕਹਿਣਾ, ਕਿਉਂਕਿ ਉਹਨਾਂ ਨੂੰ ਮੈਂ ਸਟੋਵ ਦੀ ਨਹੀਂ ਕਹਿੰਦਾ ਜੀ, ਮੈਂ ਕਹਿਣਾ ਵੀ ਮਤਲਬ ਚਾਹੇ ਕਿਸੇ ਨੇ ਥੱਲੇ, ਚਾਹੇ ਪੇਰੈਂਟਸ ਰਹਿਣਾ, ਉਹ ਸੇਫ ਤਾਂ ਐਵਰੀ ਟਾਈਮ ਹੋਣੀ ਚਾਹੀਦੀ ਹੈ, ਹੈਗੇ ਸੇਫ ਜੀ, ਕਿਉਂਕਿ ਤੁਹਾਡੇ ਲੋਕ ਨਹੀਂ ਲੱਗੇ, ਜੇ ਲੋਕ ਲੱਗਾ ਫੇ ਅਨਸੇਫ ਆ, ਪਰ ਐਗਜ਼ਿਟ ਤਾਂ ਸਰ ਇੱਕੋ ਹੀ ਹੈ ਜੀ। ਹਾਂਜੀ, ਇੱਕੋ ਹੀ ਆ, ਕਿਉਂਕਿ ਫੈਮਿਲੀ ਇੱਕ ਆ। ਠੀਕ ਹੈ, ਹਾਂਜੀ, ਫੈਮਿਲੀ ਇੱਕ ਆ ਜੀ। ਥੈਂਕ ਯੂ ਜੀ। ਹਾਂਜੀ, ਕੁਛ ਨਾਰੂ ਸਾਹਿਬ ਤੁਸੀਂ ਇਹਦੇ ਚ ਐਡ ਕਰਨਾ ਚਾਹੋ ਜੋ ਮੈਂ ਕਿਹਾ? ਨਹੀਂ, ਤੁਸੀਂ ਕਾਫੀ ਚੀਜ਼ਾਂ ਕਹਿਤੀਆਂ ਨੇ, ਮੇਰੇ ਜੋਗਾ ਕੁਝ ਛੱਡਿਆ ਨਹੀਂ ਤੁਸੀਂ। ਨਹੀਂ ਨਹੀਂ, ਮੈਂ ਕਿਹਾ ਤੁਸੀਂ ਜ਼ਿਆਦਾ ਲੀਗਲ ਹਾਂ ਜੀ ਐਸਪੈਕਟ। ਬਾਕੀ ਇਹਨਾਂ ਦੀ ਗੱਲ ਇੱਕ ਤਰ੍ਹਾਂ ਨਾਲ ਇਹਨਾਂ ਨੂੰ ਲੱਗਦਾ ਹੋਣਾ ਕਿ ਜੇ ਉਹ ਸਾਡੀ ਫੈਮਿਲੀ ਸੇਫ ਰਹਿ ਸਕਦੀ ਆ, ਬਗਾਨੀ ਕਿਉਂ ਨਹੀਂ ਰਹਿ ਸਕਦੀ? ਉਹਦੇ ਤੁਸੀਂ ਜਵਾਬ ਦੇ ਦਿੱਤਾ ਕਿ ਵੱਖਰਾ ਟੱਬਰ ਆ। ਹਾਂਜੀ, ਜਦੋਂ ਮੈਂ ਥੋੜੀ ਜਿਹੀ ਜਾਣਕਾਰੀ ਹੋਰ ਦੇ ਦਾਂ, ਜਦੋਂ 2015 ਚ ਲੀਗਲ ਬੇਸਮੈਂਟ ਦੀ ਕਮੇਟੀ ਬਣੀ ਸੀਗੀ ਤੇ ਗੁਰਪ੍ਰੀਤ ਢਿੱਲੋਂ ਜੀ ਉਹਦੇ ਚੇਅਰਮੈਨ ਸੀਗੇ ਕਮੇਟੀ ਦੇ ਜੀ, ਇੱਕ ਅੱਧੀ ਮੀਟਿੰਗ ਚ ਮੈਂ ਵੀ ਸ਼ਿਰਕਤ ਕੀਤੀ, ਉੱਥੇ ਪਲੈਨਿੰਗ ਦੀ ਵੀ ਚੀਫ ਆਈ ਸੀਗੀ ਅਤੇ ਫਾਇਰ ਡਿਪਾਰਟਮੈਂਟ ਤੋਂ ਵੀ ਬੰਦੇ ਆਏ ਨੇ, ਉਹਨਾਂ ਨਾਲ ਇਹੀ ਗੱਲ ਹੋਈ, ਮਤਲਬ ਜੀ ਤੁਸੀਂ 1.2 ਮੀਟਰ ਬਿਲਡਰਾਂ ਦੇ ਅਤੇ ਤੁਸੀਂ ਘਰਾਂ 'ਚ ਰੱਖਿਆ ਨੇ, ਹਾਂਜੀ, ਮਗਰ ਅੱਜ ਜਦੋਂ ਇੱਕ ਬੇਸਮੈਂਟ ਲੀਗਲ ਕਰਨਾ ਹੈ ਅਤੇ ਬਾਈ ਲਾਅ ਬਣਦਾ ਪਿਆ ਵਾ, ਤੁਸੀਂ ਉਹ 'ਚ ਇਨਸਿਸਟ ਕਰਦੇ ਹੋ ਕਿ 1.2 ਮੀਟਰ ਚਾਹੀਦਾ ਹੀ ਚਾਹੀਦਾ ਆ, ਅਤੇ ਅਸੀਂ ਇਹ 'ਚ ਰਿਲੈਕਸੇਸ਼ਨ ਨਹੀਂ ਕਰਨੀ, ਮਤਲਬ ਜੇ ਤੁਸੀਂ ਇਹ 'ਚ ਨਹੀਂ ਕਰਨੀ ਤਾਂ ਬਿਲਡਰਾਂ ਨੂੰ ਕਿਉਂ ਕੀਤੀ ਰਿਲੈਕਸ਼ਨ? ਬਿਲਕੁਲ ਸਹੀ, ਠੀਕ ਹੈ ਨਾ, ਹਾਂਜੀ, ਮਤਲਬ ਤੁਸੀਂ ਇਹਦਾ ਜਵਾਬ ਦਿਓ, ਕੋਈ ਜਵਾਬ ਨਹੀਂ ਸੀ ਹੈਗਾ। ਹਾਂਜੀ, ਦੂਜੀ ਗੱਲ, ਮਤਲਬ ਜਿਹੜਾ ਤੁਸੀਂ $25,000 ਫਾਈਨ ਪ੍ਰਪੋਜ਼ ਕਰਦੇ ਪਏ ਹੋ, ਹਾਂਜੀ, ਰਾਈਟ ਜੀ, ਮਤਲਬ ਇਹਦੀ ਜਸਟੀਫਿਕੇਸ਼ਨ ਦੱਸੋ ਕੀ ਆ, ਕੀ ਤੁਸੀਂ ਪੀਨਲ ਫਾਈਨ ਦੇਣਾ ਚਾਹੁੰਦੇ ਜੀ? ਇਹ ਜਿਹੜੇ ਫਾਈਨ ਨੇ ਦੇ ਕੰਡ ਯੂਜ਼ਡ ਇਨ ਦੀ ਰੇਅਰੈਸਟ ਆਫ ਰੇਅਰ ਕੇਸਿਸ। ਹੂੰ ਹੂੰ, ਤੇ ਅੱਜ ਦੇ ਦਿਨ ਅਸੀਂ ਵੇਖੀਏ ਕਿ ਹਰ ਬੰਦੇ ਨੂੰ $25,000 ਦੀ ਟਿਕਟ ਮਿਲਦੀ ਪਈ ਆ, ਭਾਵੇਂ ਕੋਈ ਵੀ ਇਨਫਰਿੰਜਮੈਂਟ ਹੋਵੇ ਬੇਸਮੈਂਟ ਦੀ। ਮਗਰ ਜਦੋਂ ਅਸੀਂ ਬੇਸਮੈਂਟ ਹੁਣ ਲੀਗਲਾਈਜ਼ ਹੋ ਗਈਆਂ ਨੇ, ਉਦੋਂ ਵੀ ਇਹ ਵੀ ਫੈਸਲਾ ਲਿਆ ਗਿਆ ਕਿ ਜਿੱਦਾਂ ਤੁਸੀਂ ਐਕਸਪਲੇਨ ਕੀਤਾ ਬੜੇ ਚੰਗੇ ਤਰੀਕੇ ਨਾਲ ਕਿ ਸਟ੍ਰੈਚਰ ਨਹੀਂ ਵਿੱਚ ਵੜ ਸਕਦਾ, ਕਿਸੇ ਨੂੰ ਬਾਹਰ ਇਵੈਕੂਏਟ ਕਰਨਾ ਹੋਵੇ ਤੇ ਕਰ ਨਹੀਂ ਸਕਦਾ, ਮਦਦ ਨਹੀਂ ਮਿਲ ਸਕਦੀ, ਉਦੋਂ ਪ੍ਰਪੋਜ਼ਲ ਇਹ ਹੋਈ ਕਿ ਹਾਂ ਵੀ ਤੁਸੀਂ ਪਿਛਲੇ ਪਾਸੇ ਕਿਉਂ ਨਹੀਂ ਪੌੜੀਆਂ ਬਣਾਉਂਦੇ? ਪਿੱਛੇ ਤੇ ਸਾਰਾ ਵਿਹੜਾ ਖੁੱਲਾ ਪਿਆ ਵਾ, ਕਿਸੇ ਦਾ 20 ਫੁੱਟ, ਕਿਸੇ ਦਾ 30 ਫੁੱਟ, ਜ਼ਰੂਰਤ ਹੀ 4-4 ਫੁੱਟ ਬਿਨਤੀ ਕਰਨਾ ਇੱਥੇ। ਬਿਲਕੁਲ ਸਹੀ, ਉਦੋਂ ਫਿਰ ਇਹ ਅਪਰੂਵਲ ਪਾਸ ਹੋਇਆ ਉਸ ਮੀਟਿੰਗ ਦੇ ਵਿੱਚ ਕਿ ਹਾਂ ਵੀ ਠੀਕ ਹੈ ਜੀ ਪਿਛਲਾ ਪਾਸ ਕੀਤਾ ਜਾਵੇ ਬੈਕ। ਪਹਿਲਾਂ ਤੁਹਾਨੂੰ ਪਤਾ ਹੋਏਗਾ ਕਿ ਬ੍ਰੈਂਪਟਨ 'ਚ ਰੀਅਰ ਐਂਟਰੈਂਸ ਅਲਾਊਡ ਨਹੀਂ ਸੀ ਹੈਗੀ, ਬ੍ਰੈਂਪਟਨ 'ਚ ਵੀ ਹੈ ਨਹੀਂ ਸੀ, ਆਪਣੇ ਜਿਹੜਾ ਇਹ ਰੂਲ ਸੀ ਜੀ, ਇਹ ਪ੍ਰੋਵਿੰਸ਼ੀਅਲ ਸਰਕਾਰ ਦਾ ਰੂਲ ਸੀ, ਬੇਸਮੈਂਟ ਅਪਾਰਟਮੈਂਟ ਨਹੀਂ ਬਣਾਉਣੇ। ਇਹ 1995 ਸਤੰਬਰ ਜਾਂ ਨਵੰਬਰ ਮੇਰਾ ਖਿਆਲ ਸਰਟਨ ਡੇਟ ਸੀ, ਕਿਉਂਕਿ ਮੈਂ ਉਹਦੇ ਬਾਰੇ ਕਈ ਵਾਰੀ ਸਾਨੂੰ ਬੰਦੇ ਲੱਭਣੇ ਪੈਂਦੇ ਸੀ ਜਿਹੜੇ ਉਹਨਾਂ ਬੇਸਮੈਂਟਾਂ ਦੇ ਵਿੱਚ ਉਸ ਡੇਟ ਤੋਂ ਪਹਿਲਾਂ ਲੈ ਕੇ ਆਉਣ। 1994 ਦੀ ਗੱਲ, ਹਾਂਜੀ 1995 ਦੀ ਗੱਲ ਆ, 94 ਦੀ ਲੀਗਲਾਈਜ਼ ਹੋਈਆਂ ਨੇ, ਹਾਂਜੀ 95 ਚ ਬੰਦ ਹੋ ਗਈਆਂ, 95 ਚ ਬੰਦ ਹੋ ਗਈ, ਪ੍ਰੂਵ ਕਰਨਾ ਪੈਂਦਾ ਸਾਰੇ ਬ੍ਰੈਂਪਟਨ ਚ 4000 ਬੇਸਮੈਂਟਾਂ ਐਸੀਆਂ ਨੇ ਜਿਹੜੇ ਉਸ ਪੀਰੀਅਡ ਚ ਲੀਗਲਾਈਜ਼ ਲੀਗਲ ਸੀ। ਹਾਂਜੀ, ਬਾਅਦ ਦੇ ਵਿੱਚ ਵੀ ਨਾਰੂ ਸਾਹਿਬ ਹੁੰਦੀਆਂ ਸੀ, ਮੈਂ ਤਕਰੀਬਨ ਸਾਰੇ ਹਰੇਕ ਸਾਲ ਚ ਇੱਕ ਦੋ ਲੀਗਲ ਕਰਾਉਂਦਾ ਰਿਹਾ,
ਕਿਸੇ ਜਿਹੜੇ ਕਲਾਇੰਟ ਮਗਰ ਹੁਣ ਜਿਹੜੀਆਂ ਬੇਸਮੈਂਟਾਂ ਨਵੇਂ ਕਾਨੂੰਨ ਦੇ ਮੁਤਾਬਕ ਲੀਗਲਾਈਜ਼ ਹੁੰਦੀਆਂ ਨੇ ਨਾ ਹਾਂਜੀ ਉਹ ਬੇਸਮੈਂਟਾਂ ਰਹਿਣ ਦਾ ਮਜ਼ਾ ਹੀ ਹੋਰ ਆ ਮੈਂ ਕਹਿੰਦਾ ਜੀ ਲਾਈਫ ਹੀ ਹੋ ਰਿਹਾ ਬਹੁਤ ਵਧੀਆ ਬੇਸਮੈਂਟਾਂ ਬਣੀਆਂ ਹੋਈਆਂ ਨੇ ਰੋਸ਼ਨੀ ਪੂਰੀ ਆ ਖਿੜਕੀਆਂ ਵੱਡੀਆਂ ਨੇ ਔਰ ਪਰਸੈਂਟੇਜ ਦੇ ਹਿਸਾਬ ਨਾਲ ਜੀ ਤੁਹਾਨੂੰ ਹਰੇਕ ਰੂਮ 'ਚ ਵਿੰਡੋ ਦੇਣੀ ਪੈਣੀ ਆ ਡਾਕਟਰ ਸਾਹਿਬ ਇਹ ਨਹੀਂ ਪਤਾ ਲੱਗਦਾ ਉਹ ਜਿੰਨਾ ਬੇਸਮੈਂਟ ਦਾ ਏਰੀਆ ਹੈਗਾ ਨਾ ਜੇ ਬੇਸਮੈਂਟ 1000 ਫੁੱਟ ਦੀ ਆ ਨਾ ਉਹਦਾ 5% ਏਰੀਆ ਵਿੰਡੋ ਚਾਹੀਦੀ ਹਾਂਜੀ ਯੈਸ ਯੈਸ 5% ਏਰੀਆ 50 ਫੁੱਟ ਦੀਆਂ ਖਿੜਕੀਆਂ ਚਾਹੀਦੀਆਂ ਟੋਟਲ ਸਕੁਅਰ ਫੁੱਟ ਹਾਂਜੀ ਠੀਕ ਹੈ ਨਾ ਉਹ ਰੋਸ਼ਨੀ ਇੰਨੀ ਹੋ ਜਾਂਦੀ ਹੈ ਕਿ ਬੰਦੇ ਨੂੰ ਪਤਾ ਹੀ ਚੇਤਾ ਹਰੇਕ ਰੂਮ ਦਾ ਤੁਹਾਨੂੰ ਹਾਂਜੀ ਮੈਂ ਬੇਸਮੈਂਟ 'ਚ ਰਹਿ ਰਿਹਾ ਕਿ ਕਿੱਥੇ ਰਹਿ ਰਿਹਾ ਸੋ ਇਟ ਇਜ਼ ਅ ਕਾਈਂਡ ਆਫ ਇਟ ਇਜ਼ ਅ ਗੁੱਡ ਥਿੰਗ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਹੋ ਮੈਂ ਤਾਂ ਉਦਾਂ ਚਲੋ ਨਾਰੂ ਸਾਹਿਬ ਇਹ ਵੀ ਚਾਹੁੰਦਾ ਵੀ ਜਿਹੜੀ ਦੇਖੋ ਹੁਣ ਆ ਨਵੀਂ ਚੀਜ਼ ਲਵਾਈ ਇਹਨਾਂ ਨੇ ਜਿਹੜੇ ਹੁਣ ਸਾਰੇ ਬੈਡਰੂਮਾਂ ਦੇ ਵਿੱਚ ਫਾਇਰ ਅਲਾਰਮ ਲੱਗੇ ਆ ਨਾ ਔਰ ਲਾਈਟ ਵਾਲੇ ਲੱਗੇ ਆ That's a very nice one. ਵੇਖਿਆ ਹਰ ਅੰਟਾਰੀਓ ਤੇ ਘਰ ਸੜ ਗਿਆ 5000 ਫੁੱਟ ਦਾ ਹਾਂਜੀ ਨਵਾਂ ਬ੍ਰਾਂਡ ਨਿਊ ਬਣਿਆ ਸੀ ਬ੍ਰਾਂਡ ਨਿਊ ਘਰ ਕੀ ਹੋਇਆ ਕੀ ਸੀ ਕੁਝ ਪਤਾ ਲੱਗਾ ਨਾ ਕਹਿੰਦੇ ਸ਼ਾਰਟ ਸਰਕਟ ਹੋ ਗਿਆ ਕੋਈ ਗੱਲਬਾਤ ਹੋ ਗਈ ਹਾਂਜੀ ਹਾਂਜੀ ਬ੍ਰਾਂਡ ਨਿਊ ਘਰ ਮਿਲੀਅਨਸ ਆਫ ਡਾਲਰ ਤੇ ਲੱਗੇ ਆ ਤੇ ਉਹ ਸੜ ਕੇ ਸਵਾਹ ਹੋ ਗਿਆ ਤਾਂ ਕੁਝ ਨਹੀਂ ਜਰਿਆ ਹੈਗਾ ਬਿਲਕੁਲ ਸਹੀ ਜੀ ਇੱਕ ਪਾਸੇ ਇਸ ਕਰਕੇ ਫਾਇਰ ਅਲਾਰਮ ਲਾਣੇ ਚੰਗੇ ਆ ਮਾੜਾ ਕੀ ਉਹਦੇ ਵਿੱਚ ਜੇ ਸਮੋਕ ਅਲਾਰਮ ਲਾਓ ਫਾਇਰ ਅਲਾਰਮ ਲਾਓ ਕਾਰਬਨ ਮੋਨੋਆਕਸਾਈਡ ਇਹਦੇ ਲੱਕੜ ਦੇ ਘਰ ਨੇ ਸਾਰੇ We should be very cautious ਕਿ ਅਸੀਂ ਕੀ ਕਰਦੇ ਹੁੰਦੇ ਅਸੀਂ ਕੋਵਿਡ-19 ਦੀ ਪ੍ਰਕਾਸ਼ਨਾਂ ਕਹਿੰਦੇ ਹਾਂ ਵੀ ਲਵੋ ਤੇ ਇੱਥੇ ਤੁਸੀਂ ਸਾਰੀ ਉਮਰ ਰਹਿਣਾ ਇੱਥੇ ਪ੍ਰਕਾਸ਼ਨਸ ਕਿਉਂ ਨਹੀਂ ਲੈਂਦੇ ਬਿਰਕ ਸਾਹਿਬ ਮੈਂ ਤਾਂ ਇਹ ਕਹਿੰਦਾ ਜੀ ਸਿਟੀ ਦਾ ਜਿਹੜਾ ਸਟਾਫ ਆ ਦੈਟ ਹੈਜ਼ ਟੂ ਬੀ ਮੋਰ ਫਰੈਂਡਲੀ ਔਰ ਜਿਹੜਾ ਟਾਈਮ ਇੰਨਾ ਇਹ ਲਾਉਂਦੇ 3 ਮਹੀਨੇ ਲਾਉਂਦੇ ਪਰਮਿਟ ਦੇਣ ਨੂੰ ਵਾਈ ਤੁਸੀਂ ਜਦ ਦੂਏ ਦੇ ਉੱਤੇ ਸਰਵੇ ਦੇ ਉੱਤੇ ਦੇਖ ਲਿਆ ਵੀ ਇਹਦੇ ਸੈਟਬੈਕ ਸਹੀ ਆ ਠੀਕ ਹੈ ਤੁਸੀਂ ਇਹ ਦੇਖ ਲਿਆ ਵੀ ਹਾਂ ਬਈ ਇਹ ਫਰੈਂਡਲੀ ਤਾਂ ਬਹੁਤ ਹੈਗਾ ਵਾ ਮੇਅਰ ਸਾਹਿਬ ਨੂੰ ਟਿਕਟ ਨਹੀਂ ਦਿੱਤੀ $830 ਦੇ ਕੇ ਮਾਸਕ ਨਹੀਂ ਲਾਇਆ ਈਵਨ ਮੁੜ ਕੇ ਹੋਰ ਨੀ ਕੁਛ ਲੱਭਾ ਸਾਨੂੰ ਇਸ ਚੀਜ਼ ਦੀ ਉਹ ਟਿਕਟ ਦੇਣ ਨੂੰ ਫਿਰਨ ਵੀ ਤੁਹਾਡਾ ਟੈਂਟ ਜਿਹੜਾ ਇਹ 20x20 ਦਾ ਹੋਣਾ ਚਾਹੀਦਾ ਸੀ ਤੁਹਾਡਾ ਇਹ ਜਿਹੜਾ ਉਦੋਂ ਵੱਡਾ ਆ ਇਸ ਕਰਕੇ ਜਿਹੜਾ ਇਹ ਟੈਂਟ ਜਾਂ ਲਹਾਓ ਤੇ ਜਾਂ ਇਹਦੀ ਵੀ ਟਿਕਟ ਦਿਓ ਕਿਉਂਕਿ ਬੰਦੇ ਜਿਹੜੇ ਆ ਉਹ ਦੂਏ ਪੂਰੇ ਸੀਗੇ ਸੋ ਇਹ ਚੀਜ਼ ਹਾਂਜੀ ਤੁਹਾਡਾ ਸਵਾਗਤ ਹੈ ਜੀ ਨੈਕਸਟ ਕਾਲ ਹੈਲੋ ਹੈਲੋ ਹਾਂਜੀ ਸਵਾਗਤ ਜੀ ਤੁਸੀਂ ਕੌਣ ਬੋਲਦੇ ਜੀ ਬੇਸਮੈਂਟ ਬਣਾ ਕੇ ਤੁਰਦਾ ਲੱਗਾ ਪੈਸੇ ਲੈ ਗਿਆ ਉਹ ਉਹਨੇ ਅਪਰੂਵ ਕੁਛ ਕਰਾਇਆ ਹੀ ਨਹੀਂ ਤੁਸੀਂ ਡਰਾਇੰਗਾਂ ਨਾਲ ਕਹਿੰਦੇ ਅਪਰੂਵ ਕਰਾਈਆਂ ਡਰਾਇੰਗਾਂ ਕਰਾਈਆਂ ਪਰ ਉਹ ਜਦੋਂ ਬੇਸਮੈਂਟ ਬਣਾਈ ਉਹਨੇ ਇਨਸਪੈਕਸ਼ਨਸ ਬੁੱਕ ਨਹੀਂ ਹੋਈਆਂ ਨਹੀਂ ਕਰਾਈਆਂ ਹੋਣੀ ਜੀ ਮੈਂ ਹੁਣ ਦੱਸੋ ਕੀ ਕਰਾਂ ਫੇਰ ਤਾਂ ਜੀ ਸਮਾਲ ਕਲੇਮ ਕੋਰਟ ਆ ਜੀ ਇਹਦੇ ਲਈ ਤਾਂ ਮੇਰੇ ਹਿਸਾਬ ਦੇ ਨਾਲ ਤਾਂ ਤੁਹਾਨੂੰ ਤੁਹਾਡਾ ਕੋਈ ਕੰਟਰੈਕਟ ਉਹ ਬੰਦੇ ਦਾ ਮੇਰੇ ਕੋਲ ਫੋਨ ਨੰਬਰ ਹੈਗਾ ਗੱਡੀ ਨੰਬਰ ਹੈਗਾ ਉਹਦਾ ਐਡਰੈਸ ਕੋਈ ਨਹੀਂ ਮੇਰੇ ਕੋਲ ਕੰਟਰੈਕਟ ਤੁਹਾਡਾ ਹੈਗਾ ਇਨ ਰਾਈਟਿੰਗ ਹਾਂਜੀ ਹੈਗਾ ਜੀ ਲਿਖਿਆ ਹੋਇਆ ਜਿਹੜਾ ਹਾਂਜੀ ਹਾਂਜੀ ਫੇਰ ਤੁਸੀਂ ਉਹਦੇ ਅਗੇਂਸਟ ਜੀ ਕਿਸੇ ਆਪ ਵੀ ਤੁਸੀਂ ਸਿੱਧਾ ਵੀ ਕਰ ਸਕਦੇ ਜੇ ਕੋਈ ਘਰ ਦੇ ਵਿੱਚ ਉਹ ਫਾਰਮ ਫਿਲ ਆਊਟ ਕਰਕੇ ਮੇਰਾ ਖਿਆਲ 30,000 ਕਿੰਨੀ ਲਿਮਿਟ ਹੈ ਜੀ ਨਾਰੂ ਸਾਹਿਬ 35,000 ਤੱਕ ਦਾ ਜੇ ਤੁਹਾਡਾ ਡੈਮੇਜ ਹੈ ਜੀ ਉਹ ਤੁਸੀਂ ਸਮਾਲ ਕਲੇਮ ਕੋਰਟ 'ਚ ਤੁਸੀਂ ਫਾਈਟ ਕਰ ਸਕਦੇ ਆ ਜੀ ਉਹਦੇ ਅਗੇ ਅੱਛਾ ਤੇ ਹੁਣ ਮੈਂ ਸਿਟੀ ਹਾਲ 'ਚ ਕੀ ਕਰਾਂ ਸਿਟੀ ਹਾਲ 'ਚ ਕੁਝ ਵੀ ਨਹੀਂ ਜੀ ਉਹ ਦੁਬਾਰਾ ਤੁਹਾਨੂੰ ਬਣਾਉਣੀ ਪਊਗੀ ਦੁਬਾਰਾ ਇਨਸਪੈਕਸ਼ਨ ਸਾਰੀ ਮੇਰੇ ਹਿਸਾਬ ਦੇ ਨਾਲ ਜੋ ਇਨਸਪੈਕਸ਼ਨਾਂ ਬੁੱਕ ਹੋਣਗੀਆਂ ਜੀ ਜੇ ਇਨਸਪੈਕਸ਼ਨਾਂ ਦੇ ਹਿਸਾਬ ਨਾਲ ਨਹੀਂ ਬਣੀ ਬਾਕੀ ਨਾਰੂ ਸਾਹਿਬ ਜ਼ਿਆਦਾ ਦੱਸ ਸਕਦੇ ਮੇਰੇ ਹਿਸਾਬ ਦੇ ਨਾਲ ਮੈਂ ਭਾਜੀ ਮੈਨੂੰ ਨਾਰੂ ਸਾਹਿਬ ਦਾ ਨੰਬਰ ਦੇ ਮੈਂ ਸਵੇਰੇ ਫੋਨ ਕਰ ਲੂ ਮੈਂ ਤੁਹਾਡੇ ਟਾਈਮ ਨੂੰ ਵੇਸਟ ਕਰਨਾ ਚਾਹੁੰਦਾ ਠੀਕ ਹੈ ਜੀ ਕੋਈ ਨਹੀਂ ਜੀ ਨਾਰੂ ਸਾਹਿਬ ਆਪਣਾ ਨੰਬਰ ਦੇਣਾ ਤਾਂ ਬੋਲ ਦਿਓ ਹਾਂਜੀ ਨਾਰੂ ਸਾਹਿਬ ਹਾਂਜੀ 647 ਹਾਂਜੀ 964 964 7802 7802 ਹਾਂਜੀ ਠੀਕ ਹੈ ਜੀ 'ਚ ਬਿਲਡਰਾਂ ਦੀ ਇਹ ਵੀ ਜੀ ਕਈ ਜਗ੍ਹਾ ਬਹੁਤ ਅਣਗਹਿਲੀ ਆ ਕਈ ਜਗ੍ਹਾ ਇਹਨਾਂ ਨੇ ਬੈਂਟ ਦੇ ਥੱਲੇ ਜੂ ਪਾਏ ਹੋਏ ਆ ਨਾਰੂ ਸਾਹਿਬ
ਉਹ ਬੰਦੇ ਦੀ ਹਾਈਟ ਵੀ ਕਈ ਵਾਰੀ ਇੰਨੀ ਔਰ ਸੈਂਟਰ ਦੇ ਵਿੱਚ ਯੂ ਪਾਏ ਹੋਏ ਪੱਗ ਨੂੰ ਵੱਜਦੇ ਹਾਂਜੀ ਪੱਗ ਨੂੰ ਕੀ ਨਵੇਂ ਬੰਦੇ ਦੇ ਮੋਨੇ ਬੰਦੇ ਦੇ ਵੀ ਸਿਰ ਚ ਵੱਜਦੇ ਉਹ ਜਿਹੜੇ ਕਈ ਹਾਈਟ ਇੰਨੀ ਘੱਟ ਆ ਹਾਂਜੀ ਬੇਸਪਿੰਟਾ ਬਣਾਉਂਦੇ ਆ ਨਾ ਗਾਰਡਰ ਦੇ ਥੱਲੇ ਦੀਵਾਰ ਖੜੀ ਕਰਕੇ ਤੇ ਉਹਨੂੰ ਹਾਈਟ ਨੂੰ ਕਵਰ ਅਪ ਕਰ ਲੈਂਦੇ ਆ ਉੱਥੇ ਕਮਰੇ ਕੁਮਰੇ ਪਾ ਦਿੰਦੇ ਆ ਠੀਕ ਆ ਨਾ ਫਰੇਮਿੰਗ ਤੋਂ ਬਾਅਦ ਭਾਜੀ ਉਹ ਸਾਢੇ ਸੱਤ ਰਹਿ ਜਾਂਦੀ ਫੁੱਟ ਡੇਢ ਫਿਰ ਨਿਕਲ ਜਾਂਦਾ ਵਿੱਚੋਂ ਨਾਰੂ ਸਾਹਿਬ ਦੀ ਗੱਲ ਸਹੀ ਆ ਉਹਦੇ ਉੱਤੇ ਫਿਰ ਉਹ ਗਾਡਰ ਆ ਜਾਂਦਾ ਗਾਡਰ ਤੋਂ ਥੱਲੇ ਬਾਕਸ ਬਣਨਾ ਹਜੇ ਉਹ ਫਿਰ ਕਾਫੀ ਘੱਟ ਜਾਂਦੇ ਤੀਜੀ ਅਸੀਂ ਬੇਸਮੈਂਟ ਹਰ ਇੱਕ ਨੇ ਇਨਕਲੂਡਿੰਗ ਮਾਈਸੈਲਫ ਤੀਸਰੀ ਬੇਸਮੈਂਟ ਰੈਂਟ ਤੇ ਕੀਤੀ ਹੋਈ ਆ ਸੋ ਉਹਦੇ ਵਿੱਚ ਅਸੀਂ ਆਪ ਸੋਚਣਾ ਆ ਵੀ ਅਸੀਂ ਘਰ 4 ਲੱਖ ਵਾਲਾ ਲੈਣਾ ਹੁਣ ਇੱਕ ਵਾਰੀ ਐਸੇ ਹੀ ਕਾਲ ਦੇ ਉੱਤੇ ਐਸੇ ਹੀ ਪਲੈਟਫਾਰਮ ਦੇ ਉੱਤੇ ਜਿਸਲੇ ਮੈਂ ਕਿਹਾ ਸੀ ਜੀ ਉਦੋਂ 4 ਲੱਖ ਦੇ ਟਾਊਨ ਹਾਊਸ ਮਿਲਦੇ ਸੀ ਅੱਜ ਉਹ 5.5 ਦੇ ਮਿਲਦੇ ਆ ਟਾਊਨ ਹਾਊਸ ਉਹ ਲੋਕੀ ਫਿਰ ਇਹੋ ਜਿਹੀ ਸ਼ਬਦਾਵਲੀ ਜੀ ਅਸੀਂ ਉਹ ਇਹਦਾ ਮਤਲਬ ਉਹ ਖੁੱਡਿਆਂ 'ਚ ਰਹੀਏ ਇਹ ਅਸੀਂ ਚੋਇਸ ਕਰਨੀ ਆ ਕਿੱਥੇ ਰਹਿਣਾ ਆ ਸਾਨੂੰ ਕਿਸੇ ਨੇ ਇਹ ਨਹੀਂ ਕਹਿਣਾ ਤੁਸੀਂ ਮਿਲੀਅਨ ਵਾਲੇ ਘਰ 'ਚ ਜ਼ਰੂਰ ਰਹੋ ਤੁਸੀਂ 24 ਘੰਟੇ ਕੰਮ 'ਤੇ ਰਹੋ ਤੁਸੀਂ ਜ਼ਰੂਰ ਬਈ ਇੰਨੇ ਵਾਲਾ ਹੀ ਘਰ ਲਓ ਤੁਸੀਂ 2700 ਸਕੁਅਰ ਫੁੱਟ ਤੋਂ ਘਰ ਨਾ ਘੱਟ ਲਓ ਵੀਰ ਇਹ ਅਸੀਂ ਸੋਚਣਾ ਵੀ ਅਸੀਂ ਬੇਸਮੈਂਟ ਜਿਹੜੀ ਆ ਜੇ ਅਸੀਂ ਸਾਰੇ ਜਣੇ ਆਪਣਾ ਬਜਟ ਆਪਣੇ ਹਿਸਾਬ ਨਾਲ ਪਲੈਨ ਕਰਾਂਗੇ ਤਾਂ ਸਕੂਲਾਂ 'ਚ ਕਰਾਊਡ ਨਹੀਂ ਪੈਣੀ ਨਹੀਂ ਤਾਂ ਪਈ ਜਾਣੀ ਜੀ ਸਿਟੀ ਇਹਦੇ ਉੱਤੇ ਤੁਹਾਨੂੰ ਰੋਕੂਗੀ ਨਹੀਂ ਸਿਟੀ ਨੇ ਤਾਂ ਕਿਉਂਕਿ ਸਿਟੀਆਂ ਨੂੰ ਤਾਂ ਨਾਰੂ ਸਾਹਿਬ ਮੈਨੂੰ ਕਰੈਕਟ ਕਰ ਸਕਦੇ ਆ ਅਫੋਰਡੇਬਲ ਅਕੋਮੋਡੇਸ਼ਨ ਤਾਂ ਨਾਰੂ ਸਾਹਿਬ ਚੈਲੇਂਜ ਆ ਜੇ ਸਿਟੀਆਂ ਲਈ ਬਿਗ ਟਾਈਮ ਵੈਕੈਂਸੀ ਰੇਟ ਸਾਡਾ ਜਿਹੜਾ ਤਕਰੀਬਨ ਜ਼ੀਰੋ ਵਾਲੂ ਆ ਤਕਰੀਬਨ ਅੱਗੇ ਨਾਲ ਜ਼ਿਆਦਾ ਸੀਰੀਅਸ ਹੋ ਗਈ ਸਗੋਂ ਹਾਂਜੀ ਸੋ ਇਹ ਚੀਜ਼ ਆ ਜੀ ਉਹਦੇ ਲਈ ਵੀਰ ਉਹ ਕੁਛ ਨਹੀਂ ਕਰ ਸਕਦੇ ਉਹਨਾਂ ਜੇ ਬੇਸਮੈਂਟਾਂ ਸਾਰੀਆਂ 'ਚੋਂ ਜੇ ਨਾਰੂ ਸਾਹਿਬ ਵਾਲੀ ਗੱਲ ਅੱਜ 7 ਤੋਂ 24 ਇੰਸਪੈਕਟਰ ਹੋ ਗਏ ਕੱਲ੍ਹ ਨੂੰ ਪ੍ਰੋਵਿੰਸ ਨੇ ਇਹ ਅਥਾਰਟੀ ਦੇ ਦਿੱਤੀ ਜਿਹਦੇ ਮਰਜ਼ੀ ਘਰ 'ਚ ਤੁਸੀਂ ਵੜ ਜਾਓ ਤਾਂ ਤੁਸੀਂ ਇੱਥੇ ਹਾਲ ਦੇਖਿਓ ਹੋਣਾ ਕਿ ਲੋਕਾਂ ਦੇ ਰਹਿਣ ਨੂੰ ਜਗ੍ਹਾ ਨਹੀਂ ਹੋਣੀ ਫਿਰ ਮਿਸਿਸਾਗਾ ਫਿਰ ਉਹ ਆਲੇ ਦੁਆਲੇ ਟੋਰਾਂਟੋ ਟੋਰਾਂਟੋ 'ਚ ਤਾਂ ਅੱਗੇ ਇਹੋ ਜਿਹੀ ਸਿਚੁਏਸ਼ਨ ਆ ਜੀ ਜਿੱਥੇ ਕਰੋਲ ਸਪੇਸ ਵਰਗਾ ਕੰਮ ਆ ਬੰਦਾ ਪੂਰਾ ਜਰਾੜ ਦੇ ਉੱਤੇ ਕਈ ਵਾਰੀ ਘਰ ਦਿਖਾਉਣ ਜਾਣ ਦਾ ਮੌਕਾ ਮਿਲਦਾ ਹੁੰਦਾ ਸੀ ਬੰਦਾ ਨਾਰੂ ਸਾਹਿਬ ਸਿੱਧਾ ਨਹੀਂ ਖੜਾ ਹੁੰਦਾ ਉੱਥੇ ਉੱਥੇ ਸ਼ੁਕਰ ਕਰੀਦਾ ਕਿ ਚੱਲ ਅੱਧਾ ਖੜੇ ਹੋਏ ਆ ਹਾਂ ਜੇ ਕਿਤੇ ਧੌਣ ਸਿੱਧੀ ਹੋ ਜਾਵੇ ਉਹ ਬੰਦੇ ਕਹਿੰਦੇ ਇਹ ਤਾਂ ਬੜੀ ਆਲੀਸ਼ਾਨ ਬੇਸਮੈਂਟ ਆ ਚਕਰੋਲਿੰਗ ਬੇਸਮੈਂਟਸ ਬਣੀਆਂ ਨੇ ਸੋ ਇਹ ਚੀਜ਼ ਆ ਵੀ ਨੈਕਸਟ ਕਾਲ ਜੀ ਤੁਹਾਡਾ ਸਵਾਗਤ ਹੈ ਜੀ ਕਰ ਲਿਆ ਬੇਸਮੈਂਟ ਸਾਰੀ ਕਰੋਲਿੰਗ ਬੇਸਮੈਂਟ ਨਾਰੂ ਸਾਹਿਬ ਜਿਹੜੀ ਚੀਜ਼ ਇਹ ਆ ਦੇਖੋ 2-3 ਚੀਜ਼ਾਂ ਹੈਗੀਆਂ ਬੇਸਮੈਂਟ ਦੇ ਵਿੱਚ ਜਿੱਦਾਂ ਮੈਂ ਇੱਥੇ ਕੌਂਸਲਰਸ ਦੇ ਨਾਲ ਵੀ ਟਾਈਮ ਟੂ ਟਾਈਮ ਗੱਲ ਕਰ ਰਿਹਾ ਇੱਕ ਫੇ ਉਹ 'ਚ ਬਲੇਮ ਕਰ ਦਿੰਦੀ ਜੀ ਬਿਲਡਿੰਗ ਕੋਡ ਮੈਂ ਇਹ ਗੱਲ ਕਰਦਾ ਸੀ ਮੈਂ ਕਿਹਾ ਜਿਹੜੀ ਤੁਸੀਂ ਹੁਣ ਬੇਸਮੈਂਟ ਕਿਸੇ ਦੀ ਪਟਾਉਂਦੇ ਆ ਪਹਿਲੀ ਗੱਲ ਸਾਰੀ ਜਿੱਦਾਂ ਹੁਣ ਆਹ ਹੀ ਲਾ ਲਓ ਵੀ ਬੇਸਮੈਂਟ ਜਿਸਲੇ ਬਣਦੀ ਆ ਬਣੀ ਹੋਈ ਬੇਸਮੈਂਟ ਨੂੰ ਜਿਸਲੇ ਲੀਗਲ ਕਰਾਉਂਦੇ ਆ ਇਸ ਵੇਲੇ ਕੰਟਰੈਕਟਰ $30,000 ਤੋਂ ਲੈ ਕੇ $50,000 ਤੱਕ ਦਾ ਬਜਟ ਬਣਾ ਦਿੰਦੇ ਬਣੀ $55,000 ਹਾਂਜੀ ਲੀਗਲ ਕਰਾਉਣ ਦਾ ਉਹਦੇ 'ਚ ਜਿਹੜਾ ਉਹ ਕਿਉਂ
ਕਿਉਂਕਿ ਜੀ ਵਾਸ਼ਰੂਮ ਵੀ ਪਟਾਉਣਾ ਪੈਣਾ, ਕਿਚਨ ਵੀ ਪਟਾਉਣੀ ਪੈਣੀ, ਉਹਦੇ ਉਹਦੀ ਇੱਕ ਰੈਪ੍ਰੈਜੈਂਟੇਸ਼ਨ ਦਿੱਤੀ ਆ ਅਸੀਂ ਸਾਰਿਆਂ ਨੂੰ ਰਲ ਕੇ ਸਿਟੀ ਨੂੰ ਕਿਹਾ ਵਾ ਕਿ ਤੁਸੀਂ ਇਹੋ ਜਿਹੀਆਂ ਮਸ਼ੀਨਾਂ ਲੈ ਕੇ ਆਓ ਸੈਂਸਰ ਵਾਲੀਆਂ, ਜਿਹਦੇ ਨਾਲ ਜੇ ਥੱਲੇ ਪਾਈਪ ਪਏ ਤੁਹਾਨੂੰ ਮਸ਼ੀਨ ਉੱਤੇ ਸਕੈਨ ਕਰਕੇ ਪਤਾ ਲੱਗਣਾ ਚਾਹੀਦਾ ਪਾਈਪ ਪਏ ਨੇ। ਨਹੀਂ ਉਹ ਤਾਂ ਆ ਗਈ, ਉਹ ਨਹੀਂ ਕਰਦਾ ਸਕੈਨਿੰਗ ਕਰ, ਤੇ ਤਾਰਾਂ ਪਈਆਂ ਨੇ ਤੇ ਪਤਾ ਲੱਗਣਾ ਚਾਹੀਦਾ ਕਿ ਹਾਂ ਵੀ ਉਹਦੇ ਕਿੰਨੀ ਕਿਹੋ ਜਿਹੀ ਤਾਰ ਪਈ ਆ। ਕੋਈ ਜ਼ਰੂਰੀ ਨਹੀਂ ਕੋਈ ਹਰ ਇੱਕ ਚੀਜ਼ ਨੂੰ ਪੁੱਟਣਾ, ਫੇਰ ਹੀ ਜਾ ਕੇ ਤੁਹਾਨੂੰ ਪਤਾ ਲੱਗੇਗਾ। ਹੁਣ ਤਾਂ ਪਟਾ ਦਿੰਦੇ ਆ ਨਾ ਹਰ ਇੱਕ ਚੀਜ਼, ਤੁਹਾਨੂੰ ਵਿਖਾਓ ਜੀ ਕਿੱਥੇ ਹੈਗੀ ਆ, ਅਸੀਂ ਆਉਣਾ ਵਾ ਪੁੱਟ ਕੇ ਰੱਖੋ। ਯੈਸ ਰਾਈਟ, ਉਹ ਫਿਰ ਕੰਟਰੈਕਟਰ ਡਬਲ ਪੈਸੇ ਲੈਂਦਾ, ਕਹਿੰਦਾ ਮੈਂ ਪੁੱਟਣ ਦੇ ਪੈਸੇ ਲੈਣੇ ਆ, ਉਹ ਆਪਣੀ ਜਗ੍ਹਾ ਸਹੀ ਆ, ਫਿਰ ਮੈਂ ਪੂਰਨ ਦੇ ਪੈਸੇ ਲੈਣੇ ਆ, ਫਿਰ ਉਹ ਕਹਿੰਦਾ ਮੈਨੂੰ ਪੈਸੇ ਚਾਹੀਦੇ ਆ ਕਿਉਂਕਿ ਮੇਰੇ ਬੰਦੇ ਵਿਹਲੇ ਬੈਠੇ ਆ, ਜਦ ਤੱਕ ਇੰਸਪੈਕਟਰ ਨਹੀਂ ਆਉਂਦਾ ਮੇਰਾ ਟਾਈਮ ਭੰਨਿਆ ਗਿਆ। ਮੈਂ ਆਹੀ ਕਹਿੰਦਾ ਠੀਕ ਆ ਨਾ, ਮੈਂ ਡਬਲ ਕੰਮ ਕਰ ਲੈਣਾ ਸੀ, ਮੈਂ ਅੱਧਾ ਕੰਮ ਕਰ, ਮੇਰੀ ਪ੍ਰੋਡਕਟੀਵਿਟੀ ਕੁਛ ਨਹੀਂ ਹੈਗੀ, ਮੈਨੂੰ ਉਹਦਾ ਵੀ ਆਰਾਮ ਨਾਲ ਬਹਿਣ ਦਾ ਵੀ ਪੈਸੇ ਦਿਓ। ਇਸ ਕਰਕੇ ਉਹ ਜਿਹੜੀ ਬੇਸਮੈਂਟ ਅੱਗੇ ਤੁਹਾਡੀ 25,000 ਦੀ ਬਣਦੀ ਸੀ, ਅੱਜ ਉਹ 55,000 ਦੀ ਬਣਦੀ ਹੈ। ਯੈਸ, ਫਿਰ ਇੱਕ ਨਵਾਂ ਇੱਕ ਸ਼ੁਰੂ ਹੋ ਗਿਆ ਕੰਮ ਇੱਥੇ, ਨਵਾਂ ਜੋਬ ਆ ਗਿਆ ਜੀ, ਅਸੀਂ ਬੇਸਮੈਂਟ 'ਚ ਤੁਹਾਨੂੰ ਪਰਮਿਸ਼ਨਾਂ ਲੈ ਕੇ ਦੇਵਾਂਗੇ। ਹਾਂਜੀ, ਬੇਸਮੈਂਟ ਤੋਂ ਇਲੀਗਲ ਬੇਸਮੈਂਟ ਦੀ ਪਰਮਿਸ਼ਨਾਂ ਲੈਣ ਦਾ ਇੱਕ ਨਵਾਂ ਕੰਮ ਸ਼ੁਰੂ, ਆਰਕੀਟੈਕਟ ਦੀ ਜਿਹੜੀ ਜੋਬ, ਆਰਕੀਟੈਕਟ ਦੀ। ਹਾਂਜੀ, $1,500 ਤੋਂ 2,000 ਉਹ ਚਾਰਜ ਕਰਦੇ ਆ, $2,500 ਅਸੀਂ ਉਹ ਲੈਣੇ ਜੀ, ਅਸੀਂ ਪਰਮਿਸ਼ਨਾਂ ਲੈ ਕੇ ਦੇਵਾਂਗੇ ਤੁਹਾਨੂੰ। ਫਿਰ ਉਸ ਤੋਂ ਬਾਅਦ ਆ ਗਏ ਕੰਟਰੈਕਟਰ ਆ ਗਏ, ਹੁਣ ਜਿੱਦਾਂ ਭਾਅ ਜੀ ਨੇ ਫੋਨ ਕੀਤਾ ਜੀ, ਕੰਟਰੈਕਟਰ ਨੇ ਲੀਗਲ ਬੇਸਮੈਂਟ ਦੇ ਪੈਸੇ ਲਏ ਮਗਰ ਲੀਗਲ ਬਣਾਈ ਨਹੀਂ ਉਹਨੇ, ਪਰਮਿਸ਼ਨਾਂ ਲਈਆਂ, ਇੰਸਪੈਕਸ਼ਨਾਂ ਨਹੀਂ ਕਰਾਈਆਂ, ਤੇ ਸਾਨੂੰ ਪਤਾ ਨਹੀਂ ਹੈਗਾ, ਅਸੀਂ ਖੁਸ਼ ਹੁੰਦੇ ਰਹੇ ਤੇ ਹੁਣ ਸਾਨੂੰ ਪਤਾ ਲੱਗਾ ਵਾ ਕਿ ਲੀਗਲ ਹੋ ਸਕਦਾ ਇਹਨਾਂ ਦੀ ਕੋਈ ਕੰਪਲੇਂਟ ਹੋਈ ਹੈ, ਤਾਂ ਇਹਨਾਂ ਨੂੰ ਪਤਾ ਲੱਗਾ ਜਾ ਕੇ ਕਿ ਹਾਂਡੀ ਗੁਆਂਢੀ ਨੇ। ਨਹੀਂ, ਕਈ ਵਾਰੀ ਉਹ ਪਰਮਿਟ ਖੁੱਲਾ ਜਿਹੜਾ ਜਦ ਜਿਹੜੀ ਨਹੀਂ ਡਰਾਇੰਗ ਪਾਸ ਕਰਾਈ ਆ ਉਦੋਂ ਪਰਮਿਟ, ਉਹ ਫਾਈਲ ਨਹੀਂ ਬੰਦ ਹੋਈ ਹੋਣੀ, ਹਾਂ ਉਹ ਫਾਈਲ ਨਹੀਂ ਬੰਦ ਹੋਈ ਨਾ ਉਹਦੇ, ਉਹ ਇੰਸਪੈਕਸ਼ਨ ਕਰਨ ਆਇਆ ਫਾਈਨਲ। ਯੈਸ, ਤੇ ਉਹ ਪੈਸੇ ਲੈ ਕੇ ਗਾਂ ਗਿਆ, ਹੁਣ ਕਹਿੰਦੇ ਉਹਦਾ ਤਾਂ ਪਤਾ ਵੀ ਕੋਈ ਨਹੀਂ ਹੈਗਾ। ਦਿਸ ਇਜ਼ ਇਹ ਜਿਹੜੇ ਕੰਟਰੈਕਟਰ ਦਾ ਇੱਕ ਬਣ ਗਿਆ ਨਾ ਗਰੁੱਪ ਇੱਕ, ਹਾਂਜੀ, ਜਿਹੜਾ ਕਿ ਇੱਕ ਨਵਾਂ ਬਣ ਗਿਆ, ਕਿੱਤਾ ਬਣ ਗਿਆ ਵਾ, ਇਹਦੇ ਤੇ ਕੋਈ ਰੋਕ ਟੋਕ ਨਹੀਂ ਹੈਗੀ, ਤੇ ਨੰਬਰ ਤੋਂ ਕੋਈ ਲਾਇਸੈਂਸ ਨਹੀਂ ਇਹਨਾਂ ਕੋਲ। ਹੁਣ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਸੂ ਕਰ ਲਓ, ਕਿ ਸਾਨੂੰ ਬੰਦਾ ਹੀ ਨਹੀਂ ਪਤਾ ਕਿੱਥੇ ਹੈਗਾ, ਅਸੀਂ ਕੰਟਰੈਕਟਰ ਨੂੰ ਬੋਲੀ ਆਪਣਾ ਡਰਾਈਵਿੰਗ ਲਾਇਸੈਂਸ ਦੇ, ਹਾਂਜੀ, ਤੇ ਉਹ ਕੋਈ ਬੰਦਾ ਦਿੰਦਾ ਨਹੀਂ ਹੈਗਾ। ਦੱਸ ਤੇ ਇਸ਼ੂ ਕੰਟਰੈਕਟਰ ਦੇ ਨਾਲ ਇਸ਼ੂ, ਇਹ ਬਹੁਤ ਵੱਡਾ ਇਸ਼ੂ ਆ। ਨਰੂ ਸਾਹਿਬ, ਮੈਂ ਇੱਕ ਦੋ ਗੱਲਾਂ ਹੋਰ, ਕਿਉਂਕਿ ਸਮਾਲ ਬਿਜ਼ਨਸ ਦੇ ਵਿੱਚ ਆ ਜਾਂਦਾ ਸਾਰਾ, ਇੱਕ ਦੋ ਗੱਲਾਂ ਮੈਂ ਹੋਰ ਜਿਹੜੀਆਂ ਮੇਨ ਕੰਸਰਨ ਸੀ। ਦੇਖੋ, ਜਿਹੜੀ ਉੱਤੇ ਕੱਟ ਕੇ ਇਨਸੂਲੇਸ਼ਨ ਪਾਉਂਦੇ, ਦੈਟਸ ਮਸਟ, ਜਿਹੜੀ ਫਾਇਰ ਦੀ ਫਾਇਰ ਰੇਟਡ ਇਨਸੂਲੇਸ਼ਨ ਆ, ਫਾਇਰ ਰਿਟਾਰਡੈਂਟ, ਹਾਂਜੀ, ਉਹੀ ਬਈ ਜਿਹੜੀ ਉਹ ਚੀਜ਼ ਆ ਉਹ ਜ਼ਰੂਰੀ ਆ, ਠੀਕ ਹੈ, ਫਾਇਰ ਅਲਾਰਮ ਲਾਉਣੇ ਬਹੁਤ ਜ਼ਰੂਰੀ ਆ। ਓਕੇ, ਸਪੋਜ਼ ਕਰੋ ਜਿਹੜੇ ਪਲੱਗ ਆ, ਮੈਨੂੰ ਪਲੱਗ ਸਿਰਫ ਲਿਵਿੰਗ ਰੂਮ ਦੇ ਵਿੱਚ 4 ਚਾਹੀਦੇ ਆ, ਮੈਨੂੰ 15 ਨਹੀਂ ਚਾਹੀਦੇ, ਵਾਈ ਡੂ ਆਈ ਹੈਵ ਟੂ ਪੁੱਟ ਇੰਸਟਾਲ ਆਲ ਦੋਜ਼, ਕਿਉਂਕਿ ਯੈਸ ਏ ਇੰਸਪੈਕਟਰ ਕਹਿੰਦਾ ਐਵਰੀ 6 ਫੀਟ ਯੂ ਹੈਵ ਟੂ ਹੈਵ ਪਲੱਗ, ਮੈਨੂੰ ਚਾਹੀਦਾ ਹੀ ਨਹੀਂ, ਠੀਕ ਹੈ, ਉਹਦੇ ਲਈ ਮੈਨੂੰ ਉਹ ਸਾਰੀ ਕੰਧ ਪੱਟਣੀ ਪੈਂਦੀ ਆ ਦੁਆਰਾ ਥੱਲਿਓਂ, ਉੱਪਰੋਂ ਮੈਨੂੰ ਇੰਸੂਲੇਸ਼ਨ ਵਾਲੇ ਨੇ ਪਟਾਤੀ ਥੱਲਿਓਂ, ਤਾਂ ਉਹ ਵਿਚਾਰੇ ਬਿਲਡਰ ਜਿਹੜੇ ਜਾਂ ਕੰਸਟਰਕਸ਼ਨ ਵਾਲੇ, ਉਹ ਕਹਿੰਦੇ ਜੀ ਇਹਦੇ ਨਾਲ ਢਾ ਕੇ ਅਸੀਂ ਨਵੀਂ ਦੁਆਰਾ ਬਣਾ ਦਿੰਦੇ ਹਾਂ, ਫਰੇਮਿੰਗ ਇਹ ਨਹੀਂ ਅਰਥ ਹੋਣੀ ਉਹਦਾ, ਡਰਾਈਵਾਲ ਹੀ ਲੱਗੀ ਹੁੰਦੀ ਹੈ ਨਾ, ਡਰਾਈਵਾਲ ਹੀ, ਆਹੀ ਗੱਲ ਕਰਦਾ ਨਾ, ਫਿਰ ਉਹ ਸਕਰਿਊ ਖੋਲੋ, ਡਰਾਈਵਾਲ ਤੇ ਇੱਕ ਮਿੰਟ 'ਚ ਟੁੱਟ ਜਾਂਦੀ ਹੈ। ਸੁਣੋ, ਫਿਰ ਇਹੀ ਚੀਜ਼, ਹੁਣ ਤੁਹਾਡੀ ਕਿਚਨ ਆ, ਤੁਹਾਡੀ ਕਿਚਨ ਚੱਲਦੀ ਨੂੰ 10 ਸਾਲ ਹੋ ਗਏ, ਕਦੇ ਉਹਨੂੰ ਬੈਕਅਪ ਨਹੀਂ ਵੱਜੀ, ਕਦੇ ਤੁਹਾਨੂੰ ਉਹਦੀ ਚਾਹੇ ਪਾਣੀ ਗੜਗੜ ਕਰਕੇ ਜਾਂਦਾ, ਚਾਹੇ ਉਹ ਸਿੱਧਾ ਚਲੇ ਜਾਂਦਾ, ਨਵੀਂ ਰਸੋਈ 1500-2000 ਦੀ ਨਵੀਂ ਆ ਜਾਂਦੀ ਹੈ, ਰਾਈਟ, ਉਹ ਨਹੀਂ, ਚਲੋ 1500-2000 ਦੀ ਨਹੀਂ, ਗੱਲ ਕਰਦਾ ਮੌਜੂਦਾ ਨੂੰ ਪੱਟਣ ਦੀ, ਜਿਹੜੀਆਂ ਚੀਜ਼ਾਂ ਤੇ ਹੈਸਲ ਇਹਨਾਂ ਨੂੰ, ਉਹ ਕਹਿੰਦੇ ਜੀ ਬਿਲਡਿੰਗ ਕੋਡ ਇਹ ਕਹਿੰਦਾ ਵੀ ਇਹਦਾ ਏਅਰ ਪਾਈਪ ਉਹ ਕਨੈਕਟ ਹੋਣਾ ਚਾਹੀਦਾ, ਮੈਂ ਗੱਲ ਕਰਦਾ ਹੁਣ ਬੇਸਮੈਂਟ ਅਪਾਰਟਮੈਂਟ ਹੈ, ਇੱਕ ਬੰਦੇ ਦੀ ਉਹ ਚੱਲ ਰਹੀ ਆ ਪਿਛਲੇ 10 ਸਾਲਾਂ ਤੋਂ, ਉਹਨੂੰ ਕੋਈ ਕੰਪਲੇਂਟ ਨਹੀਂ, ਉਹਦਾ ਵਾਸ਼ਰੂਮ ਚੱਲੀ ਜਾ ਰਿਹਾ, ਉਹ ਲਾਈਫ ਤਾਂ ਨਹੀਂ ਜਾਂਦੀ ਉਹਦੇ ਕਰਕੇ, ਜੋ ਮੇਰਾ ਕੰਸਰਨ ਆ। ਜੇ ਅਸੀਂ ਉਹ ਦੋਵੇਂ ਚੀਜ਼ਾਂ ਨੂੰ ਅਸੀਂ ਇਹ ਦੇਖ ਲਈਏ ਵੀ ਹਾਂ ਵੀ ਮਿਨੀਮਮ ਇੱਕ ਮਿਨੀਮਮ ਸਟੈਂਡਰਡ ਸੈੱਟ ਕਰ ਲਈਏ ਵੀ ਹਾਂ ਉਹ ਪਾਣੀ ਡਰੇਨ, ਇਹੀ ਕਿਹਾ ਸਿਟੀ ਨੂੰ ਕਿ ਤੁਸੀਂ ਲੋਕਾਂ ਨੂੰ ਹਰਾਸ ਕਰਨ ਦੇ, ਇਹ ਹਰਾਸਮੈਂਟ ਹੀ ਹੁੰਦੀ, ਇਟ ਇਜ਼ ਹਰਾਸਮੈਂਟ, ਇੱਕ ਬੰਦਾ ਕਹਿੰਦਾ ਯਾਰ ਮੈਂ ਕਿੱਥੇ ਫਸ ਗਿਆ ਨਾ, ਮੈਂ ਆਹੀ ਗੱਲ ਕਰਦਾ ਨਾ, ਤੇ ਜਿੱਦਾਂ ਉਹ ਭਾਜੀ ਕਹਿੰਦੇ ਮੈਂ ਯਾਰ ਬੜਾ ਦੁਖੀ ਆ, ਇਹੋ ਜਿਹੇ ਕਈ ਬੜੇ ਦੁਖੀ ਨੇ, ਬਿਲਕੁਲ, ਇੱਕ ਬੰਦੇ ਦਾ ਮੈਨੂੰ ਪਤਾ ਆ, ਬੜਾ ਮੋਹਤਬਰ ਬੰਦਾ ਆ, ਹਾਂਜੀ, ਨੇਤਾ ਆ, ਤੁਹਾਡੇ ਵਰਗਾ ਲੀਡਰ ਹੈਗਾ, ਅਗਲੇ ਬੰਦੇ ਨੇ 4-5 ਮਹੀਨਿਆਂ ਚ ਕੰਮ ਕੰਪਲੀਟ ਕੀਤਾ, ਟਾਈਲਾਂ ਲਵਾਤੀਆਂ, ਹਾਂਜੀ, ਉਹ ਵੀ ਗੋਡੇ ਫੜ ਫੜ ਕੇ ਅਗਲੇ ਦੇ ਕੰਟਰੈਕਟਰ ਦੇ ਕੇ ਭਾਜੀ ਸਾਡੇ ਕੋਲ ਸਲਿਪਰੀ ਇੰਨੀਆਂ, ਹਾਂਜੀ, ਦੂਸਰੀਆਂ ਟਾਈਲਾਂ, ਹਾਂਜੀ, ਨਹੀਂ ਉਹ ਅੱਜ ਕੱਲ੍ਹ ਖੁਰਦਰੀਆਂ ਮਿਲਦੀਆਂ, ਅੱਛਾ ਜੀ, ਨਹੀਂ ਪਰ ਸਨੋ ਪਈ ਤੇ, ਠੀਕ ਹੈ ਨਾ, ਚਲੋ, ਹਾਂਜੀ, ਤੇ ਉਹ ਇਸ ਕਰਕੇ ਠੇਕੇਦਾਰਾਂ ਤੇ ਕੋਈ ਇਸ ਵੇਲੇ ਰੋਕ ਟੋਕ ਨਹੀਂ ਹੈਗੀ, ਤੁਸੀਂ ਹੱਥ ਜੋੜ ਕੇ ਤੇ ਗੋਡੇ ਫੜ ਕੇ ਕੰਮ ਕਰਾਉਣਾ ਪੈਂਦਾ ਵਾ, ਤੇ
ਇਸ ਵੇਲੇ ਡਿਮਾਂਡ ਬੜੀ ਆ, ਨਾਜੀ ਮਿਲਦੇ ਨਹੀਂ, ਮਿਲਦੇ ਨਹੀਂ ਨਾਰੂ ਸਾਹਿਬ ਇਸ ਵੇਲੇ। ਅੱਜ ਉਹਨਾਂ ਹਰ ਇੱਕ ਠੇਕੇਦਾਰ ਨੇ 10-10 ਘਰ ਦੇ ਇਕੱਠੇ ਫੜੇ ਹੁੰਦੇ। ਹਾਂਜੀ ਹਾਂਜੀ, ਕਿਉਂਕਿ ਉਹਨਾਂ ਦਾ ਇਹੀ ਹੁੰਦਾ ਨਾ, ਜੇ ਇੱਧਰ ਇੰਸਪੈਕਟਰ ਆਉਣਾ ਇੱਕ ਬੰਦਾ ਉੱਥੇ ਬਿਠਾ ਕੇ, ਬਾਕੀ ਉਹਨਾਂ ਨੇ ਜੌਬ ਤਾਂ ਨਹੀਂ ਰੋਕਦੀ ਇਸ ਵੇਲੇ, ਦੇਖੋ ਕੰਟਰੈਕਟਰਾਂ ਦੀ ਹੈਗੀ ਬੱਲੇ ਬੱਲੇ, ਉਹਨਾਂ ਨੇ ਕਹਿਣਾ ਇਹੀ ਆ ਨਾਰੂ ਸਾਹਿਬ ਮੈਨੂੰ ਬਿੱਲ ਰਹਿਣ ਦੇ ਪੈਸੇ। ਕਿੰਨੇ ਕੰਟਰੈਕਟਰ ਨਵੇਂ ਬਣ ਗਏ ਆ, ਬੜੇ ਬੜੇ ਨਵੇਂ ਮੁੰਡੇ ਆਏ ਕੰਟਰੈਕਟਰ ਤੇ ਫੀਲਡ ਦੇ ਵਿੱਚ, ਬੜੇ ਐਜੂਕੇਟਡ ਮੁੰਡੇ ਆਏ, ਬੜੇ ਐਜੂਕੇਟਡ ਮੁੰਡੇ ਆਏ ਆ, ਉਹ ਰਿਸਪੈਕਟੇਬਲ ਜੌਬ ਕਰਦੇ ਆ, ਗੱਡੀਆਂ ਰੱਖੀਆਂ ਉਹਨਾਂ ਨੇ, ਟਰੱਕ ਰੱਖੇ ਨੇ, ਪੂਰਾ ਪੈਰਾਫਰਨੇਲੀਆ ਰੱਖਿਆ ਪੂਰਾ ਜੀ ਪੂਰਾ, ਤੇ ਉਹ ਪੁਰਾਣੇ ਕੰਟਰੈਕਟਰ ਤੇ ਆਊਟਡੇਟਡ ਹੋ ਗਏ, ਉਹ ਤਾਂ ਆਊਟਡੇਟਡ ਹੋ ਗਿਆ, ਉਹਨਾਂ ਦੇ ਬੱਸਦਾਰ ਹੋ ਗਏ ਨਹੀਂ ਰਿਹਾ ਉਹਨਾਂ ਕੋਲ, ਇਹਨਾਂ ਕੋਲ ਛੋਟੀਆਂ ਕਰੇਨਾਂ ਵੀ ਨੇ, ਇਹਨਾਂ ਕੋਲ ਬੁਲਡੋਜ਼ਰ ਵੀ ਨੇ, ਡਿੱਗਣ ਵਾਲੀ ਮਸ਼ੀਨਾਂ ਵੀ ਨੇ, ਸਾਰਾ ਕੁਝ, ਆਪਣਾ ਟਰੱਕ ਲਿਆਂਦੇ ਵਿੱਚ ਲਾਂਦੇ ਆ, ਲਾਂਦੇ ਫਟਾਫਟ ਪੁੱਟਦੇ ਆ, ਔਰ ਬੜਾ ਉਹਨਾਂ ਨੂੰ ਪਤਾ ਕਿ ਪੈਸੇ ਦੀ ਤੇ ਵਕਤ ਦੀ ਵੈਲਿਊ ਕੀ ਆ। ਯੈਸ, ਨੈਕਸਟ ਕਾਲ ਜੀ, ਤੁਹਾਡਾ ਸਵਾਗਤ ਹੈ ਜੀ। ਮੈਂ ਕੰਟਰੈਕਟਰ ਨੂੰ ਕਿਹਾ ਕਿ ਤੇਰਾ ਪਾਸ ਨਹੀਂ ਹੈ ਪਰਮਿਟ, ਕਹਿੰਦਾ ਨਹੀਂ ਮੈਂ ਪਾਸ ਕਰਾਈ ਹੈ। ਮੈਂ ਕਿਹਾ ਲੈ ਵੈਬਸਾਈਟ ਖੋਲ ਰਿਹਾ ਮੈਂ ਤੇਰੇ ਮੂਹਰੇ, ਕਿੱਥੇ ਪਾਸ ਲਿਖੀ ਹੈਗੀ ਆ, ਤੂੰ ਤਾਂ ਕਾਲ ਹੀ ਨਹੀਂ ਕੀਤੀ ਉਹਨੂੰ, ਉਹ ਕੰਮ ਛੱਡ ਕੇ ਭੱਜ ਗਿਆ। ਅੱਛਾ ਜੀ, ਹਾਂਜੀ, ਅੱਛਾ, ਕੰਮ ਛੱਡ ਕੇ ਭੱਜ ਗਿਆ, ਚਲੋ ਪੈਸੇ ਲੈ ਗਿਆ ਪਰ ਉਹਨੇ ਦਾ ਕੰਮ ਕਰ ਗਿਆ ਸੀਗਾ, ਚਲੋ ਇੰਨਾ ਚੰਗਾ ਵੀ ਉਹਨੇ ਹੀ ਦਿੱਤੇ। ਹਾਂਜੀ ਹਾਂਜੀ, ਰਾਈਟ, ਫਿਰ ਅਸੀਂ ਸਾਨੂੰ ਐਕਸਟਰਾ ਕਲਾਇੰਟ ਨੂੰ, ਹੁਣ ਕਲਾਇੰਟ ਤੋਂ ਮੈਨੂੰ ਸ਼ਰਮ ਆਵੇ, ਹਾਂਜੀ ਚਲੋ ਕਲਾਇੰਟ ਕਹਿੰਦਾ ਕਿ ਤੇਰੀ ਕੋਈ ਗਲਤੀ ਨਹੀਂ ਹੈਗੀ ਆ, ਤੂੰ ਆਪਣਾ ਪੂਰਾ ਕੰਮ ਕਰ ਰਿਹਾ ਸੀ ਆਪਣੇ ਆਪ ਤੋਂ, ਮੇਰੀ ਹੈਲਪ ਕਰ ਰਿਹਾ ਹੈਗਾ, ਪਰ ਇਸ ਕਰਕੇ ਲੋਕਾਂ ਨੂੰ ਕਹਿੰਦਾ ਕਿ ਆਪ ਵੀ ਸਰਚ ਕਰਿਆ ਕਰੋ। ਬਿਲਕੁਲ ਚਾਹੀਦਾ ਜੀ, ਵੈਰੀ ਗੁੱਡ ਵੈਰੀ ਗੁੱਡ, ਥੈਂਕ ਯੂ ਜੀ। ਕੰਟਰੈਕਟਰ ਕੀ ਕਰ ਰਿਹਾ ਨਹੀਂ ਕਰ ਰਿਹਾ, ਤੁਸੀਂ ਆਪ ਵੀ ਜਾ ਕੇ ਤੁਹਾਨੂੰ ਦੱਸਿਆ, ਮੈਂ ਇੱਕ ਵਾਰੀ ਭਾਜੀ ਫੇਰ ਵੈਬਸਾਈਟ ਦੁਆਰਾ ਬੋਲ ਦਿਓ ਜੀ, MAPS 1 ਹਾਂਜੀ ਡੋਟ ਬ੍ਰੈਂਪਟਨ ਹਾਂਜੀ ਡੋਟ CA, ਠੀਕ ਹੈ ਜੀ, ਆਪਣਾ ਐਡਰੈਸ ਪਾਓ, ਪਰਮਿਟ ਲਿਖੋ, ਠੀਕ ਹੈ ਜੀ, HVAC ਦੀ, ਇਲੈਕਟ੍ਰਿਕ ਦੀ, ਇਲੈਕਟ੍ਰਿਕ ਦੀ HVAC, ਪਲੰਬਿੰਗ ਤੇ ਪ੍ਰੇਮਿੰਗ, ਹਾਂਜੀ ESA ਦਾ ਜੁਦਾ ਡਿਪਾਰਟਮੈਂਟ ਹੈ ਜੀ, ਹੈਜ਼ ਟੂ ਨਥਿੰਗ ਟੂ ਡੂ ਵਿਦ ਦ ਸਿਟੀ, ਹਾਂਜੀ ਇਹ ਤਿੰਨ ਚੀਜ਼ਾਂ ਜਦ ਕੰਟਰੈਕਟ ਪਾਸ ਕਰਦਾ ਆਪਣਾ, ਹਾਂਜੀ ਉਹਦੇ ਤੇ ਆਈ ਜਾਂਦਾ ਜੀ, ਆਈ ਜਾਂਦਾ ਰਾਈਟ ਅਵੇ ਆਈ ਜਾਂਦਾ, ਹਾਂਜੀ ਥੈਂਕ ਯੂ, ਤੁਸੀਂ ਆਪ ਵੀ ਸਰਚ ਕਰੋ, ਥੈਂਕ ਯੂ ਜੀ, ਥੈਂਕ ਯੂ ਸੋ ਮਚ ਵੀਰ, ਥੈਂਕ ਯੂ ਜੀ, ਥੈਂਕ ਯੂ ਜੀ। ਨੈਕਸਟ ਕਾਲ ਜੀ, ਤੁਹਾਡਾ ਸਵਾਗਤ ਹੈ ਜੀ। ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਬੋਲਦੇ ਜੀ? ਹਾਂਜੀ ਅਮਰੀਕ ਬੋਲਦਾ। ਹਾਂਜੀ ਹੈਲੋ, ਹਾਂਜੀ ਕੌਣ ਸਾਹਿਬ ਬੋਲਦੇ? ਅਮਰੀਕ ਬੋਲਦਾ। ਅਮਰੀਕ ਜੀ ਹਾਂਜੀ, ਤੁਹਾਡਾ ਸਵਾਗਤ ਹੈ, ਹਾਂਜੀ ਹਾਂਜੀ, ਤੁਸੀਂ ਅਰਥ ਬਹੁਤ। ਹੈਲੋ ਭਾਈ, ਤੁਹਾਡੀ ਕਾਲ ਮੈਨੂੰ ਲੱਗਦਾ, ਹਾਂਜੀ ਤੁਹਾਡੀ ਆਵਾਜ਼ ਨਹੀਂ ਆ ਰਹੀ ਜੀ। ਹੈਲੋ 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 ਭਾਈ, ਦੁਬਾਰਾ ਕਾਲ ਕਰ ਲਓ ਪਲੀਜ਼, ਹਾਂਜੀ ਤੁਹਾਡੀ ਆਵਾਜ਼ ਨਹੀਂ ਸੀ ਆ ਰਹੀ। ਹਾਂਜੀ ਨੈਕਸਟ ਕਾਲ ਜੀ, ਤੁਹਾਡਾ ਸਵਾਗਤ ਹੈ ਜੀ। ਹੈਲੋ ਹਾਂਜੀ, ਨਾਰੂ ਸਾਹਿਬ ਦਾ ਫੋਨ ਚਾਹੀਦਾ ਜੀ। ਹਾਂਜੀ ਫੋਨ ਚਾਹੀਦਾ ਭਾਜੀ ਨਾਰੂ ਸਾਹਿਬ ਦਾ, ਪਲੀਜ਼। ਨਾਰੂ ਸਾਹਿਬ ਦਾ ਫੋਨ, ਨਾਰੂ ਸਾਹਿਬ ਡਿਮਾਂਡ ਚ ਹੈ ਜੀ, ਤੁਸੀਂ ਫੋਨ ਬੋਲੋ ਜੀ ਦੁਬਾਰਾ। 647-647 ਜੀ 9647802 ਤੁਹਾਡੀ ਕਾਲ ਡ੍ਰੌਪ ਹੋ ਗਈ। ਨਾਰੂ ਸਾਹਿਬ ਸੋ ਮੈਂ ਗੱਲ ਇਹ ਕਰਦਾ ਜੀ, ਜਿਹੜਾ ਉੱਥੇ ਐਟਮੋਸਫੀਅਰ ਹੋਣਾ ਚਾਹੀਦਾ ਉਹ ਮੋਰ ਫਰੈਂਡਲੀ। ਦੇਖੋ ਪਹਿਲਾਂ ਬੇਸਮੈਂਟ ਨਾਰੂ ਸਾਹਿਬ ਮੈਂ ਆਪ ਹੱਥ ਨਾਲ ਡਰਾਇੰਗ ਬਣਾ ਕੇ ਦੇਣੀ, ਚਲੋ ਹੁਣ ਅਸੀਂ ਵੀ ਮਕੈਨੀਕਲ ਇੰਜੀਨੀਅਰਿੰਗ ਸਾਰੀ ਉਮਰ ਡਰਾਇੰਗਾਂ ਹੀ ਉੱਥੇ ਕੀਤੀ, 3-4 ਸਾਲ ਕੀਤੀਆਂ, ਪਰ ਉਹਦੇ ਵਿੱਚ ਇਹ ਚੀਜ਼ ਹੁੰਦਾ ਸੀ ਵੀ ਤੁਹਾਡੀ ਕੋਈ ਸਰਵੇਅਰ ਦੀ ਸਟੈਂਪ ਲਾਜ਼ਮੀ ਨਹੀਂ ਸੀ ਹੁੰਦੀ। ਮੈਂ ਘੱਟੋ ਘੱਟ 7-8 ਕਲਾਇੰਟਾਂ ਦੀਆਂ ਬੇਸਮੈਂਟਾਂ ਆ ਜਦੋਂ ਨਹੀਂ ਸੀ ਲੀਗਲ ਹੁੰਦੀਆਂ, ਜਦੋਂ 95 ਦਾ ਸਾਨੂੰ ਸਰਟੀਫਿਕੇਟ ਦੇਣਾ ਪੈਂਦਾ ਹੁੰਦਾ ਸੀ ਉਦੋਂ ਕਰਵਾਈਆਂ, ਕਿਉਂਕਿ ਉਦੋਂ ਤੁਹਾਨੂੰ ਪ੍ਰੂਵ ਕਰਨਾ ਪੈਂਦਾ ਸੀ ਕਿ ਤੁਹਾਡੀ ਨਵੰਬਰ 95 ਤੋਂ ਜਿਹੜੀ ਆ ਬੇਸਮੈਂਟ ਪਹਿਲੀ ਬਣੀ ਹੋਈ ਆ ਉਹਦੇ ਤਹਿਤ। ਉਦੋਂ ਸਾਡੀਆਂ ਹੀ ਡਰਾਇੰਗਾਂ ਜਿਹੜੀਆਂ ਉਹ ਹੱਥ ਦੀਆਂ ਜਾਂ ਓਨਰ ਬਣਾ ਲਵੇ ਜਾਂ ਤੁਸੀਂ ਬਣਾ ਲਓ, ਉਹ ਚੱਲ ਜਾਂਦੀਆਂ ਸੀ ਮੈਨੂਅਲ ਡਰਾਇੰਗਾਂ, ਇੱਕ ਸਕੇਲ ਦੇ ਉੱਤੇ ਬਣੀਆਂ ਹੋਣੀਆਂ ਚਾਹੀਦੀਆਂ, ਠੀਕ ਹੈ। ਅੱਜ ਇਹਨਾਂ ਨੇ ਇਹ ਵੀ ਇੱਕ ਰੈੱਡ ਟੇਪਿੰਗ ਕਰ ਦਿੱਤੀ ਵੀ ਤੁਹਾਨੂੰ ਯੂ ਹੈਵ ਟੂ ਹੈਵ ਹਾਇਰ ਸਰਵੇਅਰ,
ਠੀਕ ਹੈ ਜਿਹੜਾ ਆਰਕੀਟੈਕਟ ਆ ਤੁਹਾਨੂੰ ਉਹ ਹਾਇਰ ਕਰਨਾ ਮੈਂ ਉਹਦੇ 'ਚ ਦੋ ਮਿੰਟ ਹਾਂਜੀ ਸਰਵੇ ਦੇ ਜਦੋਂ ਸਬ ਡਿਵੀਜ਼ਨ ਬਣਦੀ ਹੈ ਨਾ ਸਬ ਡਿਵੀਜ਼ਨ ਦੀ ਤਾਂ ਇੰਨਾ ਕੋਲ ਸਰਵੇ ਹੈਗੀ ਆ ਹਾਂਜੀ ਸਿਟੀ ਕੋਲ ਹਾਂਜੀ ਮਗਰ ਹਰ ਘਰ ਦੀ ਸਰਵੇ ਨਹੀਂ ਹੈਗੀ ਜਦੋਂ ਇਹ ਕਹਿੰਦੇ ਆ ਕਿ ਅੱਜ ਦੇ ਦਿਨ ਜਦੋਂ ਇਹ ਕਹਿੰਦੇ ਸਾਨੂੰ ਕਿ ਸਰਵੇ ਲੈ ਕੇ ਆਓ ਸਰਵੇ $2,500 ਲੈਂਦਾ ਸਰਵੇ ਦੇਣ ਦੇ ਤੁਹਾਨੂੰ ਹਾਂਜੀ ਜਿਹੜਾ ਸਰਵੇ ਆ ਹਾਂਜੀ ਠੀਕ ਹੈ ਨਾ ਸਰਵੇ ਜਿਹੜਾ ਇਹ ਮੰਗਦੇ ਆ ਹਾਂਜੀ ਉਹ ਸਰਵੇ ਦੇ ਮੁਤਾਬਕ ਕਹਿੰਦੇ ਜਿਹੜਾ ਸਾਹਮਣੇ ਡਰਾਈਵੇ ਉਹ ਵੀ ਚੌੜਾ ਕਰੋ ਹਰ ਇੱਕ ਚੀਜ਼ ਉਹ ਸਰਵੇ ਦੇ ਮੁਤਾਬਕ ਮੰਗ ਡਰਾਈਵੇ ਕਿਸੇ ਨੇ ਬਣਾਉਣਾ ਹੋਵੇ ਨਾ ਕਿ $2,000 ਦੇ ਕੇ ਕੰਕਰੀਟ ਪਵਾਉਣੀ ਹੋਵੇ ਉਹਦੇ ਲਈ ਵੀ ਅੱਜ ਦੇ ਦਿਨ ਰਿਕੁਆਇਰਮੈਂਟ ਹੈ ਕਿ ਸਰਵੇ ਸਰਵੇ ਲੈ ਕੇ ਆਓ ਹਾਂਜੀ ਉਹਦੇ $2,500 ਦਾ ਸਰਵੇ ਆ ਤੇ 2,500-3,500 ਦਾ ਡਰਾਈਵੇ ਆ ਹਾਂਜੀ ਸੋ ਅਸੀਂ ਸਿਟੀ ਨੂੰ ਰੈਪਰੈਜ਼ੈਂਟ ਕੀਤਾ ਸੀਗਾ ਕਿ ਤੁਸੀਂ ਜਦੋਂ ਸਰਵੇ ਤੁਸੀਂ ਬਿਲਡਰ ਕੋਲੋਂ ਨਹੀਂ ਲਏ ਹਾਂਜੀ ਹਰ ਇੱਕ ਘਰ ਦਾ ਸਰਵੇ ਬਿਲਡਰ ਦਾ ਕੰਮ ਸੀ ਤੁਹਾਨੂੰ ਦੇਣ ਦਾ ਤੁਸੀਂ ਨਹੀਂ ਲਏ ਤੁਸੀਂ ਆਪ ਕਹਿੰਦੇ ਹੋ ਕਿ ਸਾਡੇ ਕੋਲ ਹਰ ਇੱਕ ਘਰ ਦਾ ਸਰਵੇ ਨਹੀਂ ਹੈਗਾ ਤੇ ਤੁਸੀਂ ਇਹ ਰਿਕੁਆਇਰਮੈਂਟ ਪਾਈ ਕਿੱਦਾਂ ਯੈਸ ਤੁਸੀਂ ਲੋਕਾਂ ਨੂੰ ਟੈਕਸ ਪੇਅਰ ਨੂੰ ਬਾਈਂਡ ਕਿੱਦਾਂ ਕਰਦੇ ਪਏ ਬਿਲਕੁਲ ਸਹੀ ਬਿਲਕੁਲ ਤੇ ਇਹੋ ਜਿਹੀਆਂ ਤੇ ਬਿਊਰੋਕਰੇਸੀ ਜਿਹੜੀ ਆ ਨਾ ਉਹ 11 ਮੈਂਬਰਾਂ ਨੂੰ ਐਸੀ ਉੱਲੂ ਬਣਾਉਂਦੀ ਪਈ ਆ ਮੇਅਰ ਨੂੰ ਤੇ ਕੌਂਸਲ ਨੂੰ ਹੈ ਕਿ ਉਹਨਾਂ ਨੂੰ ਪਤਾ ਨਹੀਂ ਲੱਗਦਾ ਅਸੀਂ ਕਰੀਏ ਕਿ ਉਹ ਸਮਝਦੇ ਇਹੀ ਰੱਬ ਦਾ ਰੂਪ ਆ ਜਿਹੜੇ ਬਿਊਰੋਕਰੇਟ ਬੈਠੇ ਆ ਨਹੀਂ ਇਹ ਤਾਂ ਜਿਹੜੇ 6,600 ਦਾ ਹਮਲਾ ਆ ਨਾ 6,600 ਬੰਦਾ ਸਿਟੀ ਹਾਲ 'ਚ ਕੰਮ ਕਰਦਾ ਆ ਹਾਂਜੀ ਇਹ 11 ਵਾਈਜ਼ ਬੰਦੇ ਜਿਹੜੇ ਅਸੀਂ ਸਿਲੈਕਟ ਕਰਕੇ 10 ਕਾਉਂਸਲਰ ਤੇ ਇੱਕ ਮੇਅਰ ਭੇਜੇ ਆ ਨਾ ਉਹ ਤਾਂ ਇਹ ਸਮਝਦੇ ਸਾਡੇ ਐਮਪਲੋਈ ਆ ਰੱਬ ਦਾ ਰੂਪ ਨੇ ਨਹੀਂ ਇਹ ਸਾਡੇ ਐਮਪਲੋਈ ਆ ਆਹ ਨਹੀਂ ਹੈ ਹੀ ਉਹਨਾਂ ਦੇ ਮਤਲਬ ਸਿਟੀ ਦੇ ਜਿਹੜੇ ਐਮਪਲੋਈ ਆ ਨਾ ਉਹ ਐਕਚੁਅਲੀ ਇਹ ਸੋਚਦੇ ਆ ਵੀ ਜਿਹੜੇ 11 ਮੈਂਬਰ ਆ ਨਾ ਜਦ ਤੱਕ ਦੇ ਕਾਉਂਸਲਰ ਇਲੈਕਟ ਨਹੀਂ ਹੁੰਦਾ ਤਦ ਤੱਕ ਤੇ ਕਹਿੰਦਾ ਭਾਜੀ ਮੈਂ ਤੁਹਾਡੀ ਗੱਲ ਸੁਣਾਂਗਾ ਤੁਹਾਡੀ ਹਰ ਗੱਲ ਪੂਰੀ ਕਰਾਂਗਾ ਪਰ ਉਹਦੀ ਆਪਣੀ ਨਹੀਂ ਸੁਣੀ ਜਾਂਦੀ ਅੰਦਰ ਸਟਾਫ 'ਚ ਉਹਨੂੰ ਪਤਾ ਹੀ ਨਹੀਂ ਹੈਗਾ ਉਹਨੂੰ ਪਤਾ ਹੀ ਨਹੀਂ ਮੈਂ ਕਰਨਾ ਕੀ ਉਹਨੂੰ ਕਿੱਥੋਂ ਸੁਣੀ ਜਾਏਗੀ ਰਾਈਟ ਸੋ ਇਹ ਚੀਜ਼ ਆ ਜਿਹੜੀਆਂ ਆਹ ਚੀਜ਼ਾਂ ਨਾ ਅੰਦਰ ਜਿਹੜੀ ਬਿਊਰੋਕਰੇਸੀ ਆ ਕਿਤੇ ਵੀ ਤੁਸੀਂ ਆ ਦੇਖੋ ਸੂਜ਼ਨ ਫੈਨਲ ਹੁਣਾਂ ਤੋਂ ਬਾਅਦ ਲਿੰਡਾ ਜੈਫਰੀ ਜੀ ਆਏ ਉਹਨਾਂ ਨੇ ਸਟਾਫ ਬਦਲਣ ਦੀ ਕੋਸ਼ਿਸ਼ ਕੀਤੀ ਆਹ ਵੀ ਬਦਲ ਦਿਓ ਆਹ ਵੀ ਬਦਲ ਦਿਓ ਆਹ ਵੀ ਬਦਲ ਦਿਓ ਆ ਹੁਣ ਫੇਸ ਸਟਾਫ ਦੀ ਜਿਹੜੀ ਆ ਉਹ ਬੜਾ ਵਧੀਆ ਸਾਡਾ ਮੇਅਰ ਆ ਵੇਖੋ ਸਾਰਾ ਨਾਗਰਾ ਰੀਜਨ ਦੇ ਕਿੱਡੇ ਕਿੱਡੇ ਇਹੀ ਤਾਂ ਗੱਲ ਕਰਦਾ ਹਾਂ ਕੁਆਲੀਫਾਈਡ ਬੰਦੇ ਲੈ ਕੇ ਆਏ ਜਿਨ੍ਹਾਂ ਦੇ ਕਰਪਸ਼ਨ ਦੇ ਚਾਰਜ ਨੇ ਰਾਈਟ ਐਡਾ ਵਧੀਆ ਮੇਅਰ ਕਿੱਥੇ ਮਿਲਣਾ ਸਾਨੂੰ ਸੋ ਇਹ ਚੀਜ਼ ਨਹੀਂ ਚਲੋ ਲਿੰਡਾ ਜੈਫਰੀ ਹੁਣ ਵੀ ਸਟਾਫ ਬਦਲਿਆ ਉਹਨੇ ਵੀ ਸਟਾਫ ਬਦਲ ਹਰ ਮੇਅਰ ਨੇ ਸਟਾਫ ਬਦਲਿਆ ਪਰ ਮੈਨੂੰ ਇਹ ਨਹੀਂ ਸਮਝ ਆਇਆ ਵੀ ਬਦਲਿਆ ਕੀ ਜਦ ਬ੍ਰੈਂਪਟਨ ਦੀ ਗੱਲ ਕਰਦੇ ਹਾਂ ਬਦਲਿਆ ਕੀ ਵੀ ਸਿਰਫ ਸਟਾਫ ਬਦਲਣ ਦੇ ਨਾਲ ਕੀ ਬੰਦੇ ਬਦਲਣ ਦੇ ਨਾਲ ਉੱਥੇ ਦਾ ਜਿਹੜਾ ਵਰਕ ਕਲਚਰ ਆ ਜਿਹੜਾ ਉੱਥੇ ਦਾ ਉਹ ਬਦਲਿਆ ਉਹ ਤਾਂ ਅੱਗੇ ਨਾਲੋਂ ਕੰਪਲੀ ਆਮ ਬੰਦੇ ਲਈ ਤਾਂ ਮੋਰ ਕੰਪਲੀਕੇਟ ਹੋਈ ਜਾਂਦਾ ਕਿਉਂਕਿ ਅੱਗੇ ਅਸੀਂ ਆਪ ਡਰਾਇੰਗਾਂ ਬਣਾ ਕੇ ਤੁਸੀਂ ਆਪ ਓਨਰ ਤੁਸੀਂ ਸੂਝਵਾਨ ਹੈਗੇ ਤੁਸੀਂ ਬਣਾ ਕੇ ਲਗਾਏ ਸਿਟੀ ਪਾਸ ਕਰਦੀ ਸੀ ਅੱਜ ਉੱਥੇ ਚਾਹੇ ਪਿਛਲੀਆਂ ਦੋ ਟਨਿਊਰ ਦੀ ਗੱਲ ਕਰ ਲਓ ਤੁਹਾਡੀ ਅੱਜ ਡਰਾਇੰਗ ਵੀ ਤਾਂ ਆਰਕੀਟੈਕਟ ਤੋਂ ਆਉਣੀ ਚਾਹੀਦੀ ਆ ਤੁਹਾਡੀਆਂ ਆਹ ਚੀਜ਼ਾਂ ਜਿਹੜੀਆਂ ਆਹ ਵੀ ਚੀਜ਼ ਇੱਦਾਂ ਹੋਣੀ ਚਾਹੀਦੀ ਆਹ ਵੀ ਚੀਜ਼ ਸਟੈਂਪ ਲੱਗਣੀ ਚਾਹੀਦੀ ਆਹ ਵੀ ਸਟੈਂਪ ਉਹਨਾਂ ਹੁਣ ਵੀ ਜਦੋਂ ਸਿਟੀ ਨਾਲ ਮਸਲਾ ਰੇਜ਼ ਕੀਤਾ ਕਿ ਉਹ ਤੁਹਾਡੇ ਕੋਲ ਤੇ ਹੈ ਹੀ ਨਹੀਂ ਸਰਵੇ ਹਾਂਜੀ ਅੱਛਾ ਸਾਡੇ ਕੋਲ ਨਹੀਂ ਹੈਗੇ ਹਾਂ ਦੱਸੋ ਹਾਂਜੀ ਉਹ ਸਾਡੇ ਕੋਲ ਸਰਵੇ ਨਹੀਂ ਹੁੰਦੇ ਨਹੀਂ ਸਾਡੇ ਕੋਲ ਨਾ ਸਟਾਫ ਕਹਿੰਦਾ ਸਾਡੇ ਕੋਲ ਹਰ ਘਰ ਦੇ ਸਰਵੇ ਨੇ ਅੱਛਾ ਤੇ ਸਾਨੂੰ ਤੇ ਪਤਾ ਨਹੀਂ ਤੁਹਾਨੂੰ ਪਤਾ ਨਹੀਂ ਕਾਨੂੰਨ ਤੇ ਤੁਸੀਂ ਪਾਸ ਕੀਤੇ ਨਾ ਕੌਂਸਲ ਦੇ ਵਿੱਚ ਸਾਰੀਆਂ ਬਾਈਲਾਅ ਕੌਂਸਲ ਨੇ ਪਾਸ ਕਰਨੀਆਂ ਨਾ ਉਦੋਂ ਤਾਂ ਕਿਸੇ ਨੂੰ ਨਹੀਂ ਪਤਾ ਕਿ ਸਾਡੇ ਕੋਲ ਹਰ ਘਰ ਦਾ ਸਰਵੇ ਨਹੀਂ ਹੈਗਾ ਅਸੀਂ ਪਮਾਇਸ਼ ਕਰ ਦਿੱਤੀ ਸਰਵੇ ਲੈ ਕੇ ਕਹਿਣ ਨੂੰ ਤਾਂ ਬਹੁਤ ਵਧੀਆ ਲੱਗਦਾ ਸਰਵੇ ਲੈ ਕੇ ਅਗਲੇ ਦੇ 2,000-2,500 ਦਾ ਬਰਡਨ ਪੈ ਗਿਆ ਨਾ ਉਹ ਤੇ 2,500 ਪਾਤਾ ਨਾ 2,500 ਪੈ ਗਿਆ ਨਾ ਹਾਂਜੀ ਹਾਂਜੀ ਨੈਕਸਟ ਕਾਲ ਜੀ ਤੁਹਾਡਾ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਸਾਹਿਬ ਬੋਲਦੇ ਦੇ ਬੋਲਦਾ ਜੀ ਵੀਰੇ ਹਾਂਜੀ ਦੇਵ ਜੀ ਸਵਾਗਤ ਹੈ ਹਾਂਜੀ ਹਾਂਜੀ ਹੇਅਰ ਤੇ ਤੁਸੀਂ ਹਾਂਜੀ ਮੈਂ ਕਈ ਵਾਰੀ ਛੱਤਾਂ ਚੇਂਜ ਕਰਨ ਵਾਲੇ ਵੀ ਟੱਗੀ ਮਾਰ ਜਾਂਦੇ ਵੀਰੇ ਕੌਣ ਜੀ ਜਿਹੜੇ ਛੱਤ ਚੇਂਜ ਨਹੀਂ ਕਰਦੇ ਰੂਫ ਰੂਫ ਕਾਲੀ ਰੂਫ ਕੰਪਨੀ ਹਾਂਜੀ ਠੀਕ ਹੈ ਜੀ ਅੱਛਾ ਜੀ ਹਾਂ ਹਾਂ ਬੱਜੀ ਤੇ ਬੰਦਾ ਅਮਰਧਾਰੀ ਹੋਵੇ ਹਾਂਜੀ ਪੂਰਾ ਗੁਰਸਿੱਖ ਹੋਵੇ ਫਿਰ ਉਹ ਵੀ ਠੱਗੀ ਮਾਰ ਜੇ ਮੁੜ ਕੇ ਆਵੇ ਨਾ ਅੱਛਾ ਜੀ ਚਲੋ ਤੇ ਆਪਣੇ ਲੋਕ ਬਹੁਤ ਪਾਉਂਦੇ ਠੱਗੀਆਂ ਨਾ ਮੈਨੂੰ ਕਹਿੰਦੇ ਫਲੈਸ਼ ਚੇਂਜ ਕਰੋ ਫਲਾਣਾ ਕਰੋ ਕੁਛ ਨਹੀਂ ਕਰਕੇ ਗਿਆ ਅੱਛਾ ਜੀ ਤੇ ਮੇਰੀ ਛੱਤ ਮੈਂ ਦੁਬਾਰੇ ਫਿਰ ਚੇਂਜ ਕਰਾਈ ਕਿਸੇ ਤੋਂ ਹੋਰ ਅੱਛਾ ਜੀ ਦੂਜੀ ਵਾਰੀ ਉਹ ਮੁੜ ਕੇ ਆਇਆ ਨਹੀਂ ਹੁਣ ਮੈਨੂੰ ਕਹਿੰਦਾ ਕਰੋਨਾ ਹੋ ਗਿਆ ਅੱਛਾ ਜੀ ਅਮਰਧਾਰੀ ਬੰਦਾ ਉਹ ਚਲੋ ਕੋਈ ਨਹੀਂ ਜੀ ਅਮਰਧਾ ਦਾ ਇਹਨਾਂ ਮੈਂ ਇਸ ਦੀ ਗੱਲ ਕਰਿਆ ਕਰੋ ਨਾ ਖੁੱਲ ਕੇ ਸਾਰੇ ਰੇਡੀਓ ਪ੍ਰੋਗਰਾਮਾਂ ਤੇ ਗਿਆ ਕੋਈ ਗੱਲ ਕੇ ਬੋਲਦਾ ਹੀ ਨਹੀਂ ਇਹਨਾਂ ਨੂੰ ਨਹੀਂ ਜੀ ਦੇਖੋ ਜਿਵੇਂ ਲਾਇਸੈਂਸ ਲਿਆ ਹੁੰਦਾ ਇਹਨਾਂ ਦਾ ਵੀਰਾ ਜੀ ਦੇਖੋ ਇਨਸਾਨ ਨੂੰ ਇਨਸਾਨ ਵਧੀਆ ਹੋਣਾ ਚਾਹੀਦਾ ਚਾਹੇ ਉਹ ਅਮਰਧਾਰੀ ਹੋਵੇ ਚਾਹੇ ਕਲੀਨ ਸ਼ੇਵ ਹੋਵੇ ਚਾਹੇ ਹਿੰਦੂ ਹੋਵੇ ਚਾਹੇ ਸਿੱਖ ਹੋਵੇ ਚਾਹੇ ਮੁਸਲਮਾਨ ਹੋਵੇ ਸਾਨੂੰ ਰੱਬ ਨੇ ਇੱਕ ਇਨਸਾਨ ਇੱਕ ਹਿਊਮਨ ਬੀਇੰਗ ਬਣਾ ਕੇ ਭੇਜਿਆ ਉਹਦੇ 'ਚ ਕੋਈ ਠੱਪਾ ਜਿਹੜਾ ਉਹ ਇਹ ਨਹੀਂ ਹੈਗਾ ਕਿ ਚਾਹੇ ਅੰਮ੍ਰਿਤਧਾਰੀ ਆ ਚਾਹੇ ਕਲੀਨ ਸ਼ੇਵ ਆ ਚਾਹੇ ਉਹ ਕਹਿੰਦੇ ਅਸੀਂ ਐਕਸਪੈਕਟ ਕਰਦੇ ਹਾਂ ਕਿ ਜਿਹੜੇ ਅੰਮ੍ਰਿਤਧਾਰੀ ਸਿੰਘ ਨੇ ਦੇ ਆ ਹੈਵੇ ਹਾਇਰ ਸਟੈਂਡਰਡ ਦੇ ਐਗਰੀ ਹੋਣਾ ਚਾਹੀਦਾ ਮੈਂ ਕਹਿੰਦਾ ਇੰਪ੍ਰੈਸ਼ਨ ਐਵੇਂ ਹੁਣ ਵਿਰਕ ਸਾਹਿਬ ਬੈਠੇ ਤੇ ਮੈਂ ਬੈਠਾ ਵਿਰਕ ਸਾਹਿਬ ਵੇਖੋ ਜੀ ਇਹਨਾਂ ਦਾ ਇੰਪ੍ਰੈਸ਼ਨ ਆ
ਗੁਰਦਾਸਪੁਰ ਤੋਂ ਲੱਗਦੇ ਆ ਔਰ ਉਹਦੇ ਨਾਲ ਨਾਲ ਇਹ ਸਾਡੇ ਬੜੇ ਚੀਫ ਗੈਸਟ ਨਾਲ ਸਾਡੇ ਸਿੱਖ ਸਾਹਿਬ ਬੈਠੇ ਆ ਔਰ ਅੱਜ ਟੈਲੀਵਿਜ਼ਨ ਦੇ ਉੱਤੇ ਤਿੰਨ ਸਰਦਾਰ ਬੈਠੇ ਹੋਣ ਮੈਂ ਨਾ ਸਵਾਲ ਲੱਗਿਆ ਥੈਂਕ ਯੂ ਔਰ ਜਿਹੜੀ ਤੁਸੀਂ ਗੱਲ ਬ੍ਰੈਂਪਟਨ ਦੇ ਸਟੇਟ ਪੈਟਸ ਦੇ ਉੱਤੇ ਕਰ ਰਹੇ ਹਾਂ ਬਹੁਤ ਚੰਗੀ ਲੱਗ ਰਹੀ ਹੈ ਥੈਂਕ ਯੂ ਜੀ ਔਰ ਬਿਰਕ ਸਾਹਿਬ ਵੀ ਤੁਹਾਨੂੰ ਪਤਾ ਬੜੇ ਫਖਤ ਇਹਨਾਂ ਗੱਲਾਂ ਵਿੱਚ ਔਰ ਨਾਲ ਦੀ ਨਾਲ ਜਿਹੜੇ ਆਪਣੇ ਕਦੇ ਨੀ ਦੇਖਿਆ ਸਾਡੇ ਸੁਖਜੋਤ ਹੈਲੋ ਤੁਹਾਡੀ ਜੀ ਹਾਂਜੀ ਲਾਈਨ ਡਰੋਪ ਹੋ ਗਈ ਆ ਹਾਂਜੀ ਨੈਕਸਟ ਕਾਲ ਜੀ ਤੁਹਾਡਾ ਸਵਾਗਤ ਹੈ ਜੀ ਹੈਲੋ ਹਾਂਜੀ ਤੁਹਾਡਾ ਸਵਾਗਤ ਹੈ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਸਾਹਿਬ ਬੋਲਦੇ ਜੀ ਮੇਰਾ ਪੁਸ਼ਪਿੰਦਰ ਹੈ ਹਾਂਜੀ ਪੁਸ਼ਪਿੰਦਰ ਜੀ ਹਾਂਜੀ ਹਾਂਜੀ ਸਰ ਗੱਲ ਇਸ ਤਰ੍ਹਾਂ ਹੈਗੀ ਵੀ ਜਿਹੜਾ ਨਾ ਆਪਾਂ ਬਣਾਉਣੇ ਹੈਗਾ ਲੀਗਲ ਬੇਸਮੈਂਟ ਹਾਂਜੀ ਉਹਦੇ ਨਾਲ ਘਰ ਦਾ ਟੈਕਸ ਕਿੰਨਾ ਵੱਧਦਾ ਹੈਗਾ ਮੇਰਾ ਕੁਐਸਚਨ ਇਹ ਹੈਗਾ ਠੀਕ ਹੈ ਜੀ ਅਗਲੇ ਚਾਰ ਸਾਲਾਂ ਵਾਸਤੇ ਹਰ ਸਾਲ ਹੌਲੀ ਹੌਲੀ ਘਰ ਦਾ ਮੁੱਲ ਵਧਾਉਂਦੇ ਜਾਂਦੇ ਆ ਅਤੇ ਬੇਸ ਜਿਹੜੇ ਸਿਟੀਜ਼ ਨੇ ਉਹਨਾਂ ਨੇ ਪਰਸੈਂਟੇਜ ਉਹਦਾ ਇੱਕ ਲੈ ਕੇ 0.25.5 ਇੱਦਾਂ ਪਰਸੈਂਟ ਲੈ ਕੇ ਉਹਨਾਂ ਟੈਕਸ ਲਾਉਣਾ ਹੁੰਦਾ ਆ ਸੋ ਜਿਹੜੀ ਤੁਸੀਂ ਲੀਗਲਾਈਜ਼ ਕਰਦੇ ਹੋ ਬੇਸਮੈਂਟ ਉਹਦਾ ਅੱਜ ਦਾ ਤਾਂ ਕੋਈ ਫਰਕ ਨਹੀਂ ਪਏਗਾ ਹੋ ਸਕਦਾ ਚਾਰ ਸਾਲ ਬਾਅਦ ਜਦੋਂ ਘਰ ਦੀ ਰੀਸੇਲ ਵੈਲਿਊ ਵੱਜੇ ਇੰਪੈਕਟ 'ਚ ਰੇਟ ਵੱਧ ਜਾਵੇ ਦੈਨ ਅਫਕੋਰਸ ਉਹਦਾ ਕੁਛ ਨਾ ਕੁਛ ਫਰਕ ਜ਼ਰੂਰ ਪਏਗਾ ਨਾਰੂ ਸਾਹਿਬ ਨੋਟ ਈਵਨ ਰੀਸੇਲ ਵੈਲਿਊ ਜਦੋਂ ਅਸੈਸਡ ਵੈਲਿਊ ਦੈਟਸ ਡਿਫਰੈਂਟ ਦੈਨ ਰੀਸੇਲ ਵੈਲਿਊ ਉਹਦੀ ਜਿਹੜੀ ਅਸੈਸਡ ਵੈਲਿਊ ਜਦੋਂ ਚੇਂਜ ਹੋਣੀ ਆ ਨਾ ਜਦੋਂ ਤੁਹਾਡੀ ਕੋਈ ਵੀ ਜਿਹੜੀ ਐਮਪੈਕ ਮਿਊਂਸੀਪਲ ਪ੍ਰੋਪਰਟੀ ਅਸੈਸਮੈਂਟ ਕਾਰਪੋਰੇਸ਼ਨ ਆ ਜਿਹੜੀ ਸਾਰੀ ਸਿਟੀ ਦੀਆਂ ਪ੍ਰੋਪਰਟੀਜ਼ ਨੂੰ ਅਸੈਸ ਕਰਦੀ ਆ ਔਰ ਸਿਟੀ ਦੀ ਪ੍ਰੋਪਰਟੀ ਨੂੰ ਅਸੈਸ ਕਾਹਦੇ ਬੇਸ ਦੇ ਉੱਤੇ ਇੱਕ ਫਿਰ ਮਿਲ ਰੇਟ ਕੱਢਿਆ ਜਾਂਦਾ ਉਹ ਮਿਲ ਰੇਟ ਜਿਹੜਾ ਆ ਜੀ ਉਹ ਸਿਟੀ ਦੇ ਟੋਟਲ ਐਕਸਪੈਂਸਿਸ ਡਿਵਾਈਡ ਬਾਈ ਸਿਟੀ ਦੀ ਨੈੱਟ ਪ੍ਰੋਪਰਟੀ ਉਹ ਸਿਟੀ ਦੇ ਇਨਪੁੱਟ ਹੁੰਦੀ ਹੈ ਨਾ ਹਾਂਜੀ ਉਹ ਬਿਲਕੁਲ ਉਹਦੇ ਵਿੱਚ ਇੱਕ ਮਿਲ ਰੇਟ ਕੱਢਿਆ ਜਾਂਦਾ ਫਿਰ ਉਹਦਾ ਘਰ ਜੇ ਨਾਰੂ ਸਾਹਿਬ ਦਾ 2 ਮਿਲੀਅਨ ਦਾ ਆ ਉਹਨੂੰ 2 ਮਿਲੀਅਨ ਨਾਲ ਮਲਟੀਪਲਾਈ ਹੋ ਜਾਣਾ ਬਿਰਕ ਸਾਹਿਬ 1.5 ਮਿਲੀਅਨ ਵਾਲੇ ਬੈਠੇ ਆ ਮੇਰੇ ਵਰਗਾ 6 ਲੱਖ ਵਾਲਾ ਬੈਠਾ ਉਹ ਹਰੇਕ ਦਾ ਉਹਦੇ ਪ੍ਰਪੋਰਸ਼ਨੇਟ ਉਹਦੇ ਹਿਸਾਬ ਨਾਲ ਮਿਲ ਰੇਟ ਸਭ ਲਈ ਸੇਮ ਹੁੰਦਾ ਪਰ ਉਹ ਵਧਣੀ ਉਦੋਂ ਆ ਜਦੋਂ ਤੁਹਾਡੀ ਰੀਅਸੈਸ ਜਿਹੜੀ ਪ੍ਰੋਪਰਟੀ ਦੀ ਵੈਲਿਊ ਇਹ ਵੀ ਵੇਖਿਆ ਗਿਆ ਵਾ ਕਿ ਕਈ ਦੋ ਘਰ ਇੱਕੋ ਜਿਹੇ ਨੇ ਇੱਕ ਘਰ ਦਾ ਟੈਕਸ 8,000 ਆ ਦੂਜੇ ਦਾ 6,000 ਕਿਉਂਕਿ ਐਮਪੈਕ ਦੇ ਵਿੱਚ ਉਹਦੀ ਵੈਲਿਊ ਉਹਨਾਂ ਨੇ 8 ਲੱਖ ਰੱਖੀ ਇਹਦੀ 6.5 ਲੱਖ ਰੱਖੀ ਹੈ ਯੈਸ ਉਹ 1.5 ਲੱਖ ਦੇ ਟੈਕਸ ਐਕਸਟਰਾ ਦੇਣਾ ਪੈਂਦਾ ਉਸ ਕੇਸ 'ਚ ਤੁਸੀਂ ਰੈਪ੍ਰਜੈਂਟੇਸ਼ਨ ਕਰ ਸਕਦੇ ਹੋ ਐਮਪੈਕ ਨੂੰ ਕਿ ਮੇਰਾ ਦੂਜੇ ਘਰਾਂ ਦੇ ਨਾਲ ਮੇਰਾ ਜੇ ਉਹਦਾ 6.5 ਹੈ ਤਾਂ ਮੇਰਾ ਵੀ ਕਰੋ ਉਹ 'ਚ ਸਿਟੀ ਇਨਵੋਲਵ ਹੁੰਦੀ ਹੈ ਮਗਰ ਅਸੀਂ ਇਹ ਵੇਖਿਆ ਕਿ ਸਿਟੀ ਬਾਲ ਸੁੱਟਦੀ ਹੈ ਐਮਪੈਕ ਦੇ ਕੋਰਟ 'ਚ ਐਮਪੈਕ ਸੁੱਟਦੀ ਹੈ ਸਿਟੀ ਦੇ ਕੋਰਟ 'ਚ ਕੋਈ ਵੀ ਰਿਸਪੋਂਸੀਬਲ ਕੋਈ ਨਹੀਂ ਨਾਰੂ ਸਾਹਿਬ ਇੱਕ ਵਾਰੀ ਹੋਰ ਬੜੀ ਅਜੀਬੋ ਗਰੀਬ ਸਾਹਮਣੇ ਆਈ ਸੀ 2800 ਸਕੁਅਰ ਫੁੱਟ ਦਾ ਘਰ 2000 ਸਕੁਅਰ ਫੁੱਟ ਦੇ ਘਰ 1800 ਸਕੁਅਰ ਫੁੱਟ ਦੇ ਘਰ ਦੇ ਉੱਤੇ ਉਹ ਹੋਇਆ ਕਿ ਫਿਰ ਜਿਸ ਵੇਲੇ ਇੱਕ ਦਿਨ ਪਹਿਲਾਂ ਸਾਡੇ ਕੋਲ ਐਕਸੈਸ ਹੁੰਦਾ ਸੀ ਐਮਪੈਕ ਦੇ ਉੱਤੇ ਅਸੀਂ ਸਕੁਅਰ ਫੁੱਟ ਚੈੱਕ ਕਰ ਲਈਦੇ ਸੀ ਉਹ ਜਦੋਂ ਮੈਂ ਕਿਹਾ ਲਿਆਓ ਤਾਂ ਤੁਹਾਡੇ ਘਰ ਦੇ ਸਕੁਅਰ ਫੁੱਟ ਦੇਖੀਏ ਕਿੰਨੇ ਆ ਉਹ 1800 ਕਿਸੇ ਨੇ ਐਂਟਰ ਕੀਤੇ ਹੋਏ ਸੀ ਠੀਕ ਹੈ ਸੋ ਉਹ 2800 ਦੀ ਬਜਾਏ ਉਹ 1800 ਸਕੁਅਰ ਫੁੱਟ ਦਾ ਹੀ ਟੈਕਸ ਚੱਲੀ ਜਾਂਦਾ ਸੀ ਅੱਛਾ ਅੱਛਾ ਰਾਈਟ ਸੋ ਉਹਨਾਂ ਨੂੰ ਕਾਫੀ ਚੀਜ਼ ਮੈਨੂੰ ਇਹੀ ਸੀ ਮੈਂ ਕਿਹਾ ਵੀ ਜਦੋਂ ਕਿਤੇ ਮੁੜ ਕੇ ਵੀ ਕਿਸੇ ਨੇ ਐਰਰ ਕਿਸੇ ਨੇ ਨਹੀਂ ਮੰਗਣ ਮੈਂ ਘੱਟ ਹੀ ਵੇਖਿਆ ਸੀ ਹਾਂ ਪਰ ਇੱਕ ਵਾਰੀ ਮੈਂ ਤੁਹਾਨੂੰ ਇਹੀ ਦੱਸਦਾ ਨਾ ਇੱਕ ਵਾਰੀ ਮੇਰੇ ਨਾਲ ਆਪ ਹੋਇਆ ਨਾ ਪ੍ਰੈਕਟੀਕਲ ਤਾਂ ਉਹ ਜਦੋਂ ਮੈਂ ਕਿਹਾ ਵੀ ਤੁਹਾਡਾ ਟੈਕਸ ਇੰਨਾ ਕਿਦਾਂ ਘੱਟ ਹੋ ਸਕਦਾ ਵੀ ਤੁਹਾਡਾ ਘਰ 2800 ਸਕੁਅਰ ਫੀਟ ਆ ਜਦੋਂ ਮੈਂ ਆਣ ਕੇ ਚੈੱਕ ਕੀਤੇ ਕਿਉਂਕਿ ਬਈ ਦੂਸਰਾ ਘਰ ਦੇਖੇ ਤੋਂ ਪਤਾ ਲੱਗ ਜਾਂਦਾ ਜਦੋਂ ਚੈੱਕ ਕੀਤਾ ਤਾਂ ਉਹ 1800 ਸਕੁਅਰ ਫੁੱਟ ਫਿਰ ਮੈਂ ਕਿਹਾ ਸਹੀ ਹੈ ਕਿਉਂਕਿ ਮੈਂ ਟੈਕਸ ਬਿੱਲ ਮੰਗਾਇਆ ਨਾ ਟੈਕਸ ਬਿੱਲ ਦੇ ਉੱਤੇ ਇੰਨਾ ਘੱਟ ਹੋਣ ਆਪਾਂ ਨੂੰ ਅੱਜ ਦੀ ਡੇਟ ਦੇ ਵਿੱਚ ਵੀ ਪਤਾ ਵੀ 2800 ਦਾ ਕਿੰਨਾ ਅਤੇ 1800 ਦਾ ਕਿੰਨਾ ਰਾਈਟ ਸੋ ਉਹ ਚੀਜ਼ ਕਈ ਵਾਰੀ ਐਰਰ ਜਿਹੜੀ ਆ ਜੀ ਲਾਈਨਾਂ ਸਾਰੀਆਂ ਫਲੈਸ਼ ਕਰ ਰਹੀਆਂ ਬਰੀਫ ਦੇ ਵਿੱਚ ਰੱਖਣਾ ਹਾਂਜੀ ਤੁਹਾਡਾ ਸਵਾਗਤ ਹੈ ਜੀ ਹੈਲੋ ਨੈਕਸਟ ਕਾਲ ਜੀ ਤੁਹਾਡਾ ਸਵਾਗਤ ਹੈ ਜੀ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਸਾਹਿਬ ਬੋਲਦੇ ਜੀ ਸਰ ਖੁਸ਼ਵਿੰਦਰ ਸਿੰਘ ਬੋਲਦਾ ਜੀ ਹਾਂਜੀ ਪੁਸ਼ਪਿੰਦਰ ਸਿੰਘ ਜੀ ਹਾਂਜੀ ਸਰ ਮੈਂ ਇੱਕ ਪੁੱਛਣਾ ਚਾਹੁੰਦੀ ਨਾਰੂ ਸਾਹਿਬ ਤੋਂ ਜਿੱਦਾਂ ਮੇਰੀ ਜਿਹੜੀ ਮੇਰੇ ਘਰ ਦੀ ਜਿਹੜੀ ਹੈਗੀ ਆ ਮੇਰਾ ਲੋਟ ਹੈਗਾ ਅਰਾਊਂਡ ਮੰਨ ਚਲੋ 1500-1600 ਸਕੁਅਰ ਫੀਟ ਦਾ ਹਾਂਜੀ ਤੇ ਜੇ ਮੈਂ ਆਪਣੀ ਬੇਸਮੈਂਟ ਲੀਗਲ ਕਰਾਉਣੀ ਹੋਵੇ ਸਰ ਜੇ ਆਈਡੀਆ ਲੈਣਾ ਚਾਹੁੰਦਾ ਨਾਰੂ ਸਾਹਿਬ ਕਿ ਮੇਰਾ ਖਰਚਾ ਕਿੰਨਾ ਕਾ ਹੋਵੇ ਕਿਹੜੀ ਕਿੰਨੇ ਸਕੁਅਰ ਨਹੀਂ ਤੁਹਾਡਾ ਸੈਮੀ ਆ ਘਰ ਡੀਟੈਚ ਹੈ ਜੀ
ਸੈਮੀ ਡਿਟੈਚ 15 ਐਂਟਰੈਂਸ ਹੈਗੀ ਕਿ ਨਹੀਂ ਹੈਗੀ ਜੀ ਸਰ ਐਂਟਰੈਂਸ ਇੱਕ ਰਾਜ ਤੋਂ ਹੈ ਜੀ ਨਹੀਂ ਜੀ ਉਹ ਨਹੀਂ ਬੈਕਯਾਰਡ ਚੋਂ ਕੱਢਣੀ ਪੈਣੀ ਜੀ ਸਿੱਧਾ $12,000 ਦਾ ਤੁਹਾਡਾ ਖਰਚਾ ਜੀ ਪਰਮਿਟ ਲੈ ਕੇ ਇਕੱਲੀ ਐਂਟਰੈਂਸ ਦਾ ਤੇ ਘਰ ਕਿੰਨੇ ਸਕੁਅਰ ਫੁੱਟ ਤੁਸੀਂ ਕਹਿੰਦੇ ਆ 1600 ਕਹਿੰਦੇ ਅਰਾਊਂਡ ਸਰ 1600 ਸਕੁਅਰ ਫੁੱਟ 700 ਸਕੁਅਰ ਫੀਟ ਦੀ ਬੇਸਮੈਂਟ ਹੈ 6-700 ਸਕੁਅਰ ਫੁੱਟ ਦੀ ਹਾਂਜੀ ਹਾਂਜੀ 700-700 ਗੋਣੀ ਆ 650-700 ਇੱਕ ਬੈਡਰੂਮ ਦੀ ਬੇਸਮੈਂਟ ਇੱਕ ਬੈਡਰੂਮ ਦੀ ਬੇਸਮੈਂਟ ਜੀ ਤੁਹਾਡੀ ਬਣਨੀ ਹੈ ਇਸ ਵੇਲੇ ਜੀ ਰੱਬ ਭਲਾ ਕਰੇ ਜੀ ਅਰਾਊਂਡ 35,000-45,000 ਲੈ ਜਾਣਾ ਉਹਨੇ ਘੱਟੋ ਘੱਟ ਨਹੀਂ ਹਾਂਜੀ 35-40 ਲੱਗੇ ਜੀ ਹਾਂਜੀ 35-45 ਦੇ ਵਿੱਚ ਵਿੱਚ ਜੀ 35-45 ਹੈ ਜੀ ਹਾਂਜੀ ਹਾਂਜੀ ਪਲੱਸ ਐਂਟਰੈਂਸ ਜੁਦੀ ਆ ਤੁਹਾਡੀ ਐਂਟਰੈਂਸ ਦਾ 12,000 ਜੁਦਾ ਆ ਤੁਹਾਡਾ ਹਾਂਜੀ ਅੱਛਾ ਉਹ ਐਕਸਟਰਾ ਜੀ ਹਾਂਜੀ देखो एक सवाल किया अमृत जो एक शख्स अमृत छक लैंदा ते गुरु गोबिंद सिंह की मोहर लग जांदी के अमृतधारी है हां जी हां ਉਹਦੇ ਦੇਖੋ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ ਤੁਸੀਂ ਮੇਰੇ ਸਾਹਮਣੇ ਬੈਠੇ ਹੈ ਤਿੰਨੇ ਬੜੇ ਸੋਹਣੇ ਲੱਗਦੇ ਹੈ ਵਿਰਕ ਸਾਹਿਬ ਨੇ ਦਾੜਾ ਪ੍ਰਕਾਸ਼ ਕੀਤਾ ਤੁਸੀਂ ਦਾੜੀ ਬੰਨੀ ਬੇਸ਼ੱਕ ਤੁਸੀਂ ਅੰਮ੍ਰਿਤ ਨਹੀਂ ਛਕ ਰਹੇ ਜੀ ਮੈਂ ਕੱਟੀ ਹੋਈ ਤੁਹਾਡੀ ਬੋਲੀ ਤਾਂ ਮਿੱਠੀ ਹੈ ਨਾ ਆਹ 3 ਦਿਨ ਪਹਿਲਾਂ ਸਤਿਕਾਰ ਕਮੇਟੀ ਵਾਲਾ ਆ ਗਿਆ ਕੋਈ ਏਅਰ ਤੇ ਹੈ ਠੀਕ ਹੈ ਜੀ ਅੱਛਾ ਮੈਂ ਉਹਨੂੰ ਪੁੱਛਿਆ ਭਾਈ ਸਾਹਿਬ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਘਰਾਂ ਦੇ ਵਿੱਚੋਂ ਆਪਣਾ ਵੀਣਾ ਵਗੈਰਾ ਚੱਕਣਗੇ ਕਹਿੰਦੇ ਜੀ ਸਾਨੂੰ ਗੁਰੂ ਗੋਬਿੰਦ ਸਿੰਘ ਦੀ ਮੋਹਰ ਲੱਗੀ ਅਸੀਂ ਅੰਮ੍ਰਿਤਧਾਰੀ ਹਾਂ ਤੇ ਮੈਂ ਕਿਹਾ ਭਰਾਵਾ ਤੂੰ ਆ ਬਾਦਲ ਸਾਹਿਬ ਨੂੰ 1.5 ਕਿਲੋ ਦੀਆਂ ਇਹ ਤੇ ਗਾਲਾਂ ਕੱਢੀ ਜਾਂਦਾ ਤੇ ਸਾਰਾ ਹੀ ਵਰਲਡ ਸੁਣੀ ਜਾਂਦਾ ਕੀ ਅੰਮ੍ਰਿਤਧਾਰੀ ਨੂੰ ਇਹੀ ਕਰਨ ਇੱਕ ਗਾਲ ਨੀ ਕੱਢੀ ਕਈ ਗਾਲਾਂ ਕੱਢ ਗਏ ਤੇ ਖੋਸਾ ਕੱਢ ਸਵਾਗਤ ਹੈ ਪਰ ਉਹ ਬੰਦਾ ਇਹੋ ਜਿਹਾ ਨਿਕਲਿਆ ਮੁੜ ਕੇ ਆਇਆ ਹੀ ਨਾ ਫੋਨ ਚੱਕਦਾ ਉਹ ਗੱਲ ਧਿਆਨ ਨਾਲ ਸੁਣਿਆ ਕਰੋ ਕੱਟਣ ਤੋਂ ਪਹਿਲਾਂ ਨਹੀਂ ਜੀ ਮੈਂ ਕਿਸ ਇਹ ਚਾਹੁੰਦਾ ਹੁੰਦਾ ਜੀ ਕਿਸੇ ਦੇ ਵੀ ਧਾਰਮਿਕ ਫੇਸ ਦੇ ਉੱਤੇ ਜੀ ਪ੍ਰੋਗਰਾਮ ਹੀ ਕਰਦੇ ਖੁੱਲ ਕੇ ਬੋਲੋ ਨਹੀਂ ਜੀ ਬੋਲੋ ਖੁੱਲ ਕੇ ਪਰ ਕਿਸੇ ਦੇਖੋ ਜਿਹੜੇ ਉਹ ਚ ਤੁਸੀਂ ਇੱਕ ਬੰਦੇ ਦੀ ਖਾਤਰ ਤੁਸੀਂ ਸਾਰੇ ਅੰਮ੍ਰਿਤਧਾਰੀਆਂ ਨੂੰ ਆਪਾਂ ਉਸ ਰਸਤੇ ਸਾਰਿਆਂ ਨੂੰ ਮੈਂ ਕਹਿੰਦਾ ਸਾਰੇ ਤਾਂ ਬਹੁਤ ਵਧੀਆ ਹਾਂਜੀ ਸੋ ਇਹ ਬੰਦੇ ਆਂਡੇ ਹੁੰਦੇ ਆ ਉਹ ਹਾਂਜੀ ਬਸ ਇਹ ਚੀਜ਼ ਆ ਜੀ ਮੈਂ ਤਾਂ ਇਹ ਕਹਿੰਦਾ ਵੀ ਉਸ ਜਿਹੜਾ ਬੰਦਾ ਆ ਉਹ ਨਾ ਮੇਰਾ ਅੰਮ੍ਰਿਤ ਛਕੇ ਨਾ ਕਿਸੇ ਦਾ ਮੈਂ ਤਾਂ ਹਾਂਜੀ ਮੈਨੂੰ ਤਾਂ ਉਹ ਮੇਰਾ ਫਰੈਂਡ ਵਧੀਆ ਹੀ ਕਹਿੰਦਾ ਤੂੰ ਸੱਤ ਨਾ ਪਟਾਈ ਹਾਂਜੀ ਇਹ ਕਹਿੰਦਾ ਮੈਂ ਇੰਡੀਆ ਜਾ ਕੇ ਦਾਨ ਕਰਦਾ ਕੋਈ ਦਾਨ ਤੋਂ ਨਹੀਂ ਕਰਦਾ ਮੈਂ ਅਮਰਜੀਤ ਰਾਜ ਦੇ ਸੁਣਿਆ ਸੀ ਰੇਡੀਓ ਦੇ ਪਰ ਐਡ ਇਹਦੀ ਚਲੋ ਕੋਈ ਨਹੀਂ ਜੀ ਹਾਂਜੀ ਆਪਾਂ ਨਾਂ ਨਹੀਂ ਜੀ ਕਿਸੇ ਦਾ ਵੀ ਲੈਣਾ ਕੋਈ ਚੱਕਰ ਨਹੀਂ ਜੀ ਹਾਂਜੀ ਤੁਹਾਡੇ ਓਕੇ ਜੀ ਥੈਂਕ ਯੂ ਨੈਕਸਟ ਕਾਲ ਜੀ ਤੁਹਾਡਾ ਸਵਾਗਤ ਹੈ ਜੀ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਕੌਣ ਸਾਹਿਬ ਜੇ ਤੁਸੀਂ ਰੈਂਟ ਕਰਨੀ ਆ ਜੀ ਮੇਰੇ ਹਿਸਾਬ ਨਾਲ ਬਹੁਤ ਜ਼ਰੂਰੀ ਆ ਜੇ ਆਪਾਂ ਲੀਗਲ ਕਰਵਾ ਲੈਂਦੇ ਆ ਜਿਦਾਂ ਮੰਨ ਲਓ ਕਿ ਨਹੀਂ ਲੀਗਲ ਕਰਵਾਉਂਦੇ ਤੇ ਕੋਈ ਨੋਟਿਸ ਲਗਾ ਜਾਂਦਾ ਗੁਰਪ੍ਰੀਤ ਢਿੱਲੋਂ ਜੀ ਚੇਅਰਮੈਨ ਸੀਗੇ ਮੈਂ ਇੱਕ ਦੋ ਮੀਟਿੰਗਾਂ ਅਟੈਂਡ ਕੀਤੀਆਂ ਨੇ ਤੇ ਉਹ ਚ ਇਹ ਕਾਨੂੰਨ ਬਣਿਆ ਵਾ ਕਿ ਬੇਸਮੈਂਟ ਅਪਾਰਟਮੈਂਟ ਦਾ $25,000 ਫਾਈਨ ਆ ਜੇ ਕੋਈ ਇਨਫਰਿੰਜਮੈਂਟ ਮਿਲਦੀ ਆ ਕੋਈ ਕੰਪਲੇਂਟ ਕਰ ਦਿੰਦਾ ਇੰਸਪੈਕਟਰ ਆ ਕੇ ਵੇਖਦਾ ਆ ਅਤੇ ਪਹਿਲੀ ਗੱਲ ਆ ਕਿ ਤੁਹਾਡੇ ਕੋਲ ਅਪੁਆਇੰਟਮੈਂਟ ਲੈਣੀ ਪੈਣੀ ਇੰਸਪੈਕਟਰ ਨੂੰ ਅੰਦਰ ਵੜਨ ਵਾਸਤੇ ਤੁਸੀਂ ਉਹਨੂੰ ਅਪੁਆਇੰਟਮੈਂਟ ਦਿਓ ਵਿਖਾਓ ਘਰ ਆਪਣਾ ਅਤੇ ਜਦੋਂ ਘਰ ਵੇਖ ਦਿੰਦਾ ਉਹ ਕਹਿੰਦਾ ਕਿ ਇਨਫਰਿੰਜਮੈਂਟ ਹੈਗੀ ਉਹਨੇ ਤੁਹਾਨੂੰ ਨੋਟਿਸ ਇਸ਼ੂ ਕਰ ਦੇਣਾ ਜੀ ਨੋਟਿਸ ਤੋਂ ਬਾਅਦ ਤੁਸੀਂ ਉਹਨੇ ਕਹਿਣਾ ਜੀ ਵਾਇਲੇਸ਼ਨ ਹੈਗੀ ਆ ਵਾਇਲੇਸ਼ਨ ਜੇ ਹੈਗੀ ਆ ਤਾਂ ਤੁਸੀਂ ਉਹ ਕਚਹਿਰੀ 'ਚ ਚਲੇ ਜਾਣੀ ਹੈ ਜੀ ਜਦੋਂ ਕਚਹਿਰੀ 'ਚ ਜਾਣੀ ਆ ਤੁਸੀਂ ਪ੍ਰੋਸੀਕਿਊਟਰ ਕੋਲ ਜਾਣਾ ਪ੍ਰੋਸੀਕਿਊਟਰ ਨੇ ਕਹਿਣਾ ਜੀ $25,000 ਫਾਈਨ ਆ ਤੁਹਾਡੀ ਵਾਇਲੇਸ਼ਨ ਦਾ
ਤਰੀਕਾਂ ਭੁਗਤਣੀਆਂ ਪੈਂਦੀਆਂ ਸਿਟੀ ਨੂੰ, ਸਿਟੀ ਦਾ ਪੇਪਰ ਵਰਕ ਬਹੁਤ ਵੱਧ ਜਾਂਦਾ, ਉਹ ਫਾਈਲਾਂ ਪੂਰੀਆਂ ਤਿਆਰ ਕਰਨੀਆਂ ਪੈਂਦੀਆਂ ਉਹਨਾਂ ਨੂੰ, ਤੇ ਇਸ ਕਰਕੇ ਜਦੋਂ ਅਸੀਂ ਜੇ ਉੱਥੇ ਰੋਜ਼ 70 ਬੰਦੇ ਹੁੰਦੇ ਆ ਉੱਥੇ ਕਚਹਿਰੀ ਦੇ ਵਿੱਚ, ਇਹਨਾਂ ਦੇ ਪਤੇ ਦੀ ਗੱਲ ਆ, ਇਹ ਵੀ ਸਵਾਲ ਸੀ ਇਹਨਾਂ ਦਾ। ਜਦੋਂ ਪ੍ਰੋਸੀਕਿਊਟਰ ਤੁਹਾਨੂੰ ਕਹਿੰਦਾ ਜੀ $5,000 ਤੁਸੀਂ ਪੇ ਕਰ ਦਿਓ ਤੇ ਮੈਂ ਤੁਹਾਡਾ ਕੇਸ ਖਤਮ ਕਰ ਦਿੰਦਾ, ਤੇ ਤੁਸੀਂ ਖੁਸ਼ ਹੋ ਜਾਂਦੇ ਹੋ, ਤੁਸੀਂ ਖੁਸ਼ ਹੋ ਜਾਂਦੇ ਯਾਰ 25,000 ਤੋਂ 5,000 ਹੋ ਗਿਆ। ਉਹ ਫਿਰ ਅੱਗੇ ਉਹ ਕਹਿੰਦਾ ਜੀ 5,000 ਤੁਸੀਂ ਕਿਸ਼ਤਾਂ ਕਰਾਉਣੀਆਂ ਤੇ 10 ਕਿਸ਼ਤਾਂ 'ਚ $5,000 ਦੇ ਦਿਓ, $500 ਮਹੀਨੇ ਦਾ, ਤੁਸੀਂ ਹੋਰ ਖੁਸ਼ ਹੋ ਜਾਂਦੇ ਹੋ। ਮਗਰ ਜਦੋਂ ਤੁਸੀਂ ਕਹਿੰਦੇ ਹੋ ਕਿ ਮੈਂ ਕੰਟੈਸਟ ਕਰਨਾ, ਪ੍ਰੋਸੀਕਿਊਟਰ ਦਾ ਮੱਥੇ ਤੇ ਚੁੜੀ ਪੈ ਜਾਂਦੀ ਹੈ ਤੇ ਉਹਦੇ ਤੇ ਬੋਝ ਪੈ ਜਾਂਦਾ ਕਿ ਹਾਂ ਵੀ ਇਹ ਤੇ ਬੰਦਾ ਹੀ ਗਲਤ ਹੈਗਾ, ਇਹ ਕੰਟੈਸਟ ਕਰਨਾ ਚਾਹੁੰਦਾ। ਹੁਣ ਮਸਲਾ ਇਹ ਆ ਕਿ ਲੀਗਲ ਬੇਸਮੈਂਟ ਜਿਹੜੀ ਆ, ਇਹ ਪੋਜੀਸ਼ਨ ਇਹ ਆ ਕਿ ਪ੍ਰੋਸੀਕਿਊਟਰ ਉੱਥੇ $4,000 ਮਿਨੀਮਮ ਫਾਈਨ ਕਰਦਾ, $4,000 ਤੋਂ ਲੈ ਕੇ $5,000 ਹਰ ਬੰਦੇ ਨੂੰ, ਉਹ 25,000 ਇਸ ਕਰਕੇ ਰੱਖਿਆ ਕਿ ਸਿਰ ਤੇ ਉਹਨਾਂ ਨੇ ਸੱਟ ਮਾਰਨੀ, ਜਿਹੜਾ ਜਰਕ ਗਿਆ ਤੇ ਜਰਕ ਗਿਆ, ਜਿਹੜਾ ਠੀਕ ਆ ਨਹੀਂ ਠੀਕ ਆ। ਹੁਣ ਪਿੱਛੇ ਜੇ ਬੰਦਾ ਸਾਡਾ ਦੋਸਤ ਸੀਗਾ ਉਹਦੇ, ਅਸੀਂ ਉਹਨੂੰ ਬੋਲਿਆ ਕਿ ਕੰਟੈਸਟ ਕਰ, ਉਹ ਕੰਟੈਸਟ ਕਰਦੇ ਕਰਦੇ ਉਹ ਵਿਚਾਰੇ ਨੇ ਬਾਅਦ ਦੇ ਵਿੱਚ ਐਡਮਿਟ, ਔਰ $2,500 ਉਹਨੇ ਆਪਣੇ ਰਿਡਿਊਸ ਕਰਾ ਲਏ ਕੰਟੈਸਟ ਕਰਕੇ ਜੱਜ ਕੋਲ ਗਿਆ। ਆਹ ਕੱਲ੍ਹ ਪਰਸੋਂ ਦੀ ਗੱਲ ਆ, ਠੀਕ ਹੈ ਜੀ, ਅਤੇ ਜੱਜ ਕਹਿੰਦੀ ਤੂੰ ਠੀਕ ਆ, ਸਾਰੀਆਂ ਗੱਲਾਂ ਤੇਰੇ ਠੀਕ ਨੇ, ਮਗਰ ਮੇਰੀ ਲਿਮਿਟੇਸ਼ਨ ਹੈਗੀ ਆ, ਮੈਂ 2,500 ਤੋਂ ਘੱਟ ਤੈਨੂੰ ਫਾਈਨ ਨਹੀਂ ਕਰ ਸਕਦੀ ਜੀ। ਹਾਲਾਂਕਿ ਜੱਜ ਦੀ ਡਿਸਕ੍ਰਿਪਸ਼ਨ ਆ, ਜੋ ਮਰਜ਼ੀ ਕਰੇ, ਉਹਨੇ 2,500 ਕਰਤਾ, ਮਗਰ ਫਿਰ ਵੀ ਜਿਹੜਾ ਪ੍ਰੋਸੀਕਿਊਟਰ $5,000 ਦਿੰਦੇ ਸੀ ਉਹਦੇ ਨਾਲ ਤਾਂ ਅੱਧਾ ਹੀ ਸੀਗਾ ਨਾ। ਬਿਲਕੁਲ ਸਹੀ। ਸੋ ਇਸ ਕਰਕੇ ਉਹ ਤੁਸੀਂ ਇਹ ਮੰਨ ਕੇ ਚੱਲੋ ਕਿ 25,000 ਦਾ 20% ਤੁਹਾਨੂੰ ਦੇਣਾ ਹੀ ਪੈਣਾ ਵਾ ਜਦੋਂ ਵੀ ਆਇਆ। ਫਿਰ ਦੂਜੀ ਗੱਲ ਆ, ਜਿਹੜੇ ਤੁਸੀਂ ਇਲੀਗਲ ਆਕੂਪੈਂਟ ਰੱਖੇ ਉਹ ਸਾਰੇ ਕੱਢਣੇ ਪੈਣੇ ਆ, ਦੁਬਾਰਾ ਲੀਗਲ ਕਰਾਉਣੀ ਪੈਣੀ ਤੇ ਦੁਬਾਰਾ ਬੇਸਮੈਂਟ ਪਾਸ ਕਰਾਉਣੀ ਪੈਣੀ ਆ ਤੇ ਲੀਗਲ ਕਰਾਉਣੀ ਪੈਣੀ ਆ, ਜਾਂ ਤੁਸੀਂ ਉਹ ਤਦ ਤੱਕ ਟੈਨੈਂਟ ਨਹੀਂ ਰੱਖ ਸਕਦੇ ਜਦ ਤੱਕ ਲੀਗਲ ਨਹੀਂ ਹੁੰਦੇ। ਬਿਲਕੁਲ ਸਹੀ। ਸੋ 25,000 ਨਹੀਂ ਉਹ ਤੁਹਾਨੂੰ ਲੀਗਲ ਕਰਾਉਣਾ ਪੈ ਜਾਂਦਾ ਜੀ, ਪਲੱਸ 50,000 ਦੇ ਵਿੱਚ ਪੈਂਦਾ ਕੰਮ, ਪਲੱਸ ਕਾਸਟ। ਨਹੀਂ ਸਰ, ਵੈਸੇ ਤਾਂ ਟਿਕਟਾਂ ਸਾਰੀਆਂ ਹੀ ਕੰਟੈਸਟ ਕਰਨੀਆਂ ਚਾਹੀਦੀਆਂ, ਪੁਲਿਸ ਵਾਲੀਆਂ ਵੀ ਕੰਟੈਸਟ ਕਰਨੀਆਂ ਚਾਹੀਦੀਆਂ। ਇਸ ਕਰਕੇ ਬਿਹਤਰ ਇਹ ਹੈ ਜੇ ਤੁਹਾਡੀ ਅੱਜ ਦੇ ਦਿਨ ਬੇਸਮੈਂਟ ਬਣੀ ਨਹੀਂ ਹੋਈ, ਤੁਸੀਂ ਸੋਚ ਰਹੇ ਹੋ ਕਿ ਮੈਂ ਬੇਸਮੈਂਟ ਲੀਗਲ ਬਣਾਉਣਾ ਕਰਾਂ, ਤਾਂ ਲੀਗਲ ਕਰਾਓ ਉਹਨੂੰ, ਉਹ ਤਾਂ 10-20,000 ਵੱਧ ਲੱਗਦਾ, ਕੋਈ ਪਰਵਾਹ ਨਹੀਂ ਹੈਗੀ। ਹਾਂਜੀ, ਉਹ 1 ਸਾਲ 'ਚ ਰਿਕਵਰ ਹੋ ਜਾਂਦਾ ਜੀ। ਹੋਰ ਕੋਈ ਕੁਐਸਚਨ ਜੀ? ਸਰ, ਮੈਂ ਇਹੀ ਪੁੱਛਣਾ ਸੀ, ਮੰਨ ਲਓ ਕਿ ਮੈਂ ਲੀਗਲ ਨਹੀਂ ਕਰਵਾਈ ਹਜੇ ਤੇ ਮੈਂ ਕੋਈ ਟੈਨੈਂਟ ਵੀ ਨਹੀਂ ਰੱਖਿਆ, ਬਟ ਜੇ ਅੰਦਰ ਗੈਸ ਪਈ ਆ ਤਾਂ ਉੱਥੋਂ ਨੂੰ ਸ਼ੱਕ ਪੈ ਸਕਦਾ ਕਿ ਕੋਈ ਰਹਿ ਰਿਹਾ ਉੱਥੇ? ਜੇ ਕੱਲ ਨੂੰ ਸ਼ਿਕਾਇਤ ਕਿਸੇ ਨੇ ਆਂਢੀ ਗੁਆਂਢੀ ਨੇ ਕਰ ਦਿੱਤੀ, ਚਾਹੇ ਟੈਨੈਂਟ ਰੱਖਿਆ ਨਹੀਂ ਰੱਖਿਆ, ਪ੍ਰੋਸੀਜਰ ਸੇਮ ਹੀ। ਜੇ ਉੱਥੇ ਚੁੱਲ੍ਹਾ ਹੈਗਾ ਲੱਗਾ, ਜੇ ਉੱਥੇ ਚੁੱਲ੍ਹਾ ਪਿਆ, ਪਾਵਰ ਪਲੱਗ ਹੈਗਾ 3 ਪੁਆਇੰਟ ਦਾ, ਹਾਂਜੀ, ਚੁੱਲ੍ਹਾ ਚੱਕਣਾ ਪਏਗਾ, ਪਾਵਰ ਬੰਦ ਕਰਨੀ ਪਏਗੀ, ਹਾਈਡਰੋ ਪੈਨਲ ਚ ਉਹਦਾ ਜਿਹੜਾ ਮੇਨ ਮੀਟਰ ਜੋ ਤਾਰਾਂ ਨਹੀਂ, ਤਾਰਾਂ ਕੱਢਣੀਆਂ ਪਊਗੀਆਂ, ਔਰ ਤਾਰ ਦਿਸਣੀ ਨਹੀਂ ਚਾਹੀਦੀ, ਇਹ ਨਹੀਂ ਕੱਲਾ ਪਲੱਗ ਜੋ ਬਾਹਰ ਕੱਢ ਦਿੱਤੀ, ਤਾਰ ਪੁੱਲ ਕਰਨੀ ਪਊਗੀ ਜੇ ਤੁਸੀਂ, ਹਾਂਜੀ ਬਿਲਕੁਲ, ਲੀਗਲ ਐਕਸਪੈਕਟ ਤੇ ਜਾਣਾ ਤਾਂ ਤਾਰ ਉਹਦੀ ਪੁੱਲ ਕਰਕੇ ਬਾਹਰ ਕੱਢਣੀ ਪਊਗੀ ਤੁਹਾਨੂੰ। ਠੀਕ ਹੈ ਜੀ, ਠੀਕ ਹੈ ਜੀ, ਥੈਂਕ ਯੂ ਸੋ ਮਚ। ਓਕੇ ਜੀ, ਓਕੇ। ਨੈਕਸਟ ਕਾਲ ਜੀ, ਤੁਹਾਡਾ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਬੋਲਦੇ ਜੀ? ਮੈਂ ਅਮਰੀਕ ਬੋਲਦਾ। ਹਾਂਜੀ ਅਮਰੀਕ ਜੀ, ਤੁਹਾਡਾ ਸਵਾਗਤ ਹੈ ਜੀ। ਹਾਂਜੀ, ਬਸ ਥੈਂਕ ਯੂ ਸਰ। ਔਰ ਸਭ ਤੋਂ ਪਹਿਲਾਂ ਤਾਂ ਮੈਂ ਹੈਰਾਨ ਹਾਂ ਕਿ ਤੁਹਾਡੇ ਬ੍ਰੈਂਪਟਨ ਦੇ ਕਿੰਨੇ ਮੈਟਰ ਕਿੰਨੇ ਹੈ, ਕਿੰਨੇ ਮਸਲੇ ਇਦਾਂ ਹੀ ਆ ਜੀ, ਬਸ ਬਸ ਨਹੀਂ ਕਿੰਨੇ ਆ ਜੀ, ਵਸਨੀਕ ਜਿੰਨੇ ਆ ਜੀ ਉਨੇ ਹੀ ਮਸਲੇ ਆ। ਅੱਛਾ ਯਾਰ, ਇਹ ਅੱਜ ਸਭ ਤੋਂ ਪਹਿਲਾਂ ਸਾਡੇ ਜਿਹੜੇ ਗੈਸਟ ਆਏ ਹੈ ਆਪਣੇ ਬਿਰਖ ਸਾਹਿਬ, ਤਾਂ ਹਮੇਸ਼ਾ ਹੀ ਅਸੀਂ ਬੈਠਦੇ ਹਾਂ ਆਪਣੇ ਪੈਨਲ ਤੇ, ਔਰ ਤੁਸੀਂ ਵੀ ਬੈਠਦੇ ਆ। ਸਾਡੇ ਜਿਹੜੇ ਗੈਸਟ ਆਏ ਹੈ ਸਰਦਾਰ ਸੁਖਜੋਤ ਔਰ ਨਾਰੂ ਕਰਕੇ, ਇਹ ਤਾਂ ਮਹਾਰਾਜ ਕਮਾਲ ਨੇ ਇਹਨਾਂ ਦੀ, ਤਾਂ ਮੈਂ ਸਲੂਟ ਕਰਦਾ ਇਹਨਾਂ ਦੀ, ਸਲੂਟ ਕਰ ਰਿਹਾ ਕਿ ਇੰਨਾ ਇਹਨਾਂ ਨੂੰ ਬ੍ਰੈਂਪਟਨ ਬਾਰੇ ਪਤਾ, ਸਿਟੀ ਬਾਰੇ ਕਿਉਂ ਨੀ ਤੁਸੀਂ ਇਹਨਾਂ ਨੂੰ ਸਿਟੀ ਕਾਉਂਸਲ ਦੇ ਵਿੱਚ ਕਾਉਂਸਲਰ ਬਣਾ ਕੇ ਬਿਠਾਓ ਸਰਦਾਰ ਜੀ, ਇਸ ਕਾਉਂਸਲ ਤੋਂ ਜੀ ਉਹ ਓਵਰ ਕੁਆਲੀਫਾਈ ਕਰਦੇ, ਇਹ ਮੇਅਰ ਦੇ ਲਈ ਆ ਜੀ, ਇਹ ਮੇਅਰ ਦੇ ਕੈਂਡੀਡੇਟ ਆ ਜੀ, ਮੇਅਰ ਦੇ। ਆ ਬਾਕੀ ਮੈਂ ਦੇਖੋ ਜੀ, ਮੈਨੂੰ ਲੱਗਦਾ ਆਪਣੇ ਸੁਖਜੋਤ, ਮੈਂ ਅਸੀਂ ਸੁਖਜੋਤ ਸਾਹਿਬ ਤੁਹਾਡਾ ਅਸੀਂ ਵੈਲਕਮ ਕਰਦੇ ਹਾਂ ਵਾਈ ਮੀਡੀਆ ਚੈਨਲ ਤੇ, ਅੱਗੇ ਆਉਂਦੇ ਹੁੰਦੇ ਜੀ, ਮੈਂ ਤੁਸੀਂ ਦੇਖਿਆ ਨਹੀਂ ਅੱਗੇ ਆਉਂਦੇ ਹੁੰਦੇ, ਜੁੜ ਕੇ ਇਹ ਵਾਈ ਮੀਡੀਆ ਤੇ ਮੈਂ ਸਾਡੇ ਟੈਲੀਵਿਜ਼ਨ ਤੇ ਆਇਆ ਕਰੋ, ਆਉਂਦੇ ਜੀ, ਆਉਂਦੇ ਜੀ, ਆਉਂਦੇ ਮੇਰੇ ਨਾਲ, ਇਹਨਾਂ ਦਾ ਮੇਰਾ ਖਿਆਲ ਚੌਥਾ ਪੰਜਵਾਂ ਪ੍ਰੋਗਰਾਮ ਹੈ। ਕੀ ਨਾਮ ਭਾਜੀ? ਔਰ ਮੈਂ ਅਮਰੀਕ ਸਿੰਘ ਪੈਨਸਲ ਦੀ ਗੱਲ ਅੱਜ ਫਸਟ ਟਾਈਮ ਇਹਨਾਂ ਨੂੰ ਦੇਖਿਆ। ਅਮਰੀਕ ਸਿੰਘ ਜੀ, ਅਮਰੀਕ ਸਿੰਘ ਜੀ, ਅਮਰੀਕ ਸਿੰਘ ਜੀ, ਅੱਗੇ ਮੈਂ ਵਾਈ ਚੈਨਲ ਤੇ ਆਉਂਦਾ ਹੁੰਦਾ ਸੀਗਾ, ਮੁੜ ਕੇ ਮੈਂ ਆਪਣਾ ਸ਼ੋਅ PTN 24 ਤੇ ਸ਼ੁਰੂ ਕਰ ਲਿਆ ਸੀ, ਉਹ ਹਾਲੇ ਵੀ ਚੱਲਦਾ ਆ, ਤੇ ਜਦੋਂ ਪਿਆਰ ਨਾਲ ਕਿਤੇ ਬੁਲਾ ਲੈਂਦੇ ਤੇ ਹਾਲੇ ਵੀ ਆ ਜਾਈਦਾ ਇੱਥੇ। ਬਾਕੀ ਇੱਕ ਸੋਸ਼ਲ ਮੀਡੀਆ ਤੇ ਫੇਸਬੁੱਕ ਗਰੁੱਪ ਵੀ ਆ ਮੇਰਾ ਬ੍ਰੈਂਪਟਨ ਬੀਟਸ ਕਰਕੇ। ਥੋੜਾ ਜਿਹਾ ਤੁਹਾਡਾ ਐਕਸੈਂਟ ਮੈਨੂੰ ਗੁਰਦਾਸਪੁਰ ਦਾ ਲੱਗ ਰਿਹਾ। ਹਾਂਜੀ ਹਾਂਜੀ, ਬਿਲਕੁਲ ਠੀਕ ਆ ਜੀ, ਪਛਾਣ ਲਿਆ ਤੁਸੀਂ।
थैंक यू जी, थैंक यू जी अमरीक जी, बहुत थैंक यू, बहुत थैंक यू। बिल्कुल जी, चलो इथे असी बेसमेंट वाला मुद्दा काफी मग गया सी और काफी चीज एक बिरक साहब वाला नहीं, लोकां दे सवाल भी बड़े, हां जी नहीं काफी इंटेलेक्चुअल सवाल सी, पर मेरा यही चीज सी जी, मेरी कौंसल नू जे किते नारू साहब तुसी भी ये चीज जरूर पहुंचा सको, और मैं भी इथे जिन्ने भी आंदे मैं यही चीज कहना भी जेडी एग्जिस्टिंग बनी हुई है उनू पटाओ ना, कोशिश करो उनू अकोमोडेट करन दी जिन्नियां घट तो घट बंदे दे। अफसोस अफसोस ए राइट, जदों कानून बनया सी ना, हां जी ਜਿਹੜੀ ਦਲੀਲ ਤੁਸੀਂ ਦਿੱਤੀ ਸੀ ਉਹੀ ਦਲੀਲ ਮੈਂ ਦਿੱਤੀ ਸੀ, ਉਹੀ ਪਰਮਜੀਤ ਬਿਰਦੀ ਨੇ ਉੱਥੇ ਦਿੱਤੀ ਸੀ, ਹਾਂਜੀ ਹਾਂਜੀ, ਤੇ ਉਹਦੇ ਵਿੱਚ ਉਹ ਸੁਣਵਾਈ ਹੋਈ ਨਹੀਂ, ਤੇ ਉਹ ਕਹਿੰਦੇ ਨੇ ਜੀ ਅਸੀਂ ਇੱਦਾਂ ਹੀ ਤੁਰਨਾ ਪਾ, ਤੇ ਅਲਟੀਮੇਟਲੀ ਜਿਹੜਾ ਕਾਨੂੰਨ ਬਣਿਆ ਜਿਹੜਾ ਪਾਸ ਹੋਇਆ ਸਿਟੀ ਕੌਂਸਲ ਨੇ, ਵੇਖੋ ਕੌਂਸਲ ਇਜ਼ ਦੀ ਲਾਅ ਮੇਕਿੰਗ ਬਾਡੀ, ਜਿਹੜੇ ਇੰਪਲਾਈ ਨੇ ਉਹਨਾਂ ਨੇ ਇਨਪੁੱਟ ਦੇਣੀ ਆ, ਮੇਰੀ ਕੌਂਸਲਰ ਨੂੰ ਗੁਰਪ੍ਰੀਤ ਢਿੱਲੋਂ ਨੂੰ ਇਹ ਵੀ ਉਦੋਂ ਸੀਗੀ ਗੁਜ਼ਾਰਿਸ਼ ਇਹ ਵੀ ਸੀਗੀ ਕਿ ਇਹ ਜਿਹੜੇ ਇੰਪਲਾਈ ਨੇ ਇਹਨਾਂ ਨੇ ਤੁਹਾਨੂੰ ਡਿਕਟੇਟ ਨਹੀਂ ਕਰ ਸਕਦੇ, ਪਰ ਉਹਨਾਂ ਦਾ ਲੌਜਿਕ ਇਹ ਆ ਜੀ, ਦੇਖੋ ਇੱਥੇ ਹੀ ਹਰਕੀਰਤ ਹੋਣੀ ਜਾਂ ਹੋਰ ਪੈਟ ਫੰਡੀਨੀ ਜਾਂ ਜਿੰਨੇ ਵੀ ਇੱਥੇ ਆਏ ਸੀਗੇ ਉਹਨਾਂ ਸਾਰਿਆਂ ਨੇ, ਮਾਰਟਨ ਵੀ ਸੀ ਇੱਥੇ, ਉਹ ਕਹਿੰਦੇ ਜੀ ਵੀ ਹੈਵ ਟੂ ਫੋਲੋ ਓਨਟੇਰੀਓ ਬਿਲਡਿੰਗ ਕੋਡ, ਉਹ ਇਹ ਕਹਿੰਦੇ, ਉਹ ਕਹਿੰਦੇ ਜਿਹੜੀਆਂ ਆਹ ਚੀਜ਼ਾਂ ਆ ਨਾ, ਜਿਹੜੀਆਂ ਪਲੰਬਿੰਗ ਦੀਆਂ, ਜਿਹੜੀਆਂ ਕਿਚਨ ਦੀਆਂ, ਜਿਹੜੀਆਂ ਮੈਂ ਕਹਿੰਦਾ, ਜਿਹੜੀਆਂ ਮੈਂ ਕਹਿੰਦਾ ਜੇ ਹੁਣ 5-7 ਚੱਲਦੀ ਨੂੰ ਹੋ ਗਈਆਂ, ਪ੍ਰੈਕਟੀਕਲ ਕੋਈ ਨਾ ਕੋਈ ਓਵਰਰਾਈਡ ਪਾਵਰ ਹੋਣੀ, ਓਨਟਾਰੀਓ ਬਿਲਡਿੰਗ ਕੋਡ ਤੇ ਕਰਤਾ ਤੇ ਬਿਲਡਰਾਂ ਦੇ ਵੇਲੇ ਓਨਟਾਰੀਓ ਬਿਲਡਿੰਗ ਕੋਡ ਕਿੱਥੇ ਗਿਆ ਸੀਗਾ, ਫਿਰ ਇਟ ਵਾਸ ਉਹ ਹੌਲੀਡੇ ਤੇ ਗਿਆ ਸੀ, ਮਤਲਬ ਹਰ ਬੰਦਾ ਸੇਫ ਹੋਵੇ। ਨਹੀਂ ਹੁਣ ਇਹਨਾਂ ਦਾ ਐਟੀਟਿਊਡ ਪਤਾ ਕੀ ਆ ਮੇਅਰ ਦਾ ਤੇ ਕਾਉਂਸਲ ਦਾ, ਕਿ ਡੰਡੇ ਦੇ ਜ਼ੋਰ ਤੇ ਬੇਸਮੈਂਟਾਂ ਲੀਗਲ ਕਰਾਣੀਆਂ, ਪਰ ਫਰੈਂਡਲੀ ਐਟਮੋਸਫੀਅਰ ਨਾਲ ਉਦਾਂ ਹੀ ਹੋ ਜਾਣੀਆਂ, ਲੋਕ ਹਰ ਕੋਈ ਚਾਹੁੰਦੇ ਅਸੀਂ ਕਰਾ ਲਈਏ, ਉਹ ਕਹਿੰਦੇ ਜੀ ਲੋਕੀ ਇਹ ਬੋਲੀ ਬੋਲਦੇ ਸਮਝਦੇ ਨਹੀਂ ਹੈਗੇ ਜੋ ਇਹ ਬੋਲਦੇ ਪਏ, ਕਿਉਂ ਨਹੀਂ ਸਮਝਦੇ ਜੀ, ਅੱਜ ਉਹ 21ਵੀਂ ਸਦੀ ਆ, ਇਹ ਤਾਂ ਐਵੇਂ ਗਲਤ ਫਹਿਮੀ ਆ ਜਿਹੜੀ ਆ, ਹਾਂਜੀ, ਇਸ ਕਰਕੇ ਮੇਅਰ ਸਾਹਿਬ ਨੂੰ ਇਹ ਸਮਝਾਉਣਾ ਬਹੁਤ ਜ਼ਰੂਰੀ ਆ ਕਿ ਤੁਹਾਡੇ ਜਿਹੜੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਵਾੜੀਆਂ ਹੋਈਆਂ, ਕਈ ਕੌਂਸਲਰ ਨੇ ਉਹਨੂੰ ਤੁਸੀਂ ਕੋਬੇ ਨੂੰ ਕੱਢ ਕੇ ਦਿਮਾਗ ਸਾਫ ਕਰਕੇ ਜਨਤਾ ਦੀ ਸੇਵਾ, ਐਗਜ਼ੈਕਟਲੀ ਜਨਤਾ ਦੀ ਕਚਹਿਰੀ ਜਾ ਕੇ ਸੁਣੋ ਕੀ ਕਹਿਣਾ ਚਾਹੁੰਦੇ ਆ, ਠੀਕ ਹੈ ਨਾ। ਇੱਕ ਆਹ ਚੀਜ਼ ਜਿਹੜੀ, ਚਲੋ ਹਾਂਜੀ ਦੋ ਗੱਲਾਂ ਲੈ ਕੇ ਅਸੀਂ ਮੁੜ ਕੇ ਅਗਲਾ ਜਿਹੜਾ ਸਪੋਂਸਰਸ਼ਿਪ ਦਾ ਇੱਕ ਨਵਾਂ ਅਹਿਮ ਮੁੱਦਾ ਉੱਠਿਆ ਹੋਇਆ ਜਿਹੜਾ ਵਿਰਕ ਸਾਹਿਬ ਹੋਣੀ ਹੁਣੇ ਗਿਰਵੀ ਦੀ ਗੱਲ ਕੀਤੀ ਹੈ, ਇਹਦੇ ਬਾਰੇ ਜ਼ਰੂਰ 10-15 ਮਿੰਟ ਗੱਲ ਕਰਾਂਗੇ, ਪੰਜਾਬੀ 'ਚ ਤਾਂ ਵੈਸੇ ਬਹੁਤ ਵਰਡ ਨਹੀਂ, ਉਹ ਗਿਰਵੀ ਵਾਲਾ ਤਾਂ ਕੰਮ ਇੰਡੀਆ ਦੇ ਵਿੱਚ ਤਾਂ ਉਹ ਚਲੋ ਇੱਕ ਚੀਜ਼ ਹੀ ਨਹੀਂ ਬਣਦੀ ਹੈ ਨਾ, ਸਪੋਂਸਰਸ਼ਿਪ ਦਾ ਅਰਥ ਜਿਹੜਾ ਉਹ ਗਿਰਵੀ ਨਹੀਂ ਹੈਗਾ, ਸਪੋਂਸਰਸ਼ਿਪ ਇਜ਼ ਡਿਫਰੈਂਟ, ਸੇਲ ਇਜ਼ ਡਿਫਰੈਂਟ, ਵੇਚਣਾ ਇਜ਼ ਡਿਫਰੈਂਟ, ਜਿਹੜੀ ਸੇਲ ਆ ਕਿਸੇ ਨੂੰ ਉਹ ਵੇਚਣਾ ਹੁੰਦਾ, ਗਿਰਵੀ ਰੱਖਣਾ ਹੁੰਦਾ ਜਿਹਨੂੰ, ਲੀਜ਼ ਨੂੰ ਪੰਜਾਬੀ 'ਚ ਕੀ ਕਹਿੰਦੇ ਆ, ਹਾਂਜੀ ਲੀਜ਼ ਨੂੰ ਕਿਰਾਏ ਤੇ ਲੈਣਾ, ਆਪਣੇ ਮਰਜ਼ੀ ਨਾਲ, ਮਰਜ਼ੀ ਨਾਲ ਮੈਂ ਟਿਕਟ ਦਵਾਂ ਵਿਰਕ ਸਾਹਿਬ ਨੂੰ, ਮਰਜ਼ੀ ਨਾਲ ਮੈਂ ਟਿਕਟ ਦਵਾਂ, ਮੈਂ ਸਮਝ ਗਿਆ ਉਸ ਗੱਲ ਨੂੰ, ਮੇਰਾ ਸਵਾਲ ਹੋਰ ਹੈ ਬਾਅਦ ਕਰਦੇ ਜੀ, ਕਰਦੇ ਦੋ ਗੱਲਾਂ ਲੈ ਕੇ, ਹਾਂਜੀ ਫਿਰ ਇਸੇ ਮੁੱਦੇ ਦੇ ਉੱਤੇ ਆਉਂਦੇ ਆ, ਹਾਂਜੀ ਹਾਂਜੀ ਤੁਹਾਡਾ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ ਜੀ, ਕੌਣ ਸਾਹਿਬ ਬੋਲਦੇ ਜੀ? ਭਾਈ ਮੇਰਾ ਲਵਿੰਦਰ ਜੀ, ਮੇਰਾ ਕੁਐਸਚਨ ਸੀਗਾ ਵੀ ਮੈਂ ਬੇਸਮੈਂਟ ਲੀਗਲ ਕਰਵਾ ਰਿਹਾ ਸੀਗਾ, ਠੀਕ ਹੈ ਜੀ, ਤੇ ਉਹ ਜਿਹੜਾ ਆਰਕੀਟੈਕਟ ਆ ਜੀ, ਉਹ ਸਾਰੇ ਇੰਸਪੈਕਟਰ ਜੀ ਫੋਨ ਤੇ ਕਰਵਾ ਰਿਹਾ, ਇਹਦਾ ਐਪ ਆ ਨਾ ਫੋਨ ਦੇ ਉੱਤੇ, ਹਾਂਜੀ ਇਦਾਂ ਹੀ ਚੱਲਦਾ, ਹਾਂਜੀ ਮੈਂ ਪੁੱਛੋ ਵੀ ਇਸ ਤਰ੍ਹਾਂ ਹੀ ਚੱਲਦਾ, ਘਰੇ ਤਾਂ ਕੋਈ ਇੰਸਪੈਕਟਰ ਆਇਆ ਨਹੀਂ, ਹਾਂਜੀ ਇਦਾਂ ਚੱਲਦਾ ਜੀ, ਚੱਲਦਾ ਉਹ, ਪਰ ਤੁਸੀਂ ਜਿਹੜੀ ਕੋਵਿਡ ਕਰਕੇ ਜੀ, ਵਾਕਈ ਉਹ ਜਿਹੜੀਆਂ ਜ਼ੂਮ ਦੇ ਜ਼ਰੀਏ ਜਾਂ ਉਹ ਜਿਹੜੀ ਫੇਸ ਟਾਈਮ ਦੇ ਜ਼ਰੀਏ ਇੰਸਪੈਕਸ਼ਨਸ ਹੋ ਰਹੀਆਂ, ਹਾਂਜੀ ਹੋ ਰਹੀਆਂ ਆ, ਠੀਕ ਹੈ ਜੀ। ਨੈਕਸਟ ਕਾਲ ਜੀ, ਤੁਹਾਡਾ ਸਵਾਗਤ ਹੈ ਜੀ, ਪੂਰੀ ਨੌਲੇਜ ਦੇਵੇ। ਠੀਕ ਹੈ ਜੀ, ਠੀਕ ਹੈ ਜੀ। ਦੂਜੀ ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿਹੜੀਆਂ ਇੱਕ ਲੀਗਲ ਜਿਹੜੀਆਂ ਬੇਸਾਂ ਦਾ ਜਿਹੜਾ ਚਾਲੂ ਹੋਇਆ ਨਾ, ਬੜਾ ਭੱਖਦਾ ਮਸਲਾ, ਇਹ ਲੈਗ ਪੁਲਿੰਗ ਆ, ਇਹ ਸਾਡੇ ਲੋਕ ਆਪਣਿਆਂ ਤੇ ਸ਼ਿਕਾਇਤ ਕਰਦੇ ਆ, ਮੇਰੇ ਕੋਲ ਮਾਲਟ ਨੂੰ ਪ੍ਰੋਪਰਟੀ ਆ, ਉੱਥੇ ਗੋਰਿਆਂ ਦੇ ਘਰ, ਕੋਈ ਵੀ ਮਾਲਟ ਜਾ ਕੇ ਦੇਖੋ, 3/4 ਮਾਲਟਨ ਵਿੱਚ ਕੋਈ ਲੀਗਲ ਬੇਸਮੈਂਟ ਹੈ ਹੀ ਨੀ, ਨਾ ਬਣਾਉਂਦੇ ਆ ਉਹ, ਠੀਕ ਹੈ ਜੀ, ਇਹ ਸਿਰਫ ਬ੍ਰੈਂਪਟਨ ਚ ਆ, ਜਾਂ ਜਿਹੜੇ ਰੈਂਟਰ ਤੁਹਾਡੇ ਕੋਲ ਹੈਗੇ ਉਹ ਕੰਪਲੇਨ ਕਰਦੇ, ਜਾਂ ਤੁਹਾਡੇ ਰਿਸ਼ਤੇਦਾਰ ਜਾਂ ਲਾਗਬਾਜੀ ਵਾਲੇ ਬੰਦੇ, ਬਾਕੀ ਟੈਕਸ ਬਰੈਕਟ ਬਹੁਤ ਹਾਈ ਆ, ਜੇ ਲੋਕੀ ਜੇ ਜਿਹਨਾਂ ਕੋਲ ਨਹੀਂ ਵੀ ਹੈ ਤਾਂ ਲੈਟ ਦਮ ਯੂ ਨੋ ਲਾਈਕ ਇਫ ਦੇ ਮੀਟ ਦ ਸੇਫਟੀ ਸਟੈਂਡਰਡ, ਤਾਂ ਕੋਈ ਇਦਾਂ ਦਾ ਕੋਈ ਹਰਜ ਵੀ ਨਹੀਂ ਹੈ, ਤੇ ਬਾਕੀ ਇਹ ਮੈਂ ਗੱਲ ਕਹਿਣੀ ਕਿ ਤੁਹਾਨੂੰ ਕੋਈ ਬਾਏ ਲਾਅ ਦਾ ਬੰਦਾ ਲਿਆਉਣਾ ਚਾਹੀਦਾ ਆਪਣੇ ਪੈਰਾਂ ਦੇ ਵਿੱਚ, ਜਿਹੜਾ ਕਿ ਜਿਹਨੂੰ ਕਾਫੀ ਨੌਲੇਜ ਹੋਵੇ, ਬਾਕੀ
नारू साहब नूं तां ही लिआंदा जी इन्हां नूं सिटी बायलॉज़ दे मेरा ख्याल काफ़ी जिहड़े सिटी दे स्टाफ नालों इन्हां नूं काफ़ी नॉलेज आ काफ़ी इन्हां दी पकड़ आ क्योंकि इह सिटी दे अंदर जिहड़े जाण लगे जदों तकरीबन अज तों 8-10 साल पहलां तों जदकदा 7-8 साल तों मैं नारू साहब उन्हां नूं जाणदा उदों दे सिटी हाल दे विच इनवॉल्व हैगे आ जिन्ने कि नारू साहब मैं जाणदा पहलां दे मैनूं पता नहीं तुसीं कदों दे आ पर इन्ने कु सालां तों जदों दी अपनी जाण पछाण होई आ ਤੁਹਾਡਾ ਆਪਣੀ ਜਾਣ ਪਛਾਣ ਇਹ ਸਿਟੀ ਦੇ ਮਸਲਿਆਂ ਤੋਂ ਹੋਣੀ ਸ਼ੁਰੂ ਹੋਈ ਸੀ ਬਿਲਕੁਲ ਸੋ ਸਾਨੂੰ ਜੀ ਮਾੜਾ ਮੋਟਾ ਸ਼ੌਂਕ ਹੈਗਾ ਜਿਵੇਂ ਨਾਰੂ ਸਾਹਿਬ ਦੱਸਦੇ ਆ ਰਾਹੇ ਵਗਾਹੇ ਚਾਹੇ ਡਿਵੈਲਪਮੈਂਟ ਕਮੇਟੀ ਦੀਆਂ ਮੀਟਿੰਗਸ ਹੋਣ ਚਾਹੇ ਇਹਨਾਂ ਦੀਆਂ ਇਕਨੋਮਿਕਲ ਕਮੇਟੀ ਦੀਆਂ ਹੋਣ ਚਾਹੇ ਇਹਨਾਂ ਦੀਆਂ ਜਿਹੜੀ ਈਵਨ ਇਕਨੋਮਿਕ ਪਲੈਨਿੰਗ ਕਮੇਟੀ ਆ ਕਈ ਵਾਰੀ ਉਹ ਵੀ ਕਈ ਵਾਰੀ ਇਹ ਡਿਫਰੈਂਟ ਲੋਕੇਸ਼ਨਸ ਦੇ ਉੱਤੇ ਸਾਡੇ ਜਿੰਨੇ ਰੈਜ਼ੀਡੈਂਟਸ ਆ ਇਹਨਾਂ ਨੂੰ ਬੇਨਤੀ ਆ ਇਹ ਜ਼ਰੂਰੀ ਨਹੀਂ ਸਿਟੀ ਹਾਲੇ ਮੀਟਿੰਗਾਂ ਹੁੰਦੀਆਂ ਕਈ ਵਾਰੀ ਗੋਰ ਮੈਡੋਜ਼ ਦੇ ਉੱਤੇ ਹੁੰਦੀਆਂ ਕਈ ਵਾਰੀ ਆ ਸੌਕਰ ਸੈਂਟਰ ਜਿਹੜਾ ਬ੍ਰੈਂਪਟਨ ਦਾ ਉੱਥੇ ਵੀ ਹੁੰਦੀਆਂ ਕਈ ਵਾਰੀ ਫਲੈਚਰਸ ਮੀਟੋ ਕਈ ਕਈ ਵੱਖਰੇ ਵੱਖਰੇ ਇਹਨਾਂ ਦੀਆਂ ਮੀਟਿੰਗਾਂ ਜਿਹੜੀਆਂ ਉਹ ਤਕਰੀਬਨ ਸਾਰੇ ਬ੍ਰੈਂਪਟਨ ਦੇ ਆ ਬੇਸਮੈਂਟਸ ਦੀਆਂ ਜਿਹੜੀਆਂ ਮੀਟਿੰਗ ਸੀ ਮੇਰਾ ਖਿਆਲ 7 ਮੀਟਿੰਗਾਂ ਸੀ 6-7 ਮੀਟਿੰਗਾਂ ਜਿਹੜੀਆਂ ਇਹਦੇ ਵਿੱਚ ਰਿਕਮੈਂਡੇਸ਼ਨਸ ਜਦੋਂ ਐਕਚੁਅਲੀ ਪ੍ਰੋਵਿੰਸ ਨੇ ਰਿਕਮੈਂਡੇਸ਼ਨਸ ਮੰਗੀਆਂ ਸੀ ਸਿਟੀ ਤੋਂ ਜੇ ਮੈਂ ਰੋਂਗ ਨਹੀਂ ਮੇਰਾ ਖਿਆਲ ਆਮ ਤੌਰ ਤੇ ਲੋਕੀ ਪਾਰਟਿਸਪੇਟ ਨਹੀਂ ਕਰਦੇ ਜੇ ਕਰਦੇ ਆ ਤੇ ਬੋਲਦੇ ਨਹੀਂ ਬੋਲਣਾ ਚਾਹੀਦਾ ਜੇ ਤੁਸੀਂ ਕੋਈ ਵੇਖਦੇ ਹੋ ਨਾ ਕੋਈ ਚੀਜ਼ ਯੂ ਸ਼ੁਡ ਸਪੀਕ ਅਪ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਵਿਰਕ ਸਾਹਿਬ ਸਾਨੂੰ ਇੱਕ ਛੋਟੀ ਜਿਹੀ ਬ੍ਰੇਕ ਦਾ ਇਸ਼ਾਰਾ ਆ ਜੀ ਬ੍ਰੇਕ ਤੋਂ ਬਾਅਦ ਹਾਂਜੀ ਬ੍ਰੇਕ ਦੇ ਜਾਣ ਤੋਂ ਪਹਿਲਾਂ ਅਸੀਂ ਇੱਕ ਜ਼ਰੂਰ ਆ ਜਿਹੜਾ ਮਸਲਾ ਆ ਉਹ ਵਿਚਾਰਨਾ ਹੈਗਾ ਜਿਹੜਾ ਬ੍ਰੈਂਪਟਨ ਸੌਕਰ ਸੈਂਟਰ ਨੂੰ ਲੈ ਕੇ ਜਿਹੜਾ ਇਸ ਵੇਲੇ ਕਿਉਂਕਿ ਸਪੋਂਸਰਸ਼ਿਪ ਮੈਂ ਇਸ ਚੇਅਰ ਦੇ ਉੱਤੇ ਜੀ ਪਹਿਲਾਂ ਮੈਂ ਰੂਪਰੇਖਾ ਦੱਸ ਦਿੰਦਾ ਜੀ ਮੈਂ ਇਸ ਚੀਜ਼ ਦਾ ਧਾਰਨੀ ਰਿਹਾ ਜੀ ਕਿ ਸਾਡੀਆਂ ਰੋਡਸ ਕਈ ਕੰਪਨੀਆਂ ਨੇ ਸਪੋਂਸਰ ਕੀਤੀਆਂ ਹੋਈਆਂ ਮੈਂ ਦੇਖਦਾ ਹੁੰਦਾ ਸੀ ਨੌਰਥ ਆਫ ਜੇ ਮੈਂ ਕਹਾਂ ਈਵਨ ਡਿਕਸੀ ਰੋਡ ਬ੍ਰੈਮਲੀ ਰੋਡ ਇਹ ਬੀਬੀ ਲੈਂਡਸਕੇਪਿੰਗ ਕੰਪਨੀ ਆ ਇੱਕ ਉਹ ਇਹ ਸਪੋਂਸਰ ਕਰਦੀ ਹੁੰਦੀ ਸੀ ਡਾਊਨਟਾਊਨ ਨੂੰ ਜਾਈਏ ਹਾਈਵੇ ਦੇ ਲੈਫਟ ਸਾਈਡ ਦੇ ਉੱਤੇ ਕਈ ਵਾਰੀ QEW ਦੇ ਉੱਤੇ ਵੱਡੇ ਵੱਡੇ ਬੈਨਰਸ ਦੇਖੀਦੇ ਸੀ ਤਾਂ ਉਹ ਜਿਹੜੇ ਫੋਰਡ ਦੇ ਜਾਂ ਹੋਰ ਕੰਪਨੀਆਂ ਦੇ ਲੱਗੇ ਹੋਏ ਫਿਰ ਮੇਰੇ ਦਿਮਾਗ ਦੇ ਵਿੱਚ ਵੀ ਇਹ ਆਉਂਦਾ ਸੀ ਜੇ ਇਹ ਪਾਰਕ ਜਾਂ ਉਸ ਏਰੀਏ ਨੂੰ ਮੇਨਟੇਨ ਕਰਨ ਦੇ ਲਈ ਜਾਂ ਵੱਡੀਆਂ ਵੱਡੀਆਂ ਪਾਰਕਾਂ ਨੂੰ ਸਪੋਂਸਰਸ਼ਿਪ ਜਿਹੜੀਆਂ ਇਹ ਕੀਤੀਆਂ ਜਾਂਦੀਆਂ ਜਿਵੇਂ ਬ੍ਰੈਂਪਟਨ ਦੇ ਵਿੱਚ ਬੱਸ ਸ਼ੈਲਟਰ ਜਾਂ ਬੱਸ ਦੇ ਜਿਹੜੇ ਬੈਂਚਸ ਸੀ ਸਾਡੀ ਵਾਰੀ ਪਹਿਲਾਂ ਬੈਂਚਸ ਹੁੰਦੇ ਸੀ ਰਿਐਲਟਰਸ ਲੋਇਰਸ ਲੋਕਲ ਬਿਜ਼ਨਸਸ ਉਹ ਜਿਹੜੇ ਆ ਉਹ ਬੱਸਾਂ ਦੇ ਬੈਂਚਸ ਜਿਨ੍ਹਾਂ ਦੇ ਉੱਤੇ ਪਹਿਲਾਂ ਕਿਉਂਕਿ ਸ਼ੈਲਟਰਸ ਘੱਟ ਹੁੰਦੇ ਸੀ ਬੈਂਚ ਵੱਧ ਹੁੰਦੇ ਸੀ ਅਤੇ ਉਹ ਬੈਂਚ ਸਪੋਂਸਰ ਕਰ ਦਿੱਤੇ ਜਾਂਦੇ ਸੀ ਫਿਰ ਸਾਡੇ ਰਿਐਲਟਰ ਜਦੋਂ ਆ ਤਕਰੀਬਨ 2000 ਦੇ ਆਲੇ ਦੁਆਲੇ ਬਾਅਦ ਦੇ ਵਿੱਚ 2001-2003 ਦੇ ਵਿੱਚ ਬੱਸਾਂ ਦੇ ਜਿਹੜੇ ਸ਼ੈਲਟਰਸ ਆ ਉਹ ਸਪੋਂਸਰ ਹੋਣੇ ਸ਼ੁਰੂ ਹੋ ਗਏ ਹੁਣ ਇਸ ਵੇਲੇ ਇੱਕ ਇਕਨੋਮਿਕ ਇਹ ਮੈਂ ਕਹਿੰਦਾ ਵੀ ਇਹਨਾਂ ਲਈ ਦੂਸਰੇ ਬੈਨੀਫਿਸ਼ੀਅਲ ਇੱਕ ਕਾਓ ਬਣ ਗਈ ਆ ਵੀ ਜਿਹਦੇ ਵਿੱਚੋਂ ਸਿਟੀ ਨੂੰ ਰੈਵਨਿਊ ਜਨਰੇਟ ਹੋਣਾ ਫਿਰ ਮੇਰੀ ਇਹ ਇੱਕ ਇੱਥੇ ਮੈਡਮ ਲਿੰਡਾ ਜੈਫਰੀ ਹੋਣਾ ਦਾ ਮੈਨੂੰ ਚੇਤਾ ਮੈਂ ਉਹਨਾਂ ਨੂੰ ਇਹ ਚੀਜ਼ ਰੱਖੀ ਸੀ ਕਿ ਭਾਈ ਕਿਉਂ ਨਹੀਂ ਜਿਹੜੇ ਨੇਬਰਹੁੱਡ ਪਾਰਕਸ ਆ ਉੱਥੇ ਕਈ ਨੇਬਰਹੁੱਡ ਰਿਐਲਟਰ ਉੱਥੇ ਪਿਕਨੇ ਦੂਈਆਂ ਆਪਣੀਆਂ ਬਾਰਬੇਕਿਊ ਕਰਦੇ ਆ ਕਈ ਉੱਥੇ ਲੋਕਲ ਜਿਹੜੇ ਮੌਰਗੇਜ ਬ੍ਰੋਕਰ ਆ ਉਹ ਉਹਨਾਂ ਦੀ ਜਿਹੜੀ ਲੋਡ ਆ ਜਿਹੜਾ ਉਹਨਾਂ ਦੀ ਮੇਨਟੇਨੈਂਸ ਦਾ ਲੋਡ ਆ ਉਹ ਸਿਟੀਜ਼ਨਸ ਦੇ ਪੈਸੇ ਦੀ ਬਜਾਏ ਲੋਕਲ ਬਿਜ਼ਨਸਸ ਉਹ ਆਪਣੇ ਆਪ ਨੂੰ ਪ੍ਰਮੋਟ ਕਰਨ ਅਤੇ ਵਾਈ ਡੋਂਟ ਦੇ ਸਪੋਂਸਰ ਦੀਜ਼ ਥਿੰਗਸ ਸੋ ਉਹਦੇ ਤਹਿਤ ਜੀ ਇਹ ਤਕਰੀਬਨ 2016 ਦੇ ਵਿੱਚ ਮੇਰਾ ਖਿਆਲ ਕੌਂਸਲ ਨੇ ਪਾਸ ਕੀਤਾ ਹੈਗਾ ਇਹ ਵੀ ਭਾਈ ਜਿਹੜੇ ਇਹ ਆ ਇਹਦੇ ਉੱਤੇ ਉਹਨਾਂ ਨੇ ਤਕਰੀਬਨ 5-6 2019 ਦੇ ਵਿੱਚ ਇਹ ਕਾਫ਼ੀ ਗਲੋਬਲ ਮੇਲ ਦੇ ਵਿੱਚ ਵੀ ਇਹ ਆਰਟੀਕਲ ਛਪਿਆ ਸੀ ਔਰ ਲੋਕਲ ਇੱਥੇ ਮੀਡੀਆ ਦੇ ਵਿੱਚ ਵੀ ਆਈ ਸੀ ਇਹਨਾਂ ਨੇ 6 ਮੇਰਾ ਖਿਆਲ ਜਿਹੜੇ ਜਿਹਦੇ ਵਿੱਚ ਮੈਨੂੰ 2-3 ਕੁ ਦਾ ਪਤਾ ਆ ਕਿ ਇੱਕ ਗੋਰ ਮੀਡੋ ਸੀ ਇੱਕ ਹਾਈਵੇ 10 ਐਂਡ ਸਟੀਲਸ ਵਾਲਾ ਟਰਮੀਨਲ ਸੀ ਇੱਕ ਆਹ ਜਿਹੜਾ ਦੂਸਰਾ ਸੀ ਆਪਣੇ ਜਿਹੜਾ ਸੌਕਰ ਸੈਂਟਰ ਮੇਰਾ ਖਿਆਲ ਕਿ ਜਿਹਦਾ ਨਾਂ ਸੀ ਜਿਹੜਾ ਆਪਣੇ ਕੈਨੇਡੀ ਐਂਡ ਦੂਏ ਦੇ ਉੱਤੇ ਆਪਣੇ ਡੈਰੀ ਤੋਂ ਪਹਿਲਾਂ ਉਹਦਾ ਨਾਂ ਸੀ ਅਤੇ ਇੱਕ ਜਿਹੜੀਆਂ ਇੱਦਾਂ ਹੀ 4-5-6 ਲੋਕੇਸ਼ਨਾਂ ਸੀ ਜੇ ਮੈਂ ਰੋਂਗ ਨਾ ਹੋਵਾਂ ਅਤੇ ਉਹਨਾਂ ਦੇ ਬਾਰੇ ਇਹਨਾਂ ਨੇ ਦੁਆ ਕੀਤਾ ਪਰ ਅਜੇ ਤੱਕ ਇੱਕੋ ਹੀ ਸਿਰਫ ਜਿਹੜਾ ਇਹਨਾਂ ਦਾ ਨੇਪਰੇ ਚੜਿਆ ਹੈਗਾ ਬ੍ਰੈਂਪਟਨ ਸੌਕਰ ਸੈਂਟਰ ਦਾ ਜਿਹਦਾ ਨਾਂ ਸੇਮ ਐਕਸ ਇਹਨਾਂ ਨੇ ਸੌਕਰ ਸੈਂਟਰ ਮੇਰਾ ਖਿਆਲ ਰੱਖ ਦਿੱਤਾ ਹੈਗਾ ਸੋ ਉਹਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਕਾਫ਼ੀ ਕਿੰਤੂ ਪ੍ਰੰਤੂ ਹੋ ਰਹੇ ਹੈਗੇ ਆ ਸੋ ਉਹਦੇ ਬਾਰੇ ਜ਼ਰੂਰ ਗੱਲਬਾਤ ਕਰਾਂਗੇ ਕਿ ਕੀ ਇਹ ਸਪੋਂਸਰਸ਼ਿਪ ਹੋਣੇ ਚਾਹੀਦੇ ਨਹੀਂ ਹੋਣੇ ਚਾਹੀਦੇ ਜਾਂ ਇਹਨਾਂ ਦਾ ਰੂਪਰੇਖਾ ਕੀ ਆ ਜਾਂ ਇਹਨਾਂ ਦਾ ਵਿਧੀ ਵਿਧਾਨ ਕੀ ਆ ਉਹਦੇ ਉੱਤੇ ਕਿੰਤੂ ਪ੍ਰੰਤੂ ਕੀਤਾ ਜਾ ਸਕਦਾ ਸਿਟੀ ਨੂੰ ਇਨਕਮ ਇਹਨਾਂ ਜਿਹੜੀਆਂ ਪਬਲਿਕ ਬਿਲਡਿੰਗਸ ਹੈਗੀਆਂ ਪਬਲਿਕ ਪ੍ਰੋਪਰਟੀਜ਼ ਹੈਗੀਆਂ ਇੱਕ ਸੱਚ ਸੀਗਾ ਜੀ ਹਾਈਵੇ ਡਿਕਸੀ ਐਂਡ 407 ਦੀਆਂ ਗਰਾਊਂਡਸ ਸੋ ਜਿੰਨੇ ਕੁ ਮੇਰੀ ਨਿਗਾਹ ਦੇ ਵਿੱਚ ਆਏ 5-6 ਜਿਹੜੇ ਆ ਇਹ ਮੇਰੇ ਜਦੋਂ ਮੈਂ ਪੜ੍ਹੇ ਸੀ ਉਦੋਂ ਅੱਜ ਮੇਰੇ ਕੋਲ ਉਹਦੀ ਕਟਿੰਗ ਨਹੀਂ ਹੈਗੀ ਪਰ ਇਹ ਮੈਨੂੰ ਪਤਾ ਵੀ ਉਦੋਂ 5-6 ਜਿਹੜੇ ਇਹ ਇਹਨਾਂ ਨੇ ਐਡਵਰਟਾਈਜ਼ ਕੀਤੇ ਸੀਗੇ ਵੀ ਜੇ ਕਿਸੇ ਨੇ ਸਪੋਂਸਰ ਕਰਨੇ ਹੋਣ ਪਰ ਉਦੋਂ ਦੇ ਆ ਪਹਿਲਾਂ ਇੱਕ ਸਿਰੇ ਚੜਿਆ ਹੈਗਾ ਅਜੇ ਵੀ ਬਾਕੀ ਸਾਰੇ ਉਵੇਂ ਦੇ ਉਵੇਂ ਪਏ ਆ ਸੋ ਇਹਦੇ ਬਾਰੇ ਮੈਂ ਹਾਂਜੀ ਇਹਨਾਂ ਦੇ ਕਮੈਂਟ ਲੈਣੇ ਚਾਹੁੰਦਾ ਵੀ ਹੋਣੇ ਚਾਹੀਦੇ ਨਹੀਂ ਹੋਣੇ ਚਾਹੀਦੇ ਤਾਂ ਇਹਨਾਂ ਦੀ ਆਪਣੀ ਹਰੇਕ ਦੀ ਜਿਹੜੀ ਰਾਏ ਹੈਗੀ ਮੇਰੇ ਹਿਸਾਬ ਦੇ ਨਾਲ ਮੈਂ ਇਹ ਚੀਜ਼ ਦਾ ਖੁੱਲ੍ਹ ਕੇ ਸਪੋਰਟ ਰਿਹਾ ਕਿ ਸਿਟੀ ਦੀਆਂ ਜਿੰਨੀਆਂ ਵੀ ਪ੍ਰੋਪਰਟੀਆਂ ਤੋਂ ਪਾਰਕਸ ਨੇ ਲੋਕਲ ਪਾਰਕਸ ਨੇ ਬੈਂਚਸ ਨੇ ਕੋਈ ਵੀ ਚੀਜ਼ ਜਿਹੜੀ ਹੈਗੀ ਆ ਉਹ ਤੋਂ ਸਪੋਂਸਰਸ਼ਿਪ ਜਿਹੜੀ ਆ
ਉਹਦੇ ਨਾਲ ਲੋਕਾਂ ਦੇ ਉੱਤੋਂ ਟੈਕਸ ਦਾ ਬਰਡਨ ਜਿਹੜਾ ਉਹ ਘਟਣਾ ਚਾਹੀਦਾ। ਇਹ ਨਹੀਂ ਇਕੱਲੇ ਪ੍ਰੋਪਰਟੀ ਟੈਕਸ ਵਧਾਈ ਜਾਓ, ਅਲਟਰਨੇਟ ਆਫ ਸੋਰਸ ਆਫ ਇਨਕਮ। ਬੱਸਾਂ ਦੇ ਉੱਤੇ ਸਾਡੇ ਬੈਂਚ ਲੱਗੇ ਹੋਏ ਆ, ਮੋਸਟਲੀ ਰਿਐਲਟਰਾਂ ਦੇ, ਲੋਕਲ ਬਿਜ਼ਨਸਸ ਦੇ, ਬੱਸਾਂ ਦੇ ਪਿੱਛੇ ਸਾਰੀਆਂ ਦੇ ਉੱਤੇ ਲੱਗੇ ਹੋਏ ਆ, ਬੱਸ ਸ਼ੈਲਟਰਸ ਦੇ ਉੱਤੇ, ਬੈਂਚਸ ਦੇ ਉੱਤੇ। ਮੈਂ ਬਿਰਕ ਸਾਹਿਬ ਤੁਹਾਤੋਂ ਸ਼ੁਰੂ ਕਰਦਾ ਜੀ, ਵੀ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ, ਔਰ ਤੁਹਾਡੀ ਓਪਨਿੰਗ ਸਟੇਟਮੈਂਟ ਇਹਦੇ ਬਾਰੇ। ਵੇਖੋ, ਇਨਕਮ ਵਧਾਉਣ ਲਈ ਸਾਰੇ ਸੋਰਸਿਸ ਯੂਜ਼ ਕਰਨੇ ਚਾਹੀਦੇ ਆ, ਲੇਕਿਨ ਜਿਹੜੇ ਕਿਸੇ ਸਿਟੀ ਦੇ, ਕਿਸੇ ਕੰਟਰੀ ਦੇ ਜਿਹੜੇ ਮੇਨ ਇੰਸਟੀਟਿਊਸ਼ਨ ਹੋਣ ਬਣੇ, ਉਹਨਾਂ ਦੇ ਜਦੋਂ ਨਾਂ ਨੂੰ ਚੇਂਜ ਕੀਤਾ ਜਾਂਦਾ ਨਾ, ਉਹ ਉਸ ਸਿਟੀ ਦਾ, ਉਸ ਕੰਟਰੀ ਜਾਂ ਉਸ ਸਟੇਟ ਦੇ ਉੱਤੇ ਬੜਾ ਵੱਡਾ ਇਫੈਕਟ ਪੈਂਦਾ, ਔਰ ਉਹਦੀ ਕ੍ਰੈਡੀਬਿਲਟੀ, ਉਸ ਉਹਦੀ ਜਿਹੜੀ ਸਟੇਟਸ ਹੈ ਨਾ, ਉਹ ਬੜਾ ਘੱਟ ਜਾਂਦਾ ਹੈ। ਅਤੇ ਬ੍ਰਮਟਨ ਸੌਕਰ ਸੈਂਟਰ ਨੂੰ ਹਟਾ ਕੇ ਉੱਥੇ ਇੱਕ ਦੂਸਰਾ ਬੋਰਡ ਲਾ ਦੇਣਾ, ਇਹ ਬੜੀ ਵੱਡਾ ਇਸ਼ੂ ਹੈ ਮੇਰੇ ਦਿਮਾਗ ਦੇ ਹਿਸਾਬ ਦੇ ਨਾਲ। ਇਹ ਬ੍ਰਮਟਨ ਸਿਟੀ ਸੈਂਟਰ ਹੀ ਰਹੇ, ਉਹਨਾਂ ਨੂੰ ਲੀਜ਼ ਤਾਂ ਦਿੱਤਾ ਰੱਖਣ, ਲੇਕਿਨ ਨਾਂ ਨਹੀਂ ਚੇਂਜ ਹੋਣਾ ਚਾਹੀਦਾ, ਨਾਂ ਉਹੀ ਰਹਿਣਾ ਚਾਹੀਦਾ। ਫਿਰ ਲਓ ਕੌਣ ਜੀ, ਨਹੀਂ ਨਾਂ ਲੈਂਦੇ, ਨਾਂ ਲੈਣ ਨਹੀਂ ਨਾਂ। ਵੇਖੋ ਦੂਜੀ ਸੁਣੋ, ਜਦੋਂ ਲਾ ਨਾਂ ਚੇਂਜ ਹੋ ਗਿਆ, 15 ਸਾਲ ਰਹੇਗਾ, ਪੰਦਰਾਂ ਸਾਲ ਤੋਂ ਤੱਕ ਜਿੰਨੀ ਵੀ ਪਾਪੂਲੇਸ਼ਨ ਆਏਗੀ ਨਾ, ਗਰੋਅਪ ਹੋਏਗੀ, ਉਹ ਬ੍ਰਮਟਨ ਸੌਕਰ ਸੈਂਟਰ ਭੁੱਲ ਜਾਏਗੀ। ਸੁਣੋ ਮੇਰੀ ਗੱਲ, ਸੇਮੈਕਸ ਹੀ ਰਹੇਗਾ, ਵੀ ਸੇਮੈਕਸ ਦਾ ਹੈ, ਅਤੇ ਸੇਮੈਕਸ ਹੀ ਇਨ ਫਿਊਚਰ ਵੀ, ਇਹ 15 ਸਾਲ ਤੋਂ ਫਿਰ ਬਾਅਦ ਵੀ ਕੰਟੀਨਿਊ ਰੱਖੇਗੀ। ਇਹ ਵੀ Mudhani yogurt, herb in and spice. Legal.